क्रिटिकल इलनेस डिसेबिलिटी सुपर वीजा विजिटर इंश्योरेंस या फिर बच्चों के लिए एजुकेशन प्लान RESP लाई याद रखो हरजिंदर संधू 416-668-7000 वेबसाइट harjindersandhu.ca जी हाँ मोटर कार का तो मालूम नहीं लेकिन आपको आपके बंगले तक पहुंचाएंगे जी यानी मॉर्गेजेस के मयंक भटनागर जी हर तरह की मॉर्गेजेस में करते हैं स्पेशलाइज वो रेजिडेंशियल हो कमर्शियल हो प्राइवेट हो फर्स्ट या सेकंड मॉर्गेजेस और या फिर आप हैं फर्स्ट टाइम होम बायर मयंक भटनागर जी 647-702-2023 647-702 1039 2018 ਤੁਸੀਂ ਘਰ ਬਾਈ ਕਰਨਾ ਹੈ ਸੈਲ ਕਰਨਾ ਹੈ ਜਾਂ ਇਨਵੈਸਟਮੈਂਟ ਲਈ ਕੋਈ ਪ੍ਰਾਪਰਟੀ ਲੱਭ ਰਹੇ ਹੋ ਵਾਟਰਲੂ ਕਿਚਨਰ ਜਾਂ ਕੈਂਬਰਿਜ ਦੇ ਏਰੀਆ ਦੇ ਵਿੱਚ ਤਾਂ ਗੌਰਵ ਨਰੂਲਾ ਜੀ ਨਾਲ ਸੰਪਰਕ ਕੀਤਾ ਜਾ ਸਕਦਾ ਹੈ ਸੇਵ ਮੈਕਸ ਸੁਪਰੀਮ ਰੀਅਲ ਅਸਟੇਟ ਇੱਕ ਬ੍ਰੋਕਰੇਜ ਦੇ ਨਾਲ ਕੰਮ ਕਰਦੇ ਆ ਗੌਰਵ ਨਰੂਲਾ ਨੰਬਰ 647-0753-0730 ਤੇ ਗੌਰਵ ਨਰੂਲਾ ਜੀ ਨਾਲ ਸੰਪਰਕ ਕੀਤਾ ਜਾ ਸਕਦਾ ਹੈ ਸਤਿ ਸ਼੍ਰੀ ਅਕਾਲ ਅਦਾਬ ਨਮਸਕਾਰ ਐਂਡ ਗੁੱਡ ਈਵਨਿੰਗ ਜੀ ਸਾਰਿਆਂ ਨੂੰ ਮੈਂ ਤੁਹਾਡਾ ਛੋਟਾ ਵੀਰ ਰਾਜਿੰਦਰ ਸਿੰਘ ਤੇ ਤੁਸੀਂ ਸੁਣ ਰਹੇ ਹੋ ਸਾਂਝ ਰੇਡੀਓ ਟੋਰਾਂਟੋ ਹੋਰ ਸੁਣਾਓ ਦੋਸਤੋ ਕੀ ਹਾਲ ਚਾਲ ਹੈ ਉਮੀਦ ਕਰਦੇ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੰਦਰੁਸਤ ਹੋਵੋਗੇ ਆਪਣੇ ਬੱਚਿਆਂ ਦੇ ਨਾਲ ਆਪਣੇ ਯਾਰਾਂ ਦੋਸਤਾਂ ਦੇ ਨਾਲ ਬਹੁਤ ਵਧੀਆ ਵੀਕਐਂਡ ਇੰਜੋਏ ਕਰ ਰਹੇ ਹੋਵੋਗੇ ਤੇ ਵੀਕਐਂਡ ਨੂੰ ਹੋਰ ਵੀ ਵਧੀਆ ਬਣਾਉਣ ਆ ਗਈ ਹੈ ਸਾਂਝ ਰੇਡੀਓ ਟੋਰਾਂਟੋ ਦੀ ਟੀਮ ਤੁਹਾਡੇ ਹੋਸਟ ਰਜਿੰਦਰ ਸਿੰਘ ਤੇ ਸਰਬਜੀਤ ਸਿੰਘ ਗੱਲਾਂ ਬਾਤਾਂ ਦਾ ਸਿਲਸਿਲਾ ਪੂਰੇ ਅੱਜ ਤਾਂ 3 ਘੰਟੇ ਅੱਜ ਪੂਰਾ ਖੁੱਲਾ ਟਾਈਮ ਹੈ ਕੋਲਾਂ ਲੈਣ ਨੂੰ ਸੁਨੇਹੇ ਦੇਣ ਨੂੰ ਤੇ ਤੁਹਾਡੀਆਂ ਫਰਮਾਇਸ਼ਾਂ ਪੂਰੀਆਂ ਕਰਨ ਨੂੰ ਤੇ ਜ਼ਰੂਰ ਯਾਦ ਰੱਖੋ ਸਟੂਡੀਓ ਦਾ ਨੰਬਰ 905-673-33-37 ਤੇ ਕਾਲ ਕਰਕੇ ਹਾਲ ਚਾਲ ਜ਼ਰੂਰ ਦੱਸੋ ਹਾਲ ਚਾਲ ਦੇ ਨਾਲ ਨਾਲ ਦੱਸੋ ਵੀਕਐਂਡ ਕਿਵੇਂ ਮਨਾਇਆ ਤੇ ਵੀਕਐਂਡ ਦੇ ਵਿੱਚ ਕੀ ਕੁਝ ਕੀਤਾ ਹੈਗਾ ਤੇ ਇੱਕ ਜ਼ਰੂਰ ਹੁੰਦਾ ਵੀ ਕੰਮਾਂ ਕਾਰਾਂ ਕਰਕੇ ਡਿਫਰੈਂਟ ਡਿਫਰੈਂਟ ਛੁੱਟੀਆਂ ਵੀ ਹੁੰਦੀਆਂ ਨੇ ਜ਼ਰੂਰੀ ਨਹੀਂ ਕਿ ਹਰ ਬੰਦੇ ਦਾ ਸੈਟਰਡੇ ਸੰਡੇ ਹੀ ਵੀਕਐਂਡ ਆਉਂਦਾ ਹੋਵੇ ਡਿਪੈਂਡ ਅਪਨ ਦਾ ਵਰਕ ਜਿਹਾ ਜਿਹਾ ਤੁਸੀਂ ਕੰਮ ਕਰਦੇ ਹੋ ਉਸ ਦੇ ਉੱਤੇ ਡਿਪੈਂਡ ਹੁੰਦਾ ਪਰ ਠੀਕ ਹੈ ਜਿਸਦਾ ਜਦੋਂ ਵੀ ਵੀਕਐਂਡ ਆਉਂਦਾ ਤੇ ਇੰਜੋਏ ਕਰਨਾ ਚਾਹੀਦਾ ਹੈ ਆਪਦੇ ਫੈਮਿਲੀ ਨਾਲ ਆਪਦੇ ਯਾਰਾਂ ਦੋਸਤਾਂ ਦੇ ਨਾਲ ਟਾਈਮ ਸਪੈਂਡ ਕਰਨਾ ਚਾਹੀਦਾ ਹੈਗਾ ਤੇ ਤੁਸੀਂ ਸੁਣ ਰਹੇ ਹੋ ਸਾਂਝ ਰੇਡੀਓ ਟੋਰਾਂਟੋ ਸਟੂਡੀਓ ਦਾ ਨੰਬਰ 905-673-33-37 ਤੇ ਦੋਸਤੋ ਗੱਲਾਂ ਬਾਤਾਂ ਚੱਲ ਰਹੀਆਂ ਹੈਗੀਆਂ ਨੇ ਤੇ ਨਾਲ ਦੀ ਨਾਲ ਤੁਹਾਨੂੰ ਸੁਨੇਹੇ ਦੇਣੇ ਹੈਗੇ ਨੇ ਥੋੜੀ ਦੇਰ ਦੇ ਵਿੱਚ ਸਾਡੇ ਨਾਲ ਸੰਦੀਪ ਸਿੰਘ ਸਾਹਿਬ ਵੀ ਜੁੜਨਗੇ ਡਰਾਈਵ ਟੂ ਇਮੀਗ੍ਰੇਸ਼ਨ ਤੋਂ ਸੰਦੀਪ ਸਿੰਘ ਸਾਹਿਬ ਨਾਲ ਜੇ ਸਾਡੇ ਕਿਸੇ ਵੀ ਸਰੋਤੇ ਦਾ ਕੋਈ ਵੀ ਕੁਐਸਚਨ ਹੈਗਾ ਤੇ ਨੋਟ ਰੱਖਣ ਕਿਉਂਕਿ ਉਹਨਾਂ ਨੇ ਇਮੀਗ੍ਰੇਸ਼ਨ ਦੇ ਬਾਬਤ ਗੱਲਬਾਤ ਕਰਨੀ ਹੈਗੀ ਹੈ ਐਕਸਪ੍ਰੈਸ ਐਂਟਰੀ ਹੋਵੇ PNP ਹੋਵੇ ਫੈਮਿਲੀ ਸਪੌਂਸਰਸ਼ਿਪ ਸਿਟੀਜ਼ਨਸ਼ਿਪ ਸਟੱਡੀ ਪਰਮਿਟ ਵਿਜ਼ਿਟਰ ਵੀਜ਼ਾ ਸੁਪਰ ਵੀਜ਼ਾ LMI ਐਨੀਥਿੰਗ ਰਿਲੇਟਡ ਵਿਦ ਇਮੀਗ੍ਰੇਸ਼ਨ ਹਮੇਸ਼ਾ ਯਾਦ ਰੱਖੋ
संदीप सिंह साहब ड्राइव टू इमीग्रेशन तो नंबर टू कॉल 6476739025 647-6793-9025 ते गलबात की जा सकती है। ते ट्रक ड्राइवरी दोस्तों ठंड पैण वाली है, बर्फ पैण वाली है, ठंड पैण की लग गई है, ठंड तो हुण पैण अज थोड़ी जी ठंडक साडे स्रोतियां ने फील की होनी, तो हुण दोस्तों ठंडक का ही टाइम है। ते वड्डी गल तां इह वी बर्फ भी पै जानी है, ते उदों ट्रक ड्राइवरी सीखनी थोड़ी जी औखी हो जाती है। इस करके बाई जी नूं कॉल ला लो, ट्रक ड्राइवरी सिखाउंदे ने बा कमाल दी, ते जिहड़ी वड्डियां गल्लां ने जिन्हां दा ध्यान रखण योग जिहड़ियां गल्लां हैगियां ने, $500 दा डिस्काउंट देणगे सांझ रेडियो टोरंटो दे रेफरेंस ते। ते दूजी चीज़ पैसा तो देना हैगा, चीज़ सीखनी है ते पैसा देना हैगा, ते नाल दी नाल इस चीज़ का ध्यान रखा जाता भी थोड़े से प्रैशर ना पाया जाए, जब तक थोड़ा कोर्स चलता है आराम नाल बंदा पैसे दे सकता है। ते तीजी चीज़ जॉब लगवा के देंगे ने दोस्तों, जॉब लगवा के देंगे नाल दी नाल, जिवें ही थोड़ी सर्टिफिकेशन हो जाती है, जिवें ही लाइसेंस होल्डर हो जाते हो तो तुहाडी हैल्प करते हैं पूरी तुहानू जॉब लगन दे विच। नंबर टू कॉल 6472963438 647-296-3438 ते गलबात की जा सकती है। ते एक होर नोट करो नंबर, जे इन्वेस्टमेंट वास्ते जां घर कोई लेना है, इन्वेस्टमेंट लेना है जां आप रहन वास्ते लेना है, तां गगन नरूला साहब दा नंबर नोट रखो। गगन नरूला साहब बा कमाल नवे प्रोजेक्ट लई एवरी डे जाने जाते हैं, इन्हों का प्रोजेक्ट भी थोड़ा दस दें अगे जाके। नवे प्रोजेक्ट की वैसे भी इन्होंने कोई भी गलबात करनी हो नंबर नोट रखो 6475492409 647-549-2409 ते इस चीज़ की गरंटी है। तुम इन्हों कॉल करोगे इन्होंने तुम्हें 10 प्रोजेक्ट गिना देने, तो जिन्हों के कोई ना कोई प्रोजेक्ट तो पसंद का 100% होगा। इस करके इन्हों हूँ ही कॉल ला लो 6475492409 647-549-2409। तो जे नायगरा फॉल के कोई प्रॉपर्टी देख रहे हो तो प्रवीन छाबड़ा साहब नूं याद रखो, प्रवीन छाबड़ा साहब नायगरा फॉल वास्ते बहुत मशहूर, उतों के टॉप 10 रियल्टर्स के आते हैं, कॉल लाओ इन्हों, मजा आ जाना, क्योंकि हमेशा हर इंसान का सुपना होंदा भी मैं जिहड़ा घर लवां ਉਹ ਫੋਲ ਦੇ ਕੋਲ ਲਵਾਂ, ਇੱਕ ਇੱਧਰ ਲਵਾਂ ਰਹਿਣ ਵਾਸਤੇ, ਇੱਕ ਜਦੋਂ ਛੁੱਟੀਆਂ ਮਨਾਉਣ ਜਾਵਾਂ ਉੱਧਰ ਵੀ ਘਰ ਹੋਵੇ। ਤੇ ਇਹਨਾਂ ਨੂੰ ਕਾਲ ਲਾ ਲਓ 2899311111 2099311111 ਤੇ ਪ੍ਰਵੀਨ ਛਾਬੜਾ ਸਾਹਿਬ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ। ਤੇ ਬ੍ਰੈਡਫੋਰਡ ਦੇ ਲਈ, ਬ੍ਰੈਡਫੋਰਡ ਦੇ ਲਈ ਕੋਈ ਪ੍ਰੋਜੈਕਟ ਖਰੀਦਣਾ ਵੇਚਣਾ, ਤੇ ਦੋ ਨੰਬਰ ਦੇਣ ਲੱਗਿਆ ਦੋਸਤੋ ਨੋਟ ਰੱਖੋ, ਨਵ ਵਿਰਕ ਜੀ ਦਾ ਤੇ ਰਣਦੀਪ ਚੌਹਾਨ ਜੀ ਦਾ, ਅੱਜ ਸਾਡੇ ਨਾਲ ਕਾਲ ਤੇ ਵੀ ਜੁੜਨਗੇ। ਤੇ ਨਵ ਵਿਰਕ ਜੀ ਦਾ ਨੰਬਰ ਹੈਗਾ 226-450-1197 226-450-1197 ਤੇ ਰਣਦੀਪ ਚੌਹਾਨ ਜੀ ਦਾ 6472423944 647-242-3944 ਤੇ ਗੱਲਬਾਤ ਕੀਤੀ ਜਾ ਸਕਦੀ ਹੈ। ਤੇ ਚੱਲਦਿਆਂ ਅੱਗੇ ਸ਼ੋਅ ਨੂੰ ਵਧਾਉਂਦੇ ਹਾਂ, ਤੇ ਤੁਹਾਡੀਆਂ ਕਾਲਾਂ ਦੇ ਲਈ ਨੰਬਰ ਸਟੂਡੀਓ ਦਾ 905-673-3337 ਤੇ ਇੱਕ ਟੌਪਿਕ ਵੀ ਥੋੜ੍ਹੀ ਦੇਰ ਦੇ ਵਿੱਚ ਲੈ ਕੇ ਆਉਣੇ ਆ। ਸੁਣ ਰਹੇ ਹੋ ਸਾਂਝ ਰੇਡੀਓ ਟੋਰਾਂਟੋ। ਜਦੋਂ ਪੈਂਦੀ ਸ਼ਰੀਕੇ ਬਾਜ਼ੀ ਤੇ ਫਿਰ ਸੱਤ ਵਿੱਚ ਖੜਗਣ ਖੰਡੇ, ਅਸੀਂ ਰੋਟੀ ਮੂੰਹ ਨੂੰ ਲਾਈਏ ਬੈਰੀ ਦੇ ਕੱਢ ਕੇ ਕੰਡੇ ਕੰਡੇ। ਬਿਲਕੁਲ ਜੀ ਬਿਲਕੁਲ, ਸੁਣ ਰਹੇ ਹੋ ਸਾਂਝ ਰੇਡੀਓ ਟੋਰਾਂਟੋ, ਸਟੂਡੀਓ ਦਾ ਨੰਬਰ 905-673-3337 ਤੇ ਦੋਸਤੋ ਗੱਲਾਂ ਬਾਤਾਂ ਕਰ ਰਹੇ ਹੈਗੇ ਹਾਂ। ਤੇ ਥੋੜੀ ਦੇਰ ਦੇ ਵਿੱਚ ਹਰਜਿੰਦਰ ਸਾਹਿਬ ਸਾਡੇ ਨਾਲ ਜੁੜਨ ਵਾਲੇ ਕੈਨੇਡੀਅਨ LIC ਤੋਂ, ਇਹਨਾਂ ਦਾ ਨੰਬਰ ਨੋਟ ਰੱਖੋ, ਲਾਈਫ ਇੰਸ਼ੋਰੈਂਸ ਦੀ ਗੱਲਬਾਤ ਕੀਤੀ ਜਾਵੇ, ਕ੍ਰਿਟੀਕਲ ਇਲਨੈਸ ਇੰਸ਼ੋਰੈਂਸ, RESP ਬੱਚਿਆਂ ਦੀ RESP ਜਾਂ ਸੇਵਿੰਗ ਪਲਾਨ, ਕੋਈ ਵੀ ਅਸੀਂ ਸੇਵਿੰਗ ਪਲਾਨ ਦੀ ਭਾਲ ਦੇ ਵਿੱਚ ਹੈਗੇ ਹਾਂ। RRSP ਮੋਰਗੇਜ ਇੰਸ਼ੋਰੈਂਸ, ਲੋਨ ਪ੍ਰੋਟੈਕਸ਼ਨ ਇੰਸ਼ੋਰੈਂਸ, ਐਨੀਥਿੰਗ ਰਿਲੇਟਡ ਵਿਦ ਇੰਸ਼ੋਰੈਂਸ, ਹਮੇਸ਼ਾ ਯਾਦ ਰੱਖੋ ਹਰਜਿੰਦਰ ਸੰਧੂ ਸਾਹਿਬ ਨੂੰ 416-668-7000 416-668-7000 ਤੇ ਇਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ। ਤੇ ਅੱਜ ਮੈਂ ਸੋਚ ਰਿਹਾ ਸੀ ਟੌਪਿਕ, ਵੈਸੇ ਜਿੰਨੇ ਵੀ ਸਾਡੇ ਵੀਰ ਭਾਈ ਸੱਜਣ ਸਾਨੂੰ ਫੋਲੋ ਕਰਦੇ ਹੈਗੇ ਨੇ ਫੇਸਬੁੱਕ, ਇੰਸਟਾਗ੍ਰਾਮ, ਹੁਣ ਤਾਂ ਟਿਕਟੋਕ ਤੇ ਵੀ ਦੋਸਤੋ, ਹੁਣ ਤਾਂ ਟਿਕਟੋਕ ਤੇ ਵੀ ਆ ਚੁੱਕੇ ਹੈਗੇ ਆ। ਤੇ ਅੱਜ ਇੱਕ ਟੌਪਿਕ ਦੱਸਿਆ ਸੀਗਾ ਟਿਕਟੋਕ ਦੇ ਉੱਤੇ ਸਵੇਰੇ, ਜੇ ਤੁਸੀਂ ਸਾਨੂੰ ਫੋਲੋ ਕਰ ਰਹੇ ਹੋ ਜਾਂ ਨਹੀਂ ਕਰ ਰਹੇ ਤਾਂ ਫੋਲੋ ਕਰਨਾ ਸਟਾਰਟ ਕਰ ਦਿਓ, ਕਿਉਂਕਿ ਐਵਰੀ ਡੇ ਕੋਈ ਨਾ ਕੋਈ ਸਟੋਰੀ ਪਾਉਣੀ ਆ, ਕੋਈ ਵੀ ਮੋਟੀਵੇਸ਼ਨਲ ਸਟੋਰੀ ਹੋਵੇ ਜਾਂ ਕੋਈ ਗੱਲਾਂ ਬਾਤਾਂ ਹੋਣ, ਤੇ ਆਲਮੋਸਟ ਐਵਰੀ ਡੇ ਕੋਸ਼ਿਸ਼ ਰਹਿੰਦੀ ਹੈ ਵੀ ਤੁਹਾਡੇ ਨਾਲ ਜਿਹੜੀ ਵਾਰਤਾਲਾਪ ਹੈ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਹੁੰਦੀ ਰਹੇ।
ਤੇ ਉਹਨਾਂ ਦੇ ਵਿੱਚੋਂ ਸੋਸ਼ਲ ਮੀਡੀਆ ਫੇਸਬੁੱਕ ਯੂਟਿਊਬ ਹਰ ਜਗ੍ਹਾ ਹੀ ਇਸ ਟਾਈਮ ਸੋਸ਼ਲ ਮੀਡੀਆ ਤੇ ਸਾਂਝ ਰੇਡੀਓ ਟੋਰਾਂਟੋ ਦਾ ਪੇਜ ਹੈਗਾ ਤੁਸੀਂ ਸਿਰਫ ਗੂਗਲ ਤੇ ਲਿਖੋ ਜਾਈਏ ਯੂਟਿਊਬ ਤੇ ਜਾਣਾ ਤਾਂ ਉੱਥੇ ਲਿਖੋ ਸਾਂਝ ਰੇਡੀਓ ਟੋਰਾਂਟੋ ਤੇ ਤੁਹਾਨੂੰ ਸਾਰੇ ਸਾਡੇ ਪੇਜ ਮਿਲ ਜਾਣਗੇ ਤੇ ਇਹੀ ਰਿਕੁਐਸਟ ਹੈ ਸਾਡੇ ਸਾਰੇ ਸਰੋਤਿਆਂ ਤੋਂ ਵੀ ਫੋਲੋ ਕਰੋ ਹਰ ਜਗ੍ਹਾ ਜਾ ਕੇ ਫੋਲੋ ਕਰੋ ਤੇ ਅੱਜ ਜਿਹੜਾ ਟੋਪਿਕ ਵੀ ਲੈ ਕੇ ਆਏ ਸੀਗੇ ਉਹ ਵੀ ਮੈਂ ਟਿਕਟੋਕ ਤੇ ਸਵੇਰੇ ਪਾਇਆ ਸੀਗਾ ਉਹ ਵੀ ਤੁਹਾਨੂੰ ਥੋੜੀ ਦੇਰ ਦੇ ਵਿੱਚ ਦੱਸਦੇ ਹਾਂ ਤੇ ਸੁਣ ਰਹੇ ਹੋ ਸਾਂਝ ਰੇਡੀਓ ਟੋਰਾਂਟੋ दिन रात पवाड़े पाएगा आंदे जांदे नू छेड़ेगा पाइए दा सिर पड़वाएगा दारू की बोतल वटेगा परदेसा का धन लिखा है स्टेशन ते किसे कटेगा ਬਿਲਕੁਲ ਜੀ ਬਿਲਕੁਲ ਗਾਣਾ ਤੁਹਾਨੂੰ ਦੋਸਤੋ ਪੂਰਾ ਸੁਣਾਵਾਂਗੇ ਉਹ ਤੋਂ ਪਹਿਲਾਂ ਮੈਸੇਜ ਆਇਆ ਹੈਗਾ ਗਗਨ ਨਰੂਲਾ ਸਾਹਿਬ ਦਾ ਕੱਲ ਨੂੰ ਸਟੈਲਾ 2 ਬ੍ਰੈਂਪਟਨ ਜਿਹੜੇ ਯੂਨਿਟਸ ਹੈਗੇ ਨੇ ਉਹ ਉਹਨਾਂ ਦੇ ਹੱਥ ਦੇ ਵਿੱਚ ਨੇ ਦੋਸਤੋ ਕੱਲ ਦਾ ਸਮਾਂ 4 ਵਜੇ ਤੋਂ ਲੈ ਕੇ 8 ਵਜੇ ਤੱਕ ਨੋਟ ਰੱਖੋ ਕੱਲ ਨੂੰ 4 ਤੋਂ 8 ਵਜੇ ਤੱਕ ਦੀਵਾਲੀ ਸਪੈਸ਼ਲ ਸੇਲ ਲੱਗੀ ਹੈ ਸਟੈਲਾ 2 ਜਿਹੜੇ ਪ੍ਰੋਜੈਕਟ ਆਇਆ ਹੈਗਾ ਗਗਨ ਨਰੂਲਾ ਸਾਹਿਬ ਕੋਲੇ ਕਿਆ ਬਾਤ ਹੈ ਸੇਮ ਟਾਈਮ ਤੇ ਹੀ ਦੋਸਤੋ ਤੁਹਾਨੂੰ ਯੂਨਿਟ ਦੇ ਦੇਣਗੇ ਤੇ ਚੈੱਕ ਬੁੱਕ ਆਪਦੀ ਨਾਲ ਲੈ ਕੇ ਜਾਇਓ ਕਿਉਂਕਿ ਇਹੀ ਜੀ ਚੀਜ਼ ਹੈ ਜਿਹੜੀ ਛੱਡਣ ਵਾਲੀ ਹੈ ਨਹੀਂ ਸਪੈਸ਼ਲ ਦੀਵਾਲੀ ਇਨਸੈਂਟਿਵਸ ਹੈਗੇ ਨੇ ਮੈਂ ਕਹਿੰਦਾ ਕਮਾਲ ਦੀ ਚੀਜ਼ ਹੈ ਦੋਸਤੋ 4 ਵਜੇ ਤੋਂ ਲੈ ਕੇ 8 ਵਜੇ ਤੱਕ ਮੈਂ ਦੁਬਾਰਾ ਬੋਲਦਾ 4 ਵਜੇ ਤੋਂ ਲੈ ਕੇ 8 ਵਜੇ ਤੱਕ ਦੀਵਾਲੀ ਦੀ ਸਪੈਸ਼ਲ ਸੇਲ ਹੈ ਸਟੈਲਾ 2 ਬ੍ਰੈਂਪਟਨ ਦੇ ਵਿੱਚ ਬ੍ਰੈਂਪਟਨ ਦੇ ਵਿੱਚ ਜਦੋਂ ਅਸੀਂ ਸੋਚਦੇ ਹਾਂ ਵੀ ਘਰ ਲੈਣੇ ਔਖੇ ਨੇ ਉਦੋਂ ਇਹੋ ਜਿਹੇ ਰੀਅਲਟਰ ਕਮਾਲ ਕਰ ਦਿੰਦੇ ਨੇ ਤੇ ਥੈਂਕ ਯੂ ਕਰਦੇ ਹਾਂ ਗਗਨ ਨਰੂਲਾ ਸਾਹਿਬ ਦਾ ਨੰਬਰ ਨੋਟ ਕਰੋ ਇਹਨਾਂ ਦਾ 6475492409 ਤੇ ਇੱਕ ਨੰਬਰ ਤੁਹਾਨੂੰ ਹੋਰ ਦੇ ਦਈਏ ਗੌਰਵ ਨਰੂਲਾ ਸਾਹਿਬ ਦਾ ਨੰਬਰ ਨੋਟ ਕਰੋ 6477630730 6477630 ਗੌਰਵ ਨਰੂਲਾ ਸਾਹਿਬ ਨੂੰ ਫੋਨ ਕਰਨਾ ਹੈ ਸਟੈਲਾ 2 ਵਾਸਤੇ ਸਟੈਲਾ 2 ਵਾਸਤੇ ਦੁਬਾਰਾ ਦੱਸਦਾ 4 ਤੋਂ 8 ਐਡਰੈਸ ਨੋਟ ਕਰ ਲਓ 6755 ਮਿਸੀਸਾਗਾ ਰੋਡ ਯੂਨਿਟ ਨੰਬਰ 304 ਮਿਸੀਸਾਗਾ ਦੁਬਾਰਾ ਦੱਸਦਾ 6755 ਮਿਸੀਸਾਗਾ ਰੋਡ ਯੂਨਿਟ 304 ਮਿਸੀਸਾਗਾ ਦੇ ਵਿੱਚ 4 ਤੋਂ 8 ਵਜੇ ਮਿਲਣਾ ਹੈਗਾ ਗੌਰਵ ਨਰੂਲਾ ਸਾਹਿਬ ਨੂੰ ਗੌਰਵ ਨਰੂਲਾ ਸਾਹਿਬ 6477630730 ਤੇ ਗੱਲਬਾਤ ਇਹਨਾਂ ਨਾਲ ਕਰ ਸਕਦੇ ਹੋ ਤੇ ਸੁਣ ਰਹੇ ਹੋ ਸਾਂਝ ਰੇਡੀਓ ਟੋਰਾਂਟੋ
ਬਿਲਕੁਲ ਜੀ ਬਿਲਕੁਲ ਹਾਸੀਆਂ ਖੇਡੀਆਂ ਦੇ ਵਿੱਚ ਸ਼ੋਅ ਨੂੰ ਅੱਗੇ ਵਧਾਉਣੇ ਆ 905-673-3337 ਤੇ ਕਾਲਾਂ ਵੀ ਦੋਸਤੋ ਸਾਰਿਆਂ ਦੀਆਂ ਲਵਾਂਗੀ ਤੇ ਗੱਲਾਂ ਬਾਤਾਂ ਦੇ ਨਾਲ ਨਾਲ ਨੰਬਰ ਤੁਹਾਨੂੰ ਦੇਣਾ ਮੈਂ ਸੰਦੀਪ ਸਿੰਘ ਸਾਹਿਬ ਥੋੜੀ ਦੇਰ ਦੇ ਵਿੱਚ ਸਾਡੇ ਨਾਲ ਜੁੜਨ ਵਾਲੇ ਨੇ ਡਰਾਈਵ ਟੂ ਇਮੀਗ੍ਰੇਸ਼ਨ ਤੋਂ ਇਮੀਗ੍ਰੇਸ਼ਨ ਦੇ ਬਾਬਤ ਕੋਈ ਵੀ ਕੁਐਸਚਨ ਹੋਵੇ ਤੇ ਇਹਨਾਂ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ 6 4 7 6 7 3 9 0 2 5 6 47 6 73 90 25 ਤੇ ਇਹਨਾਂ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ ਤੇ ਇਸ ਟਾਈਮ ਮੈਂ ਤੁਹਾਨੂੰ ਦੱਸਦਾ ਸ਼ੋ ਫੇਸਬੁੱਕ ਯੂਟਿਊਬ ਇੰਸਟਾਗ੍ਰਾਮ ਤੇ ਵੀ ਲਾਈਵ ਹੈਗਾ ਫੇਸਬੁੱਕ ਯੂਟਿਊਬ ਤੇ ਇਸ ਟਾਈਮ ਲਾਈਵ ਹੈਗਾ ਕਿਸੇ ਵੀ ਸਾਡੇ ਵੀਰ ਭਾਈ ਸੱਜਣ ਨੇ ਜਾਂ ਘਰ ਬੈਠੇ ਹੈਗੇ ਹੋ AM 530 ਦੀ ਐਪ ਰਾਹੀਂ ਵੀ ਸੁਣਿਆ ਜਾ ਸਕਦਾ ਹੈਗਾ ਤੇ ਜੇ ਤੁਸੀਂ ਬਾਹਰ ਹੋ ਤੇ ਘਰ ਦੇ ਘਰੇ ਨੇ ਤੇ ਉਹਨਾਂ ਨੂੰ ਤੁਸੀਂ ਐਂਡਰਾਇਡ ਟੀਵੀ ਦੇ ਉੱਤੇ ਫੇਸਬੁੱਕ ਤੇ ਵੀ ਇਸ ਟਾਈਮ ਸਾਰਾ ਜਿਹੜਾ ਸ਼ੋਅ ਹੈ ਉਹ ਸੁਣਿਆ ਤੇ ਦੇਖਿਆ ਜਾ ਸਕਦਾ ਆਪਣੇ ਟੀਵੀ ਤੇ ਲਗਾ ਕੇ ਤੇ ਦੂਜੀ ਚੀਜ਼ ਦੋਸਤੋ ਕਿਸੇ ਵੀ ਸਾਡੇ ਵੀਰ ਭਾਈ ਸੱਜਣ ਨੇ ਆਪਣੇ ਬਿਜ਼ਨਸ ਨੂੰ ਪ੍ਰਮੋਟ ਕਰਨਾ ਹੈਗਾ ਤੇ ਸਾਂਝ ਰੇਡੀਓ ਟੋਰਾਂਟੋ ਦੇ ਨਾਲ ਕਨੈਕਟ ਕਰੋ ਸਾਂਝ ਰੇਡੀਓ ਟੋਰਾਂਟੋ ਦੇ ਨਾਲ ਕਨੈਕਟ ਕਰੋ ਜੋ ਕਿ ਤੁਹਾਡੇ ਬਜਟ ਦੇ ਅਕੋਰਡਿੰਗ ਤੁਹਾਨੂੰ ਪਲਾਨ ਬਣਾ ਕੇ ਦਿੱਤੇ ਜਾ ਸਕਣ ਤੇ ਇਸ ਚੀਜ਼ ਦੀ ਗਰੰਟੀ ਹੈ ਵੀ ਜਿਹੜਾ ਤੁਹਾਡਾ ਬਜਟ ਹੋਏਗਾ ਉਹਦੇ ਵਿੱਚ ਤੁਹਾਨੂੰ ਵਧੀਆ ਵਧੀਆ ਪਲਾਨ ਬਣਾ ਕੇ ਦੇਵਾਂਗੇ ਤੁਸੀਂ ਮੇਰੇ ਨਾਲ ਜਾਣੀ ਕਿ ਰਜਿੰਦਰ ਸਿੰਘ ਨਾਲ ਤੇ ਬਾਈ ਸਰਬਜੀਤ ਨਾਲ ਵੀ ਗੱਲਾਂ ਕਰ ਸਕਦੇ ਹੋ ਕਿਸੇ ਵੀ ਚੀਜ਼ ਨੂੰ ਆਪਣੇ ਬਿਜ਼ਨਸ ਨੂੰ ਪ੍ਰਮੋਟ ਕਰਨ ਵਾਸਤੇ ਤੇ ਹੁਣ ਤਾਂ ਲਾਈਵ ਔਨ ਲੋਕੇਸ਼ਨ ਵਾਸਤੇ ਵੀ ਚੀਜ਼ਾਂ ਓਪਨ ਹੋ ਚੁੱਕੀਆਂ ਨੇ ਗਵਰਨਮੈਂਟ ਦੀਆਂ ਗਾਈਡਲਾਈਨਸ ਦੇ ਅਕੋਰਡਿੰਗ ਤੇ ਜ਼ਰੂਰ ਕਨੈਕਟ ਕਰੋ ਸਾਂਝ ਰੇਡੀਓ ਟੋਰਾਂਟੋ ਨਾਲ ਸਰਬਜੀਤ ਬਾਈ ਦਾ ਨੰਬਰ 6 4 7 7 7 0 6 4 5 4 ਤੇ ਦੂਸਰਾ ਨੰਬਰ 6 4 7 6 0 7 7 7 2 5 ਯਾਨੀ ਕਿ ਮੇਰਾ ਨੰਬਰ ਤੁਸੀਂ ਸਾਡੇ ਦੋਨਾਂ ਭਰਾਵਾਂ ਦੇ ਨਾਲ ਜਦੋਂ ਵੀ ਗੱਲ ਕਰੋ ਤੇ ਆਪਣੇ ਬਿਜ਼ਨਸ ਨੂੰ ਪ੍ਰਮੋਟ ਕਰਵਾਓ ਤੇ ਬਹੁਤ ਬਹੁਤ ਸਾਡੇ ਸਰੋਤਿਆਂ ਦਾ ਪਿਆਰ ਆ ਰਿਹਾ ਹੈਗਾ ਫੇਸਬੁੱਕ ਦੇ ਉੱਤੇ ਬੱਬੂ ਭੱਟੀ ਜੀ ਵੀ ਦੇਖ ਰਹੇ ਨੇ ਇਸ ਟਾਈਮ ਲਿਖ ਰਹੇ ਨੇ ਕਹਿੰਦੇ ਸਤਿ ਸ੍ਰੀ ਅਕਾਲ ਟੂ ਬੋਥ ਬ੍ਰਦਰਸ ਹੈਪੀ ਸੰਡੇ ਬਿਲਕੁਲ ਜੀ ਹੈਪੀ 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 ਸੰਡੇ ਤੇ ਇੰਜੋਏ ਕਰੋ ਗਾਣਾ ਦੀ ਫਰਮਾਇਸ਼ ਆਈ ਹੈ ਚੱਲ ਜਿੰਦੀ ਏ ਕਿਆ ਬਾਤ ਹੈ ਬਿਲਕੁਲ ਜੀ ਬਿਲਕੁਲ ਬੱਬੂ ਭੱਟੀ ਜੀ ਗਾਣਾ ਕੱਢਿਆ ਪਿਆ ਤੇ ਗਾਣਾ ਜ਼ਰੂਰ ਚਲਾਉਣੇ ਆ ਤੇ ਸਿੰਗਰ ਪਰਮਜੀਤ ਕੌਰ ਜੀ ਵੀ ਹਮੇਸ਼ਾ ਸਪੋਰਟ ਕਰਦੇ ਹੈਗੇ ਨੇ ਉਹ ਵੀ ਲਿਖ ਰਹੇ ਨੇ ਵੈਲਕਮ ਗੋਡ ਬਲੈਸ ਯੂ ਥੈਂਕ ਯੂ ਜੀ ਥੈਂਕ ਯੂ ਸੋ ਮਚ
ਤੇ ਨਾਲ ਦੀ ਨਾਲ ਲਿਖ ਰਹੇ ਨੇ ਗੁੱਡ ਜੌਬ, ਥੈਂਕ ਯੂ ਥੈਂਕ ਯੂ ਥੈਂਕ ਯੂ, ਜਿੰਨਾ ਕੀਤਾ ਜਾਵੇ ਉਨਾ ਥੋੜਾ ਸਾਡੇ ਸਰੋਤਿਆਂ ਦਾ। ਤੇ ਬਿਲਕੁਲ ਗਾਣਾ ਤੁਹਾਨੂੰ ਚੱਲ ਜਿੰਦੀਏ ਵੀ ਸੁਣਾਉਣੇ ਆ, ਤੇ ਉਹ ਤੋਂ ਪਹਿਲਾਂ ਮੈਂ ਟੌਪਿਕ ਦੇ ਵੱਲ ਨੂੰ ਥੋੜਾ ਜਿਹਾ ਲੈ ਕੇ ਚੱਲਾਂ ਤੁਹਾਨੂੰ, ਤੇ ਜ਼ਰੂਰ ਦੱਸਣਾ ਹਰ ਬੰਦੇ ਦੇ ਆਪਣੇ ਵਿਚਾਰ ਹੋਣਗੇ। ਅਸੀਂ ਦੇਖਿਆ ਵੀ ਅਸੀਂ ਸੁਣਿਆ ਹੋਇਆ ਵੀ ਇੱਕ ਦਿਮਾਗ ਹੈ ਸਾਡਾ, ਇੱਕ ਅਕਲ ਹੈ, ਵੈਸੇ ਤਾਂ ਹੈਗੀ ਇੱਕੋ ਹੀ ਚੀਜ਼ ਹੈ, ਪਰ ਫਿਰ ਵੀ ਮੇਰੇ ਦਿਮਾਗ ਦੇ ਵਿੱਚ ਮੇਰੇ ਜ਼ਿਹਨ ਦੇ ਵਿੱਚ ਇਹ ਕੁਐਸਚਨ ਆਇਆ ਵੀ ਪੁੱਛਿਆ ਜਾਵੇ ਸਾਡੇ ਸਰੋਤਿਆਂ ਨੂੰ ਵੀ ਅਕਲ ਤੇ ਦਿਮਾਗ ਦੇ ਵਿੱਚ ਕੀ ਫਰਕ ਹੈ। ਹਾਂਜੀ, ਅਕਲ ਤੇ ਦਿਮਾਗ ਦੇ ਵਿੱਚ ਕੀ ਫਰਕ ਹੈ, ਇਹ ਤੁਸੀਂ ਨੇ ਕਾਲ ਕਰਕੇ ਦੱਸਣਾ ਹੈ 905-673-3337 905-673-3337 ਤੇ ਗੱਲਾਂ ਬਾਤਾਂ ਕਰ ਰਹੇ ਹੈਗੀਆਂ, ਤੇ ਜਿਹੜਾ ਵੀ ਆਨਸਰ ਹੋਊਗਾ ਐਪਰੋਪ੍ਰੀਏਟ ਤੇ ਕੋਸ਼ਿਸ਼ ਕਰਾਂਗੇ, ਇਹ ਹੁਣ ਨੀ ਦੱਸਦੇ ਥੋੜੀ ਦੇਰ ਚ ਦੱਸਾਂਗੇ, 905-673-3337 ਤੇ ਗੱਲਾਂ ਬਾਤਾਂ ਕਰ ਰਹੇ ਹੈਗੇ ਆ। ਤੇ ਫਰਮਾਇਸ਼ ਆਈ ਹੈ ਚੱਲ ਜਿੰਦੀਏ ਚੱਲ ਜਿੰਦੀਏ ਚੱਲ ਜਿੰਦੀਏ, ਗਾਣਾ ਲਾਈਏ ਤੁਹਾਡੇ ਵਾਸਤੇ, ਵਾਹ ਕਮਾਲ ਸੌਂਗ ਹੈਗਾ ਜੀ ਚੱਲ ਜਿੰਦੀਏ, ਕਿਆ ਬਾਤ ਹੈ। ਬਿਲਕੁਲ ਬਿਲਕੁਲ, ਜਿੰਨੀ ਦੇਰ ਦੇ ਵਿੱਚ ਸੌਂਗ ਤੁਹਾਡੇ ਲਈ ਕੱਢਦੇ ਹਾਂ ਉਨੀ ਦੇਰ ਦੇ ਵਿੱਚ ਨੰਬਰ ਵੀ ਤੁਹਾਨੂੰ ਦਿੰਦੇ ਰਹੀਏ। ਪ੍ਰਵੀਨ ਛਾਬੜਾ ਸਾਹਿਬ ਦਾ ਨੰਬਰ ਨੋਟ ਕਰੋ ਦੁਬਾਰਾ ਇੱਕ ਵਾਰ, ਨਾਇਗਰਾ ਫਾਲ ਵਾਸਤੇ 289-931-1111 299-931-1111 ਤੇ ਇਹਨਾਂ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ ਪ੍ਰਵੀਨ ਛਾਬੜਾ ਸਾਹਿਬ ਨਾਲ। ਬਿਲਕੁਲ ਜੀ ਬਿਲਕੁਲ, ਤੇ ਕੁਐਸਚਨ ਜਿਹੜਾ ਹੈਗਾ ਉਹ ਦੁਬਾਰਾ ਮੈਂ ਸਾਡੇ ਸਰੋਤਿਆਂ ਨੂੰ ਦੱਸਦਾ ਵੀ ਅਕਲ ਤੇ ਦਿਮਾਗ ਦੇ ਵਿੱਚ ਕੀ ਫਰਕ ਹੈ, ਕੀ ਸੋਚਦੇ ਵੀ ਦਿਮਾਗ ਕੀ ਚੀਜ਼ ਹੈ ਤੇ ਅਕਲ ਕੀ ਚੀਜ਼ ਹੈ। ਆਨਸਰ ਤਾਂ ਵੈਸੇ ਜਿੰਨੇ ਸਾਡੇ ਸਰੋਤੇ ਲੈ ਕੇ ਆਉਣਗੇ ਸਾਰਿਆਂ ਦੇ ਸਹੀ ਹੀ ਹੋਣਗੇ, ਪਰ ਫਿਰ ਵੀ ਇੱਕ ਦਿਮਾਗ ਦੇ ਵਿੱਚ ਇੱਕ ਚੀਜ਼ ਆਉਂਦੀ ਹੈ ਕੁਐਸਚਨ ਨੂੰ ਲੈ ਕੇ ਵੀ ਅਕਲ ਤੇ ਦਿਮਾਗ ਹੈਗੀ ਹੈ ਤਾਂ ਇੱਕੋ ਹੀ ਚੀਜ਼ਾਂ ਨੇ, ਪਰ ਤੁਹਾਨੂੰ ਕੀ ਲੱਗਦਾ ਵੀ ਕੀ ਚੀਜ਼ ਹੈ, ਕੀ ਫਰਕ ਹੈ ਇਹਨਾਂ ਦੋਨਾਂ ਚੀਜ਼ਾਂ ਦੇ ਵਿੱਚ, ਆ ਕੇ ਜ਼ਰੂਰ ਦੱਸੋ ਤੇ 905-673-3337 ਤੇ ਗੱਲਾਂ ਬਾਤਾਂ ਕਰ ਰਹੇ ਹੈਗੀਆਂ। ਆਓ ਚੱਲੀਏ ਗਾਣੇ ਵੱਲ। ਬਿਲਕੁਲ ਜੀ ਬਿਲਕੁਲ, ਗਾਣੇ ਵੀ ਸਾਰੇ ਸੁਣਾਵਾਂਗੇ ਤੁਹਾਨੂੰ ਤੇ ਕਾਲਾਂ ਵੀ ਲਈਏ, ਨਹੀਂ ਤਾਂ ਸਾਡੇ ਸਰੋਤੇ ਨਾਰਾਜ਼ ਹੋ ਜਾਣਗੇ। ਹਾਂਜੀ ਅਮਨ ਜੀ ਸਤਿ ਸ੍ਰੀ ਅਕਾਲ, ਬਹੁਤ ਵਧੀਆ, ਤੁਸੀਂ ਸੁਣਾਓ?
ਵਧੀਆ ਜੀ ਵਧੀਆ ਹੋਰ ਕਿਦਾਂ ਚੱਲਦਾ ਹਾਂਜੀ ਹਾਂਜੀ ਤੁਹਾਡੇ ਸਾਹਮਣੇ ਚੱਲ ਰਿਹਾ ਤੁਸੀਂ ਚਲਾ ਰਹੇ ਹੋ ਹਾਂਜੀ ਸਹੀ ਹੈ ਗੱਲ ਹਾਂਜੀ ਇਹ ਭਾਜੀ ਇਹੀ ਆ ਵੀ ਦਿਮਾਗ ਆਪਾਂ ਨੂੰ ਰੱਬ ਕੋਲੋਂ ਮਿਲਦਾ ਤੇ ਅਕਲ ਇਨਸਾਨ ਖੁਦ ਲੈਂਦਾ ਆਪਣੀ ਇਨਸਾਨਾਂ ਕੋਲੋਂ ਅਕਲ ਮਿਲਦੀ ਆ ਅੱਛਾ ਇਨਸਾਨਾਂ ਕੋਲੋਂ ਅਕਲ ਮਿਲਦੀ ਹੈ ਰੱਬ ਕੋਲੋਂ ਦਿਮਾਗ ਮਿਲਦਾ ਰੱਬ ਕੋਲੋਂ ਆਪਾਂ ਨੂੰ ਇਹ ਲਾ ਲੋ ਵੀ ਇਹ ਗੋਡ ਗਿਫਟਡ ਆ ਜਿਹੜਾ ਦਿਮਾਗ ਆ ਤੇ ਅਕਲ ਜਿਹੋ ਜਿਹਾ ਬੰਦਾ ਭੋਲ ਚ ਰਹਿੰਦਾ ਜਿਹੋ ਜਿਹੀ ਉਹਦੀ ਕੰਪਨੀ ਹੁੰਦੀ ਉਹੋ ਜਿਹੀ ਉਹਨੂੰ ਅਕਲ ਹੁੰਦੀ ਹਾਂ ਇਹ ਵੀ ਬੜੀ ਵਧੀਆ ਹੈ ਕੰਪਨੀ ਦਾ ਬੜਾ ਫਰਕ ਪੈਂਦਾ ਹੈ ਜੀ ਕੰਪਨੀ ਮੈਟਰ ਕਰਦੀ ਭਾਈ ਕੋਈ ਐਗਜ਼ਾਮਪਲ ਦੇਣੀ ਚਾਹੋਗੇ ਕੋਈ ਦਿਮਾਗ ਤੇ ਅਕਲ ਦੀ ਦਿਮਾਗ ਤੇ ਅਕਲ ਦੀ ਇਹੀ ਆ ਭਾਜੀ ਬੰਦਾ ਅਕਲ ਦੇ ਚੰਗੀ ਹੋਵੇ ਬੰਦੇ ਨੂੰ ਬਹੁਤ ਅੱਗੇ ਤੱਕ ਵੀ ਲਾ ਜਾ ਸਕਦੀ ਆ ਤੇ ਉਹੀ ਆ ਮਹਿਲਾ ਤੋਂ ਖੁੱਲੇ ਤੱਕ ਵੀ ਆ ਸਕਦਾ ਬੰਦਾ ਘੱਟ ਹੋਵੇ ਕਿਆ ਬਾਤ ਆ ਕਿਆ ਬਾਤ ਆ ਮੰਜੀ ਵਿਰਾਸਤ ਚ ਬੜੀ ਚਿੰਤਾ ਕਈ ਵਾਰ ਰੁੜ ਜਾਂਦੀ ਕਿਉਂਕਿ ਅਕਲ ਘੱਟ ਹੁੰਦੀ ਅਕਲ ਘੱਟ ਹੁੰਦੀ ਕਿਆ ਬਾਤ ਹੈ ਕਿਆ ਬਾਤ ਹੈ ਥੈਂਕ ਯੂ ਸੋ ਮਚ ਅਮਨ ਜੀ ਸਹੀ ਜਗ੍ਹਾ ਤੱਕ ਸਹੀ ਦਿਮਾਗ ਤੱਕ ਪਹੁੰਚਣਾ ਚਾਹੀਦਾ ਤੇ ਸਾਡੇ ਸਰੋਤਿਆਂ ਕੋਲ ਪਹੁੰਚ ਚੁੱਕਿਆ ਹੈਗਾ ਤੇ ਜ਼ਰੂਰ ਆਪਦਾ ਚਾਨਣਾ ਪਾਓ ਆ ਕੇ ਕਿਉਂਕਿ ਇਸ ਟੌਪਿਕ ਦੇ ਉੱਤੇ ਬੜਾ ਕੁਛ ਆ ਦੋਸਤੋ ਗੱਲਾਂ ਬਾਤਾਂ ਕਰਨ ਦੇ ਲਈ ਤੇ ਇੱਕ ਮੈਸੇਜ ਹੈ ਜੋ ਆਪਾਂ ਨੇ ਅਸੀਂ ਤਾਂ ਨਹੀਂ ਹਜੇ ਕਿਸੇ ਨੂੰ ਮੈਸੇਜ ਦੇ ਸਕਦੇ ਸਾਨੂੰ ਤਾਂ ਹਜੇ ਨਹੀਂ ਨੌਲੇਜ ਪਰ ਸਾਡੇ ਸਰੋਤੇ ਸਾਡੇ ਵੀਰ ਵੱਡੇ ਵੀਰ ਸਾਨੂੰ ਦੱਸਣਗੇ ਆ ਕੇ ਤੇ ਸਾਡੀਆਂ ਭੈਣਾਂ ਤੇ ਹਾਂਜੀ ਲਖਵਿੰਦਰ ਜੀ ਸਤਿ ਸ੍ਰੀ ਅਕਾਲ ਹਾਂਜੀ ਭਾਜੀ ਸਤਿ ਸ੍ਰੀ ਅਕਾਲ ਕੀ ਹਾਲ ਚਾਲ ਅੱਜ ਟੌਪਿਕ ਹੈਗਾ ਵੀ ਦਿਮਾਗ ਤੇ ਅਕਲ ਦੇ ਵਿੱਚ ਕੀ ਫਰਕ ਹੈ ਅੱਛਾ ਮੈਂ ਕਿਹਦੇ ਤੇ ਗੀਤ ਲਿਖਿਆ ਸੀਗਾ ਲਿਖਿਆ ਹੋਇਆ ਨਹੀਂ ਪਹਿਲਾਂ ਗੀਤ ਲਿਖਿਆ ਸੀਗਾ ਕੁਝ 6 ਸਾਲ ਪਹਿਲਾਂ ਅੱਛਾ ਹੁਣ ਕਿਉਂ ਫਿਰ ਤੇ ਆ ਬਾਅਦ ਮੈਂ ਦੇਣਾ ਕਿਸੇ ਨੂੰ ਹਾਂ ਕਦੇ ਤੇਰੀ ਮੇਰੀ ਚੀਜ਼ ਟੁੱਟ ਗਈ ਜਦ ਟੁੱਟ ਗਈ ਦਿਲ ਤੇ ਦਿਮਾਗ ਦੀ ਨਾ ਦਿਲ ਦੀ ਦਿਮਾਗ ਨਾ ਬਣਦੀ ਆ ਨਾ ਦਿਮਾਗ ਦੀ ਦਿਲ ਨਾ ਬਣਦੀ ਹਾਂ ਦਿਮਾਗ ਆਪਣੀ ਤਰ੍ਹਾਂ ਸੋਚਦਾ ਦਿਲ ਆਪਣੀ ਤਰ੍ਹਾਂ ਸੋਚਦਾ ਰਾਈਟ ਹਾਂਜੀ ਦੋ ਪਹਿਲੂ ਆ ਜ਼ਿੰਦਗੀ ਦੋ ਆਪਣੇ ਵਿੱਚ ਬੱਚਾ ਵੀ ਬਣਦਾ ਆਪਣੇ ਵਿੱਚ ਬੁੱਢਾ ਵੀ ਬਣਦਾ ਆਪਣੀ ਜਾਨੀ ਕਿ ਸਿਹਤ ਦੇ ਵਿੱਚ ਨਾ ਤੇ ਇਨਸਾਨ ਵੀ ਚੰਗਾ ਵੀ ਆ ਬੁਰਾ ਵੀ ਆ ਸਾਰਾ ਕੁਛ ਆ ਰਾਈਟ ਹਾਂਜੀ ਜੇ ਆਪਾਂ ਸਾਰਿਆਂ ਨੂੰ ਮਿਕਸ ਕਰਕੇ ਚੱਲਾਂਗੇ ਤਾਂ ਠੀਕ ਆ ਜੇ ਆਪਾਂ ਬਾਹਲੇ ਭੇਦ ਭਾਵ ਚ ਪਵਾਂਗੇ ਜਾਂ ਇਸ ਤਰ੍ਹਾਂ ਹਨਾ ਉਹ ਫਿਰ ਠੀਕ ਨਹੀਂ ਹੈਗਾ ਰਾਈਟ ਜੇ ਦਿਲ ਦੀ ਸੁਣੋ ਦੋਨਾਂ ਦੀ ਸੁਣੋ ਮੇਰੇ ਸਾਹਮਣੇ ਅੱਛਾ ਦਿਲ ਤੇ ਦਿਮਾਗ ਦੋਨਾਂ ਦੀ ਸੁਣਨੀ ਚਾਹੀਦੀ ਦੋਨਾਂ ਦੀ ਸੁਣੋ ਹਾਂ ਓਕੇ ਤੇ ਕੀ ਲਿਖਿਆ ਮੈਨੂੰ ਟੌਪਿਕ ਕੀ ਸੀਗਾ ਦਾ ਅੱਜ ਦਾ ਟੌਪਿਕ ਹੈ ਦਿਮਾਗ ਤੇ ਅਕਲ ਦੇ ਵਿੱਚ ਕੀ ਫਰਕ ਹੈ ਅੱਛਾ ਦਿਮਾਗ ਤੇ ਠੀਕ ਹੈ ਜੀ ਮੈਨੂੰ ਦੇ ਦੋ ਠੀਕ ਥੈਂਕ ਯੂ ਕਰਦੇ ਆ ਵੇਟ ਅਸੀਂ ਓਕੇ ਥੈਂਕ ਯੂ ਭਾਈ ਜੀ ਤੇ ਬਿਲਕੁਲ ਦੋਸਤੋ ਸੁਣ ਰਹੇ ਹੋ ਸਾਂਝ ਰੇਡੀਓ ਟੋਰਾਂਟੋ ਸਟੂਡੀਓ ਦਾ ਨੰਬਰ 905-673-3337 905-673-3337 ਤੇ ਤੁਸੀਂ ਕਾਲ ਕਰਕੇ ਆਪਣੇ ਵਿਚਾਰ ਰੱਖ ਸਕਦੇ ਹੋ ਤੇ ਸੰਦੀਪ ਸਿੰਘ ਸਾਹਿਬ ਵੀ ਸਾਡੇ ਨਾਲ ਥੋੜੀ ਦੇਰ ਦੇ ਵਿੱਚ ਕਾਲ ਕਰਨਗੇ ਸੰਦੀਪ ਸਿੰਘ ਸਾਹਿਬ ਵੀ ਆ ਗਈ ਇਹਨਾਂ ਦੀ ਵੀ ਕਾਲ ਪਹਿਲਾਂ ਥੋੜੀ ਦੇਰ ਲਈ ਰਾਹੁਲ ਸਾਹਿਬ ਤੇ ਵਿਨਾਇਕ ਸਾਹਿਬ ਹੋਲਡ ਕਰਨਾ ਤੇ ਸਾਡੇ ਨਾਲ ਜੁੜ ਚੁੱਕੇ ਨੇ ਸੰਦੀਪ ਸਿੰਘ ਸਾਹਿਬ ਡਰਾਈਵ ਟੂ ਇਮੀਗ੍ਰੇਸ਼ਨ ਤੋਂ ਹਾਂਜੀ ਭਾਜੀ ਵੈਲਕਮ ਹੈ ਜੀ ਸਤਿ ਸ੍ਰੀ ਅਕਾਲ ਕਿਹੜੇ ਟੌਪਿਕ ਤੇ ਚਾਨਣਾ ਪਾਉਂਗੇ ਅੱਜ ਹਾਂਜੀ ਰਜਿੰਦਰ ਜੀ ਅੱਜ ਮੈਂ ਗੱਲ ਕਰਨਾ ਚਾਹੂੰਗਾ ਜਿੱਦਾਂ ਕਿ ਬੋਰਡ ਰੈਸਟ੍ਰਿਕਸ਼ਨਾਂ ਥੋੜੀਆਂ ਲਿਸਟ ਅਪ ਹੋਈਆਂ ਸੀਗੀਆਂ ਬਹੁਤ ਸਾਰੀਆਂ ਇਨਕੁਆਇਰੀ ਆ ਰਹੀਆਂ ਕਿ ਭਾਜੀ ਅਸੀਂ ਵਿਜ਼ਟ ਵੀਜ਼ਾ ਅਪਲਾਈ ਕਰ ਸਕਦੇ ਹਾਂ ਚਾਹੇ ਉਹ ਆਪਣੀ ਫੈਮਿਲੀ ਦਾ ਹੋਵੇ ਚਾਹੇ ਉਹ ਸਿਬਲਿੰਗਸ ਦਾ ਹੋਵੇ ਐਂਡ ਸੁਪਰ ਵੀਜ਼ਾ ਐਸ ਵੈਲ ਸੋ ਇਸ ਮੈਂ ਇੱਥੇ ਕਨਫਿਊਜ਼ਨ ਕਲੀਅਰ ਕਰਨੀ ਚਾਹੂੰਗਾ ਕਿ ਬਹੁਤ ਸਾਰੇ ਸਰੋਤਿਆਂ ਨੂੰ ਇੱਦਾਂ ਲੱਗਦਾ ਕਿ ਇੱਕ ਕੋਈ ਨਵਾਂ ਪੋਰਟਲ ਆਇਆ ਹੈ ਤੇ ਉਹਦੇ ਤੋਂ ਐਪਲੀਕੇਸ਼ਨਾਂ ਲੱਗ ਗਈਆਂ ਹਾਲਾਂਕਿ ਉਹ ਠੀਕ ਹੈ ਗੱਲ ਪੋਰਟਲ ਜ਼ਰੂਰ ਆਇਆ ਬਟ ਜਿਹੜੇ ਰੂਲਸ ਹੈਗੇ ਉਹ ਸੇਮ ਹੀ ਹੈ ਜੋ ਪਹਿਲਾਂ ਸੀਗੇ ਕਿ ਤੁਹਾਨੂੰ ਹੋਮ ਕੰਟਰੀ ਦੇ ਨਾਲ ਟਾਈ ਦਿਖਾਉਣੇ ਪੈਣੇ ਆ ਤੁਹਾਡਾ ਪਰਪਸ ਕੀ ਹੈ ਇੱਥੇ ਆਉਣ ਦਾ ਤੁਹਾਨੂੰ ਕੌਣ ਇਨਵੀਟੇਸ਼ਨ ਲੈਟਰ ਦੇ ਰਿਹਾ ਕਿੰਨੀ ਦੇਰ ਲਈ ਤੁਸੀਂ ਆਉਣਾ ਤੁਹਾਡੇ ਫੰਡਸ ਕਿੰਨੇ ਅਵੇਲੇਬਲ ਨੇ ਸੋ ਇੱਕ ਰੂਲਸ ਜਿਹੜੇ ਪਹਿਲਾਂ ਸੀਗੇ ਭਾਜੀ ਉਹੀ ਹੈ ਬਟ ਇੱਕ ਡੈਡੀਕੇਟਿਡ ਪੋਰਟਲ ਜ਼ਰੂਰ IRCTC ਨੇ ਇੱਕ ਬਣਾਇਆ ਹੈਗਾ ਜਿਹਦੇ ਵਿੱਚ TRV ਦੀ ਐਪਲੀਕੇਸ਼ਨ ਲੱਗਦੀ ਹੈ ਇਨਕਲੂਡਿੰਗ ਸੁਪਰ ਵੀਜ਼ਾ ਐਂਡ ਵਿਜ਼ਿਟਰ ਵੀਜ਼ਾ ਰਾਈਟ ਸੋ ਜੇ ਤੁਸੀਂ ਆਪਣੇ ਜੇ ਤੁਸੀਂ ਇੱਥੇ PR ਹੋ ਤੁਹਾਡੀ ਇਨਕਮ ਰਿਕੁਆਇਰਮੈਂਟ ਮੈਟ ਕਰਦੀ ਤੁਸੀਂ ਆਪਦੇ ਪੇਰੈਂਟਸ ਨੂੰ ਸੁਪਰ ਵੀਜ਼ਾ ਤੇ ਬੁਲਾ ਸਕਦੇ ਹੋ ਜੇ ਤੁਸੀਂ ਵਰਕ ਪਰਮਿਟ ਤੇ ਸਟੱਡੀ ਪਰਮਿਟ ਦਾ ਤਾਂ ਤੁਸੀਂ ਆਪਦੇ ਪੇਰੈਂਟਸ ਤੋਂ ਜਿਹੜਾ ਹੈਗਾ ਵਿਜ਼ਿਟਰ ਵੀਜ਼ਾ ਤੇ ਬੁਲਾ ਸਕਦੇ ਹੋ ਸੋ ਇਹਦੀ ਇਹ ਚੀਜ਼ ਦੀ ਵਧੇਰੇ ਜਾਣਕਾਰੀ ਲਈ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ ਬਾਕੀ ਭਾਜੀ ਮੈਂ ਇੱਕ ਚੀਜ਼ ਹੋਰ ਕਹਿਣਾ ਚਾਹੂੰਗਾ ਕਿ ਜਿਹੜੇ ਸਾਡੇ ਸਰੋਤਿਆਂ ਨੂੰ ਪੇਰੈਂਟਸ ਐਂਡ ਗ੍ਰੈਂਡ ਪੇਰੈਂਟਸ ਦੇ ਡਰਾਅ ਦੇ ਵਿੱਚ 2021 ਦੇ ਡਰਾਅ ਦੇ ਵਿੱਚ ਇਨਵੀਟੇਸ਼ਨ ਆਏ ਸੀਗੇ ਸੋ ਉਹਨਾਂ ਨੂੰ ਵੀ 60 ਡੇਜ਼ ਦੀ ਟਾਈਮ ਲਿਮਿਟ ਹੁੰਦੀ ਹੈ ਐਪਲੀਕੇਸ਼ਨ ਰੈਡੀ ਕਰਨ ਲਈ ਇੱਕ ਬੜੀ ਗੋਲਡਨ ਓਪਰਚੁਨਿਟੀ ਹੁੰਦੀ ਹੈ ਬਹੁਤ ਹੀ ਜਿਹੜੇ ਲੱਕੀ ਹੁੰਦੇ ਨੇ ਜਿਹੜੇ ਸਰੋਤੇ ਪਿੱਕ ਹੁੰਦੇ ਨੇ ਇਹਦੇ ਵਿੱਚ ਸੋ ਮੇਕ ਸ਼ੋਰ ਤੁਸੀਂ ਆਪਦੀ ਐਪਲੀਕੇਸ਼ਨ ਜਿਹੜੀ ਹੈਗੀ ਆ ਉਹ ਸਹੀ ਢੰਗ ਦੇ ਨਾਲ ਲਾਉਣੀ ਇਹਦੇ ਵਿੱਚ ਇਨਕਮ ਰਿਕੁਆਇਰਮੈਂਟ ਦੀ ਇੱਕ ਬੜੀ ਕਨਫਿਊਜ਼ਨ ਰਹਿੰਦੀ ਹੈ ਕਿਉਂਕਿ ਕਈ ਵਾਰ
ਜਿਹੜੇ ਸਪਾਂਸਰ ਹੁੰਦੇ ਨੇ ਮੈਰਿਟ ਹੁੰਦੇ ਨੇ ਜਾਂ ਉਹਨਾਂ ਦੇ ਅੱਗੇ ਬੱਚੇ ਹੁੰਦੇ ਨੇ ਸੋ ਉਹ ਵੀ ਇਨਕਲੂਡ ਹੁੰਦੇ ਨੇ ਫੈਮਿਲੀ ਸਾਈਜ਼ ਦੇ ਵਿੱਚ ਤੇ ਇਹ ਚੀਜ਼ ਦਾ ਬੜਾ ਧਿਆਨ ਰੱਖਣਾ ਹੈਗਾ ਤੁਸੀਂ ਹਾਂਜੀ ਹਾਂਜੀ ਇੱਕ ਚੀਜ਼ ਭਾਜੀ ਇਹ ਚੀਜ਼ ਨੂੰ ਆਪਾਂ ਡਿਸਕਲੋਜ਼ ਕਰ ਸਕਦੇ ਆ ਵੀ ਜਿਹੜਾ ਇਨਕਮ ਹੁੰਦੀ ਹੈ ਜਿਹੜੀ 3 ਸਾਲਾਂ ਦੀ ਉਹ ਕੀ ਹੁੰਦੀ ਹੈ ਤੇ ਕੋਵਿਡ ਕਰਕੇ ਕੋਈ ਫਰਕ ਪਿਆ ਜੀ ਡਿਪੈਂਡ ਔਨ ਫੈਮਿਲੀ ਸਾਈਜ਼ ਹੁੰਦੀ ਭਾਜੀ ਜੇ ਤੁਸੀਂ ਆਪ ਇੱਥੇ ਹੈ ਕਿ ਸਿੰਗਲ ਐਂਡ ਦੈਨ ਤੁਹਾਡੇ ਪੇਰੈਂਟਸ ਹੈ ਜਿਹੜੇ ਸੋ ਤੁਸੀਂ ਇਨਕਮ ਰਿਕੁਆਇਰਮੈਂਟ ਮੈਚ ਕਰਨੀ 3 ਫੈਮਿਲੀ ਮੈਂਬਰ ਦੀ ਤੇ ਤੁਸੀਂ ਇੱਥੇ ਮੈਰਿਡ ਹੈਗੇ ਹੋ ਐਂਡ ਫਿਰ 4 ਫੈਮਿਲੀ ਮੈਂਬਰ ਹੋ ਜਾਣੇ ਆ ਸੋ ਹਾਂਜੀ ਕੋਵਿਡ ਦੀ ਜਿਹੜੀ ਗੱਲ ਰਹੀ ਕਿ ਲਾਸਟ ਈਅਰ ਜਿਹੜੇ ਸੀਈਆਰਬੀ ਇੰਪਲੋਇਮੈਂਟ ਇੰਸ਼ੋਰੈਂਸ ਜਿਹੜੀਆਂ ਲਈਆਂ ਸੀਗੀਆਂ ਸਰੋਤਾਂ ਦੇ ਵਿੱਚ ਡਿਊ ਟੂ ਕੋਵਿਡ ਉਹ ਆਪਾਂ ਕਾਊਂਟਿੰਗ ਕਰ ਸਕਦੇ ਹਾਂ ਇਨਕਮ ਰਿਕੁਆਇਰਮੈਂਟ ਦੇ ਵਿੱਚ ਯੂਜ਼ਲੀ ਇੱਦਾਂ ਨਹੀਂ ਕਰ ਸਕਦੇ ਪਰ ਡਿਊ ਟੂ ਕੋਵਿਡ ਗਵਰਨਮੈਂਟ ਨੇ ਐਗਜ਼ੈਂਪਸ਼ਨ ਦਿੱਤੀ ਹੈ ਕਿ ਉਹਨੂੰ ਆਪਾਂ ਬੜੀ ਜ਼ਰੂਰਤ ਹੁੰਦੀ ਹੈ ਤੇ ਸੰਦੀਪ ਸਿੰਘ ਸਾਹਿਬ ਆਪ ਖੁਦ ਬਹੁਤ ਜ਼ਿਆਦਾ ਨੌਲੇਜ ਰੱਖਦੇ ਹੈਗੇ ਨੇ ਤੇ ਜ਼ਰੂਰ ਪਲੀਜ਼ ਇਹਨਾਂ ਨੂੰ ਕਾਲ ਕਰੋ ਤੇ ਤੁਹਾਡੀ ਕੁਐਰੀ ਇਸ ਚੀਜ਼ ਦੀ ਅਸੀਂ ਗਰੰਟੀ ਲੈਂਦੇ ਹਾਂ ਵੀ 100% ਵਧੀਆ ਤਰੀਕੇ ਨਾਲ ਸੋਲਵ ਕੀਤੀ ਜਾਊਗੀ 6476739025 ਤੇ ਇਹਨਾਂ ਨੂੰ ਨਾਲ ਦੀ ਨਾਲ ਮੈਂ ਕਹੂੰਗਾ ਬਾਈ ਜੀ ਵੀ ਫੇਸਬੁੱਕ ਯੂਟਿਊਬ ਐਂਡ ਥੋੜਾ ਇੰਸਟਾਗ੍ਰਾਮ ਤੇ ਵੀ ਹੁਣ ਪੇਜ ਹੈ ਜੀ ਬਿਲਕੁਲ ਫੇਸਬੁੱਕ ਤੇ ਇੰਸਟਾਗ੍ਰਾਮ ਦੋਨੋਂ ਦੇ ਪੇਜ ਹੈਗੇ ਬਿਲਕੁਲ ਤੇ ਉਹਦੇ ਤੇ ਵੀ ਜ਼ਰੂਰ ਸ਼ੇਅਰ ਕਰੋ ਕਿਉਂਕਿ ਕਾਫੀ ਵਾਰ ਗਵਰਨਮੈਂਟ ਦੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਉਹ ਕਈ ਵਾਰ ਤੁਹਾਡੇ ਤੱਕ ਨਹੀਂ ਤੁਹਾਨੂੰ ਪਤਾ ਹੁੰਦਾ ਵੀ ਉਹ ਕਿੱਥੇ ਉਹਨਾਂ ਨੂੰ ਤੁਸੀਂ ਨੇ ਕਨੈਕਟ ਕਰਨਾ ਹੈਗਾ ਪਰ ਜਦੋਂ ਇਹਨਾਂ ਪੇਜਾਂ ਨੂੰ ਫੋਲੋ ਕਰ ਲੈਂਦੇ ਹੋ ਤੇ ਤੁਹਾਡੇ ਕੋਲ ਸਹੀ ਇਨਫੋਰਮੇਸ਼ਨ ਪਹੁੰਚਦੀ ਰਹਿੰਦੀ ਹੈ ਕਿਉਂ ਬਾਈ ਜੀ ਬਿਲਕੁਲ ਜੀ ਬਿਲਕੁਲ ਕਈ ਵਾਰ ਇਦਾਂ ਹੁੰਦਾ ਕਿ ਕਈ ਸਰੋਤਾਂ ਕੋਲ ਟਾਈਮ ਨਹੀਂ ਹੁੰਦਾ ਪੜ੍ਹਨ ਦਾ ਕਿਉਂਕਿ ਜਿਹੜਾ ਗਵਰਨਮੈਂਟ ਦੀ ਵੈਬਸਾਈਟ ਤੇ ਕੰਟੈਂਟ ਰਿਲੀਜ਼ ਹੁੰਦਾ ਇੱਕ ਬੜਾ ਲੈਂਥੀ ਹੁੰਦਾ ਸੋ ਆਪਾਂ ਉਹਦੇ ਵਿੱਚ ਜੋ ਵੀ ਉਹਨਾਂ ਦੀ ਜਿਸਟ ਆਫ ਸਟੋਰੀ ਹੁੰਦੀ ਹੈ ਅਪਡੇਟ ਅਸੀਂ ਰੈਗੂਲਰਲੀ ਪਾਉਂਦੇ ਰਹਿੰਦੇ ਹਾਂ ਤੁਹਾਡਾ ਫੇਸਬੁੱਕ ਦਾ ਪੇਜ ਹੈ ਜਾਂ ਇੰਸਟਾਗ੍ਰਾਮ ਦਾ ਪੇਜ ਹੈ ਸੋ ਮੈਂ ਰੈਕਮੈਂਡ ਕਰੂੰਗਾ ਕਿ ਸਾਰੇ ਸਰੋਤੇ ਉਹਨਾਂ ਨੂੰ ਫੋਲੋ ਕਰਨ ਜ਼ਰੂਰ ਐਂਡ ਦੈਨ ਕੋਈ ਵੀ ਇਮੀਗ੍ਰੇਸ਼ਨ ਦੀ ਇਨਕੁਆਇਰੀ ਹੈ ਤੁਹਾਡੀ ਪਲੀਜ਼ ਕੰਟੈਕਟ ਅਸ ਅਸੀਂ ਵਨ ਔਨ ਵਨ ਕਾਉਂਸਲਿੰਗ ਕਰਦੇ ਹਾਂ ਜੀ ਬਿਲਕੁਲ ਬੈਠ ਕੇ ਤੁਹਾਡਾ ਕੇਸ ਸਮਝਾਂਗੇ ਤੇ ਜਿਹੜਾ ਵੀ ਪੋਸੀਬਲ ਸੋਲੂਸ਼ਨ ਹੋਇਆ ਜੀ ਉਹੀ ਅਸੀਂ ਸੁਜੈਸਟ ਕਰਦੇ ਹਾਂ ਕਿਆ ਬਾਤ ਹੈ ਬਿਲਕੁਲ ਨੰਬਰ ਨੋਟ ਕਰ ਲਓ ਦੋਸਤੋ ਦੁਬਾਰਾ 6476739025 ਤੇ ਆਫਿਸ ਐਡਰੈਸ 2 ਕਾਉਂਟੀ ਕੋਡ ਬੁਲੇਵਾਰਡ ਯੂਨਿਟ 215 ਬ੍ਰੈਂਪਟਨ ਦੇ ਵਿੱਚ ਇਹਨਾਂ ਦਾ ਆਫਿਸ ਹੈ ਤੇ ਥੈਂਕ ਯੂ ਸੋ ਮਚ ਭਾਜੀ ਸਾਡੇ ਨਾਲ ਜੁੜਨ ਵਾਸਤੇ ਅਗਲੀ ਕਾਲ ਦੇ ਵੱਲ ਕਾਫੀ ਦੇਰ ਤੋਂ ਹੋਲਡ ਸਤਿ ਸ੍ਰੀ ਅਕਾਲ ਜੀ
दिमाग से परमात्मा ने सारे ऑर्गन ਭਾਜੀ ਅਸਲ ਜੋ ਹੈ ਉਹ ਸਾਡਾ ਮੈਨੂੰ ਲੱਗਦਾ ਕੈਪੇਬਿਲਿਟੀ ਹੈ ਜਿਹਨੂੰ ਅਸੀਂ ਵਧਾ ਸਕਦੇ ਹਾਂ ਘਟਾ ਸਕਦੇ ਹਾਂ ਬਟ ਇਹ ਬੜੀ ਡੇਂਜਰਸ ਚੀਜ਼ ਹੈ ਇਹਦਾ ਬੈਲੈਂਸ ਹੋਣਾ ਬੜਾ ਜ਼ਰੂਰੀ ਹੈ ਜੀ ਘੱਟ ਵੀ ਮਾੜੀ ਹੈ ਤੇ ਵੱਧ ਵੀ ਬਹੁਤ ਮਾੜੀ ਹੈ ਕੋਈ ਐਗਜ਼ਾਮਪਲ ਦੇਣੀ ਚਾਹੋਗੇ ਐਗਜ਼ਾਮਪਲ ਭਾਜੀ ਬੰਦੇ ਨੂੰ ਅਕਲ ਵੱਧਦੇ ਤੇ ਫਿਰ ਉਹ ਮਤਲਬ ਆਪਣੇ ਆਪ ਨੂੰ ਬਹੁਤ ਉੱਪਰ ਸਮਝਣ ਲੱਗ ਜਾਂਦਾ ਤੇ ਨੈਗੇਟਿਵ ਚੀਜ਼ਾਂ ਜ਼ਿਆਦਾ ਜਾਣ ਲੱਗ ਜਾਂਦਾ ਹੈ ਓਕੇ ਓਕੇ दिमाग दे अकल दी कोई स्टोरी दिमाग तो सोचे ठीक है जी थैंक यू सो मच थैंक यू बिलकुल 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 साडे स्रोतिया ने बड़े वधिया तरीके नाल आंसर दे रहे ने बहुत वधिया तरीके नाल मतलब मजा आ गया क्योंकि कई बार होंगे भी जो कोई टॉपिक दोस्तों सोचते हैं असं तो सानू होंगे भी वो थोड़े तक पहुंचना पूरे सही तरीके चाहिए है ता ही आंसर बन गए कोई भी चीज होंगी है वो सही तरीके जो ना पहुंची फिर वह आंसर बनना बड़ा औखा हो जाता है पर क्वेश्चन थोड़े तक पूरा पहुंच चुका तो आओ लाइए फिर ताड़िया क्योंकि चलिया ने हूं तरक्या गाना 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 बड़ा प्यारा सोंग थोनू सुनाइए उम्मीद कर दें तो आवाज आ रही होगी पर इतने नहीं आवाज आ रही है मैं चेक कर ला पहला तो गाने की जी आवाज है वो प्रॉपर नहीं पहुंच पा रही सुन गाना पूरा सुनावे साडे स्रोते भी हुण स्रोतिया नू भी सुनना बड़ा जरूरी है हां जी सुखजिंदर जी सत श्री अकाल बहुत वधिया तुसीं सुनाओ अपने दिमाग शास्त्र दिमाग का इस्तेमाल करके मोदी साहब देश के प्रधानमंत्री बन गए ने पर इन्हां देश नूं चलाउण दी अकल नहीं है ओके ओके अपने अपने विचार ठीक है दिमाग एग्जांपल हेलो हां जी भाजी जिंदगी कई तरह की एग्जांपल इस तरह हुई है मतलब कि कई बंदे बहुत देखेंगे कि बहुत हाई लेवल से पोजीशन से कुछ पर जो तुम प्रैक्टिकल उन्होंने डील वर्क किया या कुछ पोल जाके देखा जब भाजी कहते दरख्त जिन्ना दूर चंगा लगता है मतलब कि देखा छोटा पोल जाके देखा तो छां बड़ी गुड़ी थी कहना आनंद आया जो बंदा कहता जिन्ना उच्चा देखा जिंदगी इस तरीके देखते हैं कि नहीं देखते सानू लगता भी सब कुछ दिमाग ही कर रहा है सारी चीजा नहीं भाजी चीज वैसे देखना बनता है ਮੇਰੇ ਕੋਲ ਨਾ
7-8 ਬੈਂਡ ਲੱਗ ਕੈਨੇਡਾ ਆਉਂਦੇ ਸੀ ਪਰ ਉਹ ਜਦੋਂ ਰਹਿੰਦੀ ਸੀ ਇੱਕ ਦਿਨ ਉਹਨੇ ਆਂਡਿਆਂ ਦੇ ਚਿਲਕੇ ਰੀਸਾਈਕਲ ਚ ਪਾਏ ਮੈਂ ਕਿਹਾ ਤੁਹਾਨੂੰ ਲੱਗਦਾ ਵੀ ਆਂਡਾ ਦੁਬਾਰਾ ਪੈਕ ਹੋ ਸਕਦਾ ਮੈਂ ਕਿਹਾ ਤੁਸੀਂ ਇੰਡੀਆ ਪਤਾ ਨੀ ਲੱਗਦਾ ਕੀ ਪਤਾ ਕਹਿੰਦੇ ਆਉਂਦੇ ਹੋ ਆਉਂਦੇ ਹੋਣੇ ਮਤਲਬ ਇੰਗਲਿਸ਼ ਚ ਬੇਸਿਕਲੀ ਕਹਿੰਦੇ ਰੀਸਾਈਕਲ ਦੁਬਾਰਾ ਚੀਜ਼ ਬਣਨੀ ਹੈ ਇੱਕ ਚੀਜ਼ ਗਾਰਬੇਜ ਲੱਗੀ ਦੱਸੋ ਇਹ ਕਾਮਨ ਸੈਂਸ ਤੇ ਆਹੀ ਅਸਲ ਦਾ ਮੈਨਰਿਜ਼ਮ ਆਹੀ ਤਰੀਕਾ ਹੈ ਪ੍ਰੈਕਟੀਕਲ ਜਿਹੜਾ ਹੈਗਾ ਉਹ ਅਕਲ ਹੈ ਸੁਖਜਿੰਦਰ ਸਾਹਿਬ ਸਮਝਾ ਕੇ ਗਏ ਨੇ। ਦੇਖੋ ਦੋਸਤੋ ਜ਼ਿੰਦਗੀ ਦੇ ਵਿੱਚ ਦਿਮਾਗਾਂ ਦੇ ਨਾਲ ਚੀਜ਼ਾਂ ਤਾਂ ਅਸੀਂ ਬਹੁਤ ਪਾ ਲੈਂਦੇ ਹਾਂ ਤੇ ਸਾਰੀਆਂ ਚੀਜ਼ਾਂ ਅਸੀਂ ਦਿਮਾਗਾਂ ਦੇ ਨਾਲ ਹੀ ਜ਼ਿੰਦਗੀ ਦੇ ਵਿੱਚ ਪਾਉਂਦੇ ਹਾਂ ਪਰ ਪਾ ਤਾਂ ਲਈਆਂ ਚੀਜ਼ਾਂ ਪਾ ਤਾਂ ਲਈਆਂ ਉਹਨੂੰ ਚੱਲ ਉਹ ਚੱਲਣਗੀਆਂ ਕਿਵੇਂ ਉਹ ਅੱਗੇ ਕੰਮ ਕਿਵੇਂ ਹੋਊਗਾ ਉਹਨਾਂ ਚੀਜ਼ਾਂ ਦੇ ਉੱਤੇ ਉਹ ਕੌਣ ਕਰੂਗਾ ਉਹ ਤੁਹਾਨੂੰ ਪਰਮਾਤਮਾ ਨੇ ਹੀ ਅਕਲ ਬਖਸ਼ੀ ਹੁੰਦੀ ਹੈ ਦਿਮਾਗ ਬਖਸ਼ਿਆ ਹੁੰਦਾ ਹੈ ਤੇ ਚਲਾਉਣਾ ਅਸੀਂ ਆਪ ਤੇ ਅਸੀਂ ਕਿਵੇਂ ਚਲਾਉਂਦੇ ਹਾਂ ਇਹ ਤੁਸੀਂ ਦੱਸੋਗੇ ਸਾਂਝ ਰੇਡੀਓ ਟੋਰਾਂਟੋ ਸਟੂਡੀਓ ਦਾ ਨੰਬਰ 905-673-33-37 ਤੇ ਕਿਆ ਬਾਤ ਹੈ ਖੁਮਾਰੀਆਂ ਵੀ ਚਾੜੀਆਂ ਤੋਂ ਰੀਝਾਂ ਕਾਤੋਂ ਡੱਕੀਆਂ ਨੇ ਸਾਰੀ ਦੁਨੀਆਂ ਪੰਜਾਬ ਦੇ ਹੀ ਲੱਗਦੀ ਉਹ ਪੂਰੀਆਂ ਤਰੱਕੀਆਂ ਨੇ ਜਦੋਂ ਮੱਝੀਆਂ ਟੋਰਾਂਟੋ ਵਿੱਚ ਤਾੜੀਆਂ ਯੂਨੀਵਰਸਿਟੀ ਚ ਸੁਣੀਆਂ ਕਿਆ ਬਾਤ ਹੈ ਇਹ ਵੀ ਦੋਸਤੋ ਇਹ ਵੀ ਅਕਲ ਹੀ ਲਾਈ ਹੋਈ ਹੈ ਇਹ ਵੀ ਦਿਮਾਗ ਹੀ ਲਾਇਆ ਹੋਇਆ ਚੀਜ਼ਾਂ ਜ਼ਿੰਦਗੀ ਦੇ ਵਿੱਚ ਆਉਣੇ ਆ ਪੈਦਾ ਤਾਂ ਪ੍ਰਮਾਤਮਾ ਸਾਨੂੰ ਕਰ ਦਿੰਦਾ ਹੈ ਤੇ ਉਹ ਤੋਂ ਬਾਅਦ ਜ਼ਿੰਦਗੀ ਜਦੋਂ ਅਸੀਂ ਚਲਾਉਣੀ ਹੁੰਦੀ ਹੈ ਉਹ ਕਿਹਦੇ ਨਾਲ ਚੱਲਦੀ ਹੈ ਉਹ ਅਕਲ ਨਾਲ ਚੱਲਦੀ ਹੈ ਇਹਨਾਂ ਮੁਲਕਾਂ ਦੇ ਵਿੱਚ ਜਿਹੜੇ ਲੈਵਲ ਉਪਲਬਧੀਆਂ ਪਾ ਕੇ ਇਹ ਕਿਵੇਂ ਪਾਈਆਂ ਨੇ ਇਹ ਅਕਲਾਂ ਦੇ ਨਾਲ ਹੀ ਪਾਈਆਂ ਨੇ ਧੁੱਪਾਂ ਵਿੱਚ ਲਿਸ਼ਕੀ ਕਣਕ ਵੇਖੀ ਕਿਆ ਬਾਤ ਹੈ ਝੋਨੇ ਦੀ ਸੁਰਿੰਦੀ ਦੇ ਛਣਕ ਵੇਖੀਏ ਅਮਾਲ ਦੇ ਕਪਾਹ ਤੇ ਖਿੜੇ ਸਰੋਂ ਮਾਝੇ ਵੱਲ ਦੀ ਕਿਆ ਬਾਤ ਹੈ ਆ ਕੰਨਿਆਂ ਦੀ ਚਾਸ਼ਣੀ ਦਾ ਪਿਛੜੇ ਗੱਲ ਜੀ ਅਮਾਲ ਦੇ ਕਪਾਹ ਤੇ ਖਿੜੇ ਸਰੋਂ ਮਾਝੇ ਵੱਲ ਦੀ ਤੇ ਕੰਨਿਆਂ ਦੀ ਚਾਸ਼ਣੀ ਤੋਂ ਆ ਪਿਛੜੇ ਗੱਲ ਇਸੇ ਸਾਂਝ ਵਿੱਚ ਭਰਤਾ ਹੁੰਦਾ ਰਾਤ ਸੂਰ ਦੀਆਂ ਮੱਕੀਆਂ ਨੇ ਸਾਰੀ ਦੁਨੀਆਂ ਪੰਜਾਬ ਜਿਹੀ ਲੱਗਦੀ ਉਹ ਪੂਰੀਆਂ ਤਰੱਕੀਆਂ ਨੇ ਕਿ ਜਦੋਂ ਮੱਝੀਆਂ ਅੰਮ੍ਰਿਤਸਰ ਤਾੜੀਆਂ ਸੁਣ ਲਈਆਂ ਜੀ ਲਾਹੌਰ ਵਾਲੇ ਬਿਲਕੁਲ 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 ਦਿਲੋਂ ਤਾਂ ਅਸੀਂ ਸਾਰੇ ਇਕੱਠੇ ਹੀ ਆ ਬਾਰਡਰ ਦੀਆਂ ਜਿਹੜੀਆਂ ਮਰਜ਼ੀ ਬੇੜੀਆਂ ਹੁੰਦੀਆਂ ਨੇ ਜੋ ਸਰਕਾਰਾਂ ਦੇ ਜੋ ਸਿਸਟਮ ਨੇ ਅਸੀਂ ਉਹਨਾਂ 'ਚ ਤਾਂ ਨਹੀਂ ਬੋਲ ਸਕਦੇ ਪਰ ਦਿਲਾਂ ਨੂੰ ਅਸੀਂ ਰੋਕ ਨਹੀਂ ਸਕਦੇ ਦਿਲਾਂ ਦੀ ਤਾਂਘ ਨੂੰ ਅਸੀਂ ਰੋਕ ਨਹੀਂ ਸਕਦੇ ਦਿਲਾਂ ਦੀ ਸਾਂਝ ਨੂੰ ਅਸੀਂ ਰੋਕ ਨਹੀਂ ਸਕਦੇ ਤੇ ਇਹੀ ਤਾਂ ਪਿਆਰ ਹੈ ਇਹੀ ਕਨੈਕਟ ਹੈ ਤਾਂ ਹੀ ਕਹਿੰਦੇ ਨੇ ਸਾਂਝ ਰੇਡੀਓ ਟੋਰਾਂਟੋ ਸਟੂਡੀਓ ਦਾ ਨੰਬਰ 905-673-33-37 ਤੇ ਦੋਸਤੋ ਆਓ ਗੱਲਾਂ ਬਾਤਾਂ ਕਰੀਏ ਇੱਕ ਦੂਜੇ ਨਾਲ ਕਨੈਕਟ ਵਧਾਈਏ ਤੇ ਉੱਤਰੇ ਹੈਰਾਨ ਹੋਈਆਂ ਗੋਰੀਆਂ ਕਿਆ ਬਾਤ ਹੈ ਸਾਵਲੇ ਦੇ ਉੱਤੇ ਕੁਰਬਾਨ ਹੋਈਆਂ ਗੋਰੀਆਂ ਉਹੀਰੋ ਤੇ ਉੱਤਰੇ ਹੈਰਾਨ ਹੋਈਆਂ ਗੋਰੀਆਂ ਦੀ ਸਾਵਲੇ ਦੇ ਉੱਤੋਂ ਕੁਰਬਾਨ ਹੋਈਆਂ ਗੋਰੀਆਂ ਕੇ ਸ਼ਾਨ ਤੇ ਸਲੀਕਾ ਇਕੱਠਾ ਦੇਖ ਕੇ ਉਹ ਹੱਕੀਆਂ ਪੱਕੀਆਂ ਨੇ ਸਾਰੀ ਦੁਨੀਆਂ ਪੰਜਾਬ ਜਿਹੀ ਲੱਗਦੀ ਉਹ ਪੂਰੀਆਂ ਤਰੱਕੀਆਂ ਨੇ ਦੇਖੋ ਲੰਡਨ ਚ ਵੱਜਦੀਆਂ ਤਾੜੀਆਂ ਸੁਣ ਲਈਆਂ ਨੇ ਗਲਾਸਗੋ ਦੇ ਜਿੰਨੀ ਤਾਰੀਫ ਕੀਤੀ ਜਾਵੇ ਸਰਤਾਜ ਸਾਹਿਬ ਦੀ ਓਨੀ ਥੋੜੀ ਜਿੰਨੀ ਵੀ ਕੀਤੀ ਜਾਵੇ ਤੇ ਮਿਊਜ਼ਿਕ ਵੀ ਸਾਡੇ ਮਿੱਤਰ ਵੱਲੋਂ ਬੀਟ ਮਿਨਿਸਟਰ ਇਹਨਾਂ ਵੱਲ ਖੁਸ਼ੀ ਦਾ ਬਕਾਇਆ ਚੱਲਦਾ ਯੂਰਪ ਦਾ ਰੱਬ ਦਾ ਸਜਾਇਆ ਚੱਲਦਾ ਕੋਈ ਸ਼ੱਕ ਨਹੀਂ ਕੋਈ ਸ਼ੱਕ ਨਹੀਂ ਇਹਨਾਂ ਵੱਲ ਖੁਸ਼ੀ ਦਾ ਬਕਾਇਆ ਚੱਲਦਾ ਯੂਰਪ ਦਾ ਰੱਬ ਦਾ ਸਜਾਇਆ ਚੱਲਦਾ ਇੱਥੋਂ ਦੇ ਪੰਜਾਬੀਆਂ ਦੀ ਰੂਚ ਪਿੰਡ ਵੱਸਦੇ ਨੇ
ਸੰਗ ਲਾਲ ਕੀਤਾ ਦੂਜੇ ਪਿੰਡ ਵਸਦੇ ਨੇ ਇੱਥੋਂ ਦੇ ਪੰਜਾਬੀਆਂ ਦੀ ਰੂਚ ਪਿੰਡ ਵਸਦੇ ਦੀ ਕੈਦ ਸੰਮੇਲਨ ਦੀ ਤਾਂ ਰੂਚ ਪਿੰਡ ਵਸੇ ਬੜੀ ਸਾਂਝ ਲੱਗੀ ਦੋਹਾਂ ਤਹਿਸੀਬਾਂ ਤੇ ਜਵਾਰ ਨਾਲ ਤੱਕੀਆਂ ਨੇ ਆ ਸਾਰੀ ਦੁਨੀਆਂ ਪੰਜਾਬ ਦੀ ਲੱਗਦੀ ਉਹ ਪੂਰੀਆਂ ਤਰੱਕੀਆਂ ਨੇ ਤੇ ਜਦੋਂ ਹੌਸਲੋ ਚ ਵੱਜਦੀਆਂ ਤਾੜੀਆਂ ਸੁਣ ਲਈਆਂ ਜੀ ਸਪੀਣ ਵਾਲਿਆਂ ਬਿਲਕੁਲ ਜੀ ਬਿਲਕੁਲ ਮਿਹਨਤ ਕਰ ਲਈਆਂ ਸਾਰਾ ਕੁਝ ਕਰ ਲਿਆ ਤੇ ਸਾਡੇ ਨੌ ਮਸ਼ਹੂਰ ਕਰਨ ਨੂੰ ਸਾਡੇ ਬਾਈ ਸਰਤਾਜ ਸਾਹਿਬ ਨੇ ਪੂਰੀ ਬੱਲੇ ਬੱਲੇ ਜਿਹਨੀ ਜਿੰਨਾ ਵੀ ਕਿਹਾ ਜਾਵੇ ਓਨੀ ਬੱਲੇ ਬੱਲੇ ਕਰਾ ਦਿੱਤੀ ਹੈ ਬਿਲਕੁਲ ਜੀ ਬਿਲਕੁਲ ਬਹੁਤ ਮਿਹਨਤਾਂ ਤੇ ਬਹੁਤ ਜਿਹਨੂੰ ਕਹਿੰਦੇ ਹੁੰਦੇ ਨੇ ਬਹੁਤ ਟਾਈਮਾਂ ਬਾਅਦ ਤਰੱਕੀਆਂ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਸਾਰਿਆਂ ਨੂੰ ਬਖਸ਼ੀਆਂ ਨੇ ਤੇ ਮਿਹਨਤਾਂ ਦੇ ਨਾਲ ਹੀ ਹੈ ਇਹ ਕੋਈ ਜ਼ਰੂਰੀ ਨਹੀਂ ਵੀ ਤੁਸੀਂ ਕਿਸ ਧਰਮ ਤੋਂ ਕਿਸ ਜਾਤੀ ਤੋਂ ਕਿਸ ਕਮਿਊਨਿਟੀ ਚ ਹੈਗੇ ਹੋ ਸਾਰੀ ਚੀਜ਼ ਸ਼ੁਰੂ ਹੁੰਦੀ ਹੈ ਤੁਹਾਡੀ ਸੋਚ ਤੋਂ ਤੁਹਾਡੇ ਕਰਮਾਂ ਤੋਂ ਤੁਹਾਡੇ ਤੁਸੀਂ ਕਹੇ ਜੇ ਥੋਟ ਤੁਹਾਡੇ ਅੰਦਰ ਹੈਗੇ ਨੇ ਚੀਜ਼ਾਂ ਉਸੇ ਤਰੀਕੇ ਨਾਲ ਡਰਾਈਵ ਕਰਦੀਆਂ ਨੇ ਦੋਸਤੋ ਤੇ ਇਹ ਤੁਸੀਂ ਸੋਚਣਾ ਵੀ ਤੁਸੀਂ ਜ਼ਿੰਦਗੀ ਦੇ ਵਿੱਚ ਕਿਸੇ ਤਰੀਕੇ ਨਾਲ ਜਿਹੜੀ ਪ੍ਰਮਾਤਮਾ ਨੇ ਤੁਹਾਨੂੰ ਦਿਮਾਗ ਬਖਸ਼ਿਆ ਹੈ ਉਹਨੂੰ ਚਲਾਉਣਾ ਕਿਵੇਂ ਤਾਂ ਹੀ ਕਿਹਾ ਜਾਂਦਾ ਹੈ ਵੀ ਅਕਲਾਂ ਬਿਨਾਂ ਖੂਹ ਖਾਲੀ ਇਹ ਲਾਈਨ ਤਾਂ ਸਾਰਿਆਂ ਨੇ ਸੁਣਿਆ ਹੋਣਾ ਵੀ ਅਕਲਾਂ ਬਿਨਾਂ ਖੂਹ ਖਾਲੀ ਤੇ ਜੇ ਕਿਸੇ ਨੂੰ ਮਤਲਬ ਪਤਾ ਹੋਵੇ ਜ਼ਰੂਰ ਦੱਸਿਓ 905-673-3337 ਤੇ ਅੱਜ ਗੱਲਾਂ ਬਾਤਾਂ ਕਰ ਰਹੇ ਹੈਗੇ ਹਾਂ ਵੀ ਅਕਲ ਤੇ ਦਿਮਾਗ ਦੇ ਵਿੱਚ ਕੀ ਫਰਕ ਹੈ ਕੀ ਫਰਕ ਹੈ ਤੇ ਇਹ ਫਰਕ ਕਿਉਂ ਹੈ ਜਦਕਿ ਜ਼ਿਆਦਾਤਰ ਤਾਂ ਇਹੀ ਕਹਿ ਦਿੰਦੇ ਹੁੰਦੇ ਵੀ ਭਾਈ ਅਕਲ ਦੀ ਕਮੀ ਹੈ ਅਕਲ ਦੀ ਕਮੀ ਹੁੰਦੀ ਹੈ ਜਾਂ ਦਿਮਾਗ 'ਚ ਕਮੀ ਹੁੰਦੀ ਹੈ ਤੇ ਮੇਰੇ ਹਿਸਾਬ ਨਾਲ ਤਾਂ ਕੋਈ ਕਮੀ ਨਹੀਂ ਪ੍ਰਮਾਤਮਾ ਨੇ ਤਾਂ ਕਿਸੇ ਇਨਸਾਨ ਦੇ ਵਿੱਚ ਕੋਈ ਕਮੀ ਬਖਸ਼ੀ ਨਹੀਂ ਸਾਰਿਆਂ ਨੂੰ ਇਹ ਪੂਰਾ ਏ ਟੂ ਜ਼ੀ ਬਣਾ ਕੇ ਭੇਜਿਆ ਵੀ ਕੱਲ ਨੂੰ ਬੰਦਾ ਕਹਿ ਦੇ ਵੀ ਰੱਬਾ ਤੈਂ ਮੇਰੇ 'ਚ ਆਹ ਚੀਜ਼ ਦੀ ਕਮੀ ਭੇਜਤੀ ਨਾ ਸਾਰੇ ਹਾਂ ਇਹ ਚੀਜ਼ ਹੋ ਸਕਦਾ ਵੀ ਕਿਸੇ ਦੀ ਕੋਈ ਐਕਸਪਰਟੀਜ਼ ਕਿਸੇ ਦੀ ਜ਼ਿਆਦਾ ਹੋਵੇ ਕਿਉਂਕਿ ਉਹ ਹੁੰਦਾ ਇੰਟਰਸਟ ਏਰੀਆ ਇੱਕ ਇੰਜੀਨੀਅਰ ਹੈ ਇੱਕ ਡਾਕਟਰ ਹੈ ਇੱਕ ਕੋਈ ਬੈਂਕ ਦੇ ਵਿੱਚ ਹੈ ਇਹ ਅਲੱਗ ਅਲੱਗ ਦਿਮਾਗ ਚੱਲਦਾ ਹਰ ਬੰਦੇ ਦਾ ਇੱਕ ਬੰਦੇ ਨੂੰ ਗੱਡੀਆਂ ਬਣਾਉਣਾ ਆਉਂਦਾ ਇੱਕ ਬੰਦਾ ਇੰਟਰਸਟ ਹੈ ਵੀ ਯਾਰ ਮੈਨੂੰ ਗੱਡੀ ਬਣਾਉਣੀ ਆਉਂਦੀ ਹੈ ਮੈਂ ਗੱਡੀ ਬਣਾ ਸਕਦਾ ਇੱਕ ਬੰਦਾ ਕਹਿੰਦਾ ਜੀ ਮੈਂ ਹਿਸਾਬ ਕਿਤਾਬ ਕਰ ਸਕਦਾ ਮੈਂ ਬੈਂਕ ਦੇ ਵਿੱਚ ਬਹਿ ਕੇ ਮੇਰਾ ਮੈਥ ਦੇ ਵਿੱਚ ਇੰਟਰਸਟ ਹੈ ਇੱਕ ਬੰਦਾ ਕਹਿੰਦਾ ਜੀ ਮੈਂ ਬੰਦੇ ਨੂੰ ਜੋੜ ਸਕਦਾ ਡਾਕਟਰ ਬਣ ਕੇ ਜੇ ਕਦੇ ਕਿਸੇ ਨੂੰ ਕੋਈ ਦਿੱਕਤ ਆ ਜਾਏ ਤਾਂ ਮੈਂ ਉਹਦੇ ਟਾਂਕੇ ਲਾ ਕੇ ਉਹਦੇ ਹੱਥ ਪੈਰ ਜੋੜ ਸਕਦਾ ਤੇ ਮੈਂ ਡਾਕਟਰ ਬਣ ਸਕਦਾ ਮੇਰਾ ਦਿਮਾਗ ਹੈ ਜਿਹੜਾ ਉਹ ਸਾਇੰਸ ਵੱਲ ਨੂੰ ਵੱਧਦਾ ਪਰ ਦਿਮਾਗ ਤਾਂ ਆ ਗਿਆ ਹੁਣ ਅਕਲ ਕਿੱਥੋਂ ਆਊਗੀ ਇਹਦਾ ਆਂਸਰ ਤੁਸੀਂ ਦੱਸਣਾ 905-673-3337 ਤੇ ਦੋਸਤੋ ਗੱਲਾਂ ਬਾਤਾਂ ਕਰ ਰਹੇ ਹਾਂ ਤੇ ਇੱਕ ਉਮਰਪ੍ਰੀਤ ਚਾਵਲਾ ਜੀ ਵੱਲੋਂ ਸੁਨੇਹਾ ਵੀ ਤੁਹਾਨੂੰ ਸੁਣਾਉਣੇ ਆ ਤੇ ਪਹਿਲਾਂ ਮੈਂ ਉਹਨਾਂ ਦੀਆਂ ਸਰਵਿਸਿਜ਼ ਬਾਰੇ ਜਾਣਕਾਰੀ ਦੇ ਦਾਂ ਲਾਈਫ ਇੰਸ਼ੋਰੈਂਸ ਕ੍ਰਿਟੀਕਲ ਇਲਨੈਸ ਇੰਸ਼ੋਰੈਂਸ ਬੱਚਿਆਂ ਵਾਸਤੇ RESP ਸੇਵਿੰਗ ਪਲਾਨ RRSP ਮੋਰਗੇਜ ਇੰਸ਼ੋਰੈਂਸ ਲੋਨ ਪ੍ਰੋਟੈਕਸ਼ਨ ਇੰਸ਼ੋਰੈਂਸ ਕਾਲ ਕਰੋ ਉਮਰਪ੍ਰੀਤ ਚਾਵਲਾ ਜੀ ਨੂੰ ਸਿਕਿਓਰ ਲਾਈਫ ਇੰਸ਼ੋਰੈਂਸ ਦੇ ਨਾਲ ਜੁੜੇ ਹੋਏ ਨੇ 647-446-1616 647-446 ਤੇ ਉਮਰਪ੍ਰੀਤ ਚਾਵਲਾ ਜੀ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ ਤੇ ਇੱਕ ਸੁਨੇਹਾ ਵੀ ਲਈਏ ਆ ਜਾਓ ਮੈਨੂੰ ਪਤਾ ਤੁਹਾਡੀ ਜ਼ਿੰਦਗੀ ਖੁਸ਼ਹਾਲ ਹੈ ਤੇ ਖੁਸ਼ਹਾਲੀ ਸੋਹਣੀ ਲੱਗਦੀ ਹੈ ਪਰ ਜੇਕਰ ਕੋਈ ਸੀਰੀਅਸ ਐਕਸੀਡੈਂਟ ਹੋ ਜਾਏ ਜਾਂ ਫਿਰ ਕਿਸੇ ਤਰ੍ਹਾਂ ਦੀ ਕ੍ਰਿਟੀਕਲ ਇਲਨੈਸ ਦਾ ਹੋ ਜਾਓ ਸ਼ਿਕਾਰ ਤਾਂ ਕੌਣ ਭਰੇਗਾ ਤੁਹਾਡੇ ਘਰ ਦੀ ਮੋਰਗੇਜ ਕਿੱਥੋਂ ਆਏਗੀ ਇਨਕਮ ਕਿਵੇਂ ਚੱਲੇਗੀ ਜ਼ਿੰਦਗੀ ਦੀ ਗੱਡੀ ਅੱਗੇ ਆਪਣੀ ਇੰਸ਼ੋਰੈਂਸ ਜ਼ਰੂਰ ਕਰਵਾਓ ਕਾਲ ਕਰੋ ਉਮਰਪ੍ਰੀਤ ਚਾਵਲਾ ਨੂੰ ਜਿਨ੍ਹਾਂ ਤੋਂ ਮੋਰਗੇਜ ਇੰਸ਼ੋਰੈਂਸ ਲਾਈਫ ਇੰਸ਼ੋਰੈਂਸ ਕ੍ਰਿਟੀਕਲ ਇਲਨੈਸ ਡਿਸੇਬਿਲਿਟੀ ਇੰਸ਼ੋਰੈਂਸ ਕਰਵਾ ਸਕਦੇ ਹੋ ਤੇ ਨਾਲ ਹੀ ਵਿਜ਼ਿਟਰ ਵੀਜ਼ਾ ਇੰਸ਼ੋਰੈਂਸ ਸੁਪਰ ਵੀਜ਼ਾ ਟਰੈਵਲ ਇੰਸ਼ੋਰੈਂਸ RESP ਤੇ ਹੋਰ ਇਨਵੈਸਟਮੈਂਟਸ ਲਈ ਹੁਣੇ ਕਰੋ ਕਾਲ ਉਮਰਪ੍ਰੀਤ ਚਾਵਲਾ ਨੂੰ 647-446-1616 ਉਮਰਪ੍ਰੀਤ ਚਾਵਲਾ ਬਿਲਕੁਲ ਦੋਸਤੋ ਕਾਲ ਕਰੋ ਉਮਰਪ੍ਰੀਤ ਚਾਵਲਾ ਜੀ ਨੂੰ 647-446-1616 ਤੇ ਇਹਨਾਂ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ ਇੰਸ਼ੋਰੈਂਸ ਨੂੰ ਲੈ ਕੇ ਕੋਈ ਵੀ ਕੁਐਸਚਨ ਹੁੰਦਾ ਹੈ ਕਿਉਂਕਿ ਇੱਕ ਐਸਾ ਏਰੀਆ ਹੈ ਜਿਹਨੂੰ ਅਸੀਂ ਹਮੇਸ਼ਾ ਅਣਦੇਖਾ ਕਰਦੇ ਹਾਂ ਤੇ ਉਹੀ ਗੱਲ ਆ ਗਈ ਅਕਲ ਵਾਲੀ ਵੀ ਅਕਲ ਇਹਦੇ ਲਈ ਵੀ ਬੜੀ ਜ਼ਰੂਰੀ ਹੈ ਵੀ ਸਾਨੂੰ ਆਪਣੀ ਅਕਲ ਹੈ ਜਿਹੜੀ ਅਕਲ ਦੇ ਨਾਲ ਹੀ ਸਾਨੂੰ ਜਿਹੜੀਆਂ ਇੰਸ਼ੋਰੈਂਸ ਪਾਲਿਸੀਜ਼ ਨੇ ਉਸੇ ਤਰੀਕੇ ਨਾਲ ਲੈਣੀ ਚਾਹੀਦੀ ਜੋ ਸਾਨੂੰ ਅਕਲ ਹੈਗੀ ਹੈ ਜਿਸ ਤਰੀਕੇ ਨਾਲ ਅਸੀਂ ਅਕਲ ਨੂੰ ਚਲਾਵਾਂਗੇ ਦਿਮਾਗ ਤਾਂ ਸਾਡੇ ਕੋਲ ਹੈਗਾ ਹੀ ਹੈਗਾ ਤੇ ਬਿਲਕੁਲ ਤੁਸੀਂ ਸਾਨੂੰ ਕਾਲ ਕਰਕੇ ਦੱਸਣਾ ਵੀ ਅਕਲ ਤੇ ਦਿਮਾਗ ਦੇ ਵਿੱਚ ਕੀ ਫਰਕ ਹੈ ਤੇ ਕਿਸ ਤਰੀਕੇ ਨਾਲ ਇਹਨਾਂ ਨੂੰ ਚਲਾਇਆ ਜਾਂਦਾ ਜ਼ਿੰਦਗੀ ਦੇ ਵਿੱਚ 905-673-3337 ਟਾਈਮ ਦਾ ਨਹੀਂ ਪਤਾ ਲੱਗਾ ਘੰਟਾ ਕਿੱਧਰ ਚਲਾ ਗਿਆ ਤੇ ਨਾਲ ਦੀ ਨਾਲ ਨੰਬਰ ਨੋਟ ਕਰੋ ਟਰੱਕ ਡਰਾਈਵਰੀ ਸਿੱਖਣੀ ਹੈ ਫ੍ਰੀ ਵੇ ਟਰੱਕ ਟ੍ਰੇਨਿੰਗ ਅਕੈਡਮੀ ਦਾ 6472963438 $500 ਦਾ ਡਿਸਕਾਊਂਟ ਦੇਣਗੇ ਜਦੋਂ ਸਾਂਝ ਦੇ ਰੇਡੀਓ ਟੋਰਾਂਟੋ ਦਾ ਨਾਮ ਲੈਤਾ ਤੇ ਦੂਜੀ ਚੀਜ਼ ਜੌਬ ਲਗਵਾ ਕੇ ਦੇਣਗੇ ਤੀਜੀ ਚੀਜ਼
ਪੈਸੇ ਤਾਂ ਦੇਣੇ ਹੀ ਹੈਗੇ ਨੇ ਪਰ ਤੰਗ ਨਹੀਂ ਕਰਦੇ। ਇਹਨਾਂ ਨੂੰ ਪਤਾ ਹੈ ਵੀ ਜਿਹੜੇ ਸਟੂਡੈਂਟ ਨੇ ਬਾਈ ਨੇ ਸਾਡੀਆਂ ਭੈਣਾਂ ਨੇ ਉਹਨਾਂ ਨੂੰ ਬਹੁਤ ਦਿੱਕਤ ਹੁੰਦੀ ਹੈ, ਪ੍ਰੈਸ਼ਰ ਨਹੀਂ ਉਹਨਾਂ ਨੂੰ ਕਰਦੇ, ਪੈਸੇ ਦੇਣੇ ਨੇ ਆਰਾਮ ਨਾਲ ਦੇਣੇ ਨੇ, ਚਿੰਤਾ ਨਹੀਂ ਕਰਨੀ ਕਿਉਂਕਿ ਬਹੁਤ ਆਪਦੇ ਜਿਹੜੇ ਬੱਚੇ ਉਹਨਾਂ ਕੋਲ ਆਉਂਦੇ ਨੇ ਸਟੂਡੈਂਟ ਬੜੇ ਧਿਆਨ ਨਾਲ ਬੜੇ ਪਿਆਰ ਨਾਲ ਉਹਨਾਂ ਨੂੰ ਟ੍ਰੇਨਿੰਗ, ਪਰ ਸਟ੍ਰਿਕਟਨੈਸ ਜਿਹੜੀ ਹੈਗੀ ਆ ਉਹ ਟ੍ਰੇਨਿੰਗ ਤੇ ਹੈਗੀ ਆ ਵੀ ਬਾਈ ਜੀ ਇੱਕ ਵਾਰੀ ਚ ਹੀ ਤੁਹਾਨੂੰ ਕਹਿੰਦੇ ਨੇ ਵੀ ਬਾਈ ਕਲੀਅਰ ਕਰੋ ਕਿਉਂਕਿ ਪੈਸੇ ਨਹੀਂ ਵੇਸਟ ਕਰਨੇ ਅਸੀਂ ਨੇ। ਨੰਬਰ ਨੋਟ ਕਰੋ 6472963438 ਤੇ ਦੂਜਾ ਨੰਬਰ ਨੋਟ ਕਰੋ ਮਯੰਕ ਪਟਨਾਗਰ ਸਾਹਿਬ, ਮੋਰਟਗੇਜ ਦੇ ਸੌਦਾਗਰ ਮਯੰਕ ਪਟਨਾਗਰ ਸਾਹਿਬ। ਇਹ ਕਹਿੰਦੇ ਨੇ ਜੀ ਬਸ ਮੇਰੇ ਕੋਲੇ ਆ ਜਾਓ ਤੇ ਚਾਬੀ ਫਿਰ ਲੈ ਜਾਓ। ਹਾਂਜੀ ਚਾਬੀ ਕਹਿੰਦੇ ਲੈ ਜਾਓ ਮੇਰੇ ਕੋਲੇ ਆ ਜਾਓ, ਇੱਕ ਵਾਰ ਮੈਨੂੰ ਫੋਨ ਕਰ ਲਓ ਤੇ ਘਰ ਦੀ ਚਾਬੀ ਫੜਾਉਣਾ ਮੇਰੀ ਜ਼ਿੰਮੇਵਾਰੀ ਹੈਗੀ ਹੈ, ਤੁਸੀਂ ਬਸ ਮੈਨੂੰ ਆਪਦੀ ਫਾਈਲ ਫੜਾਉਣੀ ਹੈ, ਫਾਈਲ ਫੜ ਕੇ ਮੈਂ ਦੇਖਣੀ ਹੈ ਜੇ ਮੈਨੂੰ ਆ ਗਈ ਪਸੰਦ, ਜੇ ਬੈਂਕ ਨੂੰ ਆ ਗਈ ਪਸੰਦ ਤੇ ਫਿਰ ਤੁਹਾਡੀ ਕਰਾ ਦੇਣੀ ਹੈ ਬੱਲੇ ਬੱਲੇ। ਮਯੰਕ ਪਟਨਾਗਰ ਸਾਹਿਬ 6472703 ਤੇ ਇਹਨਾਂ ਨਾਲ ਗੱਲਬਾਤ ਕਰੋ। ਨਾਇਗਰਾ ਫਾਲ ਜਾਣਾ ਹੈਗਾ ਤੇ ਪ੍ਰਵੀਨ ਛਾਬੜਾ ਸਾਹਿਬ ਨੂੰ ਜ਼ਰੂਰ ਮਿਲ ਕੇ ਆਇਆ ਕਰੋ, ਵੈਸੇ ਵੀ ਘੁੰਮਣ ਜਾਂਦੇ ਹੋ ਤੇ ਜਦੋਂ ਵੀ ਜਾਂਦੇ ਹੈਗੇ ਇਹਨਾਂ ਨੂੰ ਫੋਨ ਜ਼ਰੂਰ ਕਰਿਆ ਕਰੋ, ਇਹ ਤੁਹਾਨੂੰ ਇਹੋ ਜਿਹੀਆਂ ਪ੍ਰੋਪਰਟੀਆਂ ਦਿਖਾਏ ਆਉਣਗੇ ਤੇ ਚੈੱਕਬੁੱਕਾਂ ਵੀ ਨਾਲ ਹੀ ਲਿਆ ਕਰੋ, ਪੱਕੀ ਗੱਡੀ 'ਚ ਰੱਖਿਆ ਕਰੋ ਕਿਉਂਕਿ ਇੰਨੀ ਚੀਜ਼ ਦੀ ਗਰੰਟੀ ਹੈ ਵੀ ਇਹਨਾਂ ਨੇ ਤੁਹਾਨੂੰ ਇਹੋ ਜਿਹੇ ਪ੍ਰੋਜੈਕਟ ਦਿਖਾ ਦੇਣੇ ਨੇ ਤੁਸੀਂ 100% ਹੈ, ਪੈਸੇ ਆਪਦੇ ਇਨਵੈਸਟ ਕਰਕੇ ਆਉਂਗੇ ਆਉਂਗੇ ਤੇ ਉਹ ਇਨਵੈਸਟਮੈਂਟ ਦੇ ਵਿੱਚ ਤੁਹਾਨੂੰ ਫਾਇਦਾ ਹੀ ਕਰਾਉਣਗੇ। ਪ੍ਰਵੀਨ ਛਾਬੜਾ ਸਾਹਿਬ 2899311111 2999311111 ਤੇ ਗੱਲਬਾਤ ਕਰੋ ਤੇ ਚੱਲਦੇ ਹਾਂ ਗਾਣੇ ਵੱਲ ਨੂੰ। ਸਾਗਰੀ ਕਿਨਾਰਿਆਂ ਦੀ ਗੱਲ ਕਿਆ ਬਾਤ ਹੈ, ਆਉਂਦੀਆਂ ਪਿਆਰਿਆਂ ਦੀ ਗੱਲ ਵੱਖਰੀ, ਸਾਗਰੀ ਕਿਨਾਰਿਆਂ ਦੀ ਗੱਲ ਵੱਖਰੀ, ਆਉਂਦੀਆਂ ਪਿਆਰਿਆਂ ਦੀ ਗੱਲ ਵੱਖਰੀ। ਉਹ ਸਿਡਨੀ ਸੁਨੱਖੇ ਮੁੰਡੇ ਕੁੱਚੇ ਲੈ ਕੇ ਬੈਂਡ ਦੀ ਹਜ਼ੂਰ ਜਾਨੋ ਸੱਚ ਤੇ ਕਰਾਉਂਦਾ ਨਿਊਜ਼ੀਲੈਂਡ ਦੀ ਸਾਰੀ ਦੁਨੀਆ ਪੰਜਾਬ ਜਿਹੀ ਲੱਗਦੀ ਓ ਪੂਰੀਆਂ ਤਰੱਕੀਆਂ ਨੇ, ਮੈਂ ਬੋਲ ਚ ਵੱਜਦੀਆਂ ਤਾਰਿਆਂ ਸੁਣ ਲਈਆਂ ਔਕਲੈਂਡ ਵਾਲੇ ਸਰੀ ਵਾਲੀ ਗੱਲ ਨੂੰ ਤਾਂ ਛੇੜ ਮਿੱਤਰਾ, ਉਦੋਂ ਬਿਨਾਂ ਗੱਲ ਨਾ ਨਵੇੜ ਮਿੱਤਰਾ, ਸਰੀ ਵਾਲੀ ਗੱਲ ਨੂੰ ਤਾਂ ਛੇੜ ਮਿੱਤਰਾ, ਉਦੋਂ ਬਿਨਾਂ ਗੱਲ ਨਾ ਨਵੇੜ ਮਿੱਤਰਾ। ਉਹ ਮੈਨੂੰ ਤਾਂ ਫਰੇਜ਼ ਰਚਨਾ ਵਜਿਆ ਲੱਗਦਾ ਏ, ਦੂਰ ਦੇ ਸਵੱਸਿਆ ਪੰਜਾਬ ਜਿਆ ਲੱਗਦਾ ਏ, ਦੇਖੋ ਜੀ ਫਰੇਜ਼ ਰਚਨਾ ਵਜਿਆ ਲੱਗੇ, ਸਰਤਾਜ ਨੂੰ ਤਾਂ ਦੂਸਰਾ ਪੰਜਾਬ ਜਿਆ ਲੱਗੇ, ਬੁੱਕ ਪੀਏ ਨੀ ਕਰਾ ਲਈ ਉੱਥੇ 5,000 ਸੀਟਾਂ ਪੱਕੀਆਂ ਨੇ, ਸਾਰੀ ਦੁਨੀਆ ਪੰਜਾਬ ਜਿਹੀ ਲੱਗਦੀ ਓ ਪੂਰੀਆਂ ਤਰੱਕੀਆਂ ਨੇ, ਵੈਨਕੂਵਰ ਚ ਵੱਜਦੀਆਂ ਤਾੜੀਆਂ ਕੈਲੀਫੋਰਨੀਆ ਸੁਣ ਲਈਆਂ ਆੜੀਆਂ, ਸਿੰਘ ਸਿੰਗਾਪੁਰੋਂ ਬੋਲੀਆਂ ਸੁਣਾਉਣ ਜੀ ਨਾਲ ਨੱਚਣ ਅਰਬ ਦੀਆਂ ਖਾੜੀਆਂ, ਦੁਬਈ ਹੀ ਟੱਚ ਚੱਕੀਆਂ ਨੇ, ਆ ਸਾਰੀ ਦੁਨੀਆ ਪੰਜਾਬ ਜਿਹੀ ਲੱਗਦੀ ਓ ਪੂਰੀਆਂ ਤਰੱਕੀਆਂ ਨੇ, ਕਿ ਸਾਰੀ ਦੁਨੀਆ ਪੰਜਾਬ ਜਿਹੀ ਲੱਗਦੀ ਓ ਪੂਰੀਆਂ ਤਰੱਕੀਆਂ ਨੇ। ਕਿਆ ਬਾਤ ਹੈ ਜੀ, ਕਿਆ ਬਾਤ ਹੈ ਤੇ ਬਿਲਕੁਲ ਦੋਸਤੋ ਤਰੱਕੀਆਂ ਵੀ ਇਹ ਜਿਹੜੀਆਂ ਪਾਈਆਂ ਨੇ ਤੇ ਸਾਡੇ ਵੱਡਿਆਂ ਨੇ ਸਾਡੇ ਬਜ਼ੁਰਗਾਂ ਨੇ ਮਿਹਨਤ ਤੇ ਅਕਲਾਂ ਦੇ ਨਾਲ, ਮਿਹਨਤਾਂ ਤੇ ਅਕਲਾਂ ਦੇ ਨਾਲ ਇਹ ਤਰੱਕੀਆਂ ਪਾਈਆਂ ਨੇ। ਹਮੇਸ਼ਾ ਹਮੇਸ਼ਾ ਸਾਡੇ ਬਜ਼ੁਰਗਾਂ ਨੂੰ ਇੱਕ ਬਜ਼ੁਰਗਾਂ ਨੂੰ ਸਲਿਊਟ ਹੈ, ਇੱਕ ਸਾਡੇ ਯੂਥ ਨੂੰ ਸਲਿਊਟ ਹੈ, ਕਿਉਂਕਿ ਦੋਸਤੋ ਯੂਥ ਹੈ ਜਿਹੜਾ ਯੂਥ ਹੈ ਉਹ ਕਹਿੰਦੇ ਹੁੰਦੇ ਨੇ ਵੀ ਜਿਹੜਾ ਥੰਮ ਹੁੰਦਾ ਉਹ ਸਾਡੇ ਹੁੰਦੇ ਨੇ ਬਜ਼ੁਰਗ, ਜੇ ਉਹ ਹੈਗੇ ਨੇ ਜੋ ਖੜੇ ਨੇ ਤਾਂ ਹੀ ਚੀਜ਼ਾਂ ਖੜੀਆਂ ਨੇ, ਤਾਂ ਹੀ ਇਹ ਦੁਨੀਆਂ ਖੜੀ ਹੋਈ ਹੈ। ਪਰ ਜਿਹੜਾ ਯੂਥ ਹੈ ਉਹ ਟਰਨ ਦਾ ਟੇਬਲ, ਇਹ ਸੁਣਿਆ ਹੋਣਾ ਤੁਸੀਂ ਨੇ, ਉਹ ਟਰਨ ਕਰਦਾ ਟੇਬਲ ਨੂੰ, ਉਹ ਦੱਸਦਾ ਵੀ ਜ਼ਿੰਦਗੀ ਦੇ ਵਿੱਚ ਦੁਨੀਆ ਕਿਵੇਂ ਚੱਲੂਗੀ। ਪੂਰੀ ਦੁਨੀਆ ਦੇ ਵਿੱਚ ਕਿਤੇ ਵੀ ਚਲੇ ਜਾਓ ਤੁਸੀਂ, ਜਿਹੜੇ ਮੁਲਕ ਦੇ ਵਿੱਚ ਯੂਥ ਅੱਗੇ ਹੈ
यूथ चीजा आप ड्राइव कर रहा है तो पिछे थंब बन के बुजुर्ग खड़े ने उन्हां देशां नूं ही तरक्कियां मिलियां ने, उन्हां परिवारां नूं ही तरक्कियां मिलियां ने। इह कदे वी प्रैक्टिकली किसी भी जगह ते एग्जाम्पल देख लियो तुसीं जिंदगी दे विच तुहानूं अपने आप आंसर मिल जाणगे। इस करके इन्हां चीज़ां दे उत्ते विचार विमर्श करना अकलां हमेशा प्रैक्टिकली चीज़ां आपदे उत्ते करनियां ते हमेशा तैयार रहना चीज़ां वास्ते, क्योंकि कई बार सानूं लगदा रहिंदा हुंदा वी मेहनत बहुत है जो स्पेशली इन्हों मुल्कां दे विच आउणे आ। दोस्तो मेहनत हर काम दे विच है, ये अलग गल है। असीं जिथों आए हाँ मेहनत उत्थे भी बहुत है, पर यह हो सकता है भी शायद साड़ी उदों उम्र इन्नी कि सी कि भी सानू मेहनत दा हजे पता ही नहीं सी, सानू हजे पता ही नहीं सी भी भाई मेहनत, क्योंकि उरे तां मैनूं लगदा नहीं मेहनत शायद घंटे शायद वध होणगे काम करन दे, पर एसी दे विच कहिंदे गर्मी दे विच एसी लग्या होया है, ठंड दे विच हीटर लग्या होया है, ते मैं कहना हुंदा भी वो किसान नूं जाके पुछो जिहड़ा खेत दे विच ना कोई एसी ना कोई हीटर, सवेरे जदों 4 बजे पानी लाउण जांदा जदों रात नूं पानी लाउण दी वारी आउंदी है, ते इह चीज़ां दे उत्ते दोस्तो उदों अखाई जिहड़ी हुंदी है जिन्हां ने किसानी करी उहनां नूं पता है। इस करके इस चीज़ की टेंशन ना लिया करो। तो मैं तुहानूं दसदा दुबारा स्टेशन आई डी का टाइम होण लग्या, एक मिनट दे विच लखविंदर साहब एक मिनट दे विच कनैक्ट करांगे तुहाडे नाल स्टेशन आईडी तो बाद। इस करके इस चीज की टेंशन ना लिया करो, टुकियां नी करा ली उथे पांच कु मोड़ लग्या पक्कियां ने सारी दुनिया पंजाब जेही लगदी ओ पूरियां तरक्कियां ने दूसरा पंजाब जेहा लगे टुकियां नी करा ली उथे पांच कु हजार सीटा पक्कियां ने सारी दुनिया पंजाब जेही लगदी ओ पूरियां तरक्कियां ने वजदियां ताड़ियां। This is AM 530, CHLO AM, serving Brampton, Mississauga, Toronto, the GTA, and the world at am530.ca. The opinions expressed in the following program are those of the host and their guests and do not reflect the views and opinions of the management and staff of CHLO AM 530. Wherever you are, whatever you're doing, you can listen to AM 530 anytime, anywhere. Just download the iHeartRadio 2.0 app to your device and choose 530. The iHeartRadio 2.0 app, your connection to CHLO AM 530. ਕਿੰਨੀ ਕਰਾ ਲਈ ਉੱਥੇ ਪੰਜ ਕੁ ਹਜ਼ਾਰ ਸੀਟਾਂ ਪੱਕੀਆਂ ਨੇ ਸਾਰੀ ਦੁਨੀਆ ਪੰਜਾਬ ਜਿਹੀ ਲੱਗਦੀ ਪੂਰੀਆਂ ਤਰੱਕੀਆਂ ਨੇ। ਬਿਲਕੁਲ ਜੀ ਬਿਲਕੁਲ, ਕਿਆ ਬਾਤ ਹੈ, ਪੂਰੀਆਂ ਤਰੱਕੀਆਂ ਨੇ। ਸਾਂਝ ਰੇਡੀਓ ਟੋਰਾਂਟੋ ਤੋਂ ਦੋਸਤੋ ਦੁਬਾਰਾ ਤੁਹਾਡਾ ਫਿਰ ਸਵਾਗਤ ਹੈ ਦੂਸਰੇ ਘੰਟੇ ਦੇ ਵਿੱਚ, ਤੇ ਗੱਲਾਂ ਬਾਤਾਂ ਦਾ ਸਿਲਸਿਲਾ ਹੋਰ 2 ਘੰਟੇ ਆਪਣੇ ਕੋਲ ਹੈਗੇ ਨੇ, ਤੇ ਚੱਲਦੇ ਹਾਂ ਲਖਵਿੰਦਰ ਸਾਹਿਬ ਨਾਲ ਜੁੜਦੇ ਹਾਂ। ਹਾਂਜੀ ਸਤਿ ਸ੍ਰੀ ਅਕਾਲ, ਲਿਖ ਲਿਆ ਜੀ ਲਖਵਿੰਦਰ ਸਾਹਿਬ। ਹਾਂਜੀ ਸਤਿ ਸ੍ਰੀ ਅਕਾਲ। ਹਾਂਜੀ ਲਖਵਿੰਦਰ ਸਾਹਿਬ, ਅੱਛਾ ਜੀ ਕਿਆ ਬਾਤ ਹੈ, ਕਿਆ ਬਾਤ ਹੈ। ਹਾਂਜੀ ਆਉਣ ਦਿਓ, ਕੀ ਲਿਖ ਲਿਆ ਫਿਰ? ਦਿਲ ਤੇ ਦਿਮਾਗ ਦਾ, ਦਿਮਾਗ ਤੇ ਇੱਕ ਦਾ ਨਹੀਂ ਰੱਖਣਾ, ਦਿਲ ਤੇ ਦਿਮਾਗ ਰੱਖਣਾ। ਕਦੇ ਦਿਲ ਕਹਿੰਦਾ ਹੋਇਆ ਇਕੱਲਾ ਰਹਿ ਗਿਆ। ਅੱਛਾ, ਕਹਿੰਦਾ ਦਿਲ ਕਹਿੰਦਾ ਮੈਂ ਇਕੱਲਾ ਰਹਿ ਗਿਆ, ਦਿਮਾਗ ਕਹਿੰਦਾ ਮੈਨੂੰ ਵੇਖ ਵਰਤ ਕੇ। ਦਿਮਾਗ ਵੀ ਬੜੀ ਚੀਜ਼ ਹੈ ਨਾ, ਦਿਮਾਗ ਕਹਿੰਦਾ ਮੈਨੂੰ ਵੇਖ ਵਰਤ ਕੇ, ਦਿਲ ਕਹਿੰਦਾ ਮੈਂ ਬਹੁਤ ਹੀ ਚੰਗਾ, ਦਿਮਾਗ ਕਹਿੰਦਾ ਪਰ ਇੱਕ ਸ਼ਰਤ ਤੇ। ਫਿਰ ਦਿਮਾਗ ਅੱਗੇ ਬੋਲਦਾ ਕਹਿੰਦਾ ਚੱਲ ਆਪਣਾ ਇੱਕ ਹੋ ਗਿਆ ਜੀ, ਵੱਡਾ ਮੈਂ ਛੋਟਾ ਵੀਰਾ, ਚੱਲ ਦੁਨੀਆਂ ਨੂੰ ਛੱਡ ਨਿਕਲੀਏ, ਦੁਨੀਆਂ ਦਾ ਇਹ ਕੀ ਵਤੀਰਾ, ਚੱਲ ਦੁਨੀਆਂ ਨੂੰ ਛੱਡ ਨਿਕਲੀਏ, ਦੁਨੀਆਂ ਦਾ ਇਹ ਕੀ ਵਤੀਰਾ। ਇੰਨੇ ਦੀ ਗੱਲ, ਕਿਆ ਬਾਤ ਹੈ, ਕਿਆ ਬਾਤ ਹੈ। ਤੇ ਜਿਹੜਾ ਟੌਪਿਕ ਅੱਜ ਰੱਖਿਆ ਹੋਇਆ ਦਿਮਾਗ ਤੇ ਅਕਲ ਵਾਲਾ, ਇਹਦੇ ਵਿੱਚ ਕੀ ਫਰਕ ਸਮਝਦੇ ਹੋ? ਦਿਮਾਗ ਦੇ ਵਿੱਚ ਹੀ ਅਕਲ ਆ, ਦਿਮਾਗ ਦੇ ਵਿੱਚ ਅਕਲ ਆ। ਓਕੇ, ਵਿੱਚ ਹੀ ਅਕਲ ਆ, ਜੇ ਤੁਸੀਂ ਵਰਤੋਂਗੇ ਕਿਵੇਂ ਵਰਤਨੇ ਆ, ਤੁਹਾਡੀ ਟੈਲੈਂਟ ਕਿੰਨਾ ਦਾ, ਕਿਵੇਂ ਵਰਤਣਾ। ਕੋਈ ਕਿਸੇ ਨੂੰ ਅੱਧਾ ਭਾਂਡਾ ਖਾਲੀ ਲੱਗਦਾ, ਕਿਸੇ ਨੂੰ ਅੱਧਾ ਭਾਂਡਾ ਭਰਿਆ ਲੱਗਦਾ, ਬਟ ਉਹੀ ਚੀਜ਼ ਆ। ਨਹੀਂ ਠੀਕ ਹੈ, ਠੀਕ ਹੈ, ਥੈਂਕ ਯੂ ਸੋ ਮਚ, ਥੈਂਕ ਯੂ, ਥੈਂਕ ਯੂ। ਬਿਲਕੁਲ ਬੜੀ ਵਧੀਆ ਚੀਜ਼ ਕਹਿ ਕੇ ਕਹਿੰਦੇ ਵੀ ਅਕਲ ਜਿਹੜੀ ਹੈਗੀ ਆ ਦਿਮਾਗ ਦੇ ਵਿੱਚ ਹੀ ਆ, ਪਰ ਕੀ ਅਸੀਂ ਐਵੇਂ ਸੋਚਦੇ ਹਾਂ, ਕੀ ਸਾਨੂੰ ਲੱਗਦਾ ਵੀ ਜਿਹੜੀ ਅਕਲ ਹੈ ਉਹ ਦਿਮਾਗ ਦੇ ਵਿੱਚ ਹੀ ਹੈ, ਤੇ ਫਿਰ ਅਸੀਂ ਅਕਲ ਦਾ ਜਿਹੜਾ ਯੂਜ਼ ਹੈ ਉਹ ਐਪਰੋਪਰੀਏਟ, ਕਿਉਂਕਿ ਦੋਸਤੋ ਜੇ ਅਕਲ ਦਾ ਕਹਿੰਦੇ ਹੁੰਦੇ ਨੇ ਵੀ ਜੇ ਅਕਲ ਸਹੀ ਟਾਈਮ ਤੇ ਯੂਜ਼ ਹੋ ਜੇ ਤੇ ਬੜੇ ਬੜੇ ਜਿਹੜੇ ਕੁਐਸਚਨ ਲੱਗ ਜਾਂਦੇ ਨੇ ਉਹਨਾਂ ਦਾ ਹੱਲ ਹੋ ਸਕਦਾ।
ਹਾਂਜੀ ਤੇ ਜਾਂ ਤਾਂ ਫਿਰ ਇਹ ਹੋ ਸਕਦਾ ਵੀ ਜਿੱਥੇ ਜਿੱਥੇ ਅਸੀਂ ਦੇਖਦੇ ਹਾਂ ਪੂਰੀ ਦੁਨੀਆ ਦੇ ਵਿੱਚ ਤੁਸੀਂ ਦੇਖ ਲਓ ਵੀ ਕਿਤੇ ਨਾ ਕਿਤੇ ਕੋਈ ਨਾ ਕੋਈ ਪ੍ਰੋਬਲਮ ਚੱਲ ਰਹੀ ਹੈ ਕਿਤੇ ਨਾ ਕਿਤੇ ਕੋਈ ਕਿਵੇਂ ਦੁਖੀ ਹੈ ਕੋਈ ਕਿਵੇਂ ਦੁਖੀ ਹੈ ਤੇ ਜਦੋਂ ਉਹ ਗੱਲਬਾਤ ਕਰਦੇ ਹਾਂ ਤੇ ਉੱਥੇ ਕੀ ਸੋਚਿਆ ਜਾ ਸਕਦਾ ਵੀ ਉੱਥੇ ਕਿਹੜੀਆਂ ਚੀਜ਼ਾਂ ਦੀ ਕਮੀ ਹੈ ਵੱਡੀ ਗੱਲ ਹੁੰਦੀ ਹੈ ਵੀ ਕੋਈ ਕਿਸੇ ਕਈ ਵਾਰ ਕੋਈ ਕਿਸੇ ਨਾ ਕਿਸੇ ਕਰਕੇ ਦੁਖੀ ਹੁੰਦਾ ਕੋਈ ਕਿਸੇ ਨਾ ਕਿਸੇ ਕਰਕੇ ਦੁਖੀ ਹੁੰਦਾ ਕਿਉਂਕਿ ਦੂਜੇ ਬੰਦੇ ਦੇ ਹੱਥ ਕਈ ਵਾਰ ਚਾਬੀ ਹੁੰਦੀ ਹੈ ਤੇ ਉਹ ਫੜਾਉਣੀ ਨਹੀਂ ਚਾਹੁੰਦਾ ਹੁੰਦਾ ਉਹਦੀ ਅਕਲ ਉਹਨੂੰ ਫੜਾਉਣ ਨਹੀਂ ਦੇ ਰਹੀ ਹੁੰਦੀ ਤੇ ਦੂਜਾ ਵਾਲਾ ਜਿਹੜਾ ਜਿਹਨੇ ਚਾਬੀ ਫੜਨੀ ਹੁੰਦੀ ਹੈ ਉਹਦੀ ਅਕਲ ਚੱਲ ਰਹੀ ਹੁੰਦੀ ਹੈ ਉਹ ਕੋਸ਼ਿਸ਼ ਕਰ ਰਿਹਾ ਹੁੰਦਾ ਆਪਦੀ ਪਰ ਜਿਹਦੇ ਹੱਥ ਦੇ ਵਿੱਚ ਪਾਵਰ ਹੈ ਉਹ ਕਈ ਵਾਰ ਨਹੀਂ ਬੰਦੇ ਦੇ ਹੱਥ ਦੇ ਵਿੱਚ ਫੜਾਉਂਦਾ ਚੀਜ਼ਾਂ ਇਹ ਚੀਜ਼ਾਂ ਨੇ ਇਹ ਦੁਨੀਆਦਾਰੀ ਹੈ ਇਹਦੇ ਵਿੱਚ ਸਮਝ ਕੇ ਚੱਲਣਾ ਅਕਲ ਦੇ ਨਾਲ ਚੱਲਣਾ ਤੇ ਬੜਾ ਜ਼ਰੂਰੀ ਹੈ ਤਾਂ ਹੀ ਜਿਹੜੀ ਦੁਨੀਆ ਦੇ ਵਿੱਚ ਅਸੀਂ ਕੰਮ ਕਾਰ ਕਰਦੇ ਹੈਗੇ ਹਾਂ ਇੱਥੇ ਰਿਲੈਕਸੇਸ਼ਨ ਜਿਹੜੀ ਆਉਂਦੀ ਹੈਗੀ ਹੈ ਚਾਹੇ ਸਿੰਪਲ ਅਸੀਂ ਆਪਦੀ ਰੋਜ਼ਾਨਾ ਜ਼ਿੰਦਗੀ ਦੀ ਗੱਲਬਾਤ ਕਰ ਲਈਏ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਵੀ ਬੜੀਆਂ ਚੀਜ਼ਾਂ ਐਵਰੀ ਡੇ ਤੁਸੀਂ ਸਵੇਰ ਤੋਂ ਲੈ ਕੇ ਜਦੋਂ ਤੁਹਾਡਾ ਕੰਮ ਸਟਾਰਟ ਹੋ ਜਾਂਦਾ ਟਾਈਮ ਸਟਾਰਟ ਹੋ ਜਾਂਦਾ ਹੈ ਉਹ ਤੋਂ ਬਾਅਦ ਤੁਸੀਂ ਜਦੋਂ ਦੇਖਦੇ ਹੋ ਪੂਰਾ ਦਿਨ 24 ਘੰਟੇ ਦੇਖੋ ਤੁਸੀਂ ਕਿਵੇਂ ਕੱਢਦੇ ਹੋ 24 ਘੰਟੇ ਦੇ ਵਿੱਚ ਕਿੰਨਾ ਵਾਰ ਤੁਹਾਨੂੰ ਹੁੰਦਾ ਵੀ ਯਾਰ ਕਈ ਚੀਜ਼ਾਂ ਇਹੋ ਜਿਹੀਆਂ ਆਉਂਦੀਆਂ ਨੇ ਐਵਰੀ ਡੇ ਜਦੋਂ ਤੁਹਾਨੂੰ ਤੁਹਾਡਾ ਦਿਮਾਗ ਤੁਹਾਨੂੰ ਕਹਿੰਦਾ ਵੀ ਹਾਂ ਯਾਰ ਆਹ ਚੀਜ਼ ਹੈ ਇਹਦੇ ਵਿੱਚ ਥੋੜੀ ਜਿਹੀ ਅਕਲ ਲਾਉਣੀ ਪੈਣੀ ਆ ਫੇਰ ਹੀ ਕੰਮ ਚੱਲੂਗਾ ਜਿਵੇਂ ਸਮਾਰਟ ਵਰਕ ਦੀ ਗੱਲ ਕੱਲ ਪਰਸੋਂ ਇੱਕ ਟੋਪਿਕ ਕਰ ਰਹੇ ਸੀਗੇ ਉੱਥੇ ਸਮਾਰਟ ਵਰਕ ਦੀ ਗੱਲ ਚੱਲ ਰਹੀ ਸੀ ਪਰ ਉਹ ਸਮਾਰਟ ਵਰਕ ਕਦੇ ਕਿਸੇ ਦਾ ਨੁਕਸਾਨ ਨਾ ਕਰਾਵੇ ਹੁਣ ਕਾਰਪੋਰੇਟ ਵਰਲਡ ਦੇ ਵਿੱਚ ਜਦੋਂ ਕਹਿੰਦੇ ਜੀ ਵੀ ਹੁਣ ਜਿਹੜੀਆਂ ਚੀਜ਼ਾਂ ਇਨਸਾਨ ਕਾਪੀ ਕਰਦਾ ਵੀ ਉੱਥੇ ਬੋਟ ਲੱਗ ਜਾਣਾ ਚਾਹੀਦਾ ਬੋਟ ਮਤਲਬ ਰੋਬੋਟ ਲੱਗ ਜਾਣਾ ਚਾਹੀਦਾ ਉੱਥੇ ਵੀ ਉੱਥੇ ਕਾਪੀ ਦਾ ਕਹਿੰਦੇ ਜਿਹੜਾ ਬੋਟ ਹੈ ਰੋਬੋਟ ਹੈ ਕਾਪੀ ਤਾਂ ਉਹ ਵੀ ਕਰੀ ਜਾਊਗਾ ਤੇ ਨਾਲੇ ਉਹ 24 ਘੰਟੇ ਕਰੀ ਜਾਊਗਾ ਉਹਨੇ ਤਾਂ ਛੁੱਟੀ ਵੀ ਨਹੀਂ ਮੰਗਣੀ ਇਹ ਇੱਕ ਕਾਰਪੋਰੇਟ ਸਿੱਖ ਸਿਗਮਾ ਦੇ ਵਿੱਚ ਇੱਕ ਚੀਜ਼ ਹੈਗੀ ਹੈ ਜਿੰਨੇ ਵੀ ਸਾਡੇ ਵੀਰ ਭਾਈ ਸੱਜਣ ਮੈਨੂੰ ਇਸ ਟਾਈਮ ਸੁਣ ਰਹੇ ਹੋਣਗੇ ਜਿਨ੍ਹਾਂ ਨੇ ਕਾਰਪੋਰੇਟ ਦੇ ਵਿੱਚ ਜਾਂ ਸਿੱਖ ਸਿਗਮਾ ਦੇ ਉੱਤੇ ਕੰਮ ਕਰਿਆ ਹੋਊਗਾ ਉਹਨਾਂ ਨੂੰ ਪਤਾ ਵੀ ਇਸ ਤਰੀਕੇ ਦਾ ਆ ਗਿਆ ਪਰ ਹੁਣ ਉਹ ਨੁਕਸਾਨ ਦੇਖ ਵੀ ਹੈ ਜਦੋਂ ਉੱਥੇ ਇੱਕ ਬੰਦੇ ਨੇ ਕੰਮ ਕਰਨਾ ਹੈ ਤੇ ਦੂਜੇ ਬੰਦੇ ਨੇ ਦੋ ਬੰਦੇ ਕੰਮ ਕਰ ਰਹੇ ਨੇ ਦੋਨਾਂ ਦੀ ਸੈਲਰੀ ਆ ਰਹੀ ਹੈ ਪਰ ਇੱਕ ਬੰਦੇ ਨੂੰ ਹਟਾ ਕੇ ਉੱਥੇ ਬੋਟ ਲਗਾ ਦਿੱਤਾ ਗਿਆ ਜਿਹਨੇ 24 ਘੰਟੇ ਕਰਨਾ ਹੈ ਤੇ ਫਿਰ ਉਹਨੂੰ ਉਹ ਸਮਾਰਟ ਵਰਕ ਆ ਗਿਆ ਪਰ ਉਹ ਸਮਾਰਟ ਵਰਕ ਦੇ ਵਿੱਚ ਕੀ ਹੋ ਗਿਆ ਨੁਕਸਾਨ ਹੋ ਗਿਆ ਨੁਕਸਾਨ ਕਿਹਦਾ ਹੋ ਗਿਆ ਇੱਕ ਜੋਬ ਦਾ ਨੁਕਸਾਨ ਹੋ ਗਿਆ ਹਾਂਜੀ ਤੇ ਚੰਗਾ ਵੀ ਹੈ ਸਾਇੰਸ ਤਰੱਕੀਆਂ ਕਰ ਰਹੀ ਹੈ ਸਾਇੰਸ ਬਹੁਤ ਵਧੀਆ ਤਰੱਕੀਆਂ ਕਰ ਰਹੀ ਹੈ ਤੇ ਇਹ ਪਰ ਐਕਸੈਸ ਵੀ ਹਰ ਚੀਜ਼ ਦੀ ਮਾੜੀ ਹੁੰਦੀ ਹੈ ਉਹ ਅਸੀਂ ਦੇਖ ਹੀ ਰਹੇ ਹਾਂ ਦੁਨੀਆਦਾਰੀ ਦੇ ਵਿੱਚ ਜ਼ਿਆਦਾ ਓਵਰ ਜਦੋਂ ਚੀਜ਼ਾਂ ਚੱਲਦੀਆਂ ਨੇ ਤੇ ਉਦੋਂ ਕੀ ਹੁੰਦਾ 905-673-3337 ਤੇ ਤੁਸੀਂ ਆਪਣੇ ਵਿਚਾਰ ਰੱਖ ਸਕਦੇ ਹੋ ਤੇ ਟੌਪਿਕ ਮੇਰਾ ਦਿਲ ਸੀਗਾ ਥੋੜਾ ਜਿਹਾ ਚੇਂਜ ਕਰਾਂਗੇ ਤੇ ਉਹ ਤੋਂ ਪਹਿਲਾਂ ਨੰਬਰ ਤੁਹਾਨੂੰ ਦੇ ਦਈਏ ਕੁਛ ਨੰਬਰ ਦੇਣੇ ਹੈਗੇ ਨੇ ਗੌਰਵ ਨਰੂਲਾ ਸਾਹਿਬ ਦਾ ਮੈਂ ਨੰਬਰ ਦੁਬਾਰਾ ਦੇਣਾ ਤੁਹਾਨੂੰ ਗੌਰਵ ਨਰੂਲਾ ਸਾਹਿਬ ਕੋਲੇ ਹਾਂਜੀ ਮੈਂ ਦੱਸਦਾ ਤੁਹਾਨੂੰ ਥੋੜੀ ਦੇਰ ਦੇ ਵਿੱਚ ਸਾਡੇ ਨਾਲ ਮਹਿੰਕ ਭਟਨਾਗਰ ਸਾਹਿਬ ਵੀ ਜੁੜਨ ਵਾਲੇ ਨੇ ਮਹਿੰਕ ਭਟਨਾਗਰ ਸਾਹਿਬ ਸੁਦਾਗਰ ਨੇ ਮੋਰਗੇਜ ਦੇ ਉਹ ਥੋੜੀ ਦੇਰ ਦੇ ਵਿੱਚ ਜੁੜਨਗੇ ਪੁੱਛਾਂਗੇ ਅੱਜ ਕਿਹੜਾ ਟੋਪਿਕ ਲੈ ਕੇ ਆਏ ਨੇ ਕੱਲ ਨੂੰ ਦੀਵਾਲੀ ਸਪੈਸ਼ਲ ਸੇਲ ਲੱਗ ਰਹੀ ਹੈ ਸਟੈਲਾ 2 ਗੌਰਵ ਨਰੂਲਾ ਸਾਹਿਬ ਨੇ ਹੁਣੀ ਮੈਸੇਜ ਭੇਜਿਆ ਸਟੈਲਾ 2 ਜਿਹੜਾ ਪ੍ਰੋਜੈਕਟ ਹੈ ਯੂਨਿਟ ਇਹਨਾਂ ਦੇ ਹੱਥ ਦੇ ਵਿੱਚ ਨੇ ਇਹਨਾਂ ਨੂੰ ਕਾਲ ਲਾ ਲਿਓ ਕੱਲ ਨੂੰ 4 ਤੋਂ 8 ਮਿਸੀ ਸਾਗਾ ਪਹੁੰਚਣਾ ਹੈ ਮਿਸੀ ਸਾਗਾ ਰੋਡ ਦੇ ਉੱਤੇ ਯੂਨਿਟ ਨੰਬਰ 304-6755 ਮਿਸੀ ਸਾਗਾ ਰੋਡ ਯੂਨਿਟ ਨੰਬਰ 304 ਤੇ 4 ਤੋਂ 8 ਦਾ ਟਾਈਮ ਹੈ ਆਫਿਸ ਤੋਂ ਬਾਅਦ ਆਰਾਮ ਨਾਲ ਜਾ ਸਕਦੇ ਹੋ ਮੈਂ ਕਹਿੰਦਾ ਤੁਹਾਡੀ ਕੱਲ ਨੂੰ ਬੱਲੇ ਬੱਲੇ ਕਰਾ ਦੇਣਗੇ ਦੱਸ ਦਿਓ ਇਹਨਾਂ ਨੂੰ ਜਾ ਕੇ ਵੀ ਸਾਂਝ ਰੇਡੀਓ ਟੋਰਾਂਟੋ ਸੁਣ ਕੇ ਆਏ ਆ ਹੋਰ ਵੀ ਵੱਧ ਤੋਂ ਵੱਧ ਜਿਹੜੇ ਡਿਸਕਾਊਂਟ ਹੋਣਗੇ ਇੱਕ ਸਪੈਸ਼ਲ ਦੀਵਾਲੀ ਇਨਸੈਂਟਿਵ ਜਿਹੜਾ ਹੈਗਾ ਉਹ ਵੀ ਤੁਹਾਨੂੰ ਦਵਾਉਣਗੇ ਇਹਨਾਂ ਨੂੰ ਕਾਲ ਲਾ ਲਿਓ ਗੌਰਵ ਨੂਲਾ ਸਾਹਿਬ ਦਾ ਨੰਬਰ ਨੋਟ ਰੱਖੋ 6447-763-0730 647-763-0730 ਤੇ ਗੌਰਵ ਨੂਲਾ ਸਾਹਿਬ ਨੂੰ ਫੋਨ ਕਰੋ ਮੈਂ ਕਹਿੰਦਾ ਤੁਹਾਡੀ ਬੱਲੇ ਬੱਲੇ ਕਰਾਉਣਗੇ ਤੇ ਮਹਿੰਕ ਭਟਨਾਗਰ ਸਾਹਿਬ ਦੀ ਗੱਲ ਚੱਲੀ ਸੀਗੀ ਮਹਿੰਕ ਭਟਨਾਗਰ ਸਾਹਿਬ ਦਾ ਨੰਬਰ ਨੋਟ ਕਰੋ ਹੁਣ ਥੋੜੀ ਦੇਰ ਚ ਕਾਲ ਤੇ ਵੀ ਜੁੜਨਗੇ ਸਾਡੇ ਨਾਲ ਜੇ ਘਰ ਲੈਣਾ ਘਰ ਦੀਆਂ ਚਾਬੀਆਂ ਲੈਣੀਆਂ ਨੇ ਪੱਕੀਆਂ ਕਾਲ ਕਰ ਲਓ ਇਹਨਾਂ ਨੂੰ 6477-702-2023 647-702-2023 ਤੇ ਗੱਲਬਾਤ ਕੀਤੀ ਜਾ ਰਹੀ ਹੈ ਤੇ ਬਹੁਤ ਪਿਆਰ ਇਸ ਟਾਈਮ ਫੇਸਬੁੱਕ ਯੂਟਿਊਬ ਤੇ ਸਾਡੇ ਸਰੋਤੇ ਭੇਜ ਰਹੇ ਹੈਗੇ ਨੇ ਬਹੁਤ ਪਿਆਰੇ ਮੈਸੇਜਿਸ ਆ ਰਹੇ ਹੈਗੇ ਨੇ ਥੋੜੀ ਦੇਰ ਦੇ ਵਿੱਚ ਉਹ ਵੀ ਤੁਹਾਨੂੰ ਸੁਣਾਉਣੇ ਆ ਤੇ ਤੁਹਾਨੂੰ ਦੱਸਦਾ ਦੋਸਤੋ ਕਨੈਕਟ ਕਰੋ ਆਪਦੇ ਜਿੰਨੇ ਵੀ ਤੁਹਾਡੇ ਵੀਰ ਭਾਈ ਸੱਜਣ ਬਿਜ਼ਨਸ ਲਾਈਨ ਦੇ ਵਿੱਚ ਨੇ ਉਹਨਾਂ ਨੂੰ ਦੱਸੋ ਭਾਈ ਸਾਂਝ ਰੇਡੀਓ ਟੋਰਾਂਟੋ ਵਾਲੇ ਮੁੰਡੇ ਰਜਿੰਦਰ ਸਿੰਘ ਤੇ ਸਰਬਜੀਤ ਸਿੰਘ ਸਾਂਝ ਰੇਡੀਓ ਟੋਰਾਂਟੋ ਨੂੰ ਲੀਡ ਕਰ ਰਹੇ ਨੇ ਤੇ ਬਹੁਤ ਵਧੀਆ ਜੇ ਤੁਹਾਨੂੰ ਲੱਗਦਾ ਬਹੁਤ ਵਧੀਆ ਪ੍ਰੋਗਰਾਮ ਅਸੀਂ ਤਾਂ ਕੀ ਆਪਦੇ ਮੂੰਹ ਤਾਰੀਫ ਕਰੀਏ ਤੁਸੀਂ ਕਰਨੀ ਹੈ ਜੇ ਤੁਹਾਨੂੰ ਲੱਗਦਾ ਤੇ ਜ਼ਰੂਰ ਕਨੈਕਟ ਕਰਾਓ ਸਾਡੇ ਨਾਲ ਵੱਧ ਤੋਂ ਵੱਧ ਸਪੋਂਸਰ ਤੇ ਕਿਉਂਕਿ ਰਲ ਮਿਲ ਕੇ ਇੱਕ ਦੂਜੇ ਦੀ ਸਪੋਰਟ ਕਰੀਏ ਤੇ ਸਾਨੂੰ ਵੀ ਇਸ ਟਾਈਮ ਪੂਰੀ ਲੋੜ ਹੈ ਸਪੋਂਸਰ ਦੀ ਹਾਂਜੀ ਹਰਮੀਤ ਸਾਹਿਬ ਸਤਿ ਸ਼੍ਰੀ ਅਕਾਲ ਹਾਂਜੀ ਸਰ ਜੀ ਕੀ ਹਾਲ ਚਾਲ ਭਾਜੀ ਕੀ ਹਾਲ ਚਾਲ ਬਹੁਤ ਵਧੀਆ ਭਾਜੀ ਬਹੁਤ ਵਧੀਆ ਤੁਸੀਂ ਸੁਣਾਓ
बिल्कुल दोस्तों, एक परसनल व्यू हर बंदे दे अपने अपने हो सकते हैं, पर जिवें मैं दस्या हैगा भी एक्सेस, मैनू लगता है भी एक्सेस हर चीज का माड़ा किसी भी चीज दे विच हैगी है। सिर्फ परमात्मा दे नाम नू छड़ के, सिर्फ एक दूजे नू प्यार नू छड़ के, एक दूजे नाल सांझ वधाउण नू छड़ के, कुछ चीजां एक्सेप्शन भी हुंदियां ने, एक्सेस ऑफ एवरीथिंग बैड सारा कुछ तो नहीं हैगा। परमात्मा दे नाल जिन्ना प्यार रखांगे उन्ना ज्यादा वधूगा, जिन्ना उहदे नाल जुड़े रहांगे उन्ना जिंदगी दी सेध दे विच रहांगे। प्यार आपदे घरदिआं दे नाल, आपदे परिवारां दे नाल, आपदे यारां दोस्तां दे नाल जिन्ना बनाई रखांगे उन्ना वधूगा ज्यादा। ते इह कुछ एरिए हैगे ने जिथे इह जिहड़ा इह जिहड़ी लाइन एक्सेस ऑफ एवरीथिंग इज बैड इह हर जगह नहीं चलदी हैगी, पर जिहड़ी मैं जिथे गलबात कर रहा हैगा साइंस दा जिहड़ा रोल है ठीक है, होना चाहिए, सानू लोड़ है, साइंस की सानू बहुत लोड़ हैगी है, पर इंसानियत दे उत्ते कोई इंपैक्ट ना पवे, क्योंकि वसना तो इंसाना नहीं है धरती दे उत्ते, रहना तो दुनिया ने ही है। तो दुनिया हसदी वसदी खेड़दी, लोग जो उन्हां दी जेब दे विच पैसे होंदे ने उदों ही वह अपने परिवारां नू बहुत वधिया खुशियां दे सकदे ने। इस करके ठीक है, चंगी लगदियां ने सारी चीजा। बाकी तुसी दसोंगे 905-673-3337 ते एक थोड़ा जिहा हासियां खेडियां दे विच इक टॉपिक लैके चलदे आ। टॉपिक यह सोचा सीगा तुसी दसना हैगा, एक सर्वे करिया सी असीं ने, उहदे सर्वे दे विच आंसर सी कढ़िया सीगा, एक सर्वे दे अकॉर्डिंग तुहाडे आंसर बहुत होणगे भी बचपन तों लैके हुण तक एक चीज़ है, मैं ज्यादा हिंट नहीं दूंगा, जिहड़ी अज भी उवें है, बचपन तों लैके खाण पीण दी चीज़ है, मैं तुहानूं दस दिंदा हिंट जिथों आंसर आऊगा, खाण पीण दी चीज़ है भी वह उवें अज भी जरा नेचर है वह बड़ा चेंज नहीं होया, असं उवें हाँ। जरूर कॉल करके दस्यो 905-673-3337। मैं दोबारा दसना भी एक चीज़ है, खाण पीन वाली चीज़ है, बचपन तो लैके जा पुराने टाइमों तो भी लैके वह चीज़ अज भी उवें है, अज भी असी साडा नेचर साडा स्टाइल सेम है। कॉल करके दस्यो 905-673-3337 के उत्ते, तो ब्रैडफोर्ड जाना है, उत्थे लैनी है प्रॉपर्टी, नव विरक ते रणदीप चौहान जी कॉल करना ना भुल्यो, क्योंकि बा कमाल इन्हों को प्रोजेक्ट आए ने नव विरक जी को भी 226-450-1197 226-450-1197 रणदीप चौहान जी को 647-242-3944 647-242-3944 इन्हों गलबात की जा सकती है। तो गौरव नूरला साहब ना भुल्यो कल दोस्तों 4 to 8 भुलना नहीं है, बड़ा तकड़ी जी दिवाली स्पैशल सेल लग रही है, स्टैला 2 जो प्रोजेक्ट है यूनिट इन्होंने हाथ के विच ने, थोड़ी कल बल्ले बल्ले करवाएंगे, तो जरूर इन्हों कनैक्ट करो। तो आओ थोनों एक गाना सुनाइए, एक गाना मैं थोनों सुना, ये गाने के मैं भी देख पाओगे, ये गाने के घरे जाके जे कहीं यूट्यूब लाया, ये गाना हर जगह पर है, यूट्यूब एप्पल के उत्ते हर जगह है गाना, ये एक कॉल ले लीए 1404 ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਵਧੀਆ ਜੀ ਵਧੀਆ, ਤੁਸੀਂ ਸੁਣਾਓ? ਬਸ ਵਧੀਆ, ਤੇ ਤੁਸੀਂ ਜਿਹੜਾ ਕੁਐਸਚਨ ਪੁੱਛਿਆ ਸੀ ਬਸ ਉਹਦਾ ਆਨਸਰ ਹੀ ਦੇਣਾ ਸੀ। ਹਾਂਜੀ ਆਉਣ ਦਿਓ।
ਮੇਰੇ ਹਿਸਾਬ ਨਾਲ ਤੇ ਦੁੱਧ ਅੱਛਾ ਤੇ ਦਹੀਂ ਦੁੱਧ ਤੇ ਦਹੀਂ ਉਹ ਵੀ ਹੈ ਉਰੇ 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 ਦਹੀਂ ਅੱਛਾ ਚਾਹ ਵੀ ਤੁਸੀਂ ਤਿੰਨ ਚੀਜ਼ਾਂ ਦੱਸਤੀਆਂ ਅੱਛਾ ਤੇ ਤੇ ਜਿਹੜੀ ਦਹੀਂ ਆ ਉਰੇ ਜੰਮ ਜਾਂਦੀ ਹੈ ਜੰਮ ਜਾਂਦੀ ਹੈ अच्छा हूं जम जाती है ना स्टार्टिंग बड़ी दिक्कत आई थी ना जम जाती ठीक है नाम शेयर करोगे अपना सिमरजीत अच्छा सिमर ठीक है सिमरजीत थैंक यू ओके ओके जी ओके एक कॉल होर लेने 7759 ससी काल जी जी ससी काल जी महाराज हां जी की हाल चाल सर बढ़िया महाराज मलिक गल कर रहे हैं हां जी मलिक साहब ससी काल हां जी जी खान पीन मतलब ਬਚਪਨ ਤੋਂ ਲੈ ਕੇ ਤੇ ਬੁਢਾਪੇ ਤੱਕ ਇੱਕੋ ਚੀਜ਼ ਜਿਹੜੀ ਕੰਟੀਨਿਊ ਰਹਿੰਦੀ ਹੈ ਉਹ ਹੈ ਰੋਟੀ ਰੋਟੀ ਓਕੇ ਪਰ ਕਈ ਵਾਰ ਮਲਿਕ ਸਾਹਿਬ ਰੋਟੀ ਕਈ ਵਾਰ ਨਹੀਂ ਬਣੀ ਹੁੰਦੀ ਤਾਂ ਚਾਵਲ ਵੀ ਬਣੇ ਹੁੰਦੇ ਨੇ ਜਾਂ ਕੋਈ ਹੋਰ ਵੀ ਆਪਸ਼ਨ ਆ ਜਾਂਦੀ ਹੈ ਲੇਕਿਨ ਚਾਵਲ ਜਿਹੜੇ ਨੇ ਉਹ ਹਰ ਰੋਜ਼ ਨਹੀਂ ਬਣਦੇ ਰੋਟੀ ਹਰ ਰੋਜ਼ ਬਣਦੀ ਰੋਟੀ ਐਵਰੀ ਸਿੰਗਲ ਡੇ ਓਕੇ ਅਗਰ ਸਵੇਰ ਬਣੀਏ ਦੁਪਹਿਰ ਬਣੀਏ ਤੇ ਰਾਤ ਨੂੰ ਚਾਵਲ ਹੋ ਗਏ ਤੇ ਠੀਕ ਹੈ ਲੇਕਿਨ ਰੋਟੀ ਜਿਹੜੀ ਹੈ ਇਹ छोटे ਫੋਨ ਤੱਕ ਇੱਕ ਚੀਜ਼ ਜਿਹੜਾ ਮੈਂ ਅੱਜ ਵੀ ਉਹਦੇ ਬਾਰੇ ਪ੍ਰਦਰਸ਼ਤ ਵਾ ਡੈਰੀ ਚੋਕਲੇਟ ਬੱਚਿਆਂ ਨੂੰ ਚੋਕਲੇਟ ਛੋਟੇ ਵੀ ਚੋਕਲੇਟ ਪਸੰਦ ਆ ਅੱਜ ਤੱਕ ਨਹੀਂ ਖਾਣਾ ਪੀਣ ਦੇ ਮਾਮਲੇ ਚ ਪਸੰਦ ਆ ਚਾਕਲੇਟ ਠੀਕ ਹੈ ਪਰ ਚਾਕਲੇਟ ਤਾਂ ਇਹ ਹੋ ਜਾਂਦਾ ਨਾ ਵੀ ਚਾਕਲੇਟ ਹੁਣ ਮਤਲਬ ਤੁਸੀਂ ਕਹਿੰਦੇ ਬਚਪਨ ਤੋਂ ਵੱਡੇ ਹੋਏ ਬੱਚਿਆਂ ਨੂੰ ਵੀ ਪਸੰਦ ਹੀ ਹੈ ਤੁਸੀਂ ਇਹ ਕਹਿ ਰਹੇ ਹੋ ਹਾਂਜੀ ਮਤਲਬ ਹੁਣ ਤੱਕ ਵੀ ਟੇਸਟ ਮੇਰੇ ਲਈ ਮਤਲਬ ਜੋ ਮੈਂ ਨਾ ਉਧਰ ਰੱਖਦਾ ਸੀ ਅੱਜ ਵੀ ਉਹ ਰੱਖਦੀ ਹੋ ਮਤਲਬ ਇਹ ਚਾਕਲੇਟ ਵਾਲਾ ਤੁਹਾਡਾ ਆਨਸਰ ਹੈ ਵੀ ਤੁਹਾਨੂੰ ਚਾਕਲੇਟ ਬਚਪਨ ਚ ਵੀ ਪਸੰਦ ਸੀ ਹੁਣ ਵੀ ਪਸੰਦ ਹੀ ਹੈ ਮੇਰੇ ਕੋਲ ਇਹ ਤਾਂ ਵੀ ਮੇਰੇ ਜਿਹੜਾ ਸਰਵੇ ਹੋਣਾ ਫੋਰ ਐਗਜ਼ਾਮਪਲ ਜੀ ਸਰਵੇ ਕੀਤਾ 100 ਬੰਦੇ ਜੋ ਮਜੋਰਟੀ ਆਪਾਂ ਲੈਣੇ ਆ 70% ਬੰਦੇ ਲੈ ਕੇ ਚੱਲਦੇ ਆ ਉਹ ਹਰ ਇੱਕ ਬੰਦੇ ਦੀ ਹੋਰ 30 ਬੰਦੇ ਹੋ ਸਕਦਾ ਮਜੋਰਟੀ ਹੋਣ ਪਰ ਮਤਲਬ ਕਿ ਸਰਵੇ ਮਜੋਰਟੀ ਜ਼ਰੂਰ ਬਣ ਗਈ ਸੀ ਪਰ 1000 ਬੰਦੇ ਦੇ ਡਿਫਰੈਂਟ ਹੀ ਕਿ ਹੁਣ ਫੋਰ ਐਗਜ਼ਾਮਪਲ ਭਾਜੀ ਜਿਸ ਇੱਕ ਪਰਵਰਬ ਹੋ ਨਿਕਲਦਾ ਵਨ ਮੈਨ ਵੀਡ ਇਜ਼ ਅਨਦਰ ਮੈਨਸ ਪਰਸਨ ਰਾਈਟ ਰਾਈਟ ਉਹ ਸਪੋਰਟ ਕਰਨਾ ਗੈਸ ਨੂੰ ਆ ਮੈਂ ਨਹੀਂ ਪੀਂਦਾ ਮੇਰੇ ਲਈ ਬੋਤਲ ਤੀ ਭਾਵੇਂ ठीक है ਉਹ ਮੈਨੂੰ ਕਈ ਵਾਰ ਕਹਿੰਦੇ ਹੁੰਦੇ ਸੀ ਕਿ ਯਾਰ ਦੋਸਤ ਨੇ ਪੰਜ ਚੜ ਕਰਨੀ ਕਹਿੰਦਾ ਸਿੰਪਲ ਤੇਰਾ ਉੱਥੇ ਕੀ ਕੰਮ ਹੈ ਕਹਿੰਦਾ ਉਹ ਤਾਂ ਕਾਂਟੀ ਵਾਲੇ ਬੰਦੇ ਨੇ ਕਹਿੰਦਾ ਮੈਂ ਕਿਹਾ ਉਹਨਾਂ ਦਾ ਵੀ ਇੱਕ ਵੱਖਰਾ ਹੀ ਹੁੰਦਾ ਕੰਮ ਜਦੋਂ ਪੀ ਲੈ ਤੇ ਸੈਟ ਹੋ ਜਾਵੇ ਕੋਈ ਬੰਦਾ ਛੱਡ ਨੂੰ ਵੀ ਚਾਹੀਦਾ ਕਿ ਨਹੀਂ ਨਾਲ ਰਾਈਟ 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 ਥੈਂਕ ਯੂ ਥੈਂਕ ਯੂ ਬਿਲਕੁਲ ਇਹ ਛੱਡਣ ਵਾਲਾ ਬੰਦਾ ਜ਼ਰੂਰ ਚਾਹੀਦਾ ਹੁੰਦਾ ਨਾਲ ਬਿਲਕੁਲ ਜੀ ਬਿਲਕੁਲ 7865 ਸਤਿ ਸ੍ਰੀ ਅਕਾਲ ਹਾਂਜੀ ਫਿਰ ਉਹ ਸਤਿ ਸ੍ਰੀ ਅਕਾਲ ਲਿਸਨਰ ਨੂੰ ਵੀ ਤੁਹਾਨੂੰ ਵੀ ਸਾਰਿਆਂ ਹਾਂਜੀ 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 ਬਾਸੀ ਸਾਹਿਬ ਕੀ ਹਾਲ ਨੇ ਹੈਲੋ ਹਾਂਜੀ ਹਾਂਜੀ ਬਾਸੀ ਸਾਹਿਬ ਕੀ ਹਾਲ ਨੇ ਹੈਲੋ ਹਾਂਜੀ ਆਵਾਜ਼ ਆ ਰਹੀ ਹੈ ਹੁਣ ਆਈ ਹੈ ਹਾਂਜੀ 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 ਮਲਿਕ ਸਾਹਿਬ ਹਾਂਜੀ ਮੈਂ ਸ਼ਾਹ ਬੋਲਦਾ ਮੈਂ ਅੱਛਾ ਸ਼ਾਹ ਸਾਹਿਬ ਹਾਂਜੀ ਹਾਂਜੀ ਸੌਰੀ ਹਾਂਜੀ ਸ਼ਾਹ ਸਾਹਿਬ ਹਾਂਜੀ ਮੈਂ ਵੀ ਸਾਹ ਪਾ ਲਵਾਂ ਕਲਾ ਦੀ ਗੱਲ ਕੀਤੀ ਹੈ ਤੁਸੀਂ ਹਾਂਜੀ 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 ਇਹ ਜਿੰਨੀ ਸਾਰੀ ਦੁਨੀਆ ਨਾ ਸਾਡੇ ਸਾਹਮਣੇ ਇੱਕ ਕਲਾ ਵਾ ਹਾਂਜੀ ਇਹਦੇ ਵਿੱਚੋਂ ਤੁਸੀਂ ਜਿਹੜੀ ਚੀਜ਼ ਤੁਹਾਡੀ ਅੱਖਾਂ ਨੂੰ ਲੱਗਦੀ ਆ ਨਾ ਉਹ ਤੁਹਾਡੇ ਦਿਲ ਚ ਜਾਂਦੀ ਹੈ ਦਿਲ ਦਿਮਾਗ ਨੂੰ ਕਹਿੰਦਾ ਇਹਦੇ ਤੇ ਵਰਕਆਊਟ ਕਰ ਜਾਂ ਦਿਮਾਗ ਵਰਕਆਊਟ ਕਰਦਾ ਫਿਰ ਮਿਸਾਲ ਤੁਸੀਂ ਧਮਾਲ ਚੰਗੀ ਪਾਉਣਾ ਜਾਣਦੇ ਆ ਜਾਂ ਪਾਉਣਾ ਚਾਹੁੰਦੇ ਆ ਡਾਂਸ ਵੀ ਉਹੀ ਹੈ ਧਮਾਲ ਵੀ ਉਹੀ ਹੈ ਤੁਹਾਡੇ ਦਿਮਾਗ ਨੇ ਵਰਕਆਊਟ ਕਰਕੇ ਉਹਦਾ ਨਾਂ ਧਮਾਲ ਰੱਖ ਦਿੱਤਾ ਠੀਕ ਹੈ ਪੂਰੀ ਦੁਨੀਆ ਇੱਕ ਕਲਾ ਵਾ ਬਸ ਤੁਹਾਡੀ ਅੱਖ ਦਾ ਕਮਾਲ ਹੈ ਤੁਸੀਂ ਦੇਖਦੇ ਕਿਵੇਂ ਆ ਇੱਕ ਰਾਈਟਰ ਹੈਗਾ ਰਾਈਟਰ ਹੈ ਗਾਣੇ ਦਾ ਤੇ ਇੱਕ ਸ਼ਾਇਰ ਹੈ ਗਾਣਾ ਵੀ ਉਹੀ ਹੈ ਸ਼ੇਰ ਵੀ ਉਹੀ ਹੈ ਜਿਹੜਾ ਸ਼ਾਇਰ ਆ ਉਹਦਾ ਦਿਮਾਗ ਕਹਿੰਦਾ ਇਹਦਾ ਨਾਂ ਰੱਖਦੀ ਹੈ ਸ਼ਾਇਰੀ ਸ਼ੇਰ ਦੁਆ ਕਹਿੰਦਾ ਜੀ ਇਹਦਾ ਨਾਂ ਰੱਖਦੀ ਹੈ ਗਾਣਾ ਠੀਕ ਹੈ ਦਿਮਾਗ ਇੱਕੋ ਹੀ ਹੈ ਜੋ ਤੁਸੀਂ ਬਾਹਰ ਦੇਖਦੇ ਹੋ ਉਹਦੇ ਤੇ ਵਰਕਆਊਟ ਕਰਕੇ ਇੱਕ ਚੀਜ਼ ਨੂੰ ਚੁਣ ਲੈਂਦੇ ਹੋ ਉਹਦਾ ਨਾਂ ਰੱਖ ਦਿੰਦੇ ਹੋ ਉਹ ਤੁਹਾਡਾ ਦਿਮਾਗ ਰੱਖਦਾ ਨਾ
ਰਾਈਟ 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 ਠੀਕ ਹੈ ਕਲਾ ਦੁਨੀਆ ਹੀ ਹੈ ਸਾਰੀ ਸਹੀ ਗੱਲ ਤੁਹਾਡੀ ਅੱਖ ਦਾ ਕਮਾਲ ਹੈ ਤੁਸੀਂ ਕੀਤਾ ਕੀ ਬਾਤ ਹੈ ਕੀ ਬਾਤ ਹੈ ਥੈਂਕ ਯੂ ਸੋ ਮੱਚ ਥੈਂਕ ਯੂ ਸੋ ਮੱਚ ਸਾਹਿਬ ਥੈਂਕ ਯੂ ਇੱਕ ਕਾਲ ਹੋਰ ਲੈਂਦੇ ਆ ਉਸ ਤੋਂ ਬਾਅਦ ਸਾਡੇ ਨਾਲ ਮਹਿੰਕ ਪਟਨਾਗਰ ਸਾਹਿਬ ਵੀ ਜੁੜ ਰਹੇ ਨੇ ਉਹਨਾਂ ਨੂੰ ਵੀ ਕਾਲ ਤੇ ਲੈਂਦੇ ਆ 764 ਸਤਿ ਸ਼੍ਰੀ ਅਕਾਲ ਹਾਂਜੀ ਸਤਿ ਸ਼੍ਰੀ ਅਕਾਲ ਜੀ ਹਾਂਜੀ ਭਾਈ ਜੀ ਸਤਿ ਸ਼੍ਰੀ ਅਕਾਲ ਜੀ ਹਾਂਜੀ ਮੇਰੇ ਖਿਆਲ ਨਾਲ ਗੌਰ ਤੋਂ ਜਿਹੜਾ ਮੈਨੂੰ ਗੌਰ ਜਿੱਦਾਂ ਬਹੁਤ ਗੌਰ ਉਹ ਵੀ ਹੈ ਜੀ ਹਾਂਜੀ ਅੱਜ ਵੀ ਟੇਸਟ ਸਾਰਾ ਚੀਜ਼ਾਂ ਹੈ ਹਾਂਜੀ ਗੌਰ ਤਾਂ ਵੀ ਰੋਟੀ ਤੋਂ ਬਾਅਦ ਵੀ ਗੌਰ ਪਹਿਲਾਂ ਹੁੰਦਾ ਸੀਗਾ ਹਾਂ ਇੱਥੇ ਵੀ ਗੌਰ ਦੀ ਚਾਹ ਪੀਂਦੇ ਲੋਕ ਬਹੁਤ ਪਸੰਦ ਕਰਦੇ ਆ ਹਾਂ ਵੈਸੇ ਵੈਸੇ ਤੁਸੀਂ ਭਾਜੀ ਇੱਕ ਚੀਜ਼ ਨੋਟਿਸ ਕਰੀ ਹੋਣੀ ਕਿਤੇ ਨਾ ਕਿਤੇ ਅਸੀਂ ਆਪਦੇ ਪਿੰਡਾਂ 'ਚ ਹੁਣ ਛੱਡ ਗਏ ਆ ਗੁੜ ਨੂੰ ਪਰ ਉੜਿਆ ਕੇ ਦੁਬਾਰਾ ਸ਼ੁਰੂ ਹੋ ਗਏ ਹਾਂਜੀ ਇੱਥੇ ਬਹੁਤ ਜ਼ਿਆਦਾ ਇੱਥੇ ਬਹੁਤ ਜ਼ਿਆਦਾ ਉੱਥੇ ਵੀ ਨਹੀਂ ਜੀ ਉੱਥੇ ਵੀ ਹੁਣ ਚਾਹ ਤੋਂ ਗੁੜ ਦੀ ਚੱਲ ਪਈ ਪਿੰਡਾਂ 'ਚ ਉੱਧਰ ਸਹਿਣੀ ਗੱਲ ਹੈ ਸਹਿਣੀ ਗੱਲ ਹੈ ਹਾਂਜੀ ਪ੍ਰੋਗਰਾਮ ਤੁਹਾਡਾ ਮੈਂ ਕੱਲ ਹੀ ਦੱਸਿਆ ਬਹੁਤ ਵਧੀਆ ਜੀ ਥੈਂਕ ਯੂ ਸਰ ਨੰਬਰ ਵਾਸਤੇ ਚੱਲ ਰਿਹਾ ਥੈਂਕ ਯੂ ਸਰ ਥੈਂਕ ਯੂ ਸਿਰ ਮੱਥੇ ਥੈਂਕ ਯੂ ਸੋ ਮਚ ਸਰ ਹਾਂਜੀ ਬਿਲਕੁਲ ਦੋਸਤੋ ਨੰਬਰ 1 ਤੁਸੀਂ ਹੀ ਬਣਾਇਆ ਹੈਗਾ ਸ਼ੋਅ ਨੂੰ ਤੇ ਤੁਸੀਂ ਹੀ ਪਿਆਰ ਕਰਦੇ ਹੈਗੇ ਹੋ ਸਾਡੇ ਸ਼ੋਅ ਨੂੰ ਬਹੁਤ ਬਹੁਤ ਜਿੰਨਾ ਧੰਨਵਾਦ ਤੁਹਾਡਾ ਕਰੀਏ ਉਹਨਾਂ ਥੋੜਾ ਤੇ ਜ਼ਰੂਰ ਕਨੈਕਟ ਕਰਿਆ ਕਰੋ ਵੱਧ ਤੋਂ ਵੱਧ ਤੇ ਆਪਦੇ ਜਿੰਨੇ ਵੀ ਤੁਹਾਡੇ ਬਿਜ਼ਨਸ ਭੈਣ ਵੀਰ ਹੈਗੇ ਨੇ ਤੇ ਉਹਨਾਂ ਨੂੰ ਵੀ ਜ਼ਰੂਰ ਦੱਸੋ ਜੋ ਸਾਡੇ ਨਾਲ ਕਨੈਕਟ ਕਰਨ ਤੇ ਉਹਨਾਂ ਨੂੰ ਫਿਰ ਇੱਕ ਵਧੀਆ ਪਲਾਨ ਬਣਾ ਕੇ ਦਈਏ ਤੇ ਉਹਨਾਂ ਦਾ ਬਿਜ਼ਨਸ ਪ੍ਰਮੋਟ ਕਰੀਏ ਤੇ ਸਾਡੇ ਨਾਲ ਜੁੜ ਚੁੱਕੇ ਨੇ GNE ਮੋਰਗੇਜ ਤੋਂ ਮਹਿੰਕ ਪਟਨਾਗਰ ਸਾਹਿਬ ਸਤਿ ਸ਼੍ਰੀ ਅਕਾਲ ਭਾਜੀ ਵੈਲਕਮ ਹੈ ਜੀ ਇੱਕ ਮਿੰਟ ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਕੀ ਚੱਲ ਗਿਆ ਭਾਈ ਹਾਂਜੀ ਸੌਰੀ ਸੌਰੀ ਹਾਂਜੀ ਠੀਕ ਠਾਕ ਤੁਸੀਂ ਸੁਣਾਓ ਤੁਹਾਡੀ ਆਵਾਜ਼ ਬਹੁਤ ਘੱਟ ਆ ਰਹੀ ਹੈ ਪਤਾ ਨਹੀਂ ਕਿ ਹੁਣ ਆ ਰਹੀ ਹੈ ਠੀਕ ਹੈ ਨਹੀਂ ਹਜੇ ਵੀ ਕਲੀਅਰ ਨਹੀਂ ਆ ਰਹੀ ਸਰ ਹੁਣ ਦੱਸੋ ਇੱਕ ਵਾਰ ਹੋਰ ਚੱਕ ਲੈਂਦੇ ਹੈਲੋ ਸਤਿ ਸ਼੍ਰੀ ਅਕਾਲ ਹੁਣ ਆ ਰਹੀ ਹੈ ਜੀ ਆਵਾਜ਼ ਹੁਣ ਆ ਰਹੀ ਹੈ ਸਰ ਹੁਣ ਬਿਲਕੁਲ ਠੀਕ ਆ ਰਹੀ ਚਲੋ ਹੁਣ ਆਵਾਜ਼ ਆਪਾਂ ਵਧਾ ਦਿੱਤੀ ਹੈ ਦੋਸਤੋ ਦੱਸ ਦਿਆ ਕਰੋ ਜੇ ਆਵਾਜ਼ ਵੱਧ ਘੱਟ ਹੋਵੇ ਪਰ ਦੱਸਤੀ ਸਾਡੇ ਵੱਡੇ ਬਾਈ ਜੀ ਨੇ ਹਾਂਜੀ ਹਾਂਜੀ ਆਉਣ ਦਿਓ ਹੁਣ ਫਿਰ ਹਾਂਜੀ ਭਾਈ ਪਹਿਲਾਂ ਮੈਂ ਆਪਣੇ ਸਾਰੇ ਸਰੋਤਿਆਂ ਨੂੰ ਮਹਿੰਕ ਪਟਨਾਗਰ ਤੇ GNE ਟੀਮ ਵੱਲੋਂ ਸਭ ਨੂੰ ਸਤਿ ਸ਼੍ਰੀ ਅਕਾਲ ਸਲਾਮ ਤੇ ਨਮਸਕਾਰ ਕਹਿਣਾ ਚਾਹੁੰਦਾ ਜੀ ਬਿਲਕੁਲ ਭਾਜੀ ਕੀ ਹਾਲ ਹੈ ਬਾਕੀ ਸਭ ਵਧੀਆ ਬਿਲਕੁਲ ਜੀ ਬਿਲਕੁਲ ਤੇ ਬਿਲਕੁਲ ਦੋਸਤੋ ਕਿਉਂਕਿ ਇਹ ਜਿਹੜਾ ਏਰੀਆ ਹੈਗਾ ਮੋਰਗੇਜ ਦਾ ਏਰੀਆ ਹੈਗਾ ਉਹਦੀ ਚਾਬੀ ਹੈਗੀ ਹੈ ਮਹਿੰਕ ਪਟਨਾਗਰ ਸਾਹਿਬ ਕੋਲ ਤੇ ਤੁਹਾਡੇ ਘਰ ਦੀ ਚਾਬੀ ਵੀ ਇਹਨਾਂ ਕੋਲ ਹੀ ਹੈ ਤੇ ਇਸ ਕਰਕੇ ਹਮੇਸ਼ਾ ਯਾਦ ਰੱਖਿਆ ਕਰੋ ਇਹਦਾ ਡਾਇਰੈਕਟ ਨੰਬਰ 6477022023 ਤੇ ਸਾਨੂੰ ਗੱਲਾਂ ਬਾਤਾਂ ਕਰਨਗੇ ਤੇ ਪੁੱਛਦੇ ਆ ਕਿਹੜੇ ਟੌਪਿਕ ਤੇ ਚਾਨਣਾ ਪਾਉਣਗੇ ਹਾਂਜੀ ਭਾਜੀ ਜੀ ਸਰ ਅੱਜ ਅਸੀਂ ਪਾਵਾਂਗੇ ਉਹਨ ਸਰੋਤਿਆਂ ਲਈ ਜਿਨ੍ਹਾਂ ਦੀ ਹਜੇ ਵੀ ਮੇਰੇ ਭਰਾ ਮੋਰਗੇਜ ਜਿਹੜੀ ਹੈਗੀ ਆ ਉਹ ਕਲੋਜ਼ ਨਹੀਂ ਹੋ ਪਾ ਰਹੀ ਦੇਖੋ ਜੀ ਆਪਣੇ ਕੋਲ ਲਾਸਟ ਮਿੰਟ ਕਲੋਜ਼ਿੰਗ ਦੇ ਵਿੱਚ ਬਹੁਤ ਪ੍ਰੋਬਲਮ ਹਜੇ ਵੀ ਆ ਰਹੀ ਹੈਗੀ ਆ ਜਿਹਦੇ ਵਿੱਚ ਲੋਕਾਂ ਨੇ ਫਾਈਲਾਂ ਦਿੱਤੀਆਂ ਹੁੰਦੀਆਂ ਨੇ ਬੈਂਕ ਨੂੰ ਦੋ ਦੋ ਮਹੀਨਾ ਪਹਿਲਾਂ ਤੇ ਉਹਨਾਂ ਨੂੰ ਹਜੇ ਤੱਕ ਵੀ ਕਮਿਟਮੈਂਟ ਨਹੀਂ ਆਉਂਦੇ ਨੇ ਤੇ ਹੁਣ ਮਤਲਬ ਉਹਨਾਂ ਦੀ ਕਲੋਜ਼ਿੰਗ ਬਿਲਕੁਲ ਆਲੇ ਦੁਆਲੇ ਖੜੀ ਹੁੰਦੀ ਆ ਐਂਡ ਲਾਸਟ ਮਿੰਟ ਦੇ ਵਿੱਚ ਬੈਂਕ ਜ਼ਿਆਦਾ ਉਹਨਾਂ ਨੂੰ ਰਿਜੈਕਟ ਕਰ ਦਿੰਦਾ ਹੈਗਾ ਜਾਂ ਉਹਨਾਂ ਨੂੰ ਆਨਸਰ ਹੀ ਨਹੀਂ ਦਿੰਦਾ ਤੇ ਉਸ ਕਰਕੇ ਉਹ ਮੋਰਗੇਜ ਕਲੋਜ਼ ਨਹੀਂ ਕਰ ਪਾ ਰਹੇ ਹੁੰਦੇ ਆ ਐਂਡ ਉੱਥੇ ਉਹਨਾਂ ਨੇ ਮੈਸਿਵ ਅਮਾਊਂਟ ਆਫ ਮਨੀ ਜਿਹੜਾ ਹੈਗਾ ਉਹ ਡਾਊਨ ਪੇਮੈਂਟ ਦੇ ਵਾਸਤੇ ਦਿੱਤਾ ਹੋਇਆ ਹੋਣਾ ਤੇ ਜੇ ਕੋਈ ਵੀ ਆਪਣੇ ਸਰੋਤ ਨੂੰ ਏਦਾਂ ਦੀ ਪ੍ਰੋਬਲਮ ਆ ਰਹੀ ਹੈਗੀ ਆ ਉਹਨਾਂ ਲਈ ਆਪਾਂ ਮਦਦ ਕਰ ਸਕਦੇ ਹਾਂ ਸਾਡੇ ਕੋਲ 20 ਸਾਈਡ ਲੈਂਡਰ ਹੈਗੇ ਆ ਸਾਡੇ ਕੋਲ ਪ੍ਰਾਈਵੇਟ ਲੈਂਡਰਸ ਹੈਗੇ ਆ ਸਾਡੇ ਕੋਲ ਹਾਇਰ ਸਟੈਂਡਰਡਸ ਹੁੰਦੇ ਆ ਜਿਹੜੇ ਤੁਹਾਡੀ ਮੋਰਗੇਜ ਜਿਹੜੀ ਹੈਗੀ ਆ ਉਹ 48 ਤੋਂ 72 ਘੰਟੇ ਚ ਕਰਾ ਕੇ ਤੁਹਾਨੂੰ ਤੁਹਾਡੇ ਸੁਪਨੇ ਦੇ ਘਰ ਦੇ ਵਿੱਚ ਮੂਵ ਕਰਾ ਸਕਦੇ ਆ ਤੇ ਸਭ ਤੋਂ ਵੱਡੀ ਗੱਲ ਹੈਗੀ ਆ ਆਪਣੇ ਕੋਲ ਰੇਟ ਜਿਹੜਾ ਹੈਗਾ ਉਹ 4.25 ਦਾ ਰੇਟ ਹੈਗਾ 750 ਦੇ ਕ੍ਰੈਡਿਟ ਸਕੋਰ ਤੇ ਜੇ ਕਿਸੇ ਦਾ ਕ੍ਰੈਡਿਟ ਸਕੋਰ ਵੀ ਥੋੜਾ ਜਿਹਾ ਘੱਟ ਹੈ ਉਹ ਵੀ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਅਸੀਂ ਕਾਫੀ ਵਧੀਆ ਰੇਟ ਕਰਾ ਸਕਦੇ ਹਾਂ ਤੇ ਤੁਹਾਨੂੰ ਤੁਹਾਡੇ ਜਿਹੜੇ ਹੈਗੇ ਮੋਰਗੇਜ ਤੁਹਾਡੀ ਕਲੋਜ਼ ਹੋ ਜਾਏਗੀ ਭਾਵੇਂ ਤੁਹਾਡੇ ਕੋਲ ਇਨਕਮ ਨਹੀਂ ਹੈਗੀ ਆ ਰਾਈਟ ਦੂਜੀ ਗੱਲ ਮੈਂ ਕਰੂੰਗਾ ਸਰ ਉਹਨ ਸਰੋਤੇ ਲਈ ਜਿਨ੍ਹਾਂ ਨੂੰ ਜਿਨ੍ਹਾਂ ਤੇ ਕਰਕੇ ਆਪਣੇ ਕੋਲ ਓਵਰਵੈਲਮਿੰਗ ਰਿਸਪਾਂਸ ਆਇਆ ਹੈਗਾ ਆਪਣਾ ਅਕਤੂਬਰ ਸਪੈਸ਼ਲ ਹੈਗਾ ਭਾਜੀ ਅਕਤੂਬਰ ਸਪੈਸ਼ਲ ਜਿਹੜਾ ਹੈਗਾ ਜਿਹਦੇ ਵਿੱਚ $20,000 ਪਾ ਕੇ ਤੁਸੀਂ 8,00,000 ਦੀ ਪੂਰੇ ਅੰਟੇਰੀਓ ਦੇ ਵਿੱਚ ਤੁਸੀਂ ਜਿੱਥੇ ਮਰਜ਼ੀ ਪ੍ਰੋਪਰਟੀ ਲੈਣਾ ਚਾਹੋ ਲੈ ਸਕਦੇ ਹੋ ਉਹ ਜਿਹੜਾ ਪ੍ਰੋਡਕਟ ਹੈਗਾ ਉਹ ਅਸੀਂ ਐਂਡ ਆਫ ਮੰਥ ਤੱਕ ਤਾਂ ਆਪਾਂ ਕਰ ਹੀ ਰਹੇ ਹਾਂ ਕੋਸ਼ਿਸ਼ ਵੀ ਆ ਵੀ ਕਰ ਰਹੇ ਹੈਗੇ ਆ ਕਿ ਉਹਨੂੰ ਥੋੜਾ ਜਿਹਾ ਵਧਾਈਏ ਬਿਕੋਜ਼ ਆਫ ਦੀ ਓਵਰਵੈਲਮਿੰਗ ਰਿਸਪਾਂਸ ਠੀਕ ਹੈ ਜੀ ਤੇ ਉਹ ਜਿਹੜਾ ਹੈਗਾ ਉਹ ਓਪਨ ਪ੍ਰੋਡਕਟ ਹੈਗਾ ਓਪਨ ਲੋਨ ਹੈਗਾ ਫੋਰ ਅ ਪੀਰੀਅਡ ਆਫ 6 ਮੰਥਸ ਐਂਡ ਉਹ ਤੋਂ ਬਾਅਦ ਵੀ ਜੇ ਤੁਹਾਨੂੰ ਥੋੜਾ ਜਿਹਾ ਐਕਸਟੈਂਸ਼ਨ ਦੀ ਲੋੜ ਪੈ ਰਹੀ ਹੈ ਉਹ ਵੀ ਅਸੀਂ ਕਰਵਾ ਕੇ ਦਿਵਾ ਦੇਵਾਂਗੇ ਤੇ ਜਿਹੜਾ ਰੇਟ ਅਸੀਂ ਦੇ ਰਹੇ ਹੈਗੇ ਆ ਰੇਟ ਦੇ ਰਹੇ ਹੈਗੇ 1.29% ਦਾ ਠੀਕ ਹੈ ਜੀ ਐਂਡ ਜਿਹੜਾ ਲੋਨ ਹੈਗਾ ਉਹ ਤੁਹਾਨੂੰ ਜਿੱਦਾਂ ਸਟੈਂਡਰਡ ਮੋਰਗੇਜ ਹੁੰਦੀ ਹੈ ਉਦਾਂ ਹੀ ਮਿਲਦਾ ਹੈਗਾ ਤੇ ਇਨਕਮ ਚਾਹੇ ਕ੍ਰੈਡਿਟ ਸਕੋਰ ਜੇ ਤੁਹਾਡਾ ਮਾੜਾ ਹੈਗਾ ਤੇ ਕੋਈ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਅਸੀਂ ਉਹਦੇ ਵਿੱਚ ਵੀ ਐਕਸੈਪਸ਼ਨ ਦਵਾ ਸਕਦੇ ਹਾਂ
ਜਿਹੜੇ ਆਪਣੇ ਕੋਈ ਵੀ ਸਰੋਤੇ ਨੂੰ ਮੋਰਗੇਜ ਜਾਂ ਫਾਈਨੈਂਸਿੰਗ ਜਾਂ ਜਿਹੜੇ ਦੋ ਚੀਜ਼ਾਂ ਆਪਾਂ ਗੱਲ ਕੀਤੀਆਂ ਨੇ ਉਹਦੇ ਬਾਰੇ ਕੋਈ ਵੀ ਸਵਾਲ ਹੈਗਾ ਉਹ ਮੇਰੇ ਨਾਲ ਸਿੱਧਾ ਸੰਪਰਕ ਕਰ ਸਕਦੇ ਹੈ ਜੀ। ਨੰਬਰ ਹੈ ਜੀ 647-702-2023 647-702-2023 ਤੇ ਆਪਾਂ ਪ੍ਰੋਪਰ ਅਨਾਲਿਸਿਸ ਕਰਕੇ ਤੁਹਾਨੂੰ ਤੁਹਾਡੀ ਜਿਹੜੀ ਵੀ ਪ੍ਰੋਬਲਮ ਹੈਗੀ ਉਹਨਾਂ ਨੂੰ ਸੋਲਵ ਕਰ ਸਕਦੇ। ਆਪਣਾ ਆਫਿਸ ਮਿਸਾਗਰ ਦੇ ਵਿੱਚ ਹੈਗਾ ਤੇ ਆਪਣੇ ਆਫਿਸ ਆਵਰਸ ਹੈਗੇ 9 ਵਜੇ ਤੋਂ ਲੈ ਕੇ ਸ਼ਾਮ ਦੇ 6:30 ਤੱਕ, ਮੰਡੇ ਟੂ ਫਰਾਈਡੇ ਐਂਡ ਸੈਟਰਡੇ ਹੈਗੇ 9 ਵਜੇ ਤੋਂ ਲੈ ਕੇ 4 ਵਜੇ ਤੱਕ। ਨੰਬਰ ਦੁਬਾਰਾ ਦੱਸੂਗਾ ਜੀ 647-702-2023 647-702-2023 ਪਰ ਇਹ ਟਾਈਮ ਦੇਣ ਲਈ ਬਹੁਤ ਬਹੁਤ ਧੰਨਵਾਦ। ਥੈਂਕ ਯੂ ਸੋ ਮਚ ਬਾਈ ਜੀ ਤੇ ਦੋਸਤਾਂ ਨੂੰ ਮੈਂ ਦੱਸਦਾ, ਸਾਡੇ ਸਰੋਤਿਆਂ ਨੂੰ ਮੈਂ ਦੱਸਦਾ ਦੋਸਤੋ, ਜੇ ਘਰ ਦੀ ਚਾਬੀ ਆਪਦੇ ਹੱਥ ਦੇ ਵਿੱਚ ਫੜਨੀ ਹੈ ਜਲਦੀ ਜਲਦੀ ਤੇ ਕਾਲ ਵੀ ਮੈਂ ਕੰਪਿਊਟਰ ਅੰਗਰ ਸਾਹਿਬ ਨੂੰ ਕਰ ਲਓ ਜਲਦੀ ਜਲਦੀ 647-702-2023 647-702-2023 ਤੇ ਗੱਲਬਾਤ ਕੀਤੀ ਜਾ ਸਕਦੀ ਹੈ। ਕਈ ਵਾਰ ਗੱਡੀ ਚਲਾ ਰਹੇ ਹੁੰਦੇ ਹੋ ਤੇ ਸਾਂਝ ਰੇਡੀਓ ਟੋਰਾਂਟੋ ਸਾਨੂੰ ਦੋਨਾਂ ਭਰਾਵਾਂ ਨੂੰ ਜਦੋਂ ਮਰਜ਼ੀ ਸਰਬਜੀਤ ਬਾਈ ਤੇ ਮੈਨੂੰ ਰਜਿੰਦਰ ਸਿੰਘ ਨੂੰ ਕਾਲ ਕਰਕੇ ਨੰਬਰ ਲਿਆ ਜਾ ਸਕਦਾ। ਥੈਂਕ ਯੂ ਸੋ ਮਚ ਭਾਜੀ, ਥੈਂਕ ਯੂ ਵੈਰੀ ਮਚ ਭਾਜੀ, ਥੈਂਕ ਯੂ। ਤੇ ਬਿਲਕੁਲ ਦੋਸਤੋ ਹੁਣੀ ਮੈਸੇਜ ਆਇਆ ਹੈਗਾ ਵੀ ਐਪ ਜਿਹੜੀ ਹੈਗੀ ਹੈ AM530 ਦੀ ਸ਼ਾਇਦ ਉੱਥੇ ਆਵਾਜ਼ ਘੱਟ ਆ ਰਹੀ ਹੈਗੀ ਹੈ ਤੇ ਮੈਂ ਤੁਹਾਨੂੰ ਦੱਸਦਾ ਜੇ ਤੁਸੀਂ ਘਰੇ ਬੈਠੇ ਸੁਣ ਰਹੇ ਹੈਗੇ ਹੋ ਤੇ ਜੇ ਐਪ ਦੇ ਵਿੱਚ ਕੋਈ ਇਸ਼ੂ ਆ ਰਿਹਾ ਹੈ ਤੇ ਤੁਸੀਂ ਸਾਨੂੰ ਫੇਸਬੁੱਕ ਐਂਡ ਯੂਟਿਊਬ ਤੇ ਵੀ ਇਸ ਟਾਈਮ ਸੁਣ ਸਕਦੇ ਹੋ। ਫੇਸਬੁੱਕ ਐਂਡ ਯੂਟਿਊਬ ਤੇ ਸਿਰਫ ਲਿਖਣਾ ਹੈਗਾ ਸਾਂਝ ਰੇਡੀਓ ਟੋਰਾਂਟੋ ਤੇ ਪੱਕਾ ਹੀ ਇਹਨੂੰ ਸਾਡੇ ਜਿਹੜਾ ਪੇਜ ਹੈ ਇਹਨੂੰ ਫੋਲੋ ਕਰ ਲਓ ਕਿਉਂਕਿ ਜਦੋਂ ਵੀ ਅਸੀਂ ਲਾਈਵ ਆਉਣੇ ਆ ਜਿੱਥੇ ਮਰਜ਼ੀ ਹੋਈਏ ਤੇ ਤੁਹਾਡੇ ਕੋਲ ਨੋਟੀਫਿਕੇਸ਼ਨ ਪਹੁੰਚ ਜਾ ਕਰੂਗੀ ਤੇ ਜ਼ਰੂਰ ਕਨੈਕਟ ਕਰੋ ਹੁਣੀ ਕਰੋ ਤੇ ਜੋ ਕਿ ਸਾਨੂੰ ਮੈਸੇਜ ਵੀ ਆ ਜੇ। ਹਾਂਜੀ 933 ਸਤਿ ਸ੍ਰੀ ਅਕਾਲ। ਹੈਲੋ, ਹਾਂਜੀ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਹਾਂਜੀ ਹਾਂਜੀ, ਸ਼ੁਰੂ ਤੋਂ ਬਚਪਨ ਤੋਂ ਜੋ ਵੀ ਸਰਤ ਫੜੀ ਆ ਖਾਂਦੇ ਆ ਜਾਂ ਸਰੋਂ ਦਾ ਸਾਗ ਮੱਕੀ ਦੀ ਰੋਟੀ ਨਵੀ ਲੱਸੀ ਨਾਲ ਪਰ ਜਿਹੜੀ ਉਹ ਕਾੜਮੀ ਵਾਲੀ ਹੁੰਦੀ ਸੀ। ਹਾਂਜੀ, ਨਹੀਂ ਨਹੀਂ, ਕਾੜਮੀ ਦਾ ਦੁੱਧ ਕਾੜ ਕੇ ਉਹਦਾ ਦਹੀਂ ਬਣਾਓ, ਰੜਕੋ ਵੀ ਲੱਸੀ ਵੀ ਬਣ ਗਏ। ਠੀਕ ਹੈ ਜੀ, ਠੀਕ ਹੈ, ਤੁਸੀਂ ਆਪਣਾ ਨਾਮ ਜਰੂਰ ਸ਼ੇਅਰ ਕਰਨਾ। ਚਾਟੀ ਵਾਲੀ ਲੱਸੀ, ਚਾਟੀ ਵਾਲੀ ਲੱਸੀ ਤਾਂ ਇੱਕ ਅਲੱਗ ਹੀ ਜਿਹਨੂੰ ਕਹਿੰਦੇ ਹੁੰਦੇ ਨੇ ਤੇ ਮੈਂ ਤਾਂ ਸਾਗ ਖਾਣ ਦਾ ਬਾਹਲਾ ਹੀ ਜ਼ਿਆਦਾ ਸ਼ੌਕੀਨ ਆ। ਜੇ ਸਾਗ ਜਦੋਂ ਘਰੇ ਬਣਿਆ ਹੁੰਦਾ ਹੈ ਤੇ ਮੇਰੇ ਤਾਂ ਸਵੇਰੇ ਦੁਪਹਿਰੇ ਸ਼ਾਮ ਮੇਰਾ ਤਾਂ ਤਿੰਨੋ ਟਾਈਮ ਸਾਗ ਹੀ ਚੱਲਦਾ ਤੇ ਬਾਕੀ ਤੁਹਾਡਾ ਨੀ ਪਤਾ ਤੁਹਾਨੂੰ ਕੀ ਕੁਝ ਖਾਣ ਨੂੰ ਪਸੰਦ ਹੈ। ਪਰ ਮੈਂ ਤੇ ਸਰਬਜੀਤ ਬਾਈ ਬਿਲਕੁਲ ਦੇਸੀ ਤੇ ਦੇਸੀ ਖਾਣਾ ਹੀ ਪਸੰਦ ਕਰਦੇ ਹਾਂ। 905-673-33-37 ਤੇ ਦੋਸਤੋ ਗੱਲਾਂ ਬਾਤਾਂ ਕਰ ਰਹੇ ਤੇ ਤੁਹਾਨੂੰ ਗਾਣਾ ਸੁਣਾਉਣਾ। ਇੱਕ ਮੈਂ ਦੱਸ ਰਿਹਾ ਸੀਗਾ ਵੀ ਇਹ ਗਾਣਾ ਤੁਸੀਂ ਜਾ ਕੇ ਸੁਣਿਓ ਯੂਟਿਊਬ ਦੇ ਉੱਤੇ ਕਿਉਂਕਿ ਇਹ ਗਾਣੇ ਦੇ ਵਿੱਚ ਤੁਸੀਂ ਮੈਨੂੰ ਵੀ ਦੇਖ ਪਾਓਗੇ। 2017 ਦੇ ਵਿੱਚ ਇਹ ਗਾਣੇ ਦੀ ਸ਼ੂਟਿੰਗ ਕੀਤੀ ਸੀਗੀ ਇੰਡੀਆ ਦੇ ਵਿੱਚ ਤੇ ਲੱਭਿਓ ਮੈਂ ਕਿੱਥੇ ਹੋਊਗਾ, ਆਓ ਸੁਣੀਏ। ਉਹ ਕਿਸੇ ਦੀ ਚੜਾਈ ਦੇਖ ਦੇਖ ਸੜੇ ਜੋ ਬੰਦਾ ਆਪ ਵੀ ਤਰੱਕੀ ਕਦੇ ਨਹੀਂ ਉਹ ਕਰਦਾ ਪ੍ਰਭਤੀ ਵੀ ਤੇਰਾ ਪਾਈਏ ਉੱਚੀ ਉੱਚੀ ਬੋਲ ਕੇ ਪੰਡੀ ਆਪਣੀ ਹੁੰਦੀ ਤਾਂ ਲਈਏ ਪੜਦਾ ਉਹ ਪਾਈਏ ਦਿਲਾਂ ਚ ਨਾ ਖਾਰ ਲੋਕਾਂ ਪਿੱਛੇ ਲੱਗ ਕੇ ਉਹ ਲੈ ਕੇ ਬਹਿ ਜਾਂਦਾ ਏ ਕਲੇਸ਼ ਕਰਦਾ ਉਹ ਲੈ ਕੇ ਬਹਿ ਜਾਂਦਾ ਗੱਲ ਨਿੱਕੀ ਨਿੱਕੀ ਕਰਦੀ ਗਲਾਲ ਕੇ ਦੁਨੀਆਂ ਨੂੰ ਐਵੇਂ ਨੀ ਹਸਾਈਦਾ ਉਹ ਗੱਲ ਨਿੱਕੀ ਨਿੱਕੀ ਕਰਦੀ ਗਲਾਲ ਕੇ ਦੁਨੀਆਂ ਨੂੰ ਐਵੇਂ ਨੀ ਹਸਾਈਦਾ ਮਸਲੇ ਦਾ ਲੱਭ ਲਈਏ ਬੈਠ ਕੇ ਜਗ ਨੂੰ ਤਮਾਸ਼ਾ ਨਹੀਂ ਦੇਖਾਈਦਾ ਨਿੱਕੀ ਨਿੱਕੀ ਗੱਲ
कमाल सौंग कहिंदे जिंदगी थोड़े दिनां दा मेला सजना क्यों फिकरां विच पाईए खुश रहो ते रहण दिओ सदा रब दा नाम ध्याईए। मनदीप कौर जी ने अमेरिका तो लिख के भेजिया, थैंक यू थैंक यू थैंक यू। ते दविंदर ढिल्लों जी ने भी मैसेज भेजिया फेसबुक ते, कहिंदे वेरी नाइस शो ऑलवेज भाजी साग ना चेते कराओ। बिलकुल जी बिलकुल, साग कोई गल नहीं, जिन्हां नूं भी खाणा ते कॉल कर लिओ, मैनूं ते सर जी दवाई नूं ते तुहानूं घर दा साग खवावांगे। ते बिलकुल साग तां साडी जिंद जान है, मैनूं पता है जदों मापे इत्थे नहीं हुंदे हैगे फिर साग ओह वाला साग वाली चीज नहीं बन पाउंदी। ते दोस्तों साडे नाल नव विरक जी जुड़ चुके ने, नव विरक जी हैगे ने रीमैक्स, रीमैक्स तो नव विरक जी, इहनां दा मैं डायरैक्ट नंबर तुहानूं दे दां 226-450-1197। दोस्तों किसी भी ब्रैडफोर्ड दे विच कोई भी प्रॉपर्टी लैनी है, तो वैसे अज पुछदे आ किहड़े प्रोजैक्ट लैके आए ने जिथे जिथे साडे स्रोतां दा फायदा हो सके। हां जी वेलकम है जी नव जी, सत श्री अकाल। The towns are from 798 to 1560 square footage and located minutes from Highway 403, 427, Kipling Dixie GO Station, Square 1, Shareway Gardens, and more. And in the first occupancy date, honi hai, spring 2024, which, and in the first benefit, hona ke sare panche appliances it included, honi hai, and the assignment is free, which is good if you're looking to invest. If you are interested in this project, ja tusi car buy or sell karna chahoge, then please contact me Navvirk at 226-450-1197. Ek baar phir 226-450-1197. Ja tusi mere partner Randeep Chauhan nu bhi contact kar sakde hain at 647-242-3944. Once again, 647-242-3944. We are located in Brantford and can even help look for homes in Cambridge, Kitchener, London and more. Thank you, Baji, and thank you for listening to me. Bilkul ji, bilkul. Dosto, number note kar lo, Nav Virk ji da 226-450-1197 te naal di naal Randeep Chauhan ji naal partner 647-242-3944 te galbaat kiti ja sakde. Thank you so much, Nav. Thank you. Thank you, bye.
ਬਿਲਕੁਲ ਦੋਸਤੋ ਸੁਣ ਰਹੇ ਸੀਗੇ ਸਾਂਝ ਰੇਡੀਓ ਟੋਰਾਂਟੋ ਤੇ ਗੱਲਾਂ ਬਾਤਾਂ ਚੱਲ ਰਹੀਆਂ ਸੀਗੀਆਂ ਇਸ ਟਾਈਮ ਨੈਬ ਵਿਰਕ ਜੀ ਦੇ ਨਾਲ ਉਹਨਾਂ ਕੋਲ ਪ੍ਰੋਜੈਕਟ ਆਏ ਨੇ ਤੇ ਉਹਨਾਂ ਨੂੰ ਕਾਲ ਲਾ ਲਓ 2260451197 ਤੇ ਗੱਲਬਾਤ ਚੱਲ ਰਹੀ ਹੈ ਤੇ ਜਿਵੇਂ ਕਿ ਮੈਂ ਪਹਿਲਾਂ ਦੱਸਿਆ ਸੀਗਾ ਜਿਹੜੇ ਵੀ ਵੀਰ ਭੈਣ ਸਾਡੇ ਸੱਜਣ ਸਾਨੂੰ ਘਰੇ ਐਪ ਦੇ ਥਰੂ ਸੁਣ ਰਹੇ ਹੈਗੇ ਨੇ ਜੇ ਐਪ ਦੇ ਵਿੱਚ ਪ੍ਰੋਪਰ ਆਵਾਜ਼ ਨਹੀਂ ਆ ਰਹੀ ਤਾਂ ਸਾਨੂੰ ਫੇਸਬੁੱਕ ਐਂਡ ਯੂਟਿਊਬ ਤੇ ਵੀ ਸੁਣਿਆ ਜਾ ਸਕਦਾ ਹੈ ਤੇ 100% ਹੈ ਫੋਲੋ ਕਰੋ ਤੇ ਟਿਕਟੋਕ ਤੇ ਵੀ ਇੱਕ ਕੰਟੈਸਟ ਸ਼ੁਰੂ ਕਰ ਰਹੇ ਹੈਗੇ ਆ ਤੇ ਉੱਥੇ ਵੀ ਆ ਜਾਓ ਜਲਦੀ ਜਲਦੀ ਫੋਲੋ ਕਰੋ ਤੇ ਜੋ ਕਿ ਜਿਹੜਾ ਉਹ ਕੰਟੈਸਟ ਹੈ ਉਹਦਾ ਭਾਗ ਲੈ ਸਕੋ ਤੇ ਜਿਹੜੇ ਪ੍ਰਾਈਜ਼ ਹੋਣਗੇ ਉਹ ਵੀ ਜਿੱਤ ਸਕੋ ਤੇ ਜ਼ਰੂਰ ਸਟੂਡੀਓ ਦੇ ਵਿੱਚ ਕਾਲ ਕਰਨ ਦੇ ਲਈ 905-673-3337 ਤੇ ਦੋਸਤੋ ਗੱਲਾਂ ਬਾਤਾਂ ਚੱਲ ਰਹੀਆਂ ਨੇ ਤੇ ਗੱਲਾਂ ਬਾਤਾਂ ਕਰ ਰਹੇ ਸੀਗੇ ਕੁਐਸਚਨ ਪੁੱਛਿਆ ਸੀਗਾ ਵੀ ਕਿਹੜੀ ਚੀਜ਼ ਹੈ ਕਿਹੜੀ ਚੀਜ਼ ਹੈ ਜਿਹੜੀ ਬਚਪਨ ਤੋਂ ਲੈ ਕੇ ਹੁਣ ਤੱਕ ਉਵੇਂ ਹੀ ਹੈ ਉਵੇਂ ਸਾਡੀ ਨੇਚਰ ਹੈ ਉਹਦੇ ਲਈ ਉਵੇਂ ਸਾਡਾ ਟੇਸਟ ਹੈ ਤੇ ਬਾਹਲਾ ਜ਼ਿਆਦਾ ਸਾਡਾ ਕੋਈ ਉਹਦੇ ਲਈ ਕਿੰਤੂ ਪ੍ਰੰਤੂ ਨਹੀਂ ਹੋਇਆ ਠੀਕ ਹੈ ਬੜੇ ਵਧੀਆ ਆਂਸਰ ਆ ਰਹੇ ਨੇ ਸਾਰਿਆਂ ਦੇ ਰੋਟੀ ਵੀ ਆ ਗਿਆ ਆਂਸਰ ਸਾਗ ਵੀ ਸਾਨੂੰ ਭੈਣ ਜੀ ਦੱਸ ਕੇ ਗਏ ਸੀਗੇ ਤੇ ਬੜੀਆਂ ਚੀਜ਼ਾਂ ਦੇ ਆਂਸਰ ਆ ਚੁੱਕੇ ਨੇ ਪਰ ਫਿਰ ਵੀ ਤੁਹਾਨੂੰ ਇਹ ਜਿਹੜਾ ਆਂਸਰ ਹੈ ਜਿਵੇਂ ਬਾਈ ਜੀ ਕਹਿ ਕੇ ਗਏ ਸੀਗੇ ਸੁਖਵਿੰਦਰ ਬਾਈ ਜੀ ਵੀ ਹਰ ਬੰਦੇ ਦਾ ਆਪਣਾ ਆਂਸਰ ਹੁੰਦਾ ਬਿਲਕੁਲ ਇਹ ਗੱਲ ਸਹੀ ਕਹੀ ਹੈ ਉਹਨਾਂ ਨੇ ਪਰ ਉਹ ਜਿਹੜਾ ਜਿਹੜਾ ਜਿਹੜੀ ਚੀਜ਼ ਦੀ ਗੱਲ ਮੈਂ ਕਰ ਰਿਹਾ ਹੈਗਾ ਉਹ ਗੱਲ ਉਹਦਾ ਜਿਹੜਾ ਆਂਸਰ ਹੈ ਉਹ ਸੇਮ ਹੀ ਹੋਊਗਾ ਸਾਰਿਆਂ ਦਾ ਉਹਦੇ ਲਈ ਸਾਰਿਆਂ ਦਾ ਸਾਰੇ ਐਗਰੀ ਕਰਨਗੇ 905-673-3337 ਤੇ ਆ ਕੇ ਤੁਸੀਂ ਸਾਨੂੰ ਦੱਸਣਾ ਹੈਗਾ ਤੇ ਦੋਸਤੋ ਮੈਂ ਦੁਬਾਰਾ ਤੁਹਾਨੂੰ ਦੱਸਦਾ ਗੌਰਵ ਨੂਰਲਾ ਸਾਹਿਬ ਕੱਲ ਨੂੰ 4-8 ਮਿਲਣਾ ਨਾ ਭੁੱਲਿਓ ਉਹਨਾਂ ਨੂੰ 4-8 ਸਟੈਲਾ 2 ਦਾ ਜਿਹੜਾ ਪ੍ਰੋਜੈਕਟ ਉਹਨਾਂ ਕੋਲੇ ਆਇਆ ਹੈ ਉਹਦੀ ਦੀਵਾਲੀ ਸੇਲ ਹੈ ਦੀਵਾਲੀ ਸੇਲ ਹੈਗੀ ਹੈ ਦੀਵਾਲੀ ਸਪੈਸ਼ਲ ਸੇਲ ਕਹਿੰਦੇ ਨੇ ਜੀ ਸਟੈਲਾ 2 ਬਰੈਂਪਟਨ ਦੇ ਵਿੱਚ ਕਿਉਂਕਿ ਜ਼ਿਆਦਾਤਰ ਅਸੀਂ ਗੱਲਾਂ ਕਰਦੇ ਹੁੰਦੇ ਹਾਂ ਵੀ ਬਰੈਂਪਟਨ ਦੇ ਵਿੱਚ ਯਾਰ ਘਰ ਲੈਣੇ ਬੜੇ ਔਖੇ ਹੋ ਗਏ ਨੇ ਪਰ ਇਹ ਕਹਿੰਦੇ ਨੇ ਜੀ ਸੇਲਾਂ ਲਾ ਦਿੱਤੀਆਂ ਨੇ ਕਹਿੰਦੇ ਸੇਲਾਂ ਲਾ ਦਿੱਤੀਆਂ ਨੇ ਆ ਜਾਓ ਸੇਲਾਂ ਲੁੱਟ ਲਓ ਮੇਲਾ ਤੇ ਆ ਜਾਓ ਕਹਿੰਦੇ ਨੰਬਰ ਨੋਟ ਕਰੋ ਉਹਨਾਂ ਦਾ 6477-63-0730 4 ਵਜੇ ਤੋਂ ਲੈ ਕੇ 8 ਵਜੇ ਤੱਕ 4 ਘੰਟੇ ਤੁਹਾਨੂੰ ਦੇ ਦਿੱਤੇ ਨੇ ਕੋਈ ਉੱਪਰ ਨੀਚੇ ਟਾਈਮ ਵੀ ਹੁੰਦਾ ਇਹਨਾਂ ਨਾਲ ਕਨੈਕਟ ਕਰੋ ਮੈਂ ਕਹਿੰਦਾ ਤੁਹਾਡੀ ਬੱਲੇ ਬੱਲੇ ਕਰਾ ਦੇਣਗੇ ਤੁਸੀਂ ਤਾਂ ਸਿਰਫ ਥੈਂਕ ਯੂ ਕਰਦੇ ਨੀ ਥੱਕਣਾ 905-673-3337 ਟਰੱਕ ਡਰਾਈਵਰੀ ਸਿੱਖਣੀ ਹੈ ਤੇ ਕਾਲ ਕਰਨੀ ਹੈ ਫ੍ਰੀ ਵੇ ਟਰੱਕ ਟ੍ਰੇਨਿੰਗ ਅਕੈਡਮੀ ਨੂੰ 3-4 ਚੀਜ਼ਾਂ ਨੀ ਬਹੁਤ ਚੀਜ਼ਾਂ ਤੁਹਾਡੇ ਹੱਕ ਦੇ ਵਿੱਚ ਨੇ ਪਹਿਲੀ ਚੀਜ਼ ਇੱਕ ਤਾਂ ਤੁਹਾਨੂੰ $500 ਦਾ ਡਿਸਕਾਊਂਟ ਦੂਜੀ ਚੀਜ਼ ਫੀਸ ਲਈ ਤੰਗ ਨੀ ਕਰਦੇ ਫੀਸ ਦੇਣੀ ਤਾਂ ਹੈਗੀ ਹੈ ਪਰ ਕਹਿੰਦੇ ਨੇ ਆਰਾਮ ਨਾਲ ਦੇਈ ਜਾਇਓ ਭਾਈ ਕੋਈ ਕਾਹਲੀ ਨਹੀਂ ਹੈਗੀ ਜਦ ਤੱਕ ਕੋਰਸ ਚੱਲਦਾ ਉਹ ਤੱਕ ਦੇ ਦਿਓ ਤੀਜੀ ਚੀਜ਼ ਜਿਹੜੀ ਮੇਨ ਚੀਜ਼ ਹੈ ਜੋਬ ਲਗਵਾ ਕੇ ਦੇਣਗੇ ਹੋਰ ਤਾਂ ਬਥੇਰੀਆਂ ਚੀਜ਼ਾਂ ਨੇ ਸ਼ੋਅ ਦਾ ਟਾਈਮ ਖਤਮ ਹੋ ਜਾਣਾ ਇੰਨੀਆਂ ਚੀਜ਼ਾਂ ਨੇ ਕਰਾਉਂਦੇ ਹੋਏ ਪਰ ਇਹਨਾਂ ਨੂੰ ਕਾਲ ਲਾ ਲਓ 6472-296-3438 647-296-3438 ਤੇ ਨੰਬਰ ਨੋਟ ਕਰੋ ਨਾਇਗਰਾ ਫਾਲ ਵਾਸਤੇ ਨਾਇਗਰਾ ਫਾਲ ਜਾਂਦੇ ਹੋ ਘੁੰਮਣ ਜਾਂਦੇ ਹੋ ਤੇ ਪ੍ਰਵੀਨ ਛਾਬੜਾ ਸਾਹਿਬ ਨੂੰ ਮਿਲ ਕੇ ਜ਼ਰੂਰ ਆਇਆ ਕਰੋ ਪ੍ਰਵੀਨ ਛਾਬੜਾ ਸਾਹਿਬ ਬਹੁਤ ਵਧੀਆ ਇਨਸਾਨ ਮੈਂ ਕਹਿੰਦਾ ਜੇ ਨਾਇਗਰਾ ਫਾਲ ਦੇ ਵਿੱਚ ਕੋਈ ਵੀ ਪ੍ਰੋਪਰਟੀ ਛੋਟੀ ਮੋਟੀ ਵੱਡੀ ਛੋਟੀ ਜਿਹੜੀ ਮਰਜ਼ੀ ਪ੍ਰੋਪਰਟੀ ਦੇਖ ਰਹੇ ਹੋ ਆਪਦੇ ਬਜਟ ਦੇ ਅਨੁਸਾਰ ਇਹਨਾਂ ਨੂੰ ਕਾਲ ਲਾ ਲਓ ਤੁਹਾਡੇ ਬਜਟ ਦੇ ਵਿੱਚ ਹੀ ਤੁਹਾਡਾ ਫਾਇਦਾ ਕਰਾ ਦੇਣਗੇ 289-931-1111 299-931-1111 ਤੇ ਇਹਨਾਂ ਨੂੰ ਕਾਲ ਲਾਓ ਤੇ ਇੱਕ ਨੰਬਰ ਹੋਰ ਨੋਟ ਕਰੋ ਇੰਸ਼ੋਰੈਂਸ ਦੇ ਬਾਬਕ ਹਰਜਿੰਦਰ ਸੰਧੂ ਸਾਹਿਬ ਹਰਜਿੰਦਰ ਸੰਧੂ ਸਾਹਿਬ ਦਾ ਨਾਮ ਜਾਣਿਆ ਜਾਂਦਾ ਹੈ ਇੰਸ਼ੋਰੈਂਸ ਲਾਈਨ ਦੇ ਵਿੱਚ ਬਹੁਤ ਵੱਡਾ ਲਾਈਫ ਇੰਸ਼ੋਰੈਂਸ ਕ੍ਰਿਟੀਕਲ ਇਲਨੈਸ ਇੰਸ਼ੋਰੈਂਸ ਬੱਚਿਆਂ ਵਾਸਤੇ RESP ਸੇਵਿੰਗ ਪਲਾਨ RRSP ਮੋਰਗੇਜ ਇੰਸ਼ੋਰੈਂਸ ਲੋਨ ਪ੍ਰੋਟੈਕਸ਼ਨ ਇੰਸ਼ੋਰੈਂਸ ਤੇ ਕਾਲ ਲਾਓ ਹਰਜਿੰਦਰ ਸੰਧੂ ਸਾਹਿਬ ਨੂੰ 416-668-7000 416-668-7000 ਕੈਨੇਡੀਅਨ LIC ਦੇ ਨਾਲ ਜੁੜੇ ਹੋਏ ਨੇ ਦੋਸਤੋ ਤੇ ਇਮੀਗ੍ਰੇਸ਼ਨ ਦੇ ਬਾਬਕ ਸੰਦੀਪ ਸਿੰਘ ਸਾਹਿਬ ਡਰਾਈਵ ਟੂ ਇਮੀਗ੍ਰੇਸ਼ਨ ਤੋਂ 6476739025 6476739025 ਤੇ ਗੱਲਬਾਤ ਕੀਤੀ ਜਾ ਸਕਦੀ ਹੈ ਤੇ ਕਿਆ ਬਾਤ ਹੈ ਗੁਰਸਾਗਰ ਬੜਾ ਪਿਆਰਾ ਨਾਮ ਹੈ ਲਿਖ ਰਹੇ ਨੇ ਕਹਿੰਦੇ ਐਕਸੀਲੈਂਟ ਸ਼ੋਅ ਵੀਰ ਜੀ ਬੋਥ ਆਫ ਯੂ ਬਾਬਾ ਜੀ ਆਲਵੇਜ਼ ਬਲੈਸ ਯੂ ਥੈਂਕ ਯੂ ਥੈਂਕ ਯੂ ਜੀ ਸਿਰ ਮੱਥੇ ਸਰ ਥੈਂਕ ਯੂ ਸੋ ਮੱਚ ਇੰਨਾ ਪਿਆਰ ਸਾਡੇ ਸਰੋਤਿਆਂ ਦਾ ਇੰਨੇ ਦਿਲੋਂ ਸਾਡੇ ਸਰੋਤੇ ਸਾਡੇ ਨਾਲ ਜੁੜੇ ਹੋਏ ਨੇ ਹਮੇਸ਼ਾ ਹੀ ਮੈਂ ਤੇ ਮੇਰਾ ਬਾਈ ਸਰਬਜੀਤ ਹਮੇਸ਼ਾ ਰਿਣੀ ਆ ਸਾਡੇ ਸਰੋਤਿਆਂ ਦੇ ਜਿਸ ਤਰੀਕੇ ਨਾਲ ਤੁਸੀਂ ਸਾਡੇ ਦੋਨਾਂ ਭਰਾਵਾਂ ਦੇ ਨਾਲ ਹੁਣ ਤੱਕ ਦੋਸਤੋ ਜੇ ਯਾਦ ਕੀਤਾ ਜਾਵੇ ਤਾਂ ਸਿਰਫ ਸੈਟਰਡੇ ਇੱਕ ਦਿਨ ਸੈਟਰਡੇ ਤੋਂ ਸ਼ੁਰੂ ਕੀਤਾ ਗਿਆ ਸੀ ਇਹ ਪ੍ਰੋਗਰਾਮ 1:09-10 ਤੇ ਜਿਵੇਂ ਜਿਵੇਂ ਸਾਡੇ ਸਰੋਤੇ ਸਾਨੂੰ ਪਿਆਰ ਕਰਦੇ ਰਹੇ ਉਸੇ ਤਰੀਕੇ ਨਾਲ ਸ਼ੋਅ ਨੂੰ ਅੱਗੇ ਵਧਾਉਂਦੇ ਰਹੇ ਤੇ ਸੈਟਰਡੇ ਤੋਂ ਫਿਰ ਸੰਡੇ ਆਏ ਫਿਰ ਸੰਡੇ 1 ਘੰਟਾ ਹੋਇਆ ਤੇ ਫਿਰ ਹੌਲੀ ਹੌਲੀ 2 ਘੰਟੇ ਹੋਏ ਤੇ ਫਿਰ ਤੁਹਾਡੇ ਪਿਆਰ ਤੁਹਾਡੇ ਆਸ਼ੀਰਵਾਦ ਸਦਕਾ ਪੂਰਾ ਹਫ਼ਤਾ ਹੀ ਹੁਣ ਤਾਂ ਅਸੀਂ ਆਉਣੇ ਹਾਂ ਸਿਰਫ ਇੱਕ ਫਰਾਈਡੇ ਨੂੰ ਛੱਡ ਕੇ ਤੇ ਬੜਾ ਚੰਗਾ ਲੱਗਿਆ ਇਸ ਇਹ ਜਿਹੜੀ ਲਾਈਨ ਹੈ ਦੋਸਤੋ ਰੇਡੀਓ ਲਾਈਨ ਹੈ ਹਰ ਬੰਦੇ ਦਾ ਇੱਕ ਆਪਣਾ ਤਰੀਕਾ ਹੁੰਦਾ ਹੈ ਹਰ ਬੰਦੇ ਦਾ ਇੱਕ ਆਪਣਾ ਇੰਟਰਸਟ ਏਰੀਆ ਹੁੰਦਾ ਇਹ ਵੀ ਮੇਰਾ ਦਿਲ ਸੀਗਾ ਮੈਂ ਸਾਡੇ ਸਰੋਤਿਆਂ ਤੋਂ ਪੁੱਛਿਆ ਜਾਵੇ ਕਿਉਂਕਿ ਦੋਸਤੋ ਜਿਹੜੀ ਜੋਬ ਕਰਦੇ ਆ ਜਿਹੜਾ ਕੰਮ ਹੁੰਦਾ ਹੈ ਕਈ ਵਾਰ
ਜਿਹੜੀ ਨੌਕਰੀ ਹੁੰਦੀ ਹੈ ਉਹ ਸਾਨੂੰ ਕਰਨੀ ਪੈਂਦੀ ਹੈ ਕਿਉਂਕਿ ਅਸੀਂ ਆਪਦਾ ਘਰ ਚਲਾਉਣਾ ਹੁੰਦਾ, ਕੋਈ ਵੀ ਅਸੀਂ ਨੌਕਰੀ ਕਰਦੇ ਹਾਂ ਪਰ ਸਾਡਾ ਇੰਟਰਸਟ ਏਰੀਆ ਨਹੀਂ ਹੁੰਦਾ। ਇਸ ਚੀਜ਼ 'ਚ ਤੁਸੀਂ ਮੇਰੇ ਨਾਲ ਐਗਰੀ ਕਰੋਗੇ, ਕਈ ਵਾਰ ਉਹ ਇੰਟਰਸਟ ਏਰੀਆ ਜਿਹੜਾ ਹੁੰਦਾ ਉਹ ਕਿਸੇ ਹੋਰ ਜਿਹੜੀ ਜਿਹੜੀ ਹਰ ਬੰਦੇ ਦੇ ਅੰਦਰ ਜਿਵੇਂ ਇੱਕ ਬੱਚਾ ਵੱਸਦਾ ਹੈਗਾ, ਉਵੇਂ ਇੱਕ ਇੰਟਰਸਟ ਥਰੂ ਆਊਟ ਦਾ ਲਾਈਫ, ਥਰੂ ਆਊਟ ਦਾ ਲਾਈਫ ਸਾਡੇ ਅੰਦਰ ਇੱਕ ਇੰਟਰਸਟ ਰਹਿੰਦਾ। ਕਿਸੇ ਨੂੰ ਕੋਈ ਗਾਉਣਾ ਪਸੰਦ ਹੈ, ਕਿਸੇ ਨੂੰ ਕੋਈ ਚੁਟਕਲੇ ਪਸੰਦ ਨੇ ਸੁਣਾਉਣੇ, ਤੇ ਕਿਸੇ ਨੂੰ ਲਿਖਣਾ ਪਸੰਦ ਹੈ, ਕੋਈ ਕਵਿਤਾਵਾਂ ਲਿਖਦਾ ਹੈ, ਕੋਈ ਗਾਣੇ ਲਿਖਦਾ ਹੈ, ਜਾਂ ਕਿਸੇ ਨੂੰ ਕੋਈ ਨਾਟਕ ਐਕਟਿੰਗ ਪਸੰਦ ਹੈ, ਤੇ ਐਵੇਂ ਹਰ ਚੀਜ਼ਾਂ ਹੁੰਦੀਆਂ ਨੇ। ਤੇ ਜਦੋਂ ਉਹ ਸੇਮ ਚੀਜ਼ ਜਿਹੜਾ ਇੰਟਰਸਟ ਏਰੀਏ ਵਾਲੀ ਚੀਜ਼ ਬੰਦੇ ਨੂੰ ਮਿਲ ਜੇ, ਮੈਂ ਕਹਿੰਦਾ ਬੰਦਾ ਕਹਿੰਦਾ ਜੀ ਰੱਬ ਦਾ ਥੈਂਕ ਯੂ ਵੀ ਰੱਬਾ ਜਿਹੜਾ ਇੰਟਰਸਟ ਸੀਗਾ ਉਹੀ ਚੀਜ਼ ਦੇ ਵਿੱਚ ਕੰਮਾਂ 'ਚ ਲਾਤਾ ਤੇ ਉੱਥੋਂ ਹੀ ਆਮਦਨੀ ਵੀ ਆਉਣ ਲਾਤੀ, ਤੇ ਧੰਨਵਾਦ। ਤੇ ਉਮੀਦ ਦੋਸਤੋ ਮੈਂ ਤੇ ਸਰਬਜੀਤ ਬਾਈ ਦਾ ਇਹੀ ਸੇਮ ਇੰਟਰਸਟ ਸਾਡਾ ਸੇਮ ਲਾਈਨ ਦੇ ਵਿੱਚ, ਅਲੱਗ ਗੱਲ ਹੈ ਵੀ ਸਾਡੀ ਜਿਹੜੇ ਵਰਕਿੰਗ ਫੀਲਡ ਨੇ ਉਹ ਬਹੁਤ ਅਲੱਗ ਨੇ, ਉਹ ਇਹ ਰੇਡੀਓ ਤੋਂ ਬਹੁਤ ਹੀ ਡਿਫਰੈਂਟ ਹੈਗੇ ਨੇ, ਪਰ ਬੜਾ ਚੰਗਾ ਲੱਗਿਆ ਤੇ ਮੈਂ ਤੇ ਸਰਬਜੀਤ ਬਾਈ ਨੇ ਮਿਲ ਕੇ ਅਸੀਂ ਸਾਂਝ ਰੇਡੀਓ ਟੋਰਾਂਟੋ ਦਾ ਇੱਕ ਨਾਮ ਰੱਖ ਕੇ ਇੱਕ ਵਧੀਆ ਕੰਪਨੀ ਇਨਕੋਰਪੋਰੇਟ ਕੀਤੀ ਤੇ ਬੜਾ ਚੰਗਾ ਲੱਗਿਆ। ਤੇ ਹੁਣ ਵਧੀਆ ਤੁਹਾਡੇ ਸਰੋਤਿਆਂ ਦੇ ਪਿਆਰ ਨਾਲ, ਸਾਡੇ ਸਪੋਂਸਰਸ ਦੀ ਸਪੋਰਟ ਦੇ ਨਾਲ ਅਸੀਂ ਦੋਨੋਂ ਭਰਾ ਬਹੁਤ ਵਧੀਆ ਤਰੀਕੇ ਨਾਲ ਆਪਣੇ ਵੱਲੋਂ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਇੱਕ ਪਰਿਵਾਰਕ ਸ਼ੋਅ ਜਿਹੜਾ ਤੁਸੀਂ ਘਰ ਬੈਠੇ ਆਪਦੇ ਬੱਚਿਆਂ ਦੇ ਨਾਲ, ਆਪਦੀਆਂ ਭੈਣਾਂ ਦੇ ਨਾਲ, ਕਿਉਂਕਿ ਸਾਡੀਆਂ ਵੀ ਭੈਣਾਂ ਨੇ, ਸਾਡੇ ਵੀ ਬੱਚੇ ਨੇ, ਸਾਡਾ ਵੀ ਪਰਿਵਾਰ ਸਾਨੂੰ ਇਸ ਟਾਈਮ ਦੇਖ ਰਿਹਾ ਹੈਗਾ, ਸੁਣ ਰਿਹਾ ਹੈਗਾ, ਤੇ ਉਹੀ ਗੱਲਾਂ ਬਾਤਾਂ ਕਰੀਆਂ ਜਾਣ ਜੋ ਅਸੀਂ ਆਪਦੇ ਪਰਿਵਾਰ ਦੇ ਵਿੱਚ ਕਰੀਆਂ ਜਾਂਦੀਆਂ ਨੇ। ਤੇ AM 530 ਦੀ ਇਹ ਖਾਸੀਅਤ ਹੈ, ਸਾਰੇ ਸ਼ੋਅ ਹੀ ਇਸ ਤਰ੍ਹਾਂ ਦੇ ਹੈਗੇ ਨੇ, ਪੂਰੀ ਬੱਲੇ ਬੱਲੇ ਕਰਾਉਂਦੇ ਨੇ ਤੇ ਪੂਰੇ ਪਰਿਵਾਰਕ ਸ਼ੋਅ ਨੇ, ਤੇ ਉਹੀ ਚੀਜ਼ ਅਸੀਂ ਵੀ ਕੰਟੀਨਿਊ ਕਰਦੇ ਹੈਗੇ ਹਾਂ। ਤੇ ਸਾਡੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਤੁਹਾਡੇ ਲਈ ਵਧੀਆ ਤੋਂ ਵਧੀਆ ਚੀਜ਼ਾਂ ਤੇ ਰੋਜ਼ ਕੋਈ ਨਾ ਕੋਈ ਮੈਸੇਜ ਲੈ ਕੇ ਆਈਏ, ਤੁਹਾਡੇ ਤੋਂ ਕੁੱਝ ਨਾ ਕੁੱਝ ਸਿੱਖੀਏ, ਕਿਉਂਕਿ ਅਸੀਂ ਤਾਂ ਹਜੇ ਸਿੱਖ ਰਹੇ ਹਾਂ, ਅਸੀਂ ਤਾਂ ਹਜੇ ਕੋਸ਼ਿਸ਼ ਕਰ ਰਹੇ ਹੈਗੇ ਚੀਜ਼ਾਂ ਨੂੰ ਅੱਗੇ ਚਲਾਉਣ ਦੀ। ਤੁਹਾਡੇ ਪਿਆਰ ਸਦਕਾ, ਤੁਹਾਡੀ ਸਪੋਰਟ ਸਦਕਾ ਅਸੀਂ ਕੰਟੀਨਿਊ ਕਰਦੇ ਜਾ ਰਹੇ ਹੈਗੇ ਹਾਂ। ਤੇ ਬਸ ਇੱਕ ਚੀਜ਼ ਦਾ ਤੁਸੀਂ ਦੋਸਤੋ ਧਿਆਨ ਜ਼ਰੂਰ ਕਰੋ, ਇੱਕ ਤਾਂ ਜਿੰਨੇ ਵੀ ਸਾਡੇ ਪੇਜਿਸ ਹੈਗੇ ਨੇ, ਚਾਹੇ ਸੋਸ਼ਲ ਮੀਡੀਆ ਦੇ ਪੇਜਿਸ ਨੇ, ਫੇਸਬੁੱਕ, ਯੂਟਿਊਬ, ਇੰਸਟਾਗ੍ਰਾਮ ਤੇ ਹੁਣ ਤਾਂ ਟਿਕਟੋਕ ਵੀ, ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਸ਼ੇਅਰ ਹੋਣਗੇ, ਵੱਧ ਤੋਂ ਵੱਧ ਬਿਜ਼ਨਸਮੈਨ ਜਾਂ ਬਿਜ਼ਨਸ ਵੁਮੈਨ ਕੋਲੇ ਜਾਣਗੇ ਤੇ ਉਹਨਾਂ ਦਾ ਕਨੈਕਟ ਹੋਏਗਾ ਸਾਡੇ ਨਾਲ, ਤੇ ਵੱਧ ਤੋਂ ਵੱਧ ਅਸੀਂ ਹੋਰ ਵੀ ਕੋਸ਼ਿਸ਼ ਕਰਾਂਗੇ ਆਪਦੇ ਟਾਈਮ ਨੂੰ ਵਧਾਉਣ ਦੀ, ਜਿਵੇਂ ਜਿਵੇਂ ਸਾਡੇ ਨਾਲ ਸਾਡੇ ਸਪੋਂਸਰ ਵੀਰ, ਸਾਡੀਆਂ ਭੈਣਾਂ ਜੁੜਦੇ ਨੇ। ਤੇ ਤੁਹਾਡੇ ਲਈ ਇਹੀ ਰਿਕੁਐਸਟ ਹੈ ਵੀ ਵੱਧ ਤੋਂ ਵੱਧ ਕਨੈਕਟ ਕਰਵਾਓ, ਵੱਧ ਤੋਂ ਵੱਧ ਕਨੈਕਟ ਕਰਵਾਓ, ਤੇ ਸ਼ੋਅ ਨੂੰ ਹੋਰ ਵੀ ਇੱਕ ਡਿਫਰੈਂਟ ਲੈਵਲ ਤੇ ਲੈ ਕੇ ਜਾਇਆ ਜਾ ਸਕੇ। 905-673-33-37 ਤੇ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ, ਪਰ ਜੇ ਤੁਸੀਂ ਸਾਡੇ ਸਾਨੂੰ ਕੋਈ ਐਡਵਰਟਾਈਜ਼ਮੈਂਟ ਦੇਣੀ ਹੈ ਸਾਡੇ ਸ਼ੋਅ ਦੇ ਵਿੱਚ, ਤੇ ਸਾਨੂੰ ਕਾਲ ਦੋਨਾਂ ਭਰਾਵਾਂ ਨੂੰ ਡਾਇਰੈਕਟ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ, 647-6077-6025 ਇਹ ਮੇਰਾ ਡਾਇਰੈਕਟ ਨੰਬਰ ਹੈ, ਤੇ ਸਰਬਜੀਤ ਬਾਈ ਦਾ ਨੰਬਰ 647-770-6454, 647-770-6454 ਤੇ ਸਰਬਜੀਤ ਬਾਈ ਨਾਲ ਵੀ ਗੱਲਬਾਤ ਕੀਤੀ ਜਾ ਸਕਦੀ ਹੈ। ਤੇ ਜ਼ਰੂਰ ਕਨੈਕਟ ਕਰੋ, ਤੇ ਸਟੂਡੀਓ ਦੇ ਵਿੱਚ ਕਾਲ ਕਰਨ ਦੇ ਲਈ 905-673-33-37 ਤੇ ਦੋਸਤੋ ਗੱਲਾਂ ਬਾਤਾਂ ਹੋ ਸਕਦੀਆਂ ਨੇ। ਆਓ ਚੱਲੀਏ ਇੱਕ ਗਾਣਾ ਸੁਣਦੇ ਆ, ਇਹ ਗਾਣਾ ਕਿਸ਼ੋਰ ਕੁਮਾਰ ਸਾਹਿਬ ਦਾ ਗਾਣਾ ਹੈ, ਇਹ ਗਾਣਾ ਕਿਸ਼ੋਰ ਕੁਮਾਰ ਸਾਹਿਬ ਦਾ ਵੀ ਮੇਰਾ ਦਿਲ ਸੀਗਾ ਅੱਜ ਤੁਹਾਡੇ ਨਾਲ ਜ਼ਿਕਰ ਕੀਤਾ ਜਾਵੇ। ਇਹਨਾਂ ਦੇ ਗਾਣੇ ਕੋਈ ਵੀ ਸੁਣ ਲਓ, ਮੇਰਾ ਨਾ ਕਮਾਲ ਦੇ ਗਾਣੇ ਨੇ, ਇੱਕ ਇਹਨਾਂ ਦਾ ਗਾਣਾ ਸੁਣਾਉਂਦੇ ਤੁਹਾਨੂੰ ਪਸੰਦ ਆਏਗਾ। क्या उम्र क्या समा क्या जमाना एक हसीना थी एक दीवाना था क्या उम्र क्या समा क्या जमाना एक दिन वो मिले रोज मिलने लगे एक दिन वो मिले रोज मिलने लगे फिर मोहब्बत हुई बस कयामत हुई हो गए तुम
बिल्कुल जी बिल्कुल। ये गाना तुहानू जिहड़ा सुनाया हैगा अज बड़ा दिल कीता वी किशोर कुमार, आई थिंक तुसी सारे जाने ही इन्हां नू सुणदे होवोगे क्योंकि बा कमाल कोई भी गाना इन्हां दा लै लो तुसी, बा कमाल सिंगर ते काफी चीजां जिहड़ियां इन्हां बारे नहीं पता होणियां वी। बचपन दे विच किशोर कुमार साहब बड़े दसिया जाता भी बेसुरे सीगे, इन्हां तों गाया नहीं जांदा सीगा बहुत छोटी उम्र की गल जी मैं दसा, इन्हां नू गाउण दा जिहड़ा जदों आवाज कढ़दे सीगे ਤੇ ਕਿਉਂਕਿ ਇਹ ਪਰਿਵਾਰ ਕਿਸ ਤਰ੍ਹਾਂ ਦੇ ਪਰਿਵਾਰ ਦੇ ਵਿੱਚੋਂ ਸੀਗੇ, ਜਿਹੜਾ ਪਰਿਵਾਰ ਨੇ ਸਿੰਗਿੰਗ ਦੇ ਵਿੱਚ ਜਾਂ ਐਕਟਿੰਗ ਦੇ ਵਿੱਚ ਇੱਕ ਬੜਾ ਵਧੀਆ ਨਾਮ ਕਮਾਇਆ, ਅਸ਼ੋਕ ਕੁਮਾਰ ਸਾਹਿਬ ਇਹਨਾਂ ਦੇ ਬ੍ਰਦਰ, ਤੇ ਇਹਨਾਂ ਦੇ ਦੱਸਦੇ ਨੇ ਵੀ ਬਚਪਨ ਦੇ ਵਿੱਚ ਇਹਨਾਂ ਦੇ ਗਲੇ ਦੇ ਵਿੱਚ ਸੱਟ ਲਾ ਮਤਲਬ ਚੋਟ ਇੱਕ ਜਿਵੇਂ ਟੌਂਸਲ ਹੋ ਜਾਂਦਾ ਹੈਗਾ ਉਵੇਂ ਟੌਂਸਲ ਹੋ ਗਿਆ ਸੀਗਾ, ਤੇ ਕਹਿੰਦੇ ਇੱਕ ਮਹੀਨਾ ਇਹ ਰੋਂਦੇ ਰਹੇ ਤੇ ਉਹ ਰੋਣ ਦੇ ਨਾਲ ਨਾਲੇ ਤਾਂ ਕਹਿੰਦੇ ਗਲੇ ਦੇ ਵਿੱਚ ਸੁਰ ਆ ਗਿਆ ਨਾਲੇ ਜਿਹੜੇ ਟੌਂਸਲ ਸੀਗੇ ਉਹ ਠੀਕ ਹੋ ਗਏ। ਇਹ ਅਸ਼ੋਕ ਕੁਮਾਰ ਸਾਹਿਬ ਨੇ ਇੱਕ ਇੰਟਰਵਿਊ ਦੇ ਵਿੱਚ ਦੱਸਿਆ ਜੋ ਮੈਂ ਸੁਣਿਆ, ਤੇ ਪਰ ਇਹਨਾਂ ਦੀ ਜਿਹੜੀ ਕਮਾਲ ਤੇ ਦੱਸਿਆ ਇਹ ਵੀ ਜਾਂਦਾ ਹੈਗਾ ਵੀ ਜਿਹੜੇ ਹੈੱਡਫੋਨ ਅੱਜ ਕੱਲ੍ਹ ਅਸੀਂ ਕੰਨਾਂ ਤੇ ਲਾ ਕੇ, ਹੁਣ ਤਾਂ ਬਲੂਟੁੱਥ ਵਾਲਾ ਸਿਸਟਮ ਆ ਗਿਆ, ਹੁਣ ਤਾਂ ਤਾਰ ਹੀ ਖਤਮ ਹੋ ਗਈ, ਪਰ ਜਿਹੜੇ ਕਹਿੰਦੇ ਹੈੱਡਫੋਨ ਵਾਲਾ ਸਿਸਟਮ ਵੀ ਇੰਡੀਆ ਦੇ ਵਿੱਚ ਮੰਗਾਇਆ ਗਿਆ ਸੀਗਾ ਉਹ ਇਹਨਾਂ ਨੂੰ ਦੇਖ ਕੇ ਹੀ ਮੰਗਾਇਆ ਗਿਆ ਸੀਗਾ, ਕਿਉਂਕਿ ਜਿਹੜਾ ਇਹਨਾਂ ਦਾ ਗਾਉਣ ਦਾ ਸਟਾਈਲ ਸੀਗਾ ਉਹ ਇੱਕ ਜਗ੍ਹਾ ਖੜ ਕੇ ਨਹੀਂ ਸੀਗਾ, ਇੱਕ ਜਗ੍ਹਾ ਖੜ ਕੇ ਨਹੀਂ ਗਾਉਂਦੇ ਸੀਗੇ, ਉਹ ਟੱਪਦੇ ਨੱਚਦੇ ਗਾਉਂਦੇ ਸੀ, ਇਹਨਾਂ ਦਾ ਇੱਕ ਸਟਾਈਲ ਸੀਗਾ। ਤੇ ਉਹੀ ਮੈਂ ਟੌਪਿਕ ਨੂੰ ਅੱਗੇ ਵਧਾਉਂਦਾ ਹੋਇਆ ਵੀ ਤੁਹਾਨੂੰ ਜਿਹੜੇ ਵੀ ਏਰੀਏ ਦੇ ਵਿੱਚ ਤੁਸੀਂ ਆਪਦਾ ਜਿਹੜਾ ਤੁਹਾਡਾ ਇੰਟਰਸਟ ਏਰੀਆ, ਦੇਖੋ ਜੋਬ ਤਾਂ ਤੁਸੀਂ ਕਰਦੇ ਹੀ ਕਰਦੇ ਹੋ ਕੰਮਾਂ ਕਾਰਾਂ ਦੇ ਲਈ, ਪੈਸੇ ਕਮਾਉਣ ਦੇ ਲਈ, ਆਪਣੇ ਪਰਿਵਾਰ ਨੂੰ ਚਲਾਉਣ ਦੇ ਲਈ, ਪਰ ਤੁਸੀਂ ਕੋਈ ਚੀਜ਼ ਇਹੀ ਜੀ ਜਿਹੜੀ ਤੁਹਾਨੂੰ ਲੱਗਦੀ ਹੈ ਵੀ ਤੁਹਾਡਾ ਇੰਟਰਸਟ ਏਰੀਆ ਹੈਗਾ, ਤੁਸੀਂ ਉਸ ਇੰਟਰਸਟ ਨੂੰ ਲੈ ਕੇ ਜੇ ਤੁਸੀਂ ਇੰਟਰਸਟ ਵੀ ਆਪਦਾ ਦੱਸ ਸਕੋਗੇ 905-673-3337 ਹੋਰ ਵੀ ਵਧੀਆ ਗੱਲ ਹੈ, ਪਰ ਜੇ ਨਹੀਂ ਵੀ ਦੱਸੋਗੇ ਕੋਈ ਗੱਲ ਨੀ, ਤੇ ਪਰ ਤੁਸੀਂ ਉਹ ਇੰਟਰਸਟ ਲਈ ਕੀ ਕਰ ਰਹੇ ਹੋ, ਉਸ ਇੰਟਰਸਟ ਦੇ ਉੱਤੇ ਕੋਈ ਕੰਮ ਕਰ ਰਹੇ ਹੋ, 905-673-3337 ਦੇ ਉੱਤੇ ਆ ਕੇ ਚਾਨਣਾ ਪਾਇਓ। ਤੇ ਕਈ ਵਾਰ ਇਹ ਹੁੰਦਾ ਵੀ ਜਦੋਂ ਗੱਲਾਂ ਬਾਤਾਂ ਕਰਦੇ ਹੁੰਦੇ ਆ ਤੇ ਕੋਈ ਇੰਟਰਸਟ ਏਰੀਆ ਸਾਡਾ ਹੁੰਦਾ ਹੈ ਤੇ ਕੋਈ ਨਾ ਕੋਈ ਅੱਗੇ ਵੀ ਤੁਹਾਡਾ ਉਹ ਇੰਟਰਸਟ ਏਰੀਆ ਨੂੰ ਚਲਾਉਣ ਵਾਲਾ ਬੈਠਾ ਹੁੰਦਾ ਹੈ, ਤੇ ਜ਼ਰੂਰ ਕਾਲ ਕਰੋ ਕਿਉਂਕਿ ਇਹ ਬਹੁਤ ਵੱਡਾ ਪਰਿਵਾਰ ਆ ਦੋਸਤੋ। ਆਲਮੋਸਟ ਮਿਲੀਅਨ ਪਲੱਸ ਲੋਕ ਇਹਨੂੰ ਸੁਣਦੇ ਹੈਗੇ ਨੇ AM 530 ਨੂੰ, ਤੇ ਬਹੁਤ ਵੱਡੀ ਫ੍ਰੀਕੁਐਂਸੀ ਤੇ ਹਮੇਸ਼ਾ ਹੀ ਬੜਾ ਪਿਆਰ ਤੇ ਬਹੁਤ ਦੂਰੋਂ ਦੂਰੋਂ ਕਾਲਾਂ ਆਉਂਦੀਆਂ ਨੇ, ਹੁਣ ਤਾਂ ਅਮਰੀਕਾ ਤੋਂ ਵੀ ਕਾਲਾਂ ਆਉਣ ਲੱਗ ਗਈਆਂ। 905-673-3337 ਦੇ ਉੱਤੇ ਆ ਕੇ ਤੁਸੀਂ ਸਾਡੇ ਨਾਲ ਆਪਣੇ ਵਿਚਾਰ ਹੈਗੇ ਨੇ ਜਿਹੜੇ ਉਹ ਰੱਖ ਸਕਦੇ ਹੋ, ਤੇ ਨਾਲ ਦੀ ਨਾਲ ਨੰਬਰ ਨੋਟ ਕਰਨੇ ਹੈਗੇ ਨੇ ਸੰਦੀਪ ਸਿੰਘ ਸਾਹਿਬ ਦਾ, ਡਰਾਈਵ ਟੂ ਇਮੀਗ੍ਰੇਸ਼ਨ ਤੋਂ ਐਕਸਪ੍ਰੈਸ ਐਂਟਰੀ PNP ਫੈਮਿਲੀ ਸਪੋਂਸਰਸ਼ਿਪ ਜਾਂ ਸਿਟੀਜ਼ਨਸ਼ਿਪ, ਸਟੱਡੀ ਪਰਮਿਟ, ਵਿਜ਼ਿਟਰ ਵੀਜ਼ਾ, ਸੁਪਰ ਵੀਜ਼ਾ, LMI ਦੀ ਕੋਈ ਵੀ ਗੱਲਬਾਤ ਕਰਨੀ ਹੋਵੇ ਤਾਂ ਸੰਦੀਪ ਸਿੰਘ ਸਾਹਿਬ ਨਾਲ ਡਰਾਈਵ ਟੂ ਇਮੀਗ੍ਰੇਸ਼ਨ ਨੂੰ ਲੀਡ ਕਰ ਰਹੇ ਨੇ 6-4-7-6-7-3-9-0-2-5। 647-673-9025 ਤੇ ਗੱਲਬਾਤ ਕੀਤੀ ਜਾ ਸਕਦੀ ਹੈ, ਤੇ ਟਰੱਕ ਡਰਾਈਵਰੀ ਸਿੱਖਣ ਦੇ ਲਈ ਫ੍ਰੀ ਵੇ ਟਰੱਕ ਟ੍ਰੇਨਿੰਗ ਅਕੈਡਮੀ 6-4-7-2-9-6-3-4-3-8।
647-296-3438 647-296-3438 ਤੇ ਗੱਲਬਾਤ ਕੀਤੀ ਜਾ ਸਕਦੀ ਹੈ। ਤੇ ਜਿਹੜਾ ਮੈਂ ਤੁਹਾਨੂੰ ਕੁਐਸਚਨ ਥੋੜੀ ਦੇਰ ਪਹਿਲਾਂ ਪੁੱਛਿਆ ਸੀਗਾ ਵੀ ਕਿਹੜੀ ਚੀਜ਼ ਲੱਗਦੀ ਹੈ ਵੀ ਜਿਹੜੀ ਅਸੀਂ ਸਾਨੂੰ ਕੋਈ ਕਿੰਤੂ ਪਰੰਤੂ ਨਹੀਂ ਹੈਗਾ, ਜਿਹੜੀ ਅੱਜ ਵੀ ਉਵੇਂ ਹੈ ਤੇ ਜਦੋਂ ਅਸੀਂ ਛੋਟੇ ਸੀ ਉਦੋਂ ਵੀ ਉਵੇਂ ਸੀ ਤੇ ਉਦੋਂ ਥੋੜੇ ਜਿਹੇ ਹੋਰ ਸਾਲ ਪਿੱਛੇ ਚਲੀ ਜਾਈਏ, ਹਮੇਸ਼ਾ ਤੇ ਉਹ ਚੀਜ਼ ਉਵੇਂ ਚੱਲਦੀ ਆ ਰਹੀ ਹੈ। ਤੇ ਸਰਵੇ ਦੇ ਅਕੋਰਡਿੰਗ ਵੈਸੇ ਜਿੰਨੇ ਆਂਸਰ ਆਏ ਸੀਗੇ ਉਹ ਸਾਰੇ ਸਹੀ ਸੀਗੇ, ਪਰ ਸਰਵੇ ਦੇ ਅਕੋਰਡਿੰਗ ਜਿਹੜਾ ਆਂਸਰ ਹੈ ਉਹ ਚਾਹ ਹੈ। ਕਹਿੰਦੀ ਚਾਹ ਦੇ ਵਿੱਚ ਕੋਈ ਜ਼ਿਆਦਾ ਬਾਹਲਾ ਫਰਕ ਨਹੀਂ ਆਇਆ ਹੈਗਾ, ਉਵੇਂ ਹੈ ਜਿਵੇਂ ਅਸੀਂ ਸਵੇਰੇ ਉੱਠ ਕੇ ਪੀਂਦੇ ਸੀਗੇ ਤੇ ਉਵੇਂ ਸਾਡਾ ਹੁਣ ਦਾ। ਪਰ ਬਾਕੀ ਚੀਜ਼ ਕਿਤੇ ਮਰਜ਼ੀ ਹੋਈਏ, ਭਾਵੇਂ ਕਿਸੇ ਹੋਟਲ ਦੇ ਵਿੱਚ ਹੋਈਏ ਅਸੀਂ, ਭਾਵੇਂ ਕਿਸੇ ਹੋਰ ਮੁਲਕ ਦੇ ਵਿੱਚ ਹੋਈਏ, ਚਾਹ ਵਾਲਾ ਜਿਹੜਾ ਸਾਡਾ ਸਟਾਈਲ ਹੈ ਸਵੇਰੇ ਪੀਣ ਦਾ ਉੱਠ ਕੇ, ਵੈਸੇ ਅੱਜ ਕੱਲ੍ਹ ਤਾਂ ਕਹਿਣ ਲੱਗ ਗਏ ਵੀ ਨਿਰਣੇ ਕਾਲ ਜੇ ਚਾਹ ਨਹੀਂ ਪੀਣੀ ਚਾਹੀਦੀ, ਪਰ ਪਹਿਲਾਂ ਅਸੀਂ ਪੀਂਦੀ ਹੁੰਦੇ ਸੀ ਤੇ ਅੱਜ ਕੱਲ੍ਹ ਵੀ ਪੀਂਦੇ ਨੇ। ਅੱਜ ਕੱਲ੍ਹ ਵੀ ਬਹੁਤ ਪਰਿਵਾਰ ਸਵੇਰੇ ਉੱਠ ਕੇ ਬਹੁਤ ਨੂੰ ਜੀਆਂ ਨੂੰ ਹੁੰਦਾ ਵੀ ਯਾਰ ਚਾਹ ਜਿਹੜੀ ਹੈਗੀ ਉਹ ਸਵੇਰੇ ਮਿਲ ਜਾਣੀ ਚਾਹੀਦੀ ਜਲਦੀ ਜਲਦੀ ਜਲਦੀ, ਭਾਵੇਂ ਉਹ ਆਪ ਬਣਾ ਕੇ ਪੀਣ, ਭਾਵੇਂ ਉਹ ਉਹਨਾਂ ਦੇ ਘਰ ਦੇ ਫੈਮਿਲੀ ਮੈਂਬਰ ਚੋਂ ਕੋਈ ਉਹਨਾਂ ਨੂੰ ਦਵੇ, ਪਰ ਉਹਨਾਂ ਦਾ ਹੁੰਦਾ ਵੀ ਯਾਰ ਚਾਹ ਤੋਂ ਬਿਨਾਂ ਤਾਂ ਨਹੀਂ ਗੱਲਬਾਤ ਬਣਨੀ। ਹੁਣ ਇਹ ਚੀਜ਼ ਦੇ ਵਿੱਚ ਕਿੰਨੇ ਮੇਰੇ ਸਰੋਤੇ ਮੇਰੇ ਨਾਲ ਐਗਰੀ ਕਰ ਰਹੇ ਹੋਣਗੇ ਉਹ ਨਹੀਂ ਪਤਾ, ਪਰ ਇਹ ਸਰਵੇ ਦੇ ਵਿੱਚ ਸਾਡਾ ਆਂਸਰ ਆਇਆ ਹੈਗਾ 905-673-3337 ਨੰਬਰ ਹੈਗਾ ਤੁਹਾਡੇ ਲਈ ਕਾਲ ਕਰਨ ਦੇ ਲਈ ਤੇ ਗੱਲਾਂ ਬਾਤਾਂ ਦੇ ਲਈ। ਤੁਸੀਂ 905-673-3337 ਸਾਨੂੰ ਕਾਲ ਕਰ ਸਕਦੇ ਹੋ। ਇੱਕ ਫਰਮਾਇਸ਼ ਆਈ ਸੀ, ਆਓ ਫਰਮਾਇਸ਼ ਪੂਰੀ ਕਰੀਏ। ਚੱਲ ਜਿੰਦੀਏ ਚੱਲ ਜਿੰਦੀਏ ਚੱਲ ਉੱਠ ਚੱਲੀਏ ਤੁਰ ਚੱਲੀਏ ਏ ਜਹਾਨੋਂ ਉਸ ਨਗਰ ਵੱਲ ਤੂੰ ਕੁੜੇ। ਚੱਲ ਜਿੰਦੀਏ ਚੱਲ ਜਿੰਦੀਏ ਚੱਲ ਉੱਠ ਚੱਲੀਏ ਤੁਰ ਚੱਲੀਏ ਏ ਜਹਾਨੋਂ ਉਸ ਨਗਰ ਵੱਲ ਤੂੰ ਕੁੜੇ। ਮਨ ਮੰਦਿਰ ਵਿੱਚ ਸਿਆਹ ਹਨੇਰਾ ਕਰੀਏ ਰੂਹੋਂ ਨੂਰ ਕੁੜੇ। ਚੱਲ ਜਿੰਦੀਏ ਚੱਲ ਜਿੰਦੀਏ ਚੱਲ ਉੱਠ ਚੱਲੀਏ ਤੁਰ ਚੱਲੀਏ ਏ ਜਹਾਨੋਂ ਉਸ ਨਗਰ ਵੱਲ ਤੂੰ ਕੁੜੇ। ਚੱਲ ਜਿੰਦੀਏ ਚੱਲ ਜਿੰਦੀਏ ਚੱਲ ਉੱਠ ਚੱਲੀਏ ਤੁਰ ਚੱਲੀਏ ਏ ਜਹਾਨੋਂ ਉਸ ਨਗਰ ਵੱਲ ਤੂੰ ਕੁੜੇ।
क्या बात है जी, क्या बात है। बिल्कुल गाना इस तरीके नाल लिखिया होया ते गाया होया ते जे गाने नूं बड़े ध्यान नाल सुनिया जावे दोस्तों, गाने दे विच मैनूं लगदा एंड ही करार रखिया है। जे मैनूं नहीं पता भी असीं सोचदे असीं जिंदगी नूं लैके किवें सोचदे आ ते किवें चलदे आ, की साडी सोच है जिंदगी नूं लैके चलण दी। क्योंकि गाने दे विच जे तुसीं ध्यान दित्ता होवे, उह कहिंदे ने वी इक ऐसा जदों साडा जिहड़े एरिया दे विच असीं ने चले जाणा वी जिहड़ी चीजां दी जिहड़ी पंड है जिहड़ी चीजां दी असीं लैके जांदे आ उह लहा लैंदे ने जाण तों पहलां, ते सिर्फ बंदे ने ही जाणा हुंदा उत्थे ते कल्ले ने जाणा हुंदा। ਤੇ ਜਦੋਂ ਕੱਲਾ ਬੰਦਾ ਜਾਂਦਾ ਹੈ ਤੇ ਮੈਨੂੰ ਨੀ ਪਤਾ ਅਸੀਂ ਸੋਚ ਇਸੇ ਤਰੀਕੇ ਨਾਲ ਰੱਖਦੇ ਹਾਂ ਆਪਦੀ ਜ਼ਿੰਦਗੀ ਦੀ ਕਿ ਭਾਈ ਜ਼ਿੰਦਗੀ ਦੇ ਵਿੱਚ ਇੱਕ ਦੂਜੇ ਨਾਲ ਜਿੰਨੇ ਮਰਜ਼ੀ ਅਸੀਂ ਧੋਖੇ ਕਰ ਲਈਏ, ਲੜ ਭਿੜ ਲਈਏ, ਚਾਹੇ ਕਿਸੇ ਨੂੰ ਤੰਗ ਕਰ ਲਈਏ, ਤੇ ਪਰ ਜਿਹੜੀਆਂ ਚੀਜ਼ਾਂ ਨੇ ਜਾਣਾ ਤੁਹਾਡੇ ਨਾਲ ਉਹ ਤੁਹਾਡੇ ਨਾਲ ਤੁਹਾਡੀ ਨੇਚਰ ਨੇ, ਤੁਹਾਡੇ ਸੁਭਾਅ ਨੇ, ਤੁਹਾਡੀਆਂ ਸਾਰੀਆਂ ਚੀਜ਼ਾਂ ਨੇ, ਤੇ ਮੇਨ ਚੀਜ਼ ਤੁਹਾਡੇ ਕਰਮਾਂ ਨੇ ਤੁਹਾਡੇ ਨਾਲ ਜਾਣਾ। ਤੇ ਅਸੀਂ ਉਹ ਕਰਮਾਂ ਲਈ ਕੀ ਕੁਝ ਕਰਦੇ ਹਾਂ, ਇਹ ਬਹੁਤ ਵੱਡੇ ਸਵਾਲ ਨੇ। ਪਰ ਕੁਸ਼ਚਨ ਸਿਰਫ ਇੰਨਾ ਕੀ ਹੁੰਦਾ ਵੀ ਜ਼ਿੰਦਗੀ ਨੂੰ ਅਸੀਂ ਕਿਵੇਂ ਸੋਚਦੇ ਹਾਂ, ਕਿਵੇਂ ਲੈ ਕੇ ਚੱਲਦੇ ਹਾਂ। ਤੇ ਕਾਫੀ ਕਾਲਾਂ ਵੀ ਆ ਰਹੀਆਂ ਨੇ, ਪਹਿਲਾਂ ਜੈ ਸਾਹਿਬ ਨਾਲ ਜੁੜਦੇ ਹਾਂ। ਹਾਂਜੀ ਜੈ ਸਾਹਿਬ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ, ਹੱਥ ਜੋੜ ਕੇ ਪਿਆਰ ਭਰੀ ਦੋਨਾਂ ਵੀਰਾਂ ਨੂੰ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਤੇ ਅੱਜ ਲੇਟ ਹੋ ਗਏ ਹੈ? ਅੱਜ ਵਾਕਈ ਲੇਟ ਹੋ ਗਏ। ਉਹ ਯਾਰ ਕਦੀ ਕਦੀ ਬੜਾ ਦਿਲ ਕਰਦਾ ਤੁਹਾਡੇ ਨਾਲ ਨਾ ਰੋਜ਼ ਹੀ ਗੱਲ ਕਰਾਂ, ਤੁਸੀਂ ਦੋ ਜਾਂਦੇ ਨੀ, ਕੀ ਕਰਾਂ ਮੈਂ? ਨਹੀਂ ਰੋਜ਼ ਆਉਂਦੇ ਆਪਾਂ ਤਾਂ ਆਪਣੇ, ਨਹੀਂ ਤੁਸੀਂ ਨੀ ਆਉਂਦੇ, ਤੁਸੀਂ ਵਿੱਚੋਂ ਛੁੱਟੀਆਂ ਮਾਰ ਦਿੰਦੇ। ਤੁਸੀਂ ਆਪਣਾ ਨੰਬਰ ਦੇ ਦਿਓ ਮੈਨੂੰ ਜਦੋਂ ਮੇਰਾ ਦਿਲ ਕਰੇ ਤੁਹਾਡੇ ਨਾਲ ਗੱਲ ਕਰਾਂ। ਅੱਛਾ, ਮੇਰਾ ਨੰਬਰ ਤੁਹਾਡੇ ਕੋਲ ਹੈ ਤਾਂ ਹੈਗਾ? ਪਤਾ ਨੀ ਕੀ ਲਿਖਿਆ, ਨਾਮ ਹੀ ਨੀ ਮਿਲਦਾ। ਕੋਈ ਨਾ, ਮੈਂ ਦੱਸਦਾ ਸ਼ੋ ਤੋਂ ਬਾਅਦ, ਦਿੰਦਾ ਤੁਹਾਨੂੰ ਨੰਬਰ ਮੈਂ, ਤੇ ਮੇਰੇ ਕੋਲ ਹੈਗਾ ਤੁਹਾਡਾ ਨੰਬਰ। ਤੇ ਬਿਲਕੁਲ ਬਿਲਕੁਲ ਕੋਈ ਜਿਹੀ ਗੱਲਬਾਤ ਨਹੀਂ ਹੈਗੀ, ਹਮੇਸ਼ਾ ਤੁਹਾਡੇ ਦਿਲਾਂ ਦੇ ਵਿੱਚ ਆ, ਜਦੋਂ ਮਰਜ਼ੀ ਤੁਸੀਂ ਆਵਾਜ਼ ਮਾਰਿਆ ਕਰੋ, ਉਹਦੀ ਆ ਜਾ ਕਰਾਂਗੇ। ਹੋਰ ਸੁਣਾਓ, ਸਿਹਤਾਂ ਕਿਵੇਂ ਨੇ? ਬਸ ਵਧੀਆ ਵਧੀਆ, ਸਭ ਵਧੀਆ। ਕਿੰਨੀ ਮਜ਼ਾ ਆ ਜਾਂਦਾ ਤੁਹਾਡੀਆਂ ਗੱਲਾਂ ਸੁਣ ਕੇ। ਤੁਸੀਂ ਇਹ ਜਿਹੜੇ ਗਾਣਾ ਤੁਸੀਂ ਹੁਣੇ ਲਾਇਆ ਸੀ ਨਾ ਜ਼ਿੰਦਗੀ ਵਾਲਾ, ਹਾਂਜੀ, ਇਹਦੇ ਤੋਂ ਉੱਤੇ ਗਾਣਾ ਕੋਈ ਨੀ ਜੇ। ਅਸੀਂ ਸੋਚਦੇ ਹਾਂ ਵੀ ਜ਼ਿੰਦਗੀ ਜਿਸ ਤਰੀਕੇ ਨਾਲ ਬਾਈ ਜੀ ਨੇ ਗਾਣਾ ਲਿਖਿਆ ਤੇ ਗਾਇਆ, ਜ਼ਿੰਦਗੀ ਐਵੇਂ ਚਲਾ ਕੇ ਰੱਖਣੀ ਚਾਹੀਦੀ ਹੈ। ਅਸੀਂ ਸੋਚਦੇ ਹਾਂ ਵੀ ਜ਼ਿੰਦਗੀ ਚੱਲਣੀ ਚਾਹੀਦੀ ਹੈ। ਬਿਲਕੁਲ ਦੋਸਤੋ, ਇੱਕ ਇੱਕ ਸਮਝ ਦੀ ਗੱਲ ਹੈ। ਸਾਡੀ ਕੋਸ਼ਿਸ਼ ਜਿਹੜੀ ਰਹਿੰਦੀ ਹੁੰਦੀ ਹੈ ਵੀ ਉਹ ਆਪਾਂ ਕੋਈ ਵਿਚਾਰ ਇਹੋ ਜਿਹਾ ਕੀਤਾ ਜਾਵੇ ਦੁਨੀਆਂ ਦੇ ਵਿੱਚ ਹਰ ਜਗ੍ਹਾ ਹੀ। ਇਸ ਟਾਈਮ ਤਾਂ ਮੈਨੂੰ ਨੀ ਪਤਾ ਵੀ ਕੀ ਨਜ਼ਰ ਲੱਗ ਚੁੱਕੀ ਹੈ, ਪੂਰੇ ਵਰਲਡ ਦੇ ਵਿੱਚ ਹੀ ਕੁੱਝ ਨਾ ਕੁੱਝ, ਕਿਤੇ ਨਾ ਕਿਤੇ ਕੁੱਝ ਨਾ ਕੁੱਝ ਚੱਲੀ ਹੀ ਜਾ ਰਿਹਾ। ਰੋਜ਼ ਹੀ ਸਵੇਰੇ ਉੱਠੋ ਕੋਈ ਨਾ ਕੋਈ ਨੈਗੇਟਿਵ ਨਿਊਜ਼ ਕਿਸੇ ਨਾਲ ਹੋ ਰਹੀ ਹੈ, ਚਾਹੇ ਉਹ ਕੋਈ ਸੈਲੀਬ੍ਰਿਟੀ ਲੈਵਲ ਤੇ ਹੋਵੇ, ਚਾਹੇ ਉਹ ਸਾਡੇ ਕਿਸਾਨ ਵੀਰ ਇੰਨੇ ਚਿਰਾਂ ਤੋਂ ਬਾਰਡਰ ਤੇ ਬੈਠੇ ਹੈਗੇ ਨੇ ਦਿੱਲੀ ਬਾਰਡਰ ਤੇ, ਚਾਹੇ ਅਫਗਾਨਿਸਤਾਨ ਦੀ ਗੱਲਬਾਤ ਕੀਤੀ ਜਾਵੇ, ਕਿਤੇ ਵੀ ਦੇਖ ਲਓ ਤੁਸੀਂ ਵੀ ਕੋਈ ਨਾ ਕੋਈ ਮਾੜੀ ਘਟਨਾ, ਕਿਸੇ ਨਾ ਕਿਸੇ ਨੂੰ ਕਿਸੇ ਦਾ ਕੋਈ ਫਿਕਰ ਹੀ ਨਹੀਂ। ਹਰ ਬੰਦੇ ਦੀ ਇੱਕ ਆਪਣੀ ਅਕਲ ਹੈ, ਉਹ ਉਸ ਅਕਲ ਦੇ ਨਾਲ ਹੀ ਚੱਲ ਰਿਹਾ। ਪਰ ਓਵਰਆਲ ਅਕਲ ਦਾ ਕੀ ਕਰੀਏ, ਓਵਰਆਲ ਦੁਨੀਆਂ ਦਾ ਕੀ ਕਰੀਏ, ਜਿਹੜੀ ਦੁਨੀਆਂ ਦੇ ਵਿੱਚ ਉਹ ਪਰਮਾਤਮਾ ਨੇ ਸਾਨੂੰ ਸਾਰਿਆਂ ਨੂੰ ਭੇਜਿਆ ਹੈਗਾ ਇੱਕ ਬਣਾ ਕੇ ਸਾਨੂੰ ਉਸ ਪਰਮਾਤਮਾ ਨੇ ਸਾਰਿਆਂ ਨੂੰ ਭੇਜਿਆ, ਸਾਨੂੰ ਇੱਕੋ ਜਿਹਾ ਬਣਾ ਕੇ ਭੇਜਿਆ। ਅਸੀਂ ਦੇਖਣ ਨੂੰ ਸਾਰੇ ਇੱਕੋ ਜਿਹੀ ਹਾਂ, ਕੋਈ ਬਾਹਲਾ ਫਰਕ ਨਹੀਂ ਹੈਗਾ ਕਿਸੇ ਦੇ ਵਿੱਚ। ਹਾਂ, ਥੋੜਾ ਜਿਹਾ ਫਰਕ ਇਹ ਹੋ ਸਕਦਾ ਹੈਗਾ ਪੈਸੇ ਪੂਸੇ ਨੂੰ ਲੈ ਕੇ ਹੋ ਸਕਦਾ ਵੀ ਕਿਸੇ ਕੋਲ ਥੋੜੇ ਵੱਧ ਹੋਣਗੇ, ਕਿਸੇ ਕੋਲ ਥੋੜੇ ਘੱਟ ਹੋਣਗੇ, ਪਰ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਪੈਸਾ ਜਿਹੜੀ ਚੀਜ਼ ਨੇ ਨਾਲ ਹੀ ਨਹੀਂ ਜਾਣਾ ਹੈਗਾ, ਉਹ ਚੀਜ਼ ਵੱਧ ਘੱਟਦਾ ਤਾਂ ਕੋਈ ਫਾਇਦਾ ਨਹੀਂ। ਜਿੰਨੀ ਕੁ ਜ਼ਰੂਰਤ ਹੈ ਉਨੀ ਕੁ ਹਰ ਇਨਸਾਨ ਪਰਮਾਤਮਾ ਹਰ ਇਨਸਾਨ ਨੂੰ ਦੇਵੇ, ਤੇ ਜਿਵੇਂ ਜਿਵੇਂ ਹਰ ਬੰਦਾ ਇਨਸਾਨ ਮਿਹਨਤ ਕਰਦਾ, ਕੰਮ ਕਰਦਾ, ਕਿ ਉਹਨੂੰ ਉਹ ਚੀਜ਼ ਮਿਲਦੀ ਹੀ ਰਹਿੰਦੀ ਹੈ। ਰੱਬ ਕਦੇ ਕਿਸੇ ਨੂੰ ਗਰੀਬ ਨਹੀਂ ਬਣਾਉਂਦਾ, ਰੱਬ ਕਦੇ ਕਿਸੇ ਨੂੰ ਅਮੀਰ ਨਹੀਂ ਬਣਾਉਂਦਾ, ਅਸੀਂ ਆਪ ਹੀ ਹਾਂ ਸਾਰੀਆਂ ਚੀਜ਼ਾਂ ਕਰਨ ਵਾਲੇ, ਕਿਉਂਕਿ ਪਰਮਾਤਮਾ ਨੇ ਤਾਂ ਸਾਨੂੰ ਸਾਰੀਆਂ ਚੀਜ਼ਾਂ ਦੇ ਦਿੱਤੀਆਂ ਨੇ। ਹਰ ਚੀਜ਼ ਬਚਪਨ ਜਦੋਂ ਅਸੀਂ ਪੈਦਾ ਹੁੰਦੇ ਹਾਂ ਉਦੋਂ ਹੀ ਉਹ ਸਾਰੀਆਂ ਚੀਜ਼ਾਂ ਸਾਨੂੰ ਦੇ ਜਾਂਦਾ ਹੈ, ਤੇ ਉਹ ਤੋਂ ਬਾਅਦ ਅਸੀਂ ਕਿਵੇਂ ਚੱਲਣਾ ਉਹਨਾਂ ਚੀਜ਼ਾਂ ਦੇ ਨਾਲ, ਕਿਉਂਕਿ ਸਭ ਤੋਂ ਵੱਡੀ ਜਿਹੜੀ ਕੀਮਤੀ ਚੀਜ਼ ਪਰਮਾਤਮਾ ਸਾਨੂੰ ਦੇ ਦਿੰਦਾ ਦਿਮਾਗ, ਜਿਹਦੇ ਨਾਲ ਅਸੀਂ ਹੁਣ ਤਾਂ ਇੱਕ ਦਿਮਾਗ ਨਾਲ ਅਸੀਂ ਕਿੰਨੀਆਂ ਚੀਜ਼ਾਂ ਬਣਾ ਦਿੰਦੇ ਹਾਂ। ਉਹ ਕਹਿੰਦੇ ਨੇ ਅਕਲ ਬੜੀ ਜਾਂ ਭੈਂਸ, ਹੈ ਜੀ, ਉਹ ਦਿਮਾਗ ਦੇ ਨਾਲ ਅਸੀਂ ਕੀ ਕੁਛ ਨਹੀਂ ਬਣਾ ਦਿੱਤਾ, ਪੂਰੀ ਦੁਨੀਆਂ ਬਣਾ ਦਿੱਤੀ ਅਸੀਂ ਨੇ ਜਹਾਜ਼ ਬਣਾ ਤੇ, ਉੱਡਣ ਵਾਲੇ ਕਿਸੇ ਨੇ ਸੋਚਿਆ ਨਹੀਂ ਸੀਗਾ ਬੰਦਾ 10-12 ਘੰਟਿਆਂ ਦੇ ਵਿੱਚ ਇੱਕ ਮੁਲਕ ਤੋਂ 7 ਸਮੁੰਦਰਾਂ ਪਾਰ ਚਲਿਆ ਜਾਊਗਾ। ਦੇਖੋ ਜੀ, ਇਹ ਵੀ ਸਾਡੇ ਦਿਮਾਗ ਨੇ ਬਣਾ ਤੇ।
ਇਹ ਜੇ ਪਰਮਾਤਮਾ ਨੇ ਸਾਨੂੰ ਉਹ ਚੀਜ਼ ਬਖਸ਼ੀ ਤਾਂ ਹੀ ਕਿਤੇ ਨਾ ਕਿਤੇ ਸਾਡਾ ਦਿਮਾਗ ਇੰਨਾ ਚੱਲਿਆ। ਪਰ ਅਸੀਂ ਅਸੀਂ ਕੀ ਕਰ ਰਹੇ ਹਾਂ? ਅਸੀਂ ਉਸ ਦੁਨੀਆਂ ਨੂੰ, ਉਸ ਧਰਤ ਨੂੰ ਅਸੀਂ ਉਹਦੇ ਲਈ ਕੀ ਕਰ ਰਹੇ ਹਾਂ? ਅਸੀਂ ਉਹ ਲੋਕਾਂ ਲਈ ਜਿਹੜੇ ਸਾਡੇ ਆਪਣੇ ਹੀ ਲੋਕ ਨੇ, ਜਿਹੜੇ ਸਾਡੇ ਆਪਣੇ ਹੀ ਪਿਆਰੇ ਨੇ, ਅਸੀਂ ਉਹਨਾਂ ਲਈ ਕੀ ਕਰ ਰਹੇ ਹਾਂ? ਸਾਡਾ ਕੀ ਫਰਜ਼ ਹੈ ਉਹਨਾਂ ਦੇ ਨਾਲ ਰਹਿਣ ਦਾ? ਅਸੀਂ ਕੀ ਕਿਉਂ ਭੁੱਲਦੇ ਜਾ ਰਹੇ ਹਾਂ ਇਨਸਾਨੀਅਤ ਨੂੰ? ਮੈਂ ਥੋੜੇ ਦਿਨ ਪਹਿਲਾਂ ਕਿਸੇ ਸ਼ੋਅ ਦੇ ਵਿੱਚ ਸੁਣ ਰਿਹਾ ਸੀਗਾ, ਸਟੇਸ਼ਨ ਆਈ ਡੀ ਦਾ ਟਾਈਮ ਹੋਣ ਲੱਗਿਆ, ਕਹਿੰਦੇ ਜੀ ਜਿਹੜੇ ਡਿਵੈਲਪਿੰਗ ਕੰਟਰੀਜ਼ ਹੈਗੀਆਂ ਨੇ ਵੀ ਉਹਨਾਂ ਕੋਲ ਬਹੁਤ ਪੈਸਾ, ਪਰ ਉਹ ਪੈਸਾ ਹੈ ਕਿੱਥੇ ਹੈ? ਐਕਚੁਅਲ ਦੇ ਵਿੱਚ ਉਹ ਡਿਵੈਲਪਿੰਗ ਕੰਟਰੀਜ਼ ਦੇ ਜਿਹੜੇ ਅਹੁਦੇਦਾਰ ਨੇ ਉਹਨਾਂ ਨੂੰ ਹੀ ਪਤਾ। ਪਰ ਜੇ ਉਹ ਚਾਹੁਣ ਵੀ ਜਿਹੜੀ ਉੱਥੋਂ ਦੀ ਗਰੀਬੀ ਹੈ ਉਹ ਦਿਨਾਂ ਦੇ ਵਿੱਚ ਖਤਮ ਕੀਤੀ ਜਾ ਸਕਦੀ ਹੈ। ਹੁਣ ਕੀ ਕਾਰਨ ਹੈ ਵੀ ਉਹ ਗਰੀਬੀ ਖਤਮ ਕਿਉਂ ਨਹੀਂ ਕਰਦੇ, ਇਹ ਉਹ ਜਾਣਦੇ। ਪਰ ਦੋਸਤੋ ਜਿਹੜੇ ਵੱਡੇ ਲੈਵਲ ਨੇ ਉਹਨਾਂ ਦਾ ਤਾਂ ਜ਼ਿਆਦਾ ਨਹੀਂ ਪਤਾ ਹੈਗਾ, ਨਾ ਉਹਨਾਂ ਬਾਰੇ ਜ਼ਿਆਦਾ ਗੱਲ ਕਰ ਸਕਦੇ ਆ ਕਿਉਂਕਿ ਪਤਾ ਹੀ ਨਹੀਂ ਹੈਗਾ ਗੱਲ ਕੀ ਕਰੀਏ। ਪਰ ਜਿਹੜੀ ਮੇਨ ਚੀਜ਼ ਹੈ ਦੋਸਤੋ, ਆਪਾਂ ਆਮ ਇਨਸਾਨ, ਜਿਹੜੇ ਆਮ ਇਨਸਾਨ ਆ, ਕਿਉਂਕਿ ਕੁਆਂਟਿਟੀ ਜਿਹੜੀ ਹੈਗੀ ਆ ਉਹ ਆਮ ਇਨਸਾਨਾਂ ਦੀ ਜ਼ਿਆਦਾ ਆ ਦੁਨੀਆਂ ਦੇ ਵਿੱਚ। ਖਾਸ ਇਨਸਾਨ ਤਾਂ ਕੁਛ ਲੋਕ ਨੇ, ਕੁਛ ਬਹੁਤ ਹਾਈਲੀ ਜਿਹਨੂੰ ਕਹਿ ਸਕਦੇ ਹਾਂ ਵੀ ਪੇਡ ਲੋਕ ਨੇ, ਉਹ ਕੁਛ ਉੱਪਰ ਲੋਕ ਨੇ। ਜਿਹੜੀ ਮਿਡਲ ਏਰੀਆ ਹੈਗਾ ਉਹ ਆਮ ਲੋਕਾਂ ਦਾ। ਜੇ ਅਸੀਂ ਆਮ ਲੋਕ ਹੀ ਆਪਸ ਦੇ ਵਿੱਚ ਕਨੈਕਟ ਰੱਖੀਏ, ਪਿਆਰ ਰੱਖੀਏ, ਮੈਨੂੰ ਲੱਗਦਾ ਜਿਹੜੀਆਂ ਬਹੁਤ ਜ਼ਿਆਦਾ ਪ੍ਰੋਬਲਮਸ ਪੈ ਰਹੀਆਂ ਨੇ ਨਾ, ਇਹਨਾਂ ਤੇ ਠੱਲ ਪੈ ਜੇ। ਇੱਥੇ ਵਿਚਾਰ ਕਰਾਂਗੇ, ਤੁਹਾਡੀਆਂ ਕਾਲਾਂ ਵੀ ਲਵਾਂਗੇ ਇਸ ਤੇ। ਸਟੇਸ਼ਨ ਆਈ ਡੀ ਦਾ ਟਾਈਮ ਹੋਣ ਲੱਗਿਆ, ਉਹ ਤੋਂ ਪਹਿਲਾਂ ਇੱਕ ਗਾਣਾ ਸੁਣਦੇ ਸਟੇਸ਼ਨ ਆਈ ਡੀ ਵੱਲ ਨੂੰ ਵੱਧਦੇ ਹਾਂ। Thank you.
ਬਿਲਕੁਲ ਜੀ ਬਿਲਕੁਲ, ਗਾਣੇ ਦੇ ਵਿੱਚ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ ਹੋਈਆਂ ਨੇ ਉਹੀ ਉਹੀ ਗੱਲਾਂ ਬਾਤਾਂ ਦਿਲ ਸੀਗਾ ਕਰਨ ਦਾ ਵੀ ਕਿਵੇਂ ਸੋਚਦੇ ਹੈਗੇ, ਕਿਵੇਂ ਇਹਨਾਂ ਚੀਜ਼ਾਂ ਨੂੰ ਅਸੀਂ ਸੋਚਦੇ ਹਾਂ, ਸਾਡੀ ਸੋਚ ਇਹਨਾਂ ਚੀਜ਼ਾਂ ਦੇ ਉੱਤੇ ਕਿਵੇਂ ਕੰਮ ਕਰਦੀ ਹੈ ਤੇ ਅਸੀਂ ਕੀ ਕਰਦੇ ਹਾਂ, ਅਸੀਂ ਦੁਨੀਆਦਾਰੀ ਦੇ ਵਿੱਚ ਸਾਡਾ ਕੀ ਰੋਲ ਹੈਗਾ, ਸਿਰਫ ਅਸੀਂ ਆਪਣੀ ਫੈਮਿਲੀ ਤੱਕ ਹੀ ਸੀਮਤ ਹੈਗੇ ਹਾਂ ਜਾਂ ਅਸੀਂ ਜਿਹੜਾ ਸਾਡਾ ਸਮਾਜ ਹੈ, ਜਿਹੜਾ ਸਾਡਾ ਸਿਸਟਮ ਬਣਿਆ ਹੋਇਆ ਉਹਦੇ ਲਈ ਵੀ ਸਾਡੇ ਕੋਈ ਫਰਜ਼ ਹੈਗੇ ਨੇ ਜਾਂ ਨਹੀਂ, ਇਹ ਅਸੀਂ ਸੋਚਦੇ ਹੈਗੇ ਇਸ ਤਰੀਕੇ ਨਾਲ ਵੀ ਸਾਨੂੰ ਜੇ ਕੋਈ ਪੜੋਸੀ ਹੈ ਜਾਂ ਕੋਈ ਗਵਾਂਢੀ ਹੈ ਜਾਂ ਪੂਰੀ ਦੁਨੀਆਂ ਦੇ ਵਿੱਚ ਕਿਤੇ ਵੀ ਸਾਡਾ ਕੋਈ ਯਾਰ ਦੋਸਤ ਹੈ ਜਾਂ ਸਾਡਾ ਕੋਈ ਰਿਸ਼ਤੇਦਾਰ ਹੈ ਜਾਂ ਭਾਈ ਭੈਣ ਹੈ, ਸਾਡਾ ਕੀ ਫਰਜ਼ ਬਣਦਾ ਉਹਨਾਂ ਲਈ, ਸਾਡਾ ਕਨੈਕਟ ਹੋਣਾ। ਵੈਸੇ ਤਾਂ ਜਿਹੜਾ ਕੋਵਿਡ ਨੇ ਤਾਂ ਬੜੀਆਂ ਚੀਜ਼ਾਂ ਸਿਖਾ ਤੀਆਂ, ਮੈਨੂੰ ਨੀ ਪਤਾ ਕਿੰਨੇ ਕੁ ਜਾਣੇ ਅਸੀਂ ਸਿੱਖੇ ਹਾਂ ਜਾਂ ਅਸੀਂ ਉਵੇਂ ਹੀ, ਕਿਉਂਕਿ ਸੁਣਿਆ ਹੈਗਾ ਵੀ ਜਿਹੜਾ ਇਨਸਾਨ ਹੈ ਇਹ ਬੜੀ ਜਲਦੀ ਭੁੱਲ ਜਾਂਦਾ ਚੀਜ਼ਾਂ ਨੂੰ, ਇੱਕ ਚੀਜ਼ਾਂ ਹੋ ਜਾਂਦੀਆਂ ਨੇ ਫਿਰ ਬੜੀ ਜਲਦੀ ਭੁੱਲ ਜਾਂਦਾ, ਫਿਰ ਦੁਬਾਰਾ ਸੇਮ ਹੀ ਬਣ ਜਾਂਦਾ ਹੈ। ਇਸ ਕਰਕੇ ਚੀਜ਼ਾਂ ਸਪੈਸ਼ਲੀ ਜੇ ਕੋਵਿਡ ਦੀ ਗੱਲਬਾਤ ਕੀਤੀ ਜਾਵੇ ਤਾਂ ਬੜੀਆਂ ਚੀਜ਼ਾਂ ਸਿੱਖਣ ਨੂੰ ਆਈਆਂ ਨੇ, ਬੜੀਆਂ ਚੀਜ਼ਾਂ ਸਿੱਖਣ ਨੂੰ ਮਿਲੀਆਂ ਨੇ। ਪਰਿਵਾਰਾਂ ਦਾ ਜਿਹੜਾ ਨੇੜ ਹੈ ਉਹ ਬਹੁਤ ਨੇੜੇ ਆਇਆ, ਕਿਉਂਕਿ ਇਹੋ ਜਿਹਾ ਸਿਸਟਮ ਆ ਗਿਆ ਸੀਗਾ ਵੀ ਜੇ ਇੱਕ ਜਗ੍ਹਾ ਬੈਠੇ ਹੋ ਤਾਂ ਇੱਕ ਜਗ੍ਹਾ ਹੀ ਬੈਠੇ ਹੋ, ਇੱਕ ਘਰ 'ਚ ਬੈਠੇ ਹੋ ਤਾਂ ਉੱਥੇ ਹੀ ਬੈਠੇ ਹੋ। ਜਿਹੜੇ ਪਰਿਵਾਰ ਦੂਰ ਦੂਰ ਸੀਗੇ, ਕੋਈ ਕਿਸੇ ਹੋਰ ਕੰਟਰੀ 'ਚ ਰਹਿੰਦਾ ਜਾਂ ਕਿਸੇ ਹੋਰ ਏਰੀਏ 'ਚ ਰਹਿੰਦਾ ਹੈਗਾ, ਠੀਕ ਹੈ ਇੱਕ ਘਰ 'ਚ ਤਾਂ ਸਾਰੇ ਨਹੀਂ ਵੱਸ ਸਕਦੇ ਹੈਗੇ, ਪਰ ਇੱਕ ਮੁਲਕ ਦੇ ਵਿੱਚ ਇੱਕ ਏਰੀਏ ਦੇ ਵਿੱਚ ਤਾਂ ਰਹਿਣਾ ਸੌਖਾ ਹੋ ਜਾਂਦਾ, ਐਟਲੀਸਟ ਬੰਦਾ ਕਦੇ ਕਦੇ ਮਿਲ ਸਕਦਾ ਹੈਗਾ। ਪਰ ਜਦੋਂ ਮੁਲਕਾਂ ਦੀ ਇੱਕ ਬਾਰਡਰ ਲਾਈਨ ਵਾਲਾ ਸਿਸਟਮ ਆ ਗਿਆ ਸੀਗਾ ਤੇ ਟਰੈਵਲ ਹੀ ਬੰਦ ਹੋ ਗਿਆ ਸੀਗਾ, ਤੇ ਕਿੰਨੀਆਂ ਚੀਜ਼ਾਂ ਸਾਨੂੰ ਸਿੱਖਣ ਨੂੰ ਮਿਲੀਆਂ ਨੇ, ਪਰ ਅਸੀਂ ਕਿੰਨਾ ਅਸੀਂ ਕੰਮ ਕਰ ਰਹੇ ਹੈਗੇ ਹਾਂ। ਇਹ ਚੀਜ਼ਾਂ ਦੇ ਉੱਤੇ ਦੋਸਤੋ ਵਿਚਾਰ ਕਰਨੇ ਬੜੇ ਜ਼ਰੂਰੀ ਨੇ, ਆਪਣੇ ਆਪਣੇ ਵਿਚਾਰ, ਆਪਣੇ ਆਪਣੇ ਆਨਸਰ। 905-673-3337 ਜੇ ਤੁਹਾਨੂੰ ਲੱਗਦਾ ਵੀ ਤੁਸੀਂ ਆਪਣੇ ਕੋਈ ਵਿਚਾਰ ਰੱਖਣੇ ਨੇ ਇਸ ਚੀਜ਼ ਦੇ ਉੱਤੇ, ਵੀ ਤੁਹਾਨੂੰ ਸਿਰਫ ਇੰਨਾ ਕੀ ਹੈਗਾ ਵਿਚਾਰ ਤੁਸੀਂ ਇਸ ਚੀਜ਼ ਦੇ ਉੱਤੇ ਰੱਖ ਸਕਦੇ ਹੋ ਵੀ ਅਸੀਂ ਆਪਣੇ ਘਰ ਲਈ ਤਾਂ ਅਸੀਂ ਹਮੇਸ਼ਾ ਸਭ ਕੁਝ ਕਰਦੇ ਹਾਂ, ਪਰ ਇੱਕ ਸਾਡਾ ਹੋਰ ਘਰ ਹੈ ਸਮਾਜ ਜਿਹਦੇ ਵਿੱਚ ਅਸੀਂ ਰਹਿਣਾ, ਉਹਦੇ ਲਈ ਸਾਡੇ ਕੀ ਫਰਜ਼ ਨੇ, ਸਾਨੂੰ ਕੀ ਕਰਨਾ ਚਾਹੀਦਾ, ਵਿਚਾਰ ਦੱਸਿਓ। 905-673-3337 ਲਾਸਟ ਟਾਈਮ ਇੱਕ ਕਾਲਰ ਕਹਿ ਕੇ ਗਏ ਸੀਗੇ ਵੀ ਕੋਈ ਪਤਾ ਨੀ ਲੱਗਦਾ ਹੁੰਦਾ, ਕਈ ਵਾਰ ਕੋਈ ਇਹੀ ਜਿਹੀ ਗੱਲ ਰੇਡੀਓ ਦੇ ਉੱਤੇ ਕੋਈ ਬੰਦਾ ਇਹੋ ਜਿਹਾ ਸੁਣ ਲੈਂਦਾ ਹੁੰਦਾ ਵੀ ਕਦੋਂ ਕਿਹਦੇ ਕਿਹੜੀ ਚੀਜ਼ ਕੰਮ ਆ ਜੇ, ਯੂ ਨੈਵਰ ਨੋ। 905-673-3337 ਤੇ ਗੱਲਾਂ ਬਾਤਾਂ ਕਰ ਰਹੇ ਹੈਗੇ ਆ ਸਾਂਝ ਰੇਡੀਓ ਟੋਰਾਂਟੋ ਤੇ ਇਮੀਗ੍ਰੇਸ਼ਨ ਦੇ ਬਾਬਤ। ਦੋਸਤੋ ਨੰਬਰ ਨੋਟ ਕਰੋ ਸੰਦੀਪ ਸਿੰਘ ਸਾਹਿਬ ਦਾ, ਡਰਾਈਵ ਟੂ ਇਮੀਗ੍ਰੇਸ਼ਨ 6477-6739025 6474-9025 ਤੇ। ਐਕਸਪ੍ਰੈਸ ਐਂਟਰੀ ਹੋਵੇ, PMP, ਫੈਮਿਲੀ ਸਪੋਂਸਰਸ਼ਿਪ, ਸਿਟੀਜ਼ਨਸ਼ਿਪ, ਸਟੱਡੀ ਪਰਮਿਟ, ਵਿਜ਼ਿਟਰ ਵੀਜ਼ਾ, ਸੁਪਰ ਵੀਜ਼ਾ, LMI, ਐਨੀਥਿੰਗ ਰਿਲੇਟਡ ਵਿਦ ਇਮੀਗ੍ਰੇਸ਼ਨ, ਕਾਲ ਕਰੋ ਸੰਦੀਪ ਸਿੰਘ ਸਾਹਿਬ ਨੂੰ ਡਰਾਈਵ ਟੂ ਇਮੀਗ੍ਰੇਸ਼ਨ ਤੋਂ 6476739025 6474-9025। ਟਰੱਕ ਡਰਾਈਵਰੀ ਵਾਸਤੇ ਫ੍ਰੀ ਵੇ ਟਰੱਕ ਟ੍ਰੇਨਿੰਗ ਅਕੈਡਮੀ, ਫ੍ਰੀ ਵੇ ਟਰੱਕ ਟ੍ਰੇਨਿੰਗ ਅਕੈਡਮੀ ਦਾ ਨੰਬਰ 6472963438 6472963438 ਤੇ ਫ੍ਰੀ ਵੇ ਟਰੱਕ ਟ੍ਰੇਨਿੰਗ ਅਕੈਡਮੀ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ। ਨਾਲੇ ਤਾਂ $500 ਦਾ ਡਿਸਕਾਊਂਟ ਲਓ ਤੇ ਨਾਲੇ ਤੁਹਾਡੀ ਜੋਬ ਲਵਾਉਣ ਦੀ ਵੀ ਜ਼ਿੰਮੇਵਾਰੀ ਲੈਂਦੇ ਨੇ 6472963438 ਤੇ ਕੱਲ ਨੂੰ ਤੁਸੀਂ ਨੇ ਮਿਲਣਾ ਹੈਗਾ ਗੌਰਵ ਨਰੂਲਾ ਸਾਹਿਬ ਨੂੰ। ਦੋਸਤੋ ਗੌਰਵ ਨਰੂਲਾ ਸਾਹਿਬ ਕੋਲ ਬੜੀ ਕਮਾਲ ਦੀ ਪ੍ਰੋਜੈਕਟ ਹੈ ਬ੍ਰੈਂਪਟਨ ਦੇ ਵਿੱਚ ਸਟੈਲਾ 2 ਦੇ ਨਾਮ ਤੋਂ, 4-8 ਦਾ ਟਾਈਮ ਹੈ, ਈਵਨਿੰਗ 4-8 ਦੇ ਵਿੱਚ ਗੌਰਵ ਨਰੂਲਾ ਸਾਹਿਬ ਨੂੰ ਮਿਲਣਾ ਹੈ। ਇਹ ਕਹਿੰਦੇ ਨੇ ਦੀਵਾਲੀ ਦੀ ਸੇਲ ਲੱਗੀ ਹੈਗੀ, ਇਹਨੂੰ ਕਾਲ ਲਾ ਲਿਓ 6477-6630730 ਤੇ ਥੋੜੀ ਜਿਹੀ ਕਾਲਾਂ ਵੀ ਲੈਂਦੇ ਹਾਂ, ਨਹੀਂ ਸਰੋਤੇ ਨਾਰਾਜ਼ ਹੋ ਜਾਂਦੇ ਨੇ। ਹਾਂਜੀ ਦਿਨੇਸ਼ ਸਾਹਿਬ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਸਰ, ਕੀ ਹਾਲ ਚਾਲ? ਠੀਕ ਹੈ ਜਨਾਬ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਲਾਈਫ ਦੇ ਬਾਰੇ ਚ? ਹਾਂਜੀ, ਮਤਲਬ ਬਹੁਤ ਲੋਕਾਂ ਨੇ ਬਹੁਤ ਕੁਝ ਕਿਹਾ, ਬਹੁਤ ਕੁਝ ਸਮਝਿਆ, ਮੈਂ ਚੀਜ਼ ਦੀ ਸਮਝ ਲਾਈਫ ਦਾ ਮਤਲਬ ਇਹ ਹੁੰਦਾ ਹੈ ਕਿ ਤੁਹਾਨੂੰ 3 ਚੀਜ਼ਾਂ ਦਿੱਤੀਆਂ ਜਾਂਦੀਆਂ ਨੇ, ਤੁਹਾਡਾ ਸਰੀਰ, ਤੁਹਾਡੀ ਜ਼ਬਾਨ ਤੇ ਤੁਹਾਡਾ ਮਨ ਜੀ, ਤੇ ਤੁਹਾਡਾ ਇਹੀ ਐਕਸਰਸਾਈਜ਼ ਮਤਲਬ ਤੁਹਾਡੀ ਗੇਮ ਇਸ ਤਰ੍ਹਾਂ ਦੀ ਹੈਗੀ ਹੈ ਕਿ ਤੁਹਾਨੂੰ ਕੱਟਣੀ ਔਰ ਕਰਨੀ ਦੇ ਵਿੱਚ ਬਿਲਕੁਲ ਫਰਕ ਨਾ ਰੱਖੋ, ਜੋ ਮਨ ਵਿੱਚ ਹੈਗਾ ਤੇ ਜੋ ਤੁਸੀਂ ਕਰ ਰਹੇ ਹੋ, ਜੋ ਮਤਲਬ ਐਵਰੀਥਿੰਗ ਸ਼ੁੱਡ ਬੀ ਅਲਾਈਨਡ। ਜੇ ਸਿੱਧੇ ਕਰਮ ਕਰਕੇ ਚਲੇ ਜਾਓਗੇ ਤੇ ਤੁਸੀਂ ਭਵਸਾਗਰ ਪਾਰ ਕਰ ਜਾਓਗੇ, ਨਹੀਂ ਤੇ ਤੁਸੀਂ ਉਹੀ ਮਤਲਬ ਯੂ ਵਿਲ ਕੀਪ ਗੋਇੰਗ ਐਂਡ ਕਮਿੰਗ, ਉੱਤੇ ਥੱਲੇ ਚੱਲਦਾ ਰਹੇਗਾ ਮਾਮਲਾ, ਤੇ ਕਿਸੇ ਹੋਰ ਨੂੰ ਦੇਖੋ ਨੀ, ਆਪਣੀ ਰੇਸ ਰਨ ਕਰੋ
अपने आप मतलब अपने थॉट्स नु क्लियर रखो। दुनिया जिधर जा रही है सब तुसी होर भी एक और दूजा पॉइंट है कि जितनी अच्छाई है जितनी बुराई है दोनों नु ऐड कर लो अच्छाई जीतेगी। हर एक भी कलेक्टिव अच्छाई हैगी है जिस करके आज संसार चल रहा है, नहीं तो बंदा बंदे नु सांह नहीं लैन दे। पर दिनेश साहब एक चीज आंदी है दे विच हुण सारी दुनिया देखो किधर नु चल रही है ना, असीं देख रहे कदे कोई किते कुछ चल रहा है किते कुछ चल रहा है, पर की बंदे नु हर बंदे नु नहीं पता हुंदा वी ओह की गलत कर रहा है। देखो अपनी वो मैं कहना कथनी इतने करनी ते अपनी कॉन्शियस नु जगा के रखो। कॉन्शियस जिस आदमी भी एक बार कॉन्शियस मर जाए फिर वो गया ही इज लॉस्ट अगेन। सही एक बार ही होंदा मतलब वो जिवें तुसी जो मर्जी गल तुहाडी अंदर आत्मा होंदी है हर एक नु भगवान जमीर जमीर कह देने सी ज्यादातर राइट। हां जमीर कह लो कुछ कह लो अपना हर एक दे कोल हैगा। इट इज अप टू यू के तुसी उसनु अलाइन रखो उसनु अपने कथनी करनी भी रखो फोकस अंतर्मुखी हो जाओ बाहर की तरफ देखो ही ना दुनिया जो कर दी है करेगी। लेकिन यह भी गल हैगी है कि दुनिया के अंदर अच्छाई हैगी है, अगर अच्छाई ना हो सारी अच्छाई जीतती जा रही है इस करके असि जिंदा आ गया। राइट एग्री। बुराई ठीक है थोड़ी बहुत बुराई हर एक पे होंदी है यू नो एवरीबॉडी हैज गुड एंड बैड टाइम भी होंदा है कई बार किसी का बुरा समय आंदा है अगला बुरे ख्यालात बुरे पासे पै जांदा है लेकिन फिर मैं फिर क्या बट नेचुरल स्टेट जड़ी हैगी है साड़ी वो अच्छा ही हैगी है। राइट राइट ठीक है सर क्या बात है थैंक यू सो मच दिनेश साहब थैंक यू। बिल्कुल दोस्तों गलबात जिहड़ी कर रहे हैगियां इह ते इह गल दे उत्ते इही है वी सानू सब तो पहला तो पता होना चाहीदा है सानू सब तो पहला तो पता होना चाहीदा है वी जिहड़ियां असीं चीजां कर रहे हां वो अच्छाई वो इह नहीं वी वो जिहड़ियां चीजां मैं कर रहा तां वो मेरे वास्ते ही सिर्फ अच्छियां होण। हाँ जी एक चीज ने काफ़ी लाइना ने जिहड़ियां नहीं बोल सकते है पर तुहानू पता ही है भी दुनिया के बड़ियां चीजा चल रही ने इहदा मतलब ये नहीं भी जो अच्छिया चीजा ने सिर्फ मेरे वास्ते होण बाकी मैनू किसी तो कोई लेना देना ना हो जे असी एवें ही सोचते रहे फिर असी किधर नू जावांगे। तो एक बड़ी वधिया गल कह के गए दिनेश साहब भी जे अच्छाई बुराई की जे हावी होंगी हावी तो हैगी है पर ओनी हावी नहीं जो अच्छाई है जो चंगिया चीजा ने जे वह परमात्मा सच्चे पातशाह वाहेगुरु सारे ही परमात्मा जिन्हों भी तुसी दोस्तों मानते हैगे हो भावें वह तुसी हिंदू धर्म नू बिलोंग करते हो चाहे मुस्लिम बट चाहे क्रिश्चन धर्म पर मेन जिहड़ा धर्म है जिहड़ी मेन वड्डी चीज सानू सारे सच्चे पातशाह वल्लों मिली गई है वह इंसानियत है। जदों असीं इंसान नू परख लिया इंसानियत नू परख लिया उदों उदों चीजां दे उत्ते कहिंदे हुंदे ने वी कम होऊगा सारियां चीजां दे उत्ते जदों असीं उहनां चीजां दे उत्ते कम करन लग गए। ते बड़ा वधिया एक लाइफ दे उत्ते वी गाणा गाया होया जसड़ साहब ने आओ सुनिए। प्यार रहण दे सवाल छड दे उदासी रख उहदे उत्ते डोरा चलाकियां च काटे क्या बात तो लाउणा जोड़ा तोड़ा चलाकियां च काटे का तो लाउणा जोड़ा तोड़ा जिंदा दिल जिंदगी आ पूरी जिल जिंदगी आ मसा मसा तैनू एह मिली जिंदगी आ जिंदा दिल जिंदगी आ पूरी जिल जिंदगी आ मसा मसा तैनू एह मिली जिंदगी आ कई महिला विच तंग कई कुटिया च राजी कई सुत्ती खा के खुश कई खंड ताजी ताजी उदास कदों बैठा ला ला होर इक बाजी सब योदे ने बच्चे जिने दुनिया है साजी जिंदा दिल जिंदगी आ पूरी जिल जिंदगी आ मसा मसा तैनू एह मिली जिंदगी हराम कित वाइन दे चढ़ावे कोई तुए बिच लपे कोई नच के मनावे कित दारुआ हराम कित वाइन दे चढ़ावे कोई तुए बिच लपे कोई नच के मनावे कम यो ना करी जो दिल किसे दा रखावे थल्ले देख के जे ओला का तो उच्चा देखी जावे दिल जिंदगी आ पूरी जिल जिंदगी आ मसा मसा तैनू एह मिली जिंदगी आ जिंदा दिल जिंदगी आ पूरी जिल जिंदगी आ मसा मसा तैनू एह मिली जिंदगी आ ਕਿਸੇ ਦਾ ਹੱਕ ਲੁੱਟ ਕੇ ਤੂੰ ਪੈਸੇ ਨਾ ਕਮਾਈ ਉਹ ਕੰਗੂ ਮਰ ਜਾਂਦੇ ਨਾਲ ਲੈ ਕੇ ਮੋਰਾਈ ਕਿਸੇ ਦਾ ਹੱਕ ਲੁੱਟ ਕੇ ਤੂੰ ਪੈਸੇ ਨਾ ਕਮਾਈ ਉਹ ਕੰਗੂ ਮਰ ਜਾਂਦੇ ਨਾਲ ਲੈ ਕੇ ਮੋਰਾਈ ਉਹ ਪਾਵਰਾਂ ਦੇ ਨਸ਼ੇ ਵਿੱਚ ਕਰਦੇ ਲੜਾਈ ਉਹ ਕਿਲੇ ਰਾਹ
ਬਿਲਕੁਲ ਜੀ ਬਿਲਕੁਲ, ਬੜੀ ਔਖੀ ਜ਼ਿੰਦਗੀ ਸਾਨੂੰ ਮਿਲੀ ਹੈ ਤੇ ਅਸੀਂ ਇਹਨੂੰ ਕਿਵੇਂ ਬਿਤਾਉਣਾ ਹੈਗਾ, ਇਹ ਤੁਸੀਂ ਆਪਦੇ ਆਪ ਨੂੰ ਦੋਸਤੋ ਪੁੱਛਣਾ ਹੈਗਾ। ਆਪਦੇ ਆਪ ਦੇ ਨਾਲ ਗੱਲਾਂ ਬਾਤਾਂ ਜਦੋਂ ਇਨਸਾਨ ਕਰਦਾ, ਆਪਦੇ ਆਪ ਨੂੰ ਫਰੋਲਦਾ ਤੇ ਉਹਨੂੰ ਪਤਾ ਲੱਗਦਾ ਹੈ। ਤੇ ਦੋਸਤੋ ਫਿਲਮਾਂ ਵੀ ਕਦੇ ਬੜੀਆਂ ਆ ਰਹੀਆਂ ਨੇ ਤੇ ਬੜੀ ਦਸਾਂਝ ਸਾਹਿਬ ਬੜਾ ਕਮਾਲ ਕਰ ਰਹੇ ਨੇ, ਕਹਿ ਰਹੇ ਨੇ ਕਹਿੰਦੇ ਹੌਸਲਾ ਰੱਖ ਦੇਖੋ ਬਾਈ ਜੀ, ਤੇ ਜ਼ਰੂਰ ਦੇਖੋ ਦੋਸਤੋ ਹੌਸਲਾ ਰੱਖ। ਨੇ ਕਹਿੰਦੇ ਜੀ ਬੜੇ ਰਿਕਾਰਡ ਤੋੜ ਦਿੱਤੇ ਨੇ ਇਸ ਟਾਈਮ, ਹੁਣ ਜਿਹੜੀ ਸਿੰਗਿੰਗ ਦੀ ਗੱਲਬਾਤ ਕਰ ਲਈਏ ਚਾਹੇ ਐਕਟਿੰਗ ਦੀ ਗੱਲਬਾਤ ਕਰ ਲਈਏ, ਦਸਾਂਝ ਸਾਹਿਬ ਕਮਾਲ ਕਰਦੇ ਨੇ ਤੇ ਬੜੀ ਵਧੀਆ ਫਿਲਮ ਹੈ। ਤੇ ਕਿਹੜੇ ਕਿਹੜੇ ਦੋਸਤ ਦੇਖ ਕੇ ਆਏ ਨੇ ਉਹ ਵੀ ਦੱਸਿਓ ਤੇ ਆਪਣੇ ਆਪਣੇ ਵਿਊਜ਼ ਵੀ ਦਿਓ ਆ ਕੇ, ਤੇ ਚੰਗੀ ਦਿਓ ਭਾਈ ਤੇ ਆਪਾਂ ਮਾੜਾ ਨੀ ਕੁਛ ਬੋਲਣਾ ਹੈਗਾ ਤੇ ਠੀਕ ਹੈ। ਆਪਣੇ ਆਪਣੇ ਵਿਊਜ਼ ਹੁੰਦੇ ਨੇ, ਵੈਸੇ ਹੁਣ ਤੱਕ ਮੈਂ ਜਿੰਨਿਆਂ ਦੇ ਵਿਊਜ਼ ਲਏ ਨੇ ਹੁਣ ਤੱਕ ਪੂਰੇ ਵਧੀਆ ਨੇ, ਕਿਉਂਕਿ ਕਾਮੇਡੀ ਦੇ ਪੂਰੇ ਮਹਾਰਾਜ ਜਿਹਨੂੰ ਕਿਹਾ ਜਾਵੇ ਦਲਜੀਤ ਦਸਾਂਝ ਸਾਹਿਬ ਤੇ ਨਾਲ ਮੈਡਮ ਸੋਨਮ ਬਾਜਵਾ ਤੇ ਸਹਿਨਾਜ ਗਿੱਲ ਜੀ ਪੂਰਾ ਪੂਰਾ ਸਾਥ ਦੇ ਰਹੇ ਨੇ। ਤੇ ਇੱਕ ਹੋਰ ਐਕਟਰ ਜਿਹਨਾਂ ਨੂੰ ਐਕਟਰ ਦੇ ਵਿੱਚੋਂ ਐਕਟਰ ਜਦੋਂ ਆਉਂਦਾ ਹੈਗਾ ਵੀ ਗਿੱਪੀ ਗਰੇਵਾਲ ਚੋਂ ਜਦੋਂ ਛਿੰਦਾ ਆਉਂਦਾ ਹੈ ਤੇ ਫਿਰ ਉਹ ਕਮਾਲ ਹੀ ਲਿਆਉਂਦਾ ਹੈ। ਤੇ ਉਵੇਂ ਛਿੰਦਾ ਸਾਹਿਬ ਨੇ ਵੀ ਬੜੀ ਛੋਟੀ ਉਮਰ ਦੇ ਵਿੱਚ ਕਹਿੰਦੇ ਬੱਚੇ ਦੇ ਪਾਲਣੇ ਦੇ ਵਿੱਚ ਪੈਰ ਦਿਖ ਜਾਂਦੇ ਨੇ, ਉਹ ਬੱਚੇ ਨੇ ਕੀ ਕਰਨਾ ਹੁੰਦਾ ਤੇ ਉਹ ਬੱਚੇ ਦੇ ਪੈਰ ਦਿਖ ਗਏ ਨੇ ਪਾਲਣੇ ਦੇ ਵਿੱਚ ਵੀ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਬਹੁਤ ਵੱਡਾ ਐਕਟਰ ਛਿੰਦਾ ਸਾਹਿਬ ਹੈਗੇ ਨੇ। ਤੇ ਰਿਸਪੈਕਟ ਦੇਣੀ ਹਰ ਬੰਦੇ ਨੂੰ ਬੜੀ ਜ਼ਰੂਰੀ ਹੈ, ਚਾਹੇ ਉਹ ਬੱਚਾ ਚਾਹੇ ਉਹ ਵੱਡਾ। ਜਿੰਨੀ ਰਿਸਪੈਕਟ ਦੇਵਾਂਗੇ ਉਨੀ ਰਿਸਪੈਕਟ ਲਵਾਂਗੇ। ਇਹ ਬੜਾ ਧਿਆਨ ਰੱਖਿਓ, ਜ਼ਿੰਦਗੀ ਦਾ ਹੀ ਦਸਤੂਰ ਹੈ। ਤੇ 905-673-3337 ਦੇ ਉੱਤੇ ਦੱਸ ਸਕਦੇ ਹੋ, ਆ ਕੇ ਆਪਣੇ ਵਿਚਾਰ ਦੇਖ ਸਕਦੇ ਹੋ ਕਿ ਵੀਕਐਂਡ ਦੇ ਉੱਤੇ ਕਿਹੜੀ ਕਿਹੜੀ ਫਿਲਮ ਦੇਖ ਕੇ ਆਏ ਹੋ। ਤੇ ਫਿਲਮਾਂ ਦੇ ਵਿੱਚ ਸਪੈਸ਼ਲੀ ਜਿਹੜੀ ਹੌਸਲਾ ਰੱਖ ਹੈ, ਹੌਸਲਾ ਰੱਖ ਜਿਹੜੀ ਫਿਲਮ ਹੈ ਇਹਦਾ ਗਾਣਾ ਵੀ ਤੁਹਾਨੂੰ ਸੁਣਾਉਣਾ ਹੈ, ਕਿਉਂਕਿ ਸਾਡੇ ਕੋਲ ਗਾਣਾ ਪਹੁੰਚਿਆ ਹੈਗਾ, ਇੱਕ ਫਰਮਾਇਸ਼ ਵਜੋਂ ਵੀ ਪਹੁੰਚਿਆ ਹੈਗਾ, ਪਰ ਸੁਣਾਈਏ ਤੁਹਾਨੂੰ ਹੌਸਲਾ ਰੱਖ ਦਾ ਦਲਜੀਤ ਦਸਾਂਝ ਸਾਹਿਬ ਦਾ ਗਾਣਾ ਲਿਆਓ ਸੁਣੀਏ। ਸਾਡੇ ਮਿੱਤਰ ਬਾਲੀਵੁੱਡ ਤੋਂ ਹੈਗੇ ਨੇ, ਨਾਮ ਨੀ ਪਤਾ ਹਜੇ ਦੱਸਾਂਗੇ, ਅੱਗੇ ਜਾ ਕੇ ਦੱਸਾਂਗੇ। ਉਹਨਾਂ ਨੇ ਸਾਨੂੰ ਭੇਜਿਆ ਵੀ ਬਾਈ ਜੀ ਦਲਜੀਤ ਸਾਹਿਬ ਵੱਲੋਂ ਮੈਸੇਜ ਆਇਆ ਵੀ ਇਹ ਗਾਣਾ ਜ਼ਰੂਰ ਚਲਾਓ, ਲਓ ਜੀ ਚਲਾਤਾ ਦਸਾਂਝ ਸਾਹਿਬ। ਹਾਂਜੀ ਸਤਿ ਸ਼੍ਰੀ ਅਕਾਲ ਜੀ ਜਗਤਾਰ ਸਾਹਿਬ, ਸਤਿ ਸ਼੍ਰੀ ਅਕਾਲ। ਪਹਿਲੇ ਦੀ ਜਿਹੜੇ ਨੇ ਕਿਹਾ ਜਿਹਦੇ ਵਿੱਚ ਕੁਛ ਚੰਗੇ ਗੁਣ ਵੀ ਹੁੰਦੇ ਆ, ਕੁਛ ਮਾੜੇ ਵੀ ਹੁੰਦੇ ਆ। ਸਹੀ ਗੱਲ, ਓਕੇ ਠੀਕ ਹੈ ਕਿ ਨਹੀਂ? ਬਿਲਕੁਲ ਕਹੀ, ਬਿਲਕੁਲ ਬਿਲਕੁਲ। ਬਾਕੀ ਇੱਕ ਜਿਹੜੀ ਆਤਮਾ ਵਾਲੀ ਗੱਲ ਹੈ, ਜ਼ਮੀਰ ਵਾਲੀ ਗੱਲ ਹੈ, ਜ਼ਮੀਰ ਦਾ ਵੇਰਵਾ ਵੇਰਵਾ ਪਾਇਆ ਸੀ, ਗੱਲਾਂ ਘੜੀਆਂ ਥੋੜੀਆਂ ਜਿਹੀਆਂ, ਜੇ ਹੋਵੇ ਇਜਾਜ਼ਤ ਤਾਂ ਸੁਣਾ ਦਈਏ। ਹਾਂਜੀ ਪਲੀਜ਼। ਸਾਧਾਂ ਦੀ ਪੂਜਾ ਹੁੰਦੀ ਚੋਰਾਂ ਦੀ ਰਾਖੀ ਬਈ, ਇਹ ਗੱਲਾਂ ਕਹਿਣੀਆਂ ਕਿੱਧਰ ਨੂੰ ਜਾਣੀਆਂ ਕਿੱਧਰ ਨੂੰ, ਬਾਅਦ ਚ ਮੈਨੂੰ ਫੋਨ ਕਰਕੇ ਦੱਸਿਓ। 416-820-9496 ਸਾਧਾਂ ਦੀ ਪੂਜਾ ਹੁੰਦੀ ਚੋਰਾਂ ਦੀ ਰਾਖੀ ਬਈ, ਸਭ ਕੁਝ ਵੇਚ ਵੱਟ ਕੇ ਖਾ ਕੇ, ਦੱਸੋ ਛੱਡਿਆ ਕੀ ਬਾਕੀ ਬਈ, ਮਾਲੀ ਬਾਗ ਦਾ ਬੇਈਮਾਨ ਹੋ ਜੇ ਕੀ ਕਰੂ ਬਾਗ ਦੀ ਰਾਖੀ ਬਈ, ਮਰ ਜਾਂਦੀਆਂ ਕਈ ਜ਼ਮੀਰਾਂ, ਮਰ ਗਈਆਂ ਕਈ ਜ਼ਮੀਰਾਂ ਪਾ ਕੇ ਪੜਦੀ ਖਾਖੀ ਬਈ। ਇਹ ਤਾਂ ਪੰਜਾਬੀ ਖਤਮੀ ਹੀ ਚਾਹੁੰਦੇ, ਆਪਣੇ ਕਹੇ ਹਿੰਦੀ ਨੂੰ ਮਾਸੀ ਜੀ, ਨਾ ਤਾਂ ਭੁੱਲਣਾ ਵੀ ਨਾ ਅੱਜ ਤੱਕ ਭੁੱਲਿਆ ਸਨ 84 ਬਈ, ਕਹਿੰਦਾ ਕਿਸਾਨਾਂ ਤੋਂ ਕੀ ਹੋਈ ਗਲਤੀ,
ਖਾਨਾ ਦੋਗੀ ਹੋਈ ਗਲਤੀ ਲੋਹੜੀ ਦਿਵਾਲੀ ਨਵਾਂ ਸਾਲ ਦਿੱਲੀ ਰੋੜਾ ਤੇ ਨਿੱਘ ਗਈ ਵਿਸਾਖੀ ਜੀ ਕਿੱਥੇ ਬਿਆਨਤਾ ਕਿੱਥੇ ਮਹਾਤਮਾ ਕਿੱਥੇ ਰਾਜੀਵ ਤੇ ਇੰਦਰਾ ਕਿੱਥੇ ਗਿਆ ਲਿਵੀਆ ਬਾਲਾ ਗਦਾਫੀ ਜੀ ਇਹੋ ਹੀ ਕੁਝ ਹੋਣਾ ਲੱਗਦਾ ਇਹਨਾਂ ਸਾਰਿਆਂ ਨਾਲ ਬਾਕੀ ਜੀ ਲੰਘਦਾ ਕਰਦਾ ਮਾਰ ਲਮੀਕ ਤੇ ਕਬਰਾਂ ਵਿੱਚ ਲੱਗੇ ਪੱਥਰਾਂ ਤੇ ਝਾਤੀ ਬਈ ਉਹਨਾਂ ਵਿੱਚ ਤੇਰੇ ਨਾਂ ਦਾ ਵੀ ਇਕਰਾਊ ਕੇ ਪੱਥਰ ਲੱਗਣਾ ਇੱਕ ਹੈਗਾ ਬਾਕੀ ਜੀ ਇੱਕ ਹੈਗਾ ਬਾਕੀ ਜੀ ਕਿਆ ਬਾਤ ਹੈ ਕਿਆ ਬਾਤ ਹੈ ਸਿਤਾਰਾ ਸਾਹਿਬ ਥੈਂਕ ਯੂ ਸੋ ਮੱਚ ਹਮੇਸ਼ਾ ਬੜੇ ਵਧੀਆ ਬੜੇ ਖਿੱਚਵੇਂ ਬੋਲ ਲੈ ਕੇ ਆਉਣੇ ਥੈਂਕ ਯੂ ਸੋ ਮੱਚ ਥੈਂਕ ਯੂ ਤੁਹਾਡਾ ਵੀ ਥੈਂਕ ਯੂ ਜੀ 3834 ਸਤਿ ਸ੍ਰੀ ਅਕਾਲ ਜੀ ਜੀ ਸਤਿ ਸ੍ਰੀ ਅਕਾਲ ਵੀਰ ਜੀ ਕੀ ਹਾਲ ਚਾਲ ਹੈ ਬਹੁਤ ਵਧੀਆ ਬਹੁਤ ਵਧੀਆ ਅੱਜ ਤਾਂ ਸਵੇਰ ਤੋਂ ਯਾਦ ਕਰੀ ਜਾਣਾ ਮੈਂ ਤੁਹਾਨੂੰ ਬਿਲਕੁਲ ਸਹੀ ਗੱਲ ਹੈ ਉਹ ਆਪਣਾ ਪਹਿਲੇ ਗਾਇਕ ਸਾਹਿਬ ਜੀ ਕਹਿ ਕੇ ਗਏ ਨੇ ਕਿ ਜਿਹੜੇ ਰਾਜਿਆਂ ਨੇ ਮਹਿਲ ਬਣਾਏ ਸੀ ਨਾ ਅੱਜ ਉਹ ਖੰਡਰ ਬਣੇ ਹੈ ਇਸ ਕਰਕੇ ਜ਼ਿੰਦਗੀ ਤੇ ਕੋਈ ਮਾਣ ਨੀ ਹੈਗਾ ਕੰਮ ਚੰਗੇ ਕਰਨੇ ਚਾਹੀਦੇ ਆ ਸਹੀ ਗੱਲ ਸਹੀ ਗੱਲ ਇਸ ਕਰਕੇ ਕਰਮ ਬੋਲਦੇ ਇਨਸਾਨ ਦੇ ਜੇ ਕਰਮ ਚੰਗੇ ਕੀਤੇ ਹੋਣ ਤਾਂ ਚਾਂਦਨੀ ਚੌਂਕ ਦੇ ਵਿੱਚ ਅੱਜ 24 ਘੰਟੇ ਲੰਗਰ ਚੱਲਦਾ ਹੈ ਔਰ ਗੁਰੂ ਮਹਾਰਾਜ ਦੇ ਉੱਤੇ ਹਰ ਦੀਨ ਦੁਖੀਆ ਆਣ ਕੇ ਉੱਥੇ ਆਪਣੀ ਅਰਦਾਸ ਕਰਦਾ ਤੇ ਉਹ ਪੂਰੀ ਵੀ ਹੁੰਦੀ ਹੈ ਪੂਰੀ ਹੁੰਦੀ ਤੇ ਦੂਜੇ ਪਾਸੇ ਔਰੰਗਜ਼ੇਬ ਪਾਤਸ਼ਾਹ ਦੇ ਜਿੱਥੇ ਦਫਨਾਇਆ ਹੋਇਆ ਔਰੰਗਾਬਾਦ ਸ਼ਹਿਰ ਦੇ ਵਿੱਚ ਇੱਕ ਬੰਦੇ ਨੇ ਸ਼ਹਿਰ ਵਸਾਇਆ ਹੋਵੇ ਉਹਦੇ ਲਈ ਵੀ ਉਹਦੀ ਮਜ਼ਾਰ ਤੇ ਉੱਥੇ ਬੈਠੇ ਹੋਏ ਬੰਦੇ ਨੂੰ ਲੋਕਾਂ ਕੋਲੋਂ ਪੈਸੇ ਮੰਗਣੇ ਪੈਂਦੇ ਨੇ ਕਿਤੇ ਮੈਂ ਇਹਦੀ ਜਿਹੜੀ ਹੈਗੀ ਆ ਮਸਜਿਦ ਜਾਂ ਇਹਦੀ ਕਬਰ ਹੈ ਮੈਂ ਇੱਥੇ ਦੀਵਾ ਜਗਾਉਣਾ ਆ ਸੋ ਇਸ ਕਰਕੇ ਕਰਮ ਜਿਹੜੇ ਆ ਨਾ ਇਨਸਾਨ ਦੇ ਨਾਲ ਨਾਲ ਚੱਲਦੇ ਜੇ ਕਰਮ ਇਨਸਾਨ ਚੰਗਾ ਕਰੇ ਨਾ ਉਹ ਇਸ ਵੇਲੇ ਦੇ ਵੀ ਜਿਹੜੇ ਬਾਦਸ਼ਾਹ ਹੈ ਨਾ ਜਿੱਦਾਂ ਉਹਨਾਂ ਨੇ ਕਿਹਾ ਵੀ ਗਦਾਫੀ ਕਿੱਥੇ ਗਿਆ ਹਿਟਲਰ ਕਿੱਥੇ ਗਿਆ ਮੁਸੋਲਿਨੀ ਕਿੱਥੇ ਗਿਆ ਸਦਾਮ ਹੁਸੈਨ ਕਿੱਥੇ ਗਿਆ ਹਿੰਦੁਸਤਾਨ ਦੇ ਉੱਤੇ ਜਿਹੜੇ ਕਰਨ ਵਾਲੇ ਅਤਿਆਚਾਰ ਲੋਕ ਜਿਨ੍ਹਾਂ ਦੇ ਉਹਨਾਂ ਨਾਲ ਆਏ ਆ ਭਾਵੇਂ ਇੰਦਰਾ ਗਾਂਧੀ ਵੀ 1984 ਜਾਂ ਹੋਰ ਸਾਰੇ ਦੇਖੋ ਇਸ ਸੰਸਾਰ ਨੂੰ ਛੱਡ ਕੇ ਚਲੇ ਗਏ ਇਨਸਾਨ ਦੇ ਕਰਮ ਬੋਲਦੇ ਆ ਹਮੇਸ਼ਾ ਜਿੱਤ ਜਿਹੜੀ ਹੈ ਉਹ ਜਿਹੜੇ ਮਿਹਨਤ ਕਸ਼ ਲੋਕ ਹੈ ਉਹਨਾਂ ਦੀ ਹੁੰਦੀ ਹੈ ਭਾਈ ਲਾਲੋ ਦੀ ਗੱਲ ਹੁੰਦੀ ਹੈ ਕਦੀ ਵੀ ਮਲਕ ਭਾਗੋ ਦੀ ਗੱਲ ਕਦੀ ਨੀ ਹੁੰਦੀ ਹੈਗੀ ਬਾਕੀ ਤੁਸੀਂ ਕਿਹਾ ਫਿਲਮ ਦੀ ਗੱਲ ਤੁਸੀਂ ਇੱਕ ਬੋਲ ਬਹੁਤ ਵਧੀਆ ਹੈ ਕਿ ਮਾੜਾ ਨਾ ਬੋਲਿਓ ਜਿਹੜਾ ਕਲਾਕਾਰ ਹੁੰਦਾ ਹੈ ਨਾ ਉਹ ਕਲਾਕਾਰ ਨੌਜਵਾਨ ਦਾ ਵੀ ਹੁੰਦਾ ਆ ਉਹ ਜਿਹੜੇ ਕੰਮ ਕਰਨ ਵਾਲੇ ਲੋਕ ਉਹਨਾਂ ਦਾ ਵੀ ਹੁੰਦਾ ਉਹ ਭੈਣਾਂ ਦਾ ਵੀ ਹੁੰਦਾ ਆ ਉਹ ਮਾਵਾਂ ਦਾ ਵੀ ਹੁੰਦਾ ਆ ਤੇ ਉਹ ਤੁਹਾਡੀਆਂ ਜਿਹੜੀਆਂ ਜਿੱਦਾਂ ਤੁਹਾਡੀਆਂ ਵਰਤੀਆਂ ਜਾਂ ਤੁਹਾਡੇ ਜਿਹੜੀਆਂ ਜਿੱਦਾਂ ਆਪਣੇ ਇਸ਼ਕ ਮਜਾਜੀ ਦੇ ਵਿੱਚ ਬੰਦੇ ਨੂੰ ਨਰ ਨੂੰ ਤੇ ਮਾਦਾ ਨੂੰ ਵੱਖਰਾ ਵੱਖਰਾ ਦਿਖਾਇਆ ਗਿਆ ਉਹਨੇ ਉੱਥੇ ਵੀ ਗਾਣੇ ਬੋਲਣੇ ਹੁੰਦੇ ਆ ਉਹਨੇ ਧਾਰਮਿਕ ਵੀ ਬੋਲਣੇ ਹੁੰਦੇ ਉਹਨੇ ਸੀਨੀਅਰ ਲਈ ਮਾਂ ਬਾਪ ਲਈ ਵੀ ਗਾਣੇ ਬੋਲਣੇ ਹੁੰਦੇ ਆ ਇਸ ਕਰਕੇ ਕਿਸੇ ਵੀ ਕਲਾਕਾਰ ਨੂੰ ਕਲਾਕਾਰ ਸਾਰਿਆਂ ਦਾ ਹੁੰਦਾ ਆ ਕਦੀ ਇੱਕੋ ਮੱਤ ਨਾਲ ਨਾ ਸੋਚਿਆ ਕਰੋ ਕਿ ਜੇ ਨਹੀਂ ਜੀ ਇਹਨੇ ਆਹ ਗਾਣਾ ਕਿਉਂ ਗਾਤਾ ਠੀਕ ਹੈ ਉਹਨੂੰ ਯੂਥ ਲਈ ਵੀ ਗਾਉਣਾ ਪੈਣਾ ਕਲਾਕਾਰ ਦੇ ਬਹੁਤ ਸਾਰੇ ਰੂਪ ਹੁੰਦੇ ਨੇ ਕੋਈ ਸ਼ੱਕ ਨੀ ਕੋਈ ਸ਼ੱਕ ਨੀ ਸੋ ਇਸ ਕਰਕੇ ਰਹੀ ਗੱਲ ਉਸ ਫਿਲਮ ਦੀ ਹੌਸਲਾ ਰੱਖ ਠੀਕ ਹੈ ਉਹ ਕਮੇਡੀ ਦੇ ਤੌਰ ਤੇ ਆਈ ਹੈ ਬਟ ਇਸ ਤਰ੍ਹਾਂ ਕਿ 2 ਸਾਲ ਦੇ ਵਕਤੇ ਤੋਂ ਬਾਅਦ ਜਿਸ ਤਰ੍ਹਾਂ ਲੋਕਾਂ ਨੇ ਕੋਰੋਨਾ ਦਾ ਭੋਗਿਆ ਹੈਗਾ ਨਾ ਲੋਕ ਬਹੁਤ ਸੈਡ ਹੋਏ ਆ ਆਪਣਿਆਂ ਤੋਂ ਦੂਰ ਬੈਠੇ ਨੇ ਕਈਆਂ ਦੇ ਕੰਮ ਕਾਰ ਰੁਕੇ ਹੋਏ ਨੇ ਕਈਆਂ ਦੇ ਵਿਆਹ ਸ਼ਾਦੀਆਂ ਰੁਕੇ ਹੋਏ ਨੇ ਕਈਆਂ ਦੇ ਹੋਰ ਦੇਖੋ ਜਿਹੜੀ ਚੀਜ਼ 2 ਸਾਲ ਪਹਿਲਾਂ ਜ਼ਿੰਦਗੀ ਚ ਹੋਣੀ ਸੀ ਉਹ ਹੁਣ ਹੋ ਰਹੀ ਹੈ ਸਹੀ ਗੱਲ ਸੋ ਇਸ ਕਰਕੇ ਉਹਦੀ ਇੱਕ ਗੱਲ ਦੀ ਮੈਨੂੰ ਉਹਦੀ ਖੁਸ਼ੀ ਹੈ ਕਿ ਉਸ ਬੰਦੇ ਨੇ ਜਾਤੀ ਜ਼ਿੰਦਗੀ ਚ ਜਿੱਦਾਂ ਮਰਜ਼ੀ ਹੋਵੇ ਲੇਕਿਨ ਜੇ ਉਹ ਆਪਣੇ ਨਾਂ ਨਾਲ ਦਲਜੀਤ ਸਿੰਘ ਦੋਸਾਂਝ ਲਿਖਦਾ ਹੈ ਤਾਂ ਉਹਨੇ ਉਸ ਚੀਜ਼ ਦੀ ਲਾਜ ਵੀ ਬਣ ਰੱਖੀ ਹੋਈ ਹੈ ਉਹਨੇ ਆਪਣੀ ਦਸਤਾਰ ਨਾਲ ਐਕਟਿੰਗ ਕੀਤੀ ਹੁਣ ਤੱਕ ਕੋਈ ਸ਼ੱਕ ਨੀ ਪੂਰਾ ਸਟਾਰ ਬਣ ਗਏ ਉਸ ਚੀਜ਼ ਤੇ ਬਿਲਕੁਲ ਹਾਂ ਮੈਨੂੰ ਪਤਾ ਇੱਕ ਆਈਫਾ ਦਾ ਅਵਾਰਡ ਹੋਇਆ ਸੀ ਉਹਦੇ ਚ ਉਹ ਬੰਦੇ ਨੇ ਗਾਇਆ ਸੀ ਔਰ ਉਹਨੇ ਸ਼ਰੇਆਮ ਪੰਜਾਬ ਦੀ ਜਿਹੜੀ ਹੈ ਉਹ ਗੱਲ ਕੀਤੀ ਸੀ ਕਿ ਠੀਕ ਹੈ ਸਾਡੇ ਨਾਲ ਧੱਕਾ ਹੋਇਆ ਔਰ ਇਹ ਜੁਰਤ ਜਿਹੜੀ ਹੈ ਨਾ ਆਮ ਕਲਾਕਾਰਾਂ ਚ ਨਹੀਂ ਹੁੰਦੀ ਨਿੱਕ ਕਲਾਕਾਰ ਕਹਿੰਦੇ ਨੇ ਕਿ ਲੈ ਯਾਰ ਮੇਰੀਆਂ ਫਿਲਮਾਂ ਟੁੱਟ ਜਾਣਗੀਆਂ ਮੇਰਾ ਹੋ ਜਾਊਗਾ ਸੋ ਇਹੋ ਜਿਹੇ ਬੰਦੇ ਦੀ ਦਾਤ ਦੇਣੀ ਬਣਦੀ ਹੈ ਔਰ ਫਿਲਮ ਵਾਕਿਆ ਹੀ ਅੱਛੀ ਹੈ ਮਜ਼ਾਕ ਤੌਰ ਤੇ ਤੁਸੀਂ ਲੈਣੀ ਹੋਵੇ ਹਰ ਵਕਤ ਤੁਸੀਂ ਸਿਆਣੀਆਂ ਗੱਲਾਂ ਨਹੀਂ ਕਰ ਸਕਦੇ ਹਰ ਵਕਤ ਤੁਸੀਂ ਰੱਬ ਦਾ ਨਾਮ ਨਹੀਂ ਜਪ ਸਕਦੇ ਰੱਬ ਦੇ ਨਾਮ ਨੂੰ ਹਰ ਵਕਤ ਯਾਦ ਅੰਦਰ ਰੱਖੋ ਲੇਕਿਨ ਕੰਮਾਕਾਰਾਂ ਨੇ ਕਿ ਦੇਖੋ ਕਿਰਤ ਕਰਨ ਵਾਲਾ ਜਿਹੜਾ ਬੰਦਾ ਹੈ ਨਾ ਕਬੀਰ ਨੇ ਵੀ ਜੇ ਤਾਣੀ ਬੁਣੀ ਹੈ ਤਾਂ ਉਹ ਕਬੀਰ ਨੇ ਤਾਣੀ ਬੁਣਦਿਆਂ ਹੋਇਆ ਰੱਬ ਨੂੰ ਯਾਦ ਕੀਤਾ ਹੈ ਸਹੀ ਗੱਲ ਜੇ ਰਵਿਦਾਸ ਨੇ ਜੁੱਤੀਆਂ ਗੰਢੀਆਂ ਨੇ ਤੇ ਉਹਨੇ ਜੁੱਤੀਆਂ ਗੰਢਦਿਆਂ ਹੋਇਆ ਰੱਬ ਨੂੰ ਯਾਦ ਕੀਤਾ ਹੈ ਸਹੀ ਗੱਲ ਕਿਆ ਬਾਤ ਜੇ ਗੁਰੂ ਨਾਨਕ ਸਾਹਿਬ ਨੇ ਕਰਤਾਰਪੁਰ ਸਾਹਿਬ ਦੇ ਵਿੱਚ ਹਲਵਾ ਕੇ 17 ਸਾਲ ਜ਼ਿੰਦਗੀ ਚ ਲੋਕਾਂ ਨੂੰ ਕਿਰਤ ਕਰਨ ਦੀ ਮੱਤ ਦਿੱਤੀ ਹੈ ਨਾ ਉਹਨਾਂ ਫਿਰ ਵੀ ਨਿਰੰਕਾਰ ਨੂੰ ਯਾਦ ਰੱਖਿਆ ਹਰ ਵਕਤ ਸਹੀ ਗੱਲ
लेकिन रब नू याद रखना एक बंदे दा अंतरीवी मामला है और हर वक्त रब नू याद रखो। सही गल है एक चीज तुहाडे तों पुछनी सी भाजी जिवें हुण तुहानू पता वी सारियां गल्लां दे विचों जिवें स्टार्टिंग दे विच तुसीं ने दस्सिया सीगा वी किन्ने भावें हिटलर की गल की जाए भाई जेडे भी बंदे दुनिया से अत्याचार करके गए ने उन्हां दी गलबात की जाए तो जेडे अज दे कही भी अज के जेडे लोग उपर बैठे ने जिन्हां दा इक लैवल हैगा कि उन्हां लोगों नूं नहीं पता भी इन्हां चीज़ां दी उह भुल चुके ने इस चीज़ नूं भी जेड़ा वह जिन्हें माड़े काम करे ने ते उहनूं लोग अज किवें याद करदे ने ते जिन्हें चंगे काम किए उहनूं किवें याद किया जाता ते कल नूं उहनां नूं किवें याद किया जाऊगा जेडे लोग अज भी उही सेम चीज़ां कर रहे ने जिहड़े इह माड़े लोग कर गए। वीर जी कहते होंगे ताकत हथियार यह बड़ी समझदार लोग वरतों करते ने ताकत इंसान जी है ना वो रब भुला देंदी है। ठीक है भावे प्रहलाद का प्यो सी उन्हें कहता सी भावे जिहड़ी जिन्हें अपनी बेटी एक कुड़ी ना विआह सी उन्हूं कहता सी तू कह मैं रब आ इन्हां दे राजे हुंदे आ ना इन्हां दे मन च आ जांदा वी कुर्सी दा नशा जिहड़ा हुंदा आ इह बंदे नूं भुला दिंदा आ। इंसान कोल तीन चीजां वीर जी जदों आउंदियां ना एक जदों बंदे कोल पैसा आउंदा ते इक ताकत आउंदी आ जिद्दां इह पोलिटिकल गिण लो जां राजिआं महाराजिआं दी ताकत गिणो इंसान तिन्नों चीजां तों दूर हुंदा जांदा अपणिआं तों पहलां सब तो वह रब तो दूर हुंदा आ उह रब दा भै नहीं रहिंदा ना ही रब नूं याद करदा क्योंकि उहदे रुझेवें ही बहुत ज्यादा हो जांदे आ। राइट दूसरा वह दूर हुंदा आ अपने परिवार तो जो आप फैमिली कहने उदो टाइम नहीं हों अपने लिए सिर्फ दुनिया के भजा फिर इतने मेरी मीटिंग है इतने मेरा आया इतने मैं फलाने का उद्घाटन करना है ये आम बंदे की भी गल है। तीसरा वह होंगे अपने दोस्तों तो दूर क्योंकि वह कहता नहीं मैं तकड़ा है मैं नहीं किसी भी समझता जो अज के राजे कर रहे हैं किसी की गल थोड़ी सुन रहे हैं जिड़िया विरोधी पार्टियां ज ਉਹਦੇ ਅਲਾਇੰਸ ਵੀ ਜਿਹੜੇ ਕੁਛ ਲੋਕ ਰੌਲਾ ਪਾ ਰਹੇ ਵੀ ਕਿਸਾਨਾਂ ਦੀ ਗੱਲ ਮੰਨ ਲਓ ਉਹ ਮੰਨਣ ਲਈ ਤਿਆਰ ਨਹੀਂ ਆ ਉਹਨਾਂ ਨੂੰ ਇਗਨੋਰ ਕਰ ਦਿੰਦਾ ਬੰਦਾ ਆਪਣੇ ਦੋਸਤਾਂ ਤੋਂ ਦੂਰ ਹੁੰਦਾ ਆ ਤੇ ਅਖੀਰ ਦੇ ਵਿੱਚ ਬੰਦਾ ਆਪਣੇ ਆਪ ਤੋਂ ਦੂਰ ਹੁੰਦਾ ਤੇ ਜਦੋਂ ਆਪਣੇ ਆਪ ਤੋਂ ਉਹਨੂੰ ਫਿਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗਦੀਆਂ ਨੇ। ਮੈਂ ਇੱਕ ਨਾਂ ਨਹੀਂ ਲੈਣਾ ਲੇਕਿਨ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਇੱਕ ਮੰਤਰੀ ਨੇ ਜਦੋਂ GTA ਆਪਣਾ ਟੈਕਸ ਲਾਇਆ ਸੀ ਨਾ ਉੱਥੇ ਇੰਡੀਆ ਦੇ ਵਿੱਚ ਜਿਹੜਾ ਹੁਣ ਲੱਗਦਾ ਆ ਉੱਥੇ ਪਹਿਲਾਂ किसी ने पूछा कि दरबार साहब का जो लंगर है वह तो अगे वरताया जाता वेचया नहीं जाता तुम उसे को टैक्स लाता है उन्हें शरेआम प्रेस से यह गल कहती थी कि नहीं जी असि कोई टैक्स नहीं लाया असि लंगर से कोई टैक्स नहीं लाया बल्कि लंगर से टैक्स लगा हुआ जिन्या वस्तु उसके लिए खरीदिया जाती उस पर टैक्स पे किया जाता है। मैं उस वे अपने परिवार से बैठे ये गल कही थी मैं कह बंदा 6 महीने तो ज्यादा नहीं पिएगा उस तो बाद उहदे गुरदे गए उस तो बाद उहदा ट्रांसप्लांट किया गया विद इन 6 मंथ वो बंदा इस संसार तो चला गया। सो जेड़ा बंदा इत्थे झूठ बोलता है ना रब उहदा न्याय करता है और तुहानू भी पता होना कि उह किहड़ा मंत्री हैगा जी। सो इस करके वीर जी जेड़ा रब दे नाल झूठ बोलना है ना ये बहुत वड्डा पाप है जग नाल बोलना भी बहुत वड्डा पाप पर रब नाल झूठ बोल के जो तुम जग ना झूठ बोलते हो समझो रब ना झूठ बोल रहे हो। सही गल सही गल सही गल तो भाजी इन्हों भी भय होगा अंदर खाते किसी ना कि डरते हो गए पर जी ताकत का नशा है ना वो बंदे को दूर लै जाता है। आम तौर पर एक साढ़े गल करते होंगे मेरी गल लंबी होगी मैं हूं कर देनी है प्लीज अपने एक गल करते होंगे कहते शराबी बंदा घर दू क्यों नहीं गाला कड़ता राइट ओपरिया जो कड़ता हों यही गल इन्हों राजे महाराजा इन्हों जे अपने गुनाह करने वाले लोग है ना वो नजर नहीं आते इन्हों हमेशा दूसरे जेडे विरोधी गल करते ना उन्होंने दबाने से इन्हों जोर हों अपना इन्हों का जिन्हें मर हूं यो कुछ होया लखीमपुर कौड़ी के होया गुनाह गुनाह नहीं सी राइट। सो इस करके औकात भुल जाते भाजी ताकत ना लेकिन रब का रब की जेड़ा है ना मार लेट वजती पर जो वजती है ना वह सुहागा फिर फिर वो अगे कोई आकड़ता नहीं है फिर उदा ही जाता जिदा पहला जिन्ने बंदे गिने गीत च भी जिन्ने भाजी ने कविता च बोले उन्होंने हाल इन्हों का भी होगा। सही गल सही गल बहुत वधिया तरीके भाजी बहुत हमेशा ही बड़ी बड़ी अकल असि अज स्टार्टिंग दिमाग से अकल की गल कर रहे थे बड़ी वधिया अकल दे के जाने सानू
ਤੇ ਬੜਾ ਬੜਾ ਚੰਗਾ ਲੱਗਦਾ ਇਹ ਇਹੀ ਹੈ ਪਰਮਾਤਮਾ ਜਦੋਂ ਇੱਕ ਵਧੀਆ ਇਨਸਾਨ ਨਾਲ ਕਨੈਕਟ ਹੁੰਦਾ ਤੇ ਤੁਹਾਡੇ ਨਾਲ ਕਨੈਕਟ ਕਰਕੇ ਤਾਂ ਐਂ ਲੱਗਦਾ ਵੀ ਰੱਬ ਨੂੰ ਹੀ ਮਿਲ ਗਏ ਆ ਤੇ ਥੈਂਕ ਯੂ ਸੋ ਮੱਚ ਭਾਜੀ ਹਮੇਸ਼ਾ ਸਾਨੂੰ ਇੰਨੀ ਸਪੋਰਟ ਤੇ ਇੰਨਾ ਪਿਆਰ ਕਰਨ ਦੇ ਨਹੀਂ ਥੈਂਕ ਯੂ ਵੀਰ ਜੀ ਤੁਹਾਡਾ ਤੁਹਾਡੇ ਨਾਲ ਚਲੋ ਮਨ ਚ ਇਹ ਵੀ ਇੱਛਾ ਹੁੰਦੀ ਹੈ ਕਿ ਕੋਈ ਕੋਈ ਰੇਡੀਓ ਜਿਸ ਤੇ ਬਹੁਤ ਚੰਗੇ ਵਿਚਾਰ ਹੁੰਦੇ ਹੋਣ ਉੱਥੇ ਉੱਥੇ ਹਾਲਾਂਕਿ ਮੇਰਾ ਆਪਣਾ ਪ੍ਰੋਫੈਸ਼ਨ ਵੀ ਇਹੀ ਹੈ ਲੇਕਿਨ ਮੈਂ ਮੇਰੇ ਹੁੰਦੇ ਆ ਵੀ ਜਿਹੜਾ ਕੋਈ ਚੰਗਾ ਕੰਮ ਕਰ ਰਿਹਾ ਨਾ ਉਹਦੇ ਚ ਜ਼ਰੂਰ ਕੋਈ ਨਾ ਕੋਈ ਚੰਗੀ ਗੱਲ ਕਰੋ ਕਿਉਂਕਿ ਰੱਬ ਨੇ ਤੁਹਾਨੂੰ ਇੱਕੋ ਜਨਮ ਦਿੱਤਾ ਹੈ ਆਪਣਿਆਂ ਲਈ ਅਸੀਂ ਸਾਰਾ ਕੁਛ ਕਰਦੇ ਹਾਂ ਘਰ ਲਈ ਕਰਦੇ ਹਾਂ ਬੱਚਿਆਂ ਲਈ ਪਰਿਵਾਰ ਲਈ ਲੇਕਿਨ ਸਮਾਜ ਨੂੰ ਤੁਸੀਂ ਕੀ ਦੇ ਕੇ ਚੱਲੇ ਹੋ ਇਸ ਗੱਲ ਦੀ ਜ਼ਰੂਰ ਖਿਆਲ ਰੱਖੋ ਇਹਨੇ ਤੁਹਾਡਾ ਬੋਲਣਾ ਹੈ ਕਿਆ ਬਾਤ ਹੈ ਕਿਆ ਬਾਤ ਹੈ ਤੇ ਕੱਲ ਨੂੰ ਮੈਂ ਕੋਸ਼ਿਸ਼ ਕਰੂੰਗਾ ਮੈਂ 2 ਵਜੇ ਤੋਂ ਬਾਅਦ ਤੁਹਾਡੇ ਨਾਲ ਕਨੈਕਟ ਕਰੂੰਗਾ ਜ਼ਰੂਰ ਭਾਜੀ ਥੈਂਕ ਯੂ ਸੋ ਮੱਚ ਭਾਜੀ ਸਿਰ ਮੱਥੇ ਥੈਂਕ ਯੂ ਤੇ ਹਮੇਸ਼ਾ ਬਹੁਤ ਪਿਆਰ ਕਰਦੇ ਹੈਗੇ ਨੇ ਸੁਖਦੇਵ ਸਾਹਿਬ ਤੇ ਹਮੇਸ਼ਾ ਜਿਵੇਂ ਕਿ ਦੱਸਿਆ ਉਹਨਾਂ ਨੇ ਵੀ ਇਸੀ ਪ੍ਰੋਫੈਸ਼ਨ ਦੇ ਵਿੱਚ ਹੋ ਕੇ ਵੀ ਤੇ ਸਾਨੂੰ ਸਪੋਰਟ ਕਰਨਾ ਆਉਂਦੇ ਨੇ ਬਹੁਤ ਵੱਡੀ ਗੱਲ ਹੈ ਸਤਵੀਰ ਸਾਹਿਬ ਵੀ ਸਾਡਾ ਜੁੜ ਚੁੱਕੇ ਨੇ ਹਾਂਜੀ ਸਤਵੀਰ ਸਾਹਿਬ ਸਤਿ ਸ਼੍ਰੀ ਅਕਾਲ ਬਹੁਤ ਵਧੀਆ ਤੁਸੀਂ ਸੁਣਾਓ ਬਹੁਤ ਵਧੀਆ ਕਮਾਲ ਕਰ ਦਿੰਦੇ ਨੇ ਸਹੀ ਗੱਲ ਹੈ ਮੇਰੇ ਕੋਲ ਹੁਣ ਇੱਕੋ ਹੀ ਗੱਲ ਰਹਿ ਗਈ ਕਰਨ ਨੂੰ ਇੱਕ ਲਾਈਨ ਮੈਂ ਬੋਲੂਗਾ ਤੁਸੀਂ ਬਾਅਦ ਚ ਪੂਰੀ ਕਰ ਦਿਓ ਉਹਨੂੰ ਹਾਂਜੀ ਧੰਨ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬਤ ਦਾ ਭਾਣਾ ਸੱਚੇ ਪਾਤਸ਼ਾਹ ਵਾਹਿਗੁਰੂ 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 ਬਿਲਕੁਲ ਜੀ ਥੈਂਕ ਯੂ ਸੋ ਮਚ ਵੀਰ ਸਾਹਿਬ ਥੈਂਕ ਯੂ ਥੈਂਕ ਯੂ ਜੀ ਥੈਂਕ ਯੂ ਬਹੁਤ ਵੱਡੀ ਗੱਲ ਥੈਂਕ ਯੂ ਬਿਲਕੁਲ ਜੀ ਬਿਲਕੁਲ ਸਰਬਤ ਸੱਚੇ ਪਾਤਸ਼ਾਹ ਵਾਹਿਗੁਰੂ ਤੇ ਜਿਨ੍ਹਾਂ ਨੂੰ ਭਾਵੇਂ ਜਿਹੜੇ ਮਰਜ਼ੀ ਉਹ ਲੈਵਲਾਂ ਤੇ ਨਾਸਿਰ ਸਾਹਿਬ ਇੱਕ ਸੈਕਿੰਡ ਹੋਲਡ ਕਰਨਾ ਤੁਹਾਨੂੰ ਕਾਲ ਤੇ ਲੈਂਦੇ ਹਾਂ ਜਿਹੜੇ ਵੀ ਲੈਵਲਾਂ ਤੇ ਬੈਠੇ ਨੇ ਅਸੀਂ ਸਿਰਫ ਇਹੀ ਰਿਕੁਐਸਟ ਕਰਦੇ ਹਾਂ ਉਹ ਸੱਚੇ ਪਾਤਸ਼ਾਹ ਨੂੰ ਵੀ ਉਹਨਾਂ ਨੂੰ ਮੱਤ ਦੇ ਉਹਨਾਂ ਨੂੰ ਅਕਲ ਦੇ ਅਕਲ ਵੈਸੇ ਮੈਂ ਜਿਹੜੀਆਂ ਮੇਰੀਆਂ ਗੱਲਾਂ ਹੀ ਮੇਰੇ ਵਿਰੁੱਧ ਚੱਲ ਰਹੀਆਂ ਨੇ ਮੈਨੂੰ ਪਤਾ ਅਕਲ ਤਾਂ ਉਹਨਾਂ ਨੂੰ ਦਿੱਤੀ ਹੋਈ ਹੈ ਪਰ ਉਹ ਅਕਲ ਯੂਜ਼ ਕਰਨ ਜਿਹੜਾ ਉਹ ਇੱਕ ਦੂਜੇ ਇਹ ਜਿਹੜੇ ਜਿਹੜੀ ਤਾਕਤ ਦੇ ਜਾਂ ਕਿਸੇ ਵੀ ਨਸ਼ੇ ਦੇ ਵਿੱਚ ਕੋਈ ਵੀ ਇਨਸਾਨ ਅੱਜ ਬੈਠਾ ਹੈਗਾ ਉਹ ਯਾਦ ਰੱਖੇ ਆਪਦੇ ਸਮੇਂ ਨੂੰ ਵੀ ਅਹੀਂ ਆਇਆ ਸੀ ਅਹੀਂ ਜਾਣਾ ਪਰ ਜੇ ਕਿਸੇ ਦਾ ਚੰਗਾ ਕਰਕੇ ਚਲਿਆ ਜਾਊਗਾ ਤਾਂ ਦੁਨੀਆਂ ਯਾਦ ਰੱਖੂਗੀ ਜੇ ਮਾੜਾ ਕਰੂਗਾ ਤਾਂ ਮਾੜਿਆਂ ਦਾ ਹਾਲ ਤਾਂ ਸਾਨੂੰ ਪਤਾ ਹੀ ਹੈ ਕੀ ਹੁੰਦਾ ਹਾਂਜੀ ਨਾਸਿਰ ਸਾਹਿਬ ਸਤਿ ਸ਼੍ਰੀ ਅਕਾਲ ਹਾਂਜੀ ਕੀ ਹਾਲ ਚਾਲ ਬਿਲਕੁਲ ਜੀ ਕੋਸ਼ਿਸ਼ ਕਰਦੇ ਰਹਿਣੇ ਹੈਗੇ ਵੀ ਸਾਡੇ ਵੱਡਿਆਂ ਨੂੰ ਟੌਪਿਕ ਸਾਰੇ ਪਸੰਦ ਆਉਣ ਤੇ ਅੱਗੇ ਤੁਸੀਂ ਗੱਲ ਕਰਦੇ ਸੋ ਕਿ ਹਿਟਲਰ ਦੀ ਕੀਤੀ ਸੀ ਹਾਂਜੀ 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 ਉਹਨੇ ਬੜਾ ਗਲਤ ਕੀਤਾ ਸੀ ਬੜਾ ਜ਼ੁਲਮ ਕੀਤਾ ਸੀ ਲੇਕਿਨ ਉਹ ਜਦੋਂ ਤੁਸੀਂ ਗੱਲ ਕਰੋਗੇ ਨਾ ਉਹਦੀ ਹਾਂਜੀ ਸਵਾਲ ਪੈਦਾ ਹੁੰਦਾ ਕਿ ਉਹਨੇ ਕਿਉਂ ਕੀਤਾ ਸੀ ਤੁਸੀਂ ਵਿੱਚ ਜਾਣਦੇ ਹੋਣੇ ਹੋ ਜਿਹੜਾ ਉਹ ਲੋਕਾਂ ਦਾ ਕਾਨੂੰਨ ਬਣਿਆ ਉਹਦੇ ਚ ਉਹਨਾਂ ਦੇ ਉਸ ਤਬਕੇ ਦੀ ਅਸੀਂ ਗੱਲ ਵੀ ਕਰ ਸਕਦੇ ਮੇਰਾ ਖਿਆਲ ਹੈ ਮੇਰਾ ਖਿਆਲ ਆਜ਼ਾਦੀ ਤੇ ਉਹਦੇ ਚ ਸਵਾਲ ਵੀ ਪੈਦਾ ਹੁੰਦਾ ਵੀ ਉਹਨੇ ਕਿਉਂ ਉਹਨੇ ਬੜਾ ਗਲਤ ਕੀਤਾ ਸੀ ਜੁਰਮ ਮਤਲਬ ਜ਼ੁਲਮ ਕੀਤਾ ਸੀ ਉਹਨੇ ਲੇਕਿਨ ਸਵਾਲ ਇੱਕ ਉੱਠਦਾ ਵੀ ਉਹਨੇ ਕਿਉਂ ਕੀਤਾ ਸੀ ਕਿਉਂ ਕੀਤਾ ਸੀ ਹਾਂਜੀ ਤੁਹਾਨੂੰ ਪਤਾ ਹੈ ਕਿ ਉਹ ਚੀਜ਼ ਜੰਗ ਕਿਹੜੇ ਕਿਹੜੇ ਮੁਲਕਾਂ ਨਾਲ ਹੋਈ ਉਹਨਾਂ ਨਾਲ ਉਹਨੇ ਨਹੀਂ ਸੀ ਕੀਤਾ ਉਹਨਾਂ ਦੇ ਸ਼ਹਿਰੀਆਂ ਨਾਲ ਉਹਨੇ ਇਹ ਕੰਮ ਨਹੀਂ ਸੀ ਕੀਤਾ ਜਿਹੜਾ ਖਾਸ ਕਮਿਊਨਿਟੀ ਨਾਲ ਕੀਤਾ ਸੀ ਉਹ ਫਿਰ ਸਵਾਲ ਪੈਦਾ ਹੋ ਜਾਂਦਾ ਕਿ ਉਹਨੇ ਕਿਉਂ ਕੀਤਾ ਸੀ ਨਹੀਂ ਬਿਲਕੁਲ ਬਿਲਕੁਲ ਨੇੜੇ ਹੀ ਨਾ ਬੰਦਾ ਕਿਉਂਕਿ ਉਹ ਤੁਹਾਨੂੰ ਪਤਾ ਕਿ ਅੱਜ ਤੋਂ 100 ਸਾਲ ਪਹਿਲਾਂ ਉਸ ਮੁਲਕ ਦਾ ਨਾਂ ਉਸ ਤੋਂ ਪਹਿਲੇ ਉਸ ਮੁਲਕ ਦਾ ਵਜੂਦ ਦੁਨੀਆਂ ਤੇ ਕਦੇ ਵੀ ਨਹੀਂ ਰਿਹਾ 100 ਸਾਲ ਪਹਿਲੇ ਮੁਲਕ ਬਣਾਇਆ ਗਿਆ ਸੀ ਅੱਜ ਮਤਲਬ ਉਹਨੂੰ ਕੀ ਕਵਾਂ ਸੁਪਰ ਪਾਵਰਾਂ ਨੂੰ ਕੰਟਰੋਲ ਚ ਰੱਖਿਆ ਉਹਨੇ ਜਾਂ ਉਹ ਕਿਸੇ ਦੀ ਗੋਦ ਵਿੱਚ ਬੈਠਾ ਜਿਹੜੇ ਵੀ ਉਸ ਟਾਈਮ ਦਾ ਜਿਹੜਾ ਉਹ ਸਮਾਂ ਸੀਗਾ ਕਿਉਂਕਿ ਉਹ ਸਮਾਂ ਬੜਾ ਖਤਰਨਾਕ ਸੀਗਾ ਉਸ ਟਾਈਮ ਦਾ ਜਿਹੜਾ ਸਮਾਂ ਚੱਲ ਰਿਹਾ ਸੀਗਾ ਤੇ ਹਿਟਲਰ ਇੱਕ ਆਮ ਸਿਪਾਹੀ ਤੋਂ ਇੱਕ ਜਨਰਲ ਬਣਨਾ ਤੇ ਪੂਰੇ ਦੇਸ਼ ਨੂੰ ਕੰਟਰੋਲ ਕਰਨਾ ਤੇ ਇਹ ਬਹੁਤ ਵੱਡੀ ਗੱਲ ਸੀ ਕੋਈ ਛੋਟੀ ਗੱਲ ਨਹੀਂ ਸੀਗੀ ਤੇ ਬਿਲਕੁਲ ਕਦੇ ਉਹਨਾਂ ਬਾਰੇ ਵੀ ਗੱਲਾਂ ਬਾਤਾਂ ਕਰਾਂਗੇ ਤੇ ਥੈਂਕ ਯੂ ਸੋ ਮਚ ਤੁਸੀਂ ਹਮੇਸ਼ਾ ਸਾਡੇ ਨਾਲ ਜੁੜਦੇ ਹੋ ਤੇ ਸਾਨੂੰ ਇੰਨਾ ਪਿਆਰ ਕਰਦੇ ਹੋ ਤੇ ਆਸ਼ੀਰਵਾਦ ਰੱਖਦੇ ਹੋ ਹਮੇਸ਼ਾ ਸਾਡੇ ਸਿਰ ਦੇ ਉੱਤੇ ਕਿਉਂ ਕੀਤਾ ਸੀ ਰਾਈਟ ਰਾਈਟ ਨਹੀਂ ਸਹੀ ਗੱਲ ਨਹੀਂ ਸਹੀ ਕਹਿ ਰਹੇ ਨਹੀਂ ਨਹੀਂ
ਪੰਜਾਬ ਦੀ ਗੱਲ ਹੈ ਨਾ ਉਹ ਮੈਂ ਆਪ ਹੀ ਹੈ ਤੁਹਾਡੇ ਨਾਲ ਗੱਲ ਕਰ ਸਕਣਾ ਹਾਂਜੀ ਜਾਣ ਦੀ ਹੈ ਉਹ ਕਰਨ ਵਾਲੀ ਗੱਲ ਨਹੀਂ ਪੰਜਾਬ ਦਾ ਹੱਲ ਜਿਹੜਾ ਹੁਣ ਕਿਉਂਕਿ 47 ਸਾਡੇ ਭਰਾਵਾਂ ਤੋਂ ਇੱਕ ਗਲਤੀ ਹੋਈ ਹੈ ਬਿਲਕੁਲ ਦੋਸਤੋ ਪਿਆਰ ਜਿਹੜਾ ਹੈਗਾ ਉਹ ਬਣਿਆ ਰਹੇ ਸਾਡੇ ਆਪਸੀ ਭੈਣ ਭਰਾਵਾਂ ਦੇ ਵਿੱਚ ਚਾਹੇ ਅਸੀਂ ਜਿਹੜੇ ਮਰਜ਼ੀ ਮੁਲਕਾਂ ਤੋਂ ਆਏ ਹਾਂ ਜਿਹੜੇ ਮਰਜ਼ੀ ਦੇਸ਼ਾਂ ਦੇ ਵਿੱਚ ਰਹਿੰਦੇ ਹਾਂ ਪਰ ਜਿਹੜੇ ਦੇਸ਼ ਕੁਛ ਨਾ ਕੁਛ ਕਰਕੇ ਜਿਹੜੇ ਦੇਸ਼ ਇੱਕੋ ਹੀ ਸੀਗੇ ਹਾਂਜੀ 47 ਤੋਂ ਪਹਿਲਾਂ ਜਿਹੜਾ ਇੰਡੀਆ ਸੀਗਾ ਇੱਕ ਦੇਸ਼ ਸੀਗਾ ਤੇ ਉਹ ਤੋਂ ਬਾਅਦ 47 ਤੋਂ ਬਾਅਦ ਜੇ ਉਹਦੇ ਡਿਫਰੈਂਟ ਡਿਫਰੈਂਟ ਹਿੱਸੇ ਬਣਾ ਦਿੱਤੇ ਗਏ ਨੇ ਉਹਦਾ ਹੁਣ ਉਹਦੇ ਪਿੱਛੇ ਕੁਸਚਨ ਆਉਂਦਾ ਹੈਗਾ ਵੀ ਉਹ ਕਿਹਦਾ ਕਸੂਰ ਹੈ ਉਹ ਕਸੂਰ ਤੇ ਨਹੀਂ ਆਪਾਂ ਜਾਣਾ ਹੈਗਾ ਕਿਹਦਾ ਕਸੂਰ ਹੈ ਮੈਂ ਜੇ ਮੇਰੇ ਪਰਸਨਲ ਵਿਊਜ਼ ਪੁੱਛੇ ਜਾਣ ਤਾਂ ਮੈਂ ਤਾਂ ਕਹੂੰਗਾ ਵੀ ਹਰ ਇਨਸਾਨ ਦੇ ਆਪਣੇ ਉਸ ਟਾਈਮ ਦੇ ਮੌਜੂਦਾ ਲੋਕਾਂ ਦੇ ਕਸੂਰ ਹੁੰਦੇ ਨੇ ਉਹਨਾਂ ਨੂੰ ਪਤਾ ਹੁੰਦਾ ਵੀ ਉਹ ਕੀ ਕਰ ਰਹੇ ਨੇ ਉਹਨਾਂ ਨੂੰ ਪਤਾ ਹੁੰਦਾ ਵੀ ਉਸ ਟਾਈਮ ਉਹਨਾਂ ਨੇ ਜਿਹੜੇ ਸਟੈਪ ਚੱਕੇ ਸੀਗੇ ਮੁਲਕਾਂ ਨੂੰ ਅਲੱਗ ਕਰਨ ਲਈ ਉਹਦੇ 'ਚ ਅਸੀਂ ਕੀ ਖੱਟਿਆ ਕੀ ਪਾਇਆ ਤੇ ਕੀ ਗਵਾਇਆ ਇਹ ਸਾਨੂੰ ਪਤਾ ਹੁੰਦਾ ਇਸ ਕਰਕੇ ਜਿੰਨੀਆਂ ਚੀਜ਼ਾਂ ਇਹ ਹੈਗੀਆਂ ਨੇ ਪਰ ਉਸ ਤੋਂ ਬਾਵਜੂਦ ਵੀ ਸਾਡਾ ਜਿਹੜਾ ਪਿਆਰ ਹੈ ਜਿਹੜਾ ਸਾਡਾ ਕਨੈਕਟ ਹੈ ਇਨਸਾਨ ਦਾ ਇਨਸਾਨ ਦੇ ਨਾਲ ਉਹ ਤਾਂ ਅਸੀਂ ਰੱਖ ਸਕਦੇ ਹਾਂ ਉਹ ਤਾਂ ਕੋਈ ਬਾਰਡਰ ਕੋਈ ਕਿਸੇ ਨੂੰ ਰੋਕ ਨਹੀਂ ਸਕਦਾ ਇਸ ਕਰਕੇ ਦੋਸਤੋ ਕੋਸ਼ਿਸ਼ ਕਰਿਆ ਕਰੋ ਠੀਕ ਹੈ ਹਰ ਟਾਈਮ ਵੀ ਇਹ ਪਰ ਕੋਸ਼ਿਸ਼ ਜ਼ਰੂਰ ਕਰਿਆ ਕਰੋ ਵੀ ਚੰਗੀਆਂ ਚੀਜ਼ਾਂ ਅਸੀਂ ਰੱਖੀਏ ਚੰਗੀਆਂ ਚੀਜ਼ਾਂ ਕਰੀਏ ਤੇ ਦਸਾਂ ਸਾਹਿਬ ਨਾਰਾਜ਼ ਨਾ ਹੋ ਜਾਣਾ ਤੇ ਆਓ ਸੁਣਾਈਏ ਗਾਣਾ ਕਿਉਂਕਿ ਇਹ ਫਰਮਾਇਸ਼ ਆਈ ਵੀ ਹੈ ਬੜੀ ਦੂਰੋਂ ਆਓ ਸੁਣਾਈਏ ਨੱਚਦੀ ਸਟੈਪ ਮਾਰ ਕੇ ਜੱਟ ਮਾਰ ਲੱਲ ਕਰ ਤੈਨੂੰ ਦੇਖ ਕੇ ਤੂੰ ਨੱਚਦੀ ਸਟੈਪ ਮਾਰ ਕੇ ਮੁੰਡਾ ਮਾਰ ਲੱਲ ਕਰ ਤੈਨੂੰ ਦੇਖ ਕੇ ਤੂੰ ਨੱਚਦੀ ਸਟੈਪ ਮਾਰ ਕੇ ਜੱਟ ਦੇ ਤੂੰ ਸੁਪਨੇ ਗੁਲਾਬੀ ਕਰਦੇ ਸੋ ਲੱਗੇ ਮੱਖਣੇ ਸ਼ਰਾਬੀ ਕਰਦੇ ਜੱਟ ਦੇ ਡਰੀਮ ਤੂੰ ਗੁਲਾਬੀ ਕਰਦੇ ਸੋ ਲੱਗੇ ਮੱਖਣੇ ਸ਼ਰਾਬੀ ਕਰਦੇ ਹੈਪੀ ਹੁਣੀ ਕਹਿੰਦੇ ਵੇ ਹਿਸਾਬੀ ਕਰਦੇ ਜਿਹੜੇ ਲਹਿਰਾਂ ਤੋਂ ਬਿਠਾ ਤੇ ਸਿੱਧੇ ਲੇਖ ਤੇ ਤੂੰ ਨੱਚਦੀ ਸਟੈਪ ਮਾਰ ਕੇ ਜੱਟ ਮਾਰੇ ਲੱਲ ਕਰ ਤੈਨੂੰ ਦੇਖ ਕੇ ਤੂੰ ਨੱਚਦੀ ਸਟੈਪ ਮਾਰ ਕੇ ਮੁੰਡਾ ਮਾਰੇ ਲੱਲ ਕਰ ਤੈਨੂੰ ਦੇਖ ਕੇ ਤੂੰ ਨੱਚਦੀ ਸਟੈਪ ਮਾਰ ਕੇ ਕਿਆ ਬਾਤ ਹੈ ਜੀ ਕਿਆ ਬਾਤ ਹੈ ਤੇ ਬਿਲਕੁਲ ਬਿਲਕੁਲ ਥੈਂਕ ਯੂ ਕਰਦੇ ਹਾਂ ਦਸਾਂਝ ਸਾਹਿਬ ਦਾ ਇਹੋ ਜਿਹੀ ਫਿਲਮ ਲੈ ਕੇ ਆਉਣ ਦੇ ਲਈ ਸਾਡੇ ਲਈ ਹਾਸਿਆਂ ਦੀ ਹੱਸਣਾ ਖੇਡਣਾ ਵੀ ਬੜਾ ਜ਼ਰੂਰੀ ਹੈ ਦੋਸਤੋ ਹਰ ਟਾਈਮ ਸੀਰੀਅਸ ਵੀ ਨਹੀਂ ਰਹਿ ਸਕਦੇ ਹਰ ਟਾਈਮ ਸੀਰੀਅਸ ਗੱਲਾਂ ਵੀ ਨਹੀਂ ਹੋ ਸਕਦੀਆਂ ਹਾਸੀਆਂ ਖੇਡੀਆਂ ਵੀ ਜ਼ਰੂਰ ਹੋਣੀਆਂ ਚਾਹੀਦੀਆਂ ਤੇ ਇਹਦੇ ਵਿੱਚ ਤਾਂ ਕਹਿੰਦੇ ਕਮਾਲ ਹੀ ਕਰਿਆ ਪਿਆ ਦਸਾਂਝ ਸਾਹਿਬ ਨੇ ਤੇ ਬਿਲਕੁਲ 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 ਸਾਡੀ ਵੀ ਕੋਸ਼ਿਸ਼ ਰਹਿੰਦੀ ਹੁੰਦੀ ਹੈ ਵੀ ਸੰਡੇ ਨੂੰ ਕਿਸੇ ਨਾ ਕਿਸੇ ਨੂੰ ਇੰਟਰਵਿਊ ਤੇ ਲੈ ਕੇ ਆਇਆ ਜਾਵੇ ਤੇ ਬੜੀ ਜਲਦੀ ਕਨੈਕਟ ਕਰਦੇ ਹਾਂ ਤੇ ਅਗਲੇ ਸੰਡੇ ਬਹੁਤ ਵਧੀਆ ਸੈਲੀਬ੍ਰਿਟੀ ਦੇ ਨਾਲ ਕਨੈਕਟ ਕਰਾਂਗੇ 169 ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੀ ਹਾਲ ਚਾਲ ਸਰ ਜੀ ਬਸ ਠੀਕ ਠਾਕ ਜੀ ਤੁਸੀਂ ਗੱਲ ਕਰ ਰਹੇ ਹੋ ਪਰਮਾਤਮਾ ਦੀ ਹਾਂਜੀ ਸਰ ਦੇਖੋ ਦੂਸਰਾ ਹੈ ਕਿ ਇਨਸਾਨ ਹਾਂਜੀ ਇਨਸਾਨ ਦੁਨੀਆਂ ਤੇ ਆ ਗਿਆ ਲੇਕਿਨ ਸਦਾ ਨਹੀਂ ਇੱਕ ਰਹਿ ਹਾਂਜੀ ਰਾਈਟ ਔਰ ਇਹ ਜ਼ਮੀਨ ਆਸਮਾਨ ਹੈ ਇਹ ਸਭ ਇੱਕ ਪਰਮਾਤਮਾ ਦੀ ਇੱਕ ਦੇਣ ਹੈ ਤੇ ਮਾਲਕ ਵੀ ਉਹੀ ਹੈ ਤੇ ਬੰਦਾ ਜਿਸ ਤਰ੍ਹਾਂ ਦਾ ਹੁਣ ਸਿਸਟਮ ਇੱਕ ਜਾ ਰਿਹਾ ਵਾ ਦੇਖੋ ਇਹ ਕਰੋਨਾ ਜੀ ਬਿਮਾਰੀ ਆਈ ਹੈ ਤੇ ਇਸ ਨੇ ਕਿਸ ਕਿਸ ਦਾ ਮਪੇਟਾ ਪਾ ਛੱਡਿਆ ਕਿ ਜਿੱਥੇ ਜਿੱਥੇ ਬੜੇ ਬੜੇ ਵੱਡੇ ਇੱਕ ਕਾਲੀਨ ਹੈ ਉਹੀ ਪਰਮਾਤਮਾ ਦਾ ਇੱਕ ਮੱਥਾ ਟੇਕਦੇ ਹਾਂ ਉਹੀ ਚਾਲੇ ਗਏ ਲੇਕਿਨ ਆਪਣੇ ਅੰਦਰ ਵੀ ਅਗਰ ਇਨਸਾਨ ਸੋਚੇ ਕਿ ਮੇਰੇ ਅੰਦਰ ਕੀ ਗਲਤੀਆਂ ਉਹਨਾਂ ਨੂੰ ਇੱਕ ਦਰੁਸਤ ਕਰਨ ਦੀ ਜ਼ਰੂਰਤ ਹੈ ਦੇਖੋ ਇਸ ਜ਼ਮੀਨ ਦੇ ਉੱਪਰ ਹੀ ਜੋ ਆਕਰ ਕਵੀ ਇੱਕ ਚੱਲਦਾ ਵਾ ਲੇਕਿਨ ਦੂਸਰੇ ਕਦਮ ਦਾ ਕੋਈ ਪਤਾ ਨਹੀਂ ਹੁੰਦਾ ਜਿਹੜਾ ਮੇਨ ਸੁੱਚ ਆਫ ਹੋ ਜਾਂਦਾ ਫਿਰ ਪਿੱਛਾ ਰਹਿ ਕੀ ਗਿਆ ਰਾਈਟ ਤੇ ਉਹ ਰੱਬ ਤੁਹਾਡਾ ਭਲਾ ਕਰੇ ਬਈ ਜਿਤਨਾ ਹੋ ਸਕੇ ਕਿ ਭਲਾ ਕਰੋ ਭਲਾ ਕਰੋ ਇਹ ਨੀ ਮੈਂ ਹੁਣ ਕਿਸੇ ਨੂੰ ਬਲੱਡ ਦੀ ਇੱਕ ਜ਼ਰੂਰਤ ਹੈ
ਮੈਂ ਉਹਨੇ ਪੁੱਛਦਾ ਰਹਾਂ ਇਹਦੀ ਜਾਤ ਕੀ ਹੈ, ਇਹਦਾ ਧਰਮ ਕੀ ਹੈ, ਇਹਦਾ ਫਲਾਣਾ ਕੀ, ਫਲਾਣ ਕੌਣ ਹੈ, ਢਮਕਾਨ ਕੌਣ? ਉਹ ਇੱਕ ਮੇਰਾ ਫਰਜ਼ ਹੈ, ਇਹ ਇਨਸਾਨੀ ਜਾਨ ਦੇ ਵਾਸਤੇ ਜ਼ਰੂਰਤ ਹੈ, ਉਹ ਦੇ ਦਿਓ ਤੁਸੀਂ, ਰਾਈਟ? ਨਾ ਕਿ ਉਹ ਆਦਮੀ ਕਿ ਕਿਸੇ ਦੀ ਹੈਲਪ ਵੀ ਮਦਦ ਵੀ ਕਰਨੀ ਹੈ ਨਾ, ਤੇ ਉਹ ਇਹ ਕਿਹਾ ਦਿਨ ਕਿ ਇੱਕ ਹੱਥ ਦੇ ਦੂਸਰੇ ਦੂਸਰੇ ਕਾਨੇ ਆਵਾਜ਼ ਨਾ ਜਾਏ, ਡੰਕੇ ਮਾਰਨੇ ਰੱਬ ਤੁਹਾਡਾ ਭਲਾ ਕਰੇ, ਤੇ ਫਿਰ ਉਹ ਕੋਈ ਉਹ ਹਰ ਹਰ ਕੋਈ ਕਿ ਉਸ ਪਰਮਾਤਮਾ ਕੋਲ ਹੀ ਇੱਕ ਮੰਗਦਾ, ਰਾਈਟ? ਉਹ ਮੁਸੀਬਤ ਹੋਵੇ ਉਸੇ ਨੂੰ ਇਹ ਕਿ ਜੇ ਉਹਨੇ ਯਾਦ ਕਰਨਾ ਵਾ, ਜੇ ਮੰਗਣਾ ਵੀ ਉਸ ਕੋਲ ਵੀ, ਤੇ ਫਿਰ ਜੇ ਇਨਸਾਨ ਨੂੰ ਕੋਈ ਕੰਨੀ ਪੜਦੀ ਕੋਈ ਦੇ ਛੱਡਿਆ, ਉਹਦੇ ਗੀਤ ਨੀ ਹੈ, ਗਾਣੇ ਚਾਹੀਦੇ, ਉਹ ਲੈਣੇ ਲੈਣੇ ਦੇ ਦੇਣੇ ਵੀ ਪੈ ਗਏ। ਸਹੀ ਗੱਲ ਹੈ, ਸਹੀ ਗੱਲ। ਰੱਬ ਦਾ ਜੀ, ਮੈਂ ਪਰਮਾਤਮਾ ਦੇ ਬਾਰੇ ਚ ਇੱਕ ਮੈਸੇਜ ਦੇਣਾ ਸੀ। ਥੈਂਕ ਯੂ ਸਰ, ਥੈਂਕ ਯੂ ਸੋ ਮਚ, ਥੈਂਕ ਯੂ। ਜਗਤਾਰ ਸਾਹਿਬ ਸਤਿ ਸ੍ਰੀ ਅਕਾਲ। ਜਗਤਾਰ ਸਾਹਿਬ ਆਵਾਜ਼ ਆ ਰਹੀ ਹੈ? ਆਵਾਜ਼ ਨਹੀਂ ਆ ਰਹੀ ਜਗਤਾਰ ਸਾਹਿਬ ਦੀ, ਦੁਬਾਰਾ ਕਾਲ ਕਰ ਸਕਦੇ ਨੇ 905-673-33-37 ਦੇ ਉੱਤੇ ਗੱਲਬਾਤ ਚੱਲ ਰਹੀ ਹੈਗੀ ਹੈ। ਤੇ ਦੋਸਤੋ ਇੱਕ ਨੰਬਰ ਤੁਹਾਨੂੰ ਹੋਰ ਦੇ ਦਈਏ, ਸੁੱਖ ਕਲੈਕਸ਼ਨ, ਹੁਣ ਤਿਉਹਾਰਾਂ ਦਾ ਟਾਈਮ ਆ ਰਿਹਾ ਹੈ, ਬੱਲੇ ਬੱਲੇ ਹੋ ਰਹੀ ਹੈ ਸੁੱਖ ਕਲੈਕਸ਼ਨ ਦੇ ਉੱਤੇ। ਇਹਨਾਂ ਕੋਲੇ ਬੜੇ ਬੜੇ, ਮੈਂ ਕਹਿਣਾ ਵੀ ਮੈਂ ਨਾਮ ਲਊਂਗਾ ਸੂਟਾਂ ਦੇ, ਵੈਸੇ ਤਾਂ ਬਾਹਲੇ ਸੂਟ ਨੇ ਪਰ ਥੋੜੇ ਜਿਹੇ ਨਾਮ ਲੈਂਦੇ ਆ, ਕਹਿੰਦੇ ਬੁਟੀਕ ਸਟਾਈਲ ਸੂਟ, ਰੈਡੀਮੇਡ ਸੂਟ, ਅਨਸਟਿਚ ਸੂਟ, ਗਰਾਰਾ ਸੂਟ, ਪਲਾਜ਼ੋ ਸੂਟ, ਪਜਾਮੀ ਸੂਟ, ਲੇਟੈਸਟ ਸਟਾਈਲ ਦੇ ਲਹਿੰਗੇ ਹਰ ਫੰਕਸ਼ਨ ਤੇ ਪਾਉਣ ਲਈ, ਬੱਲੇ ਬੱਲੇ ਕਰਾ ਦੇਣਗੇ। ਸੁੱਖ ਕਲੈਕਸ਼ਨ ਕਾਲ ਕਰੋ 6472033365, 647-203-3365 ਦੇ ਉੱਤੇ ਗੱਲਬਾਤ ਕੀਤੀ ਜਾ ਸਕਦੀ ਹੈ। ਦੋਸਤੋ ਇਨਸ਼ੋਰੈਂਸ ਦੇ ਲਈ ਗੱਲਬਾਤ ਕਰਨੀ ਹੈ ਉਮਰਪ੍ਰੀਤ ਚਾਵਲਾ ਜੀ, ਲਾਈਫ ਇਨਸ਼ੋਰੈਂਸ, ਕ੍ਰਿਟੀਕਲ ਇਲਨੈਸ ਇਨਸ਼ੋਰੈਂਸ, ਬੱਚਿਆਂ ਵਾਸਤੇ RESP, ਸੇਵਿੰਗ ਪਲਾਨ RRSP, ਮੋਰਗੇਜ ਇਨਸ਼ੋਰੈਂਸ, ਲੋਨ ਪ੍ਰੋਟੈਕਸ਼ਨ ਇਨਸ਼ੋਰੈਂਸ। ਕਾਲ ਕਰੋ ਉਮਰਪ੍ਰੀਤ ਚਾਵਲਾ ਜੀ ਨੂੰ 6474-46-1616, 647-446-1616 ਤੇ ਗੱਲਬਾਤ ਕੀਤੀ ਜਾ ਸਕਦੀ ਹੈ। ਇਮੀਗ੍ਰੇਸ਼ਨ ਦੇ ਲਈ ਕੋਈ ਵੀ ਕੁਐਸਚਨ ਹੈ, ਕੋਈ ਫਾਈਲ ਲਵਾਉਣੀ ਹੈ, ਚਾਹੇ ਉਹ ਐਕਸਪ੍ਰੈਸ ਐਂਟਰੀ ਦੀ ਹੋਵੇ, PNP ਦੀ ਹੋਵੇ, ਫੈਮਿਲੀ ਸਪੋਂਸਰਸ਼ਿਪ ਹੋਵੇ, ਸਿਟੀਜ਼ਨਸ਼ਿਪ ਹੋਵੇ, ਸਟੱਡੀ ਪਰਮਿਟ ਹੋਵੇ, ਵਿਜ਼ਿਟਰ ਵੀਜ਼ਾ, ਤੇ ਕਾਲ ਕਰੋ ਸੰਦੀਪ ਸਿੰਘ ਸਾਹਿਬ ਨੂੰ ਡਰਾਈਵ ਟੂ ਇਮੀਗ੍ਰੇਸ਼ਨ ਤੋਂ 6476739025। ਤੇ ਟਰੱਕ ਡਰਾਈਵਰੀ ਸਿੱਖਣੀ ਹੈ, ਫ੍ਰੀ ਵੇ ਟਰੱਕ ਟ੍ਰੇਨਿੰਗ ਅਕੈਡਮੀ, ਨੰਬਰ ਟੂ ਕਾਲ 6472963438 ਨੰਬਰ। ਇਹਨਾਂ ਨੂੰ ਜਦੋਂ ਕਾਲ ਕਰੋਗੇ ਇੱਕ ਤਾਂ $500 ਦਾ ਡਿਸਕਾਊਂਟ ਮਿਲਣਾ, ਤੇ ਦੂਜੀ ਚੀਜ਼ ਜਿਹੜੀ ਇਹਨਾਂ ਨਾਲ ਤੁਹਾਨੂੰ ਜੋਬ ਲਗਵਾ ਕੇ ਦੇਣਗੇ। ਤੇ ਕਾਲ 6472963438। ਤੇ ਗਗਨ ਨਰੂਲਾ ਸਾਹਿਬ, ਗਗਨ ਨਰੂਲਾ ਸਾਹਿਬ ਨੂੰ ਕਾਲ ਕਰਨੀ ਹੈ, ਇਹਨਾਂ ਦੇ ਕੋਲ ਜਿਹੜਾ ਸਟੈਲਾ 2 ਦਾ ਜਿਹੜਾ ਪ੍ਰੋਜੈਕਟ ਆਇਆ ਉਹਦੇ ਲਈ ਇਹਨਾਂ ਨੂੰ ਕਾਲ ਕਰੋ 6475492409। ਤੇ ਨਾਇਗਰਾ ਫਾਲ ਜਾਂਦੇ ਹੋ ਪ੍ਰਵੀਨ ਛਾਵੜਾ ਸਾਹਿਬ ਕੋਲ ਚਾਹ ਪੀ ਕੇ ਆਇਆ ਕਰੋ 2899911111, 299-931-1111, ਕਿਉਂਕਿ ਇਹਨਾਂ ਕੋਲ ਪ੍ਰੋਜੈਕਟਾਂ ਦੀ ਲੈਣ ਨਾਇਗਰਾ ਫਾਲ ਦੇ ਵਿੱਚ। ਤੇ ਬ੍ਰੈਡਫੋਰਡ ਦੇ ਲਈ ਨਵ ਵਿਰਕ ਤੇ ਰਣਦੀਪ ਚੌਹਾਨ ਜੀ ਰੀਮੈਕਸ ਦੇ ਨਾਲ ਜੁੜੇ ਹੋਏ ਨੇ 2264501197 ਨੈਬ ਵਿਰਕ ਜੀ ਦਾ ਨੰਬਰ ਹੈ, ਤੇ ਰਣਦੀਪ ਜੀ ਦਾ ਨੰਬਰ 6472423944। ਤੇ ਮਯੰਕ ਪਟਨਾਗਰ ਸਾਹਿਬ ਮੋਰਗੇਜ ਦੇ ਸੌਦਾਗਰ 6477022023। ਤੇ ਇੱਕ ਕਿਚਨ ਨੂੰ ਦੇਣੀ ਆ 5-star ਦੀ ਲੁੱਕ, ਤੇ ਸਿੰਘ ਕਿਚਨ ਕੈਬਨਿਟ ਨੂੰ ਫੋਨ ਕਰਨਾ ਹੈ, ਲਿਆਓ ਜੀ ਉਹਨਾਂ ਦਾ ਵੀ ਸੁਨੇਹਾ ਸੁਣਾਈਏ ਤੁਹਾਨੂੰ ਸਿੰਘ ਕਿਚਨ ਕੈਬਨਿਟ ਦਾ। ਤੁਸੀਂ ਘਰ ਵਿੱਚ ਕਿਚਨ ਦੀ ਰੈਨੋਵੇਸ਼ਨ ਕਰਵਾਓ ਤੇ ਕਿਚਨ ਨੂੰ ਦਵੋ ਹਾਈ ਐਂਡ ਜਾਂ 5-star ਦੇ ਲੁੱਕ ਲਈ ਸੰਪਰਕ ਕੀਤਾ ਜਾ ਸਕਦਾ ਹੈ ਸਿੰਘ ਕਿਚਨ ਕੈਬਨਿਟ, ਜਾਂ ਘਰ ਵਿੱਚ ਬਾਥ, ਵੈਨਿਟੀਜ਼, ਕਾਊਂਟਰ ਟਾਪ, ਵੁੱਡਵਰਕਿੰਗ ਦਾ ਕੰਮ ਵੀ ਬੜੇ ਤਸੱਲੀ ਨਾਲ ਕੀਤਾ ਜਾਂਦਾ ਹੈ। ਸਿੰਘ ਕਿਚਨ ਕੈਬਨਿਟ ਦਾ ਨੰਬਰ 6472415769, 6472015569, ਲੋਕੇਟਡ ਨੇ ਨੰਬਰ 18 ਆਟੋਮੈਟਿਕ ਰੋਡ, ਬ੍ਰੈਂਪਟਨ, ਯੂਨਿਟ ਨੰਬਰ 24, singhkitchen.com। ਤੁਸੀਂ ਘਰ ਬਾਏ ਕਰਨਾ ਹੈ, ਸੈਲ ਕਰਨਾ ਹੈ ਜਾਂ ਇਨਵੈਸਟਮੈਂਟ ਲਈ ਕੋਈ ਪ੍ਰੋਪਰਟੀ ਲੱਭ ਰਹੇ ਹੋ ਵਾਟਰਲੂ ਕਿਚਨਰ ਜਾਂ ਕੈਂਬਰਿਜ ਦੇ ਏਰੀਆ ਦੇ ਵਿੱਚ, ਤਾਂ ਗੌਰਵ ਨਰੂਲਾ ਜੀ ਨਾਲ ਸੰਪਰਕ ਕੀਤਾ ਜਾ ਸਕਦਾ ਹੈ। ਸੇਵ ਮੈਕਸ ਸੁਪਰੀਮ ਰੀਅਲ ਅਸਟੇਟ ਇੰਕ ਬ੍ਰੋਕਰੇਜ ਦੇ ਨਾਲ ਕੰਮ ਕਰਦੇ ਆ। ਗੌਰਵ ਨਰੂਲਾ ਨੰਬਰ 6447703-0743-0730 ਤੇ ਗੌਰਵ ਨਰੂਲਾ ਜੀ ਨਾਲ ਸੰਪਰਕ ਕੀਤਾ ਜਾ ਸਕਦਾ ਹੈ। ਮੈਨੂੰ ਪਤਾ ਤੁਹਾਡੀ ਜ਼ਿੰਦਗੀ ਖੁਸ਼ਹਾਲ ਹੈ ਤੇ ਖੁਸ਼ਹਾਲੀ ਸੋਹਣੀ ਲੱਗਦੀ ਹੈ, ਪਰ ਜੇਕਰ ਕੋਈ ਸੀਰੀਅਸ ਐਕਸੀਡੈਂਟ ਹੋ ਜਾਏ ਜਾਂ ਫਿਰ ਕਿਸੇ ਤਰ੍ਹਾਂ ਦੀ ਕ੍ਰਿਟੀਕਲ ਇਲਨੈਸ ਦਾ ਹੋ ਜਾਓ ਸ਼ਿਕਾਰ, ਤਾਂ ਕੌਣ ਭਰੇਗਾ ਤੁਹਾਡੇ ਘਰ ਦੀ ਮੋਰਗੇਜ, ਕਿੱਥੋਂ ਆਏਗੀ ਇਨਕਮ, ਕਿਵੇਂ ਚੱਲੇਗੀ ਜ਼ਿੰਦਗੀ ਦੀ ਗੱਡੀ ਅੱਗੇ? ਆਪਣੀ ਇੰਸ਼ੋਰੈਂਸ ਜ਼ਰੂਰ ਕਰਵਾਓ।
कॉल करो उमरप्रीत चावला नु जिन्हां तों मॉर्गेज इंश्योरेंस लाइफ इंश्योरेंस क्रिटिकल इलनेस डिसेबिलिटी इंश्योरेंस करवा सकते हो ते नाल ही विजिटर वीजा इंश्योरेंस सुपर वीजा ट्रैवल इंश्योरेंस आरईएसपी ते होर इन्वेस्टमेंट्स लई हुणे करो कॉल उमरप्रीत चावला नु 647-446-1616 उमरप्रीत चावला कुछ कर जी दे दुनिया पट्टी झूठ रिश्ते खांदे कट्टी झूठे जगत प्यार नरे गए मतलब दे सब यार नरे गए लता खिचे बुरा जमाना मत के रह तू मेंदर माना कोई केंदा पेट न खोले नी पंबिया बोले पंबिया बोले पंबिया बोले नी पंबिया बोले अजुरां ते किराए ते ले लेके हीरा इश्के दी चादर करी जान लीरा होटल दे बेले च चूरी खवा के ए मच्छियां चराणी किधर जा रही है ए चढ़ती जवानी किधर जा रही है ए हुस्नो दीवानी किधर जा रही है ਫੁਲਕਾਰੀਆਂ ਵੀ ਗਈਆਂ ਕੰਨਾਂ ਵਿੱਚ ਗੋਗਰੂ ਤੇ ਵਾਲੀਆਂ ਵੀ ਗਈਆਂ ਰੇਸ਼ਮੀ ਤੋਂ ਪੱਟੇ ਦੋਰੇ ਜਾਲੀਆਂ ਵੀ ਗਈਆਂ ਕੁੰਡ ਵੀ ਕਹਿ ਤੇ ਕੁੰਡ ਵਾਲੀਆਂ ਵੀ ਗਈਆਂ ਚੱਲ ਸਮਲੇ ਕੀ ਪਾਣੇ ਕੀ ਬਣ ਕੀ ਬਣ ਦੁਨੀਆ ਦਾ ਸੱਚੇ ਪਾਤਸ਼ਾਹ ਬਾਗ ਰੂਹ ਜਾਣੇ ਕੀ ਬਣ ਦੁਨੀਆ ਦਾ ਹਾਏ
ਸੁਖਜਿੰਦਰ ਮੁਲਤਾਨੀ ਸਾਹਿਬ ਲਿਖ ਰਹੇ ਨੇ ਨੰਬਰ ਵਨ ਸ਼ੋ ਇਨ ਜੀ ਟੀ ਏ ਤੇ ਬਿਲਕੁਲ ਧੰਨਵਾਦ ਬਹੁਤ ਬਹੁਤ ਸੁਖਜਿੰਦਰ ਜੀ ਅਸੀਂ ਨੀ ਹੈਗੇ ਵਨ ਤੁਸੀਂ ਉਹ ਵਨ ਜਿਹਨਾਂ ਨੇ ਸਾਨੂੰ ਦੋਨਾਂ ਭਰਾਵਾਂ ਨੂੰ ਇੰਨਾ ਪਿਆਰ ਦੇ ਕੇ ਸਾਨੂੰ ਇਹ ਜਿਹੜਾ ਲੈਵਲ ਹੈ ਤੁਸੀਂ ਦੇ ਰਹੇ ਹੈਗੇ ਬਹੁਤ ਬਹੁਤ ਧੰਨਵਾਦ ਸਾਡੇ ਸਰੋਤਿਆਂ ਦਾ ਤੇ ਵੱਧ ਤੋਂ ਵੱਧ ਜਿਵੇਂ ਕਿ ਮੈਂ ਪਹਿਲਾਂ ਦੱਸਿਆ ਹੈਗਾ ਇੱਕ ਤਾਂ ਹੁਣੀ ਜਾਓ ਜਿੰਨੇ ਵੀ ਸਰੋਤੇ ਇਸ ਟਾਈਮ ਸੁਣ ਰਹੇ ਹੈਗੇ ਹੋ ਟਿਕਟੋਕ ਤੇ ਜਾ ਕੇ ਹੁਣੀ ਨੋਟੀਫਿਕੇਸ਼ਨ ਆਜੂਗੀ ਹੁਣੀ ਜਾ ਕੇ ਫੋਲੋ ਕਰੋ ਤੁਹਾਡੇ ਪਿਆਰਿਆਂ ਨੂੰ ਤੁਹਾਡੇ ਦੋਨਾਂ ਭਰਾਵਾਂ ਨੂੰ ਤੇ ਇੱਕ ਲੈਣ ਬੋਲੀ ਹੈ ਗਾਣੇ ਦੇ ਵਿੱਚ ਕਹਿੰਦੇ ਕੱਚੀ ਦੇਖ ਕੇ ਪੱਕੀ ਨੀ ਢਾਈ ਦੀ ਕੱਚੀ ਦੇਖ ਕੇ ਪੱਕੀ ਨੀ ਢਾਈ ਦੀ ਇਹਦਾ ਮਤਲਬ ਦੱਸਿਓ ਆ ਕੇ 905-673-3337 ਦੇ ਉੱਤੇ ਕੱਚੀ ਦੇਖ ਕੇ ਪੱਕੀ ਨੀ ਢਾਈ ਦੀ ਨਾਲੇ ਮਤਲਬ ਦਿਓ ਨਾਲੇ ਐਗਜ਼ਾਮਪਲ ਦਿਓ 905-673-3337 ਦੇ ਉੱਤੇ ਆ ਕੇ ਨੰਬਰ ਨੋਟ ਕਰੋ ਗਗਨ ਨਰੂਲਾ ਸਾਹਿਬ ਦਾ ਦੁਬਾਰਾ ਕਿਉਂਕਿ ਦੁਬਾਰਾ ਨੰਬਰ ਮੈਂ ਤਾਂ ਦੇ ਰਿਹਾ ਕਿਉਂਕਿ ਜਿਹੜਾ ਕੱਲ ਸਟੈਲਾ 2 ਦਾ ਜਿਹੜਾ ਪ੍ਰੋਜੈਕਟ ਹੈ ਇਹ ਨਾ ਤੁਹਾਡੇ ਉਹਦੇ ਵਿੱਚੋਂ ਨਿਕਲ ਜੇ ਸਟੈਲਾ 2 ਵਾਲਾ ਪ੍ਰੋਜੈਕਟ ਲਈ ਕੱਲ ਨੂੰ ਦੀਵਾਲੀ ਸਪੈਸ਼ਲ ਸੇਲ ਹੈ 4-8 ਇਵਨਿੰਗ ਦੇ ਵਿੱਚ ਦੀਵਾਲੀ ਸਪੈਸ਼ਲ ਸੇਲ ਸਟੈਲਾ 2 ਬ੍ਰੈਂਟਨ ਯੂਨਿਟ ਇਹਨਾਂ ਦੇ ਹੱਥ ਦੇ ਵਿੱਚ ਨੇ ਗੌਰਵ ਨਰੂਲਾ ਸਾਹਿਬ 6477-763-0730 ਤੇ ਗੱਲਬਾਤ ਕਰੋ ਤੇ ਦੋਸਤੋ 3 ਘੰਟਿਆਂ ਦਾ ਸਮਾਂ ਜਿਹੜਾ ਹੈ ਉਹ ਸਮਾਪਤੀ ਵੱਲ ਨੂੰ ਹੈ ਤੇ ਜਾਂਦੇ ਜਾਂਦੇ 2-4 ਗੱਲਾਂ ਤੁਹਾਡੇ ਨਾਲ ਹੋਰ ਕਰੀਏ ਵੀ ਦੋਸਤੋ ਪਲੀਜ਼ ਰਿਕੁਐਸਟ ਹੀ ਹੈ ਸਾਰਿਆਂ ਨੂੰ ਜਿੰਨਾ ਵੀ ਹੋ ਸਕੇ ਪੋਜ਼ਿਟਿਵਿਟੀ ਨੂੰ ਫੈਲਾਇਆ ਕਰੋ ਜਿੰਨੀ ਵੀ ਹੋ ਸਕੇ ਇੱਕ ਗਾਣਾ ਅੱਜ ਤੁਹਾਨੂੰ ਸੁਣਾਇਆ ਸੀਗਾ ਨਿੱਕੀ ਨਿੱਕੀ ਗੱਲ ਜਿਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ ਸਿੰਗਰ ਪਰਮਜੀਤ ਕੌਰ ਜੀ ਵੱਲੋਂ ਗਾਇਆ ਹੋਇਆ ਤੇ ਮੈਂ ਵੀ ਹੈਗਾ ਉਹਦੇ ਵਿੱਚ ਜੇ ਕਦੇ ਟਾਈਮ ਲੱਗਿਆ ਤੇ ਜ਼ਰੂਰ ਦੇਖਿਓ ਤੇ ਦੱਸਿਓ ਉਹਦੇ ਤੇ ਕਮੈਂਟ ਕਰਕੇ ਵੀ ਕਿਵੇਂ ਲੱਗਾ ਤੁਹਾਨੂੰ ਉਹ ਗਾਣਾ ਤੇ ਉਹਦੇ ਤੇ ਜਿਹੜੀ ਇੱਕ ਕਾਲ ਲੈ ਲੈਂਦੇ ਪਹਿਲਾਂ ਫਿਰ ਅੱਗੇ ਚੱਲਦੇ ਹਾਂ ਕੁਲਦੀਪ ਜੀ ਸਤਿ ਸ੍ਰੀ ਅਕਾਲ ਮੇਰੀ ਮਾਂ ਹਿੰਦੀ ਆ ਪੰਜਾਬੀ ਮੇਰੀ ਮਾਸੀ ਆ ਬਾਕੀ ਓਹਨੇ ਬਹੁਤ ਕੁਛ ਗਾਇਆ ਬਚਾਇਆ ਮੈਨੂੰ ਸਮਝ ਨੀ ਉਹ ਤੋਂ ਆਏ ਕੇ ਓਹਨੇ ਹਿੰਦੀ ਮਾਂ ਕਿੱਦਾਂ ਕਹਿ ਤਾ ਖਾ ਪੀ ਕੇ
ਆਪਣਾ ਸਾਰਾ ਢਿੱਡ ਭਰ ਕੇ 60 ਸਾਲ ਤੋਂ ਕਮਾਈਆਂ ਕਰਕੇ ਸ਼ਾਬਾਸ਼ ਜੀ ਤੁਹਾਡੇ ਤੁਸੀਂ ਬੜਾ ਚੰਗਾ ਪ੍ਰੋਗਰਾਮ ਕਰ ਰਹੇ ਹੋ ਧੰਨਵਾਦ ਜੀ ਘਰੇ ਬੈਠੇ ਫੇਸਬੁੱਕ ਤੇ ਲਾਈਵ ਚੱਲ ਰਿਹਾ ਇਸ ਟਾਈਮ ਘਰੇ ਬੈਠ ਕੇ ਵੀ ਆਰਾਮ ਨਾਲ ਟੀਵੀ ਤੇ ਵੀ ਸੁਣ ਸਕਦੇ ਹੋ ਹਾਂਜੀ ਧੰਨਵਾਦ ਜੀ ਸਿਰ ਮੱਥੇ ਹਾਂਜੀ ਥੈਂਕ ਯੂ ਬਿਲਕੁਲ ਜੀ ਬਿਲਕੁਲ ਬਹੁਤ ਬਹੁਤ ਪਿਆਰ ਸਾਡੇ ਸਰੋਤਿਆਂ ਦਾ ਤੇ ਮੈਂ ਤੁਹਾਨੂੰ ਗੱਲ ਦੋਸਤੋ ਇਹ ਦੱਸ ਰਿਹਾ ਸੀਗਾ ਵੀ ਹੁਣ ਟਾਈਮ ਰਹਿ ਗਏ ਨੇ 7 ਮਿੰਟ ਅੱਜ ਦੇ ਸ਼ੋਅ ਦੇ ਲਈ ਪਰ ਮੈਂ ਇੰਨਾ ਕੀ ਕਹੂੰਗਾ ਵੀ ਵੱਧ ਤੋਂ ਵੱਧ ਦੋਸਤੋ ਜਿੰਨਾ ਵੀ ਹੋ ਸਕੇ ਪਿਆਰ ਪੋਜ਼ਿਟਿਵਿਟੀ ਕਈ ਵਾਰ ਅਸੀਂ ਕਈ ਚਲਾਕੀਆਂ ਅਜਿਹੀਆਂ ਹੁੰਦੀਆਂ ਨੇ ਦੁਨੀਆਂ ਦੇ ਵਿੱਚ ਜਿਹੜੀਆਂ ਸਾਨੂੰ ਦਿਖ ਨਹੀਂ ਰਹੀਆਂ ਹੁੰਦੀਆਂ ਸਾਨੂੰ ਤਾਂ ਦਿਖ ਰਹੀਆਂ ਹੁੰਦੀਆਂ ਨੇ ਸਾਨੂੰ ਪਰ ਇਹ ਪਤਾ ਹੁੰਦਾ ਵੀ ਦੂਜੇ ਬੰਦੇ ਨੂੰ ਨਹੀਂ ਦਿਖ ਰਹੀਆਂ ਹੁੰਦੀਆਂ ਜਦੋਂ ਅਸੀਂ ਕੋਈ ਚਲਾਕੀਆਂ ਕਰਦੇ ਹਾਂ ਜ਼ਿੰਦਗੀ ਦੇ ਵਿੱਚ ਕਿਰਪਾ ਕਰਕੇ ਉਹ ਚਲਾਕੀਆਂ ਨੇ ਸਾਡੇ ਕਰਮ ਬਣਾਉਣੇ ਨੇ ਮੈਂ ਬਾਰ ਬਾਰ ਦੱਸਦਾ ਸ਼ਾਇਦ ਕੁਛ ਸਮੇਂ ਲਈ ਤੁਸੀਂ ਉਹ ਚਲਾਕੀਆਂ ਦੇ ਵਿੱਚੋਂ ਫਾਇਦਾ ਕੱਢ ਲਓਗੇ ਪਰ ਸਾਰੀ ਉਮਰ ਨਹੀਂ ਕੱਢ ਸਕਦੇ ਜੇ ਉਹ ਤੁਹਾਨੂੰ ਨਹੀਂ ਤਾਂ ਆਉਣ ਵਾਲੇ ਟਾਈਮ ਦੀਆਂ ਤੁਹਾਡੀਆਂ ਜਨਰੇਸ਼ਨਸ ਨੂੰ ਤੰਗ ਕਰਕੇ ਜਾਊਗਾ ਇਸ ਕਰਕੇ ਮੇਰੀ ਇੰਨੀ ਕੁ ਰਿਕੁਐਸਟ ਹੈ ਮੇਰੇ ਵੀਰਾਂ ਤੋਂ ਮੇਰੀਆਂ ਭੈਣਾਂ ਤੋਂ ਜਿੰਨਾ ਵੀ ਹੋ ਸਕੇ ਬਚੋ ਮਾੜੀਆਂ ਚੀਜ਼ਾਂ ਤੋਂ ਤੇ ਜੋ ਤੁਹਾਡੇ ਹੱਥ ਦੇ ਵਿੱਚ ਇਸ ਪਰਮਾਤਮਾ ਨੇ ਦਿੱਤਾ ਕਈ ਵਾਰ ਸਾਨੂੰ ਲੱਗ ਰਿਹਾ ਹੁੰਦਾ ਜਦੋਂ ਜ਼ਿੰਦਗੀ ਜਿਹੜੀ ਅਸੀਂ ਬਤੀਤ ਕਰ ਰਹੇ ਹੁੰਦੇ ਹਾਂ ਸਾਨੂੰ ਲੱਗ ਰਿਹਾ ਹੁੰਦਾ ਵੀ ਯਾਰ ਸ਼ਾਇਦ ਕਿਤੇ ਹੋਰ ਕਿਤੇ ਜਾ ਕੇ ਕੋਈ ਜਾਦੂ ਦੀ ਛੜੀ ਮਿਲਣੀ ਹੈ ਤੇ ਫਿਰ ਹੋਰ ਕੋਈ ਚਮਤਕਾਰ ਹੋਣਾ ਜੋ ਨਾਲ ਹੈਗਾ ਦੋਸਤੋ ਉਹਦੇ 'ਚ ਸ਼ੁਕਰ ਕਰੀਏ ਜੋ ਨਾਲ ਹੈਗਾ ਕਹਿਣ ਤੋਂ ਮਤਲਬ ਹੈਗਾ ਭਾਵੇਂ ਤੁਹਾਡੇ ਕੋਈ ਪਰਿਵਾਰਕ ਮੈਂਬਰ ਹੈਗੇ ਨੇ ਠੀਕ ਹੈ ਜੀ ਜਾਂ ਤੁਹਾਡੇ ਕੋਲ ਜਿਹੜੀਆਂ ਚੀਜ਼ਾਂ ਹੈਗੀਆਂ ਨੇ ਉਹਨਾਂ ਨੂੰ ਸਿਰ ਮੱਥੇ ਲਾਓ ਤੇ ਅੱਗੇ ਵਧੋ ਬਾਕੀ ਆਉਣ ਵਾਲੀਆਂ ਚੀਜ਼ਾਂ ਜਿਹੜੀਆਂ ਜ਼ਿੰਦਗੀ ਦੇ ਵਿੱਚ ਹੈਗੀਆਂ ਨੇ ਉਹਨਾਂ ਲਈ ਕੋਸ਼ਿਸ਼ ਕਰਦੇ ਰਹੋ ਮਿਹਨਤ ਕਰਦੇ ਰਹੋ ਤੇ ਜਿਹੜਾ ਇਨਸਾਨ ਮਿਹਨਤ ਕਰਦਾ ਉਹ ਪਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਨਾਲ ਜਾਂ ਜਿਹੜੇ ਵੀ ਧਰਮ ਨੂੰ ਤੁਸੀਂ ਮੰਨਦੇ ਹੈਗੇ ਹੋ ਉਹਨੂੰ ਉਹਦੇ ਨਾਲ ਜੁੜੇ ਹੋਏ ਹੋ ਤੇ ਵੱਡੀ ਗੱਲ ਸਭ ਤੋਂ ਵੱਡਾ ਧਰਮ ਇਨਸਾਨੀਅਤ ਦੇ ਨਾਲ ਜੁੜੇ ਹੋਏ ਹੋ ਤੁਹਾਡੇ ਤੋਂ ਕੋਈ ਵੀ ਬੰਦਾ ਕੋਈ ਵੀ ਇਨਸਾਨ ਕੋਈ ਚੀਜ਼ ਨਹੀਂ ਲੈ ਸਕਦਾ ਉਹ ਪਰਮਾਤਮਾ ਨੇ ਜਦੋਂ ਤੁਹਾਡੀ ਬਾਂਹ ਫੜ ਲਈ ਪਰਮਾਤਮਾ ਨੇ ਤੁਹਾਡੇ ਸਿਰ ਤੇ ਹੱਥ ਧਰਤਾ ਤੇ ਉਹ ਸਿਰ ਤੇ ਹੱਥ ਆਪਦੇ ਬੱਚਿਆਂ ਦੇ ਹੀ ਧਰਦਾ ਸਾਰੇ ਬੱਚੇ ਹੀ ਉਹਦੇ ਨੇ ਕੋਈ ਚੰਗੇ ਨੇ ਕੋਈ ਮਾੜੇ ਨੇ ਮਾੜਾ ਅਸੀਂ ਮਾੜਾ ਨਹੀਂ ਕਹਿੰਦੇ ਅਸੀਂ ਮਾੜਾ ਉਹਨਾਂ ਨੂੰ ਕਹਿ ਰਹੇ ਹਾਂ ਜਿਹਨਾਂ ਨੂੰ ਜਿਹੜੇ ਦੁਨੀਆਦਾਰੀ ਨੂੰ ਭੁੱਲ ਕੇ ਦੁਨੀਆਂ ਦੇ ਉੱਤੇ ਹੀ ਉਹਦੇ ਬਣਾਏ ਹੀ ਉਹ ਲੋਕਾਂ ਦੇ ਉੱਤੇ ਉਹਦੇ ਹੀ ਬਣਾਏ ਹੀ ਇਨਸਾਨਾਂ ਦੇ ਉੱਤੇ ਜਿਹੜੇ ਉਹਦੇ ਆਪਦੇ ਭਾਈ ਭੈਣ ਨੇ ਉਹਨਾਂ ਤੇ ਅਤਿਆਚਾਰ ਕਰਨ ਲੱਗੇ ਹੋਏ ਨੇ ਉਹ ਕਿਤੇ ਨਾ ਕਿਤੇ ਭੁੱਲ ਚੁੱਕੇ ਨੇ ਉਸ ਸੱਚੇ ਪਾਤਸ਼ਾਹ ਨੂੰ ਤੇ ਮੈਂ ਇਹੀ ਕਿਰਪਾ ਉਹਨੂੰ ਰਿਕੁਐਸਟ ਕਰੂੰਗਾ ਉਹ ਸੱਚੇ ਪਾਤਸ਼ਾਹ ਨੂੰ ਵੀ ਉਹਨਾਂ ਨੂੰ ਮੱਤ ਦੇਵੇ ਚੰਗੇ ਰਾਹੇ ਪੈਣ ਤੇ ਸਾਡੇ ਕਿਸਾਨ ਵੀਰਾਂ ਵਾਸਤੇ ਹਮੇਸ਼ਾ ਅਸੀਂ ਪ੍ਰੇ ਹੀ ਕਰਦੇ ਰਹਿੰਦੇ ਹਾਂ ਵੀ ਸੱਚੇ ਪਾਤਸ਼ਾਹ ਜਲਦੀ ਜਲਦੀ ਕੋਈ ਨਾ ਕੋਈ ਫੈਸਲਾ ਸੁਣਾ ਕੇ ਸਾਰੇ ਜਾਣੇ ਘਰੇ ਪਰਤਣ ਤੇ ਤਿਉਹਾਰ ਸਾਰੇ ਉਹਨਾਂ ਨੇ ਘਰੋਂ ਬਾਹਰ ਹੀ ਪਿਛਲੇ 1.5 ਸਾਲ ਤੋਂ ਬਾਹਰ ਹੀ ਮਨਾ ਰਹੇ ਨੇ ਤੇ ਘਰੇ ਪਰਤਣ ਜਲਦੀ ਜਲਦੀ ਤੇ ਬਾਕੀ ਦੋਸਤੋ ਟਾਈਮ ਸਮਾਪਤੀ ਵੱਲ ਨੂੰ ਹੈ ਤੇ ਮੈਂ ਦੱਸਦਾ ਸਾਡੇ ਸਾਰੇ ਸਰੋਤਿਆਂ ਨੂੰ ਵੀ ਵੱਧ ਤੋਂ ਵੱਧ ਮਿੱਤਰੋ ਦੋਸਤੋ ਭੈਣ ਭਰਾਵੋ ਵੱਧ ਤੋਂ ਵੱਧ ਸ਼ੇਅਰ ਕਰੋ ਸਾਂਝ ਰੇਡੀਓ ਟੋਰਾਂਟੋ ਨੂੰ ਤੇ ਜੋ ਕਿ ਵੱਧ ਤੋਂ ਵੱਧ ਸਾਡੇ ਨਾਲ ਸਪੋਂਸਰ ਜੁੜ ਸਕਣ ਤੇ ਕਨੈਕਟ ਹੋ ਸਕੇ ਤੇ ਬਾਈ ਜੀ ਲਿਖ ਰਹੇ ਨੇ ਸੁਖਜਿੰਦਰ ਮਤਾਨੀ ਸਾਹਿਬ ਲਿਖ ਰਹੇ ਨੇ ਕਹਿੰਦੇ ਕ੍ਰੈਡਿਟ ਗੋਜ਼ ਟੂ ਦਾ ਹੋਸਟ ਵੈਰੀ ਹੰਬਲ ਪੋਲਾਈਟ ਐਂਡ ਨੌਲੇਜੇਬਲ ਥੈਂਕ ਯੂ ਸਿਰ ਮੱਥੇ ਸੁਖਜਿੰਦਰ ਸਾਹਿਬ ਇੰਨਾ ਪਿਆਰ ਦੇਣ ਦੇ ਲਈ ਤੇ ਸਾਰੇ ਹੀ ਸਾਡੇ ਸਰੋਤਿਆਂ ਦਾ ਸਾਰੇ ਹੀ ਸਾਡੇ ਪਿਆਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਨੂੰ ਦੋਨਾਂ ਭਰਾਵਾਂ ਨੂੰ ਇੰਨਾ ਰੁਤਬਾ ਇੰਨਾ ਲੈਵਲ ਦੇਣ ਦੇ ਲਈ ਬਸ ਸਿਰਫ ਤੁਹਾਡੇ ਕਰਕੇ ਸਾਰੀਆਂ ਚੀਜ਼ਾਂ ਨੇ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਜੋ ਕਿ ਵੱਧ ਤੋਂ ਵੱਧ ਬਿਜ਼ਨਸਿਸ ਸਾਡੇ ਨਾਲ ਕਨੈਕਟ ਕਰ ਸਕਣ ਤੇ ਹੋਰ ਵੀ ਕੋਸ਼ਿਸ਼ ਹੈ ਵੀ ਹੋਰ ਵੀ ਟਾਈਮ ਵਧਾਇਆ ਜਾ ਸਕੇ ਤੇ ਪਰ ਸਾਡੇ ਸਾਰੇ ਸਰੋਤਿਆਂ ਨੂੰ ਪਤਾ ਹੀ ਹੈ ਵੀ ਜਿਵੇਂ ਜਿਵੇਂ ਸਪੋਂਸਰ ਸਾਡੇ ਨਾਲ ਕਨੈਕਟ ਹੁੰਦੇ ਨੇ ਉਵੇਂ ਉਵੇਂ ਅਸੀਂ ਅੱਗੇ ਜਾ ਕੇ ਆਪਣਾ ਟਾਈਮ ਵਧਾ ਸਕਾਂਗੇ ਤੇ ਐਵੇਂ ਸਾਨੂੰ ਪਿਆਰ ਕਰਦੇ ਰਹੋ ਤੇ ਜਾਂਦੇ ਜਾਂਦੇ ਕੁਝ ਨੰਬਰ ਤੁਹਾਨੂੰ ਦੇ ਦਾਂ ਇੱਕ ਤਾਂ ਕੱਲ ਨੂੰ ਗੌਰਵ ਨਰੂਲਾ ਸਾਹਿਬ ਨੂੰ ਫੋਨ ਕਰਨਾ ਨਾ ਭੁੱਲਿਓ ਕਿਉਂਕਿ ਜਿਹੜੀ ਇਹ ਦੀਵਾਲੀ ਸਪੈਸ਼ਲ ਸੇਲ ਹੈ ਕਿਤੇ ਇਹ ਨਾ ਮਿਸ ਹੋ ਜੇ ਇਹ ਨਾ ਕਿਤੇ ਮਿਸ ਹੋ ਜੇ ਫਿਰ ਤੁਸੀਂ ਕਹਿਣਾ ਲੇਟ ਹੋ ਗਏ ਲੇਟ ਨਾ ਹੋ ਜਾਇਓ ਗੌਰਵ ਨਰੂਲਾ ਸਾਹਿਬ 4 ਤੋਂ 8 ਮਿਸੀ ਸਾਗਾ ਦੇ ਵਿੱਚ ਹੋਣਗੇ ਕੱਲ ਨੂੰ ਬੱਲੇ ਬੱਲੇ ਕਰਾਉਣਗੇ 6477636307 ਤੇ ਹਰਜਿੰਦਰ ਸੰਧੂ ਸਾਹਿਬ ਇੰਸ਼ੋਰੈਂਸ ਲਾਈਨ ਦੇ ਵਿੱਚ ਇਹਨਾਂ ਨੂੰ ਕਾਲ ਕਰੋ ਲਾਈਫ ਇੰਸ਼ੋਰੈਂਸ ਕਰਾਉਣੀ ਹੈ ਬੱਚੇ ਦੀ RESP ਕ੍ਰਿਟੀਕਲ ਇਲਨੈਸ ਇੰਸ਼ੋਰੈਂਸ ਕਾਲ ਕਰੋ 416-668-7000 416-668-7000 ਤੇ ਇਮੀਗ੍ਰੇਸ਼ਨ ਦੇ ਬਾਬਤ ਕੋਈ ਵੀ ਕੰਮ ਹੈ ਤੇ ਸੰਦੀਪ ਸਿੰਘ ਸਾਹਿਬ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ ਚਾਹੇ ਐਕਸਪ੍ਰੈਸ ਐਂਟਰੀ ਹੋਵੇ ਚਾਹੇ PNP ਫੈਮਿਲੀ ਸਪੋਂਸਰਸ਼ਿਪ ਸਿਟੀਜ਼ਨਸ਼ਿਪ ਸਟੱਡੀ ਪਰਮਿਟ ਵਿਜ਼ਿਟਰ ਵੀਜ਼ਾ
ਜਾਂ ਸੁਪਰ ਵੀਜ਼ਾ ਲਵਾਉਣਾ ਹੈ ਤੇ ਕਾਲ ਲਾ ਲਓ ਸੰਦੀਪ ਸਿੰਘ ਸਾਹਿਬ ਨੂੰ ਡਰਾਈਵ ਟੂ ਇਮੀਗ੍ਰੇਸ਼ਨ ਤੋਂ 647-673-9025 ਟਰੱਕ ਡਰਾਈਵਰੀ ਸਿੱਖਣੀ ਹੈ ਸਾਡੀਆਂ ਭੈਣਾਂ ਨੇ ਸਾਡੇ ਵੀਰਾਂ ਨੇ 647-296-3438 647-296-3438 ਤੇ ਗਗਨ ਨਰੂਲਾ ਸਾਹਿਬ ਜੀ ਟੀ ਏ ਦੇ ਵਿੱਚ ਨੰਬਰ ਵਨ ਰਿਅਲਟਰ ਇਹਨਾਂ ਜਿਹੜਾ ਸਟੈਲਾ ਵਾਲਾ ਪ੍ਰੋਜੈਕਟ ਹੈ ਇਹਨਾਂ ਨੂੰ ਵੀ ਕਾਲ ਕਰ ਸਕਦੇ ਹੋ ਕੱਲ ਨੂੰ ਇਹ ਵੀ ਤੁਹਾਨੂੰ ਉੱਥੇ ਮਿਲਣਗੇ ਗਗਨ ਨਰੂਲਾ ਸਾਹਿਬ 647-549-2409 ਤੇ ਨਾਇਗਰਾ ਫਾਲ ਲਈ ਪ੍ਰਵੀਨ ਛਾਬੜਾ ਜਦੋਂ ਵੀ ਨਾਇਗਰਾ ਫਾਲ ਜਾਂਦੇ ਹੋ ਇਹਨਾਂ ਨੂੰ ਜ਼ਰੂਰ ਹੈਲੋ ਕਰਕੇ ਆਇਆ ਕਰੋ 289-931-1111 ਹਾਂਜੀ ਸਤਿ ਸ਼੍ਰੀ ਅਕਾਲ ਜੀ 3536 ਹਾਂਜੀ ਭਾਜੀ ਕੀ ਫਿਰ ਮਾਫੀ ਮੰਗਦੇ ਪੱਕੀ ਦੇਖ ਕੇ ਬਿਲਕੁਲ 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 ਦੋਸਤੋ ਸਾਡੀਆਂ ਸਾਡੇ ਤੋਂ ਵੀ ਪੂਰੀਆਂ ਗਲਤੀਆਂ ਹੁੰਦੀਆਂ ਮੈਂ ਤਾਂ ਸਾਰਾ ਦਿਨ ਹੀ ਗਲਤੀਆਂ ਕਰਦਾ ਹੈਗਾ ਤੇ ਸੁਧਾਰਨ ਦੀ ਕੋਸ਼ਿਸ਼ ਕਰਦਾ ਹੈਗਾ ਆਪਦੇ ਆਪ ਨੂੰ ਬੰਦਾ ਵੰਡ ਦੀ ਕੋਸ਼ਿਸ਼ ਕਰਦਾ ਤੇ ਹਮੇਸ਼ਾ ਹੀ ਸਾਰਿਆਂ ਨੂੰ ਇਹੀ ਰਿਕੁਐਸਟ ਹੁੰਦੀ ਹੈ ਵੀ ਬੰਦੇ ਬਣਾ ਕੇ ਭੇਜਿਆ ਸੀ ਬੰਦੇ ਬਣ ਕੇ ਰਹੀਏ ਥੈਂਕ ਯੂ ਸੋ ਮਚ ਇੰਨਾ ਪਿਆਰ ਦੇਣ ਦੇ ਲਈ ਤੇ 3 ਘੰਟੇ ਦਾ ਜਿਹੜਾ ਸ਼ੋਅ ਹੈ ਸਮਾਪਤੀ ਵੱਲ ਨੂੰ ਅਤੇ ਆਪਣਾ ਆਪਣਾ ਧਿਆਨ ਰੱਖਿਓ ਪਿਆਰ ਕਰੋ ਇੱਕ ਦੂਜੇ ਨੂੰ